ਤੁਸੀਂ ਇਹ ਪੁੱਛਣਾ ਚਾਹੁੰਦੇ ਹੋ ਵੀ ਕੀ ਹੋਏਗਾ ਟ੍ਰਿਪ ਦੇ ਵਿੱਚ, ਇਨਕੁਆਇਰੀ ਲੈਣਾ ਚਾਹੁੰਦੇ ਹੋ, ਠੀਕ ਹੈ। ਸੋ ਇਹ 3 ਕੁਐਸਚਨਸ ਨੇ। ਲੈਟਰ ਕਿਸ ਨੂੰ ਲਿਖਣੀ ਹੈ? ਹੈਡ ਆਫ ਦਾ ਸਕੂਲ ਨੂੰ। ਮੈਂ ਕੱਲ ਹੀ ਦੱਸਿਆ ਸੀ ਕਿਹੜੀਆਂ ਲੈਟਰਸ ਫਾਰਮਲ ਹੁੰਦੀਆਂ ਜਦੋਂ ਤੁਸੀਂ ਕਿਸੇ ਸਕੂਲ ਦੇ ਪ੍ਰਿੰਸੀਪਲ ਨੂੰ ਲੈਟਰ ਲਿਖਣੀ ਹੈ, ਕਿਸੇ ਹਾਇਰ ਅਥਾਰਟੀ ਨੂੰ ਲਿਖਣੀ ਹੈ, ਮੈਨੇਜਰ ਨੂੰ ਲਿਖਣੀ ਹੈ। ਸੋ ਇਹ ਸਾਰੀਆਂ ਹੀ ਲੈਟਰਸ ਕਿਸ ਚ ਆਪਾਂ ਕਾਊਂਟ ਕਰਦੇ ਹਾਂ ਜੀ? ਫਾਰਮਲ ਵਨ। ਤਾਂ ਮੇਰੇ ਲੈਟਰ ਦੀ ਸਟਾਰਟਿੰਗ ਕਿਵੇਂ ਹੋਏਗੀ? ਡੀਅਰ ਸਰ ਔਰ ਮੈਡਮ ਪਾਉਣਾ, ਡੀਅਰ ਸਰ ਐਂਡ ਮੈਡਮ ਨਹੀਂ ਪਾਉਣਾ। ਕੱਲ ਕਿਸੇ ਨੇ ਇਹ ਗਲਤੀ ਕੀਤੀ ਹੋਈ ਸੀ, ਡੀਅਰ ਸਰ ਔਰ ਮੈਡਮ ਰਹੇਗਾ, ਠੀਕ ਹੈ ਜੀ। ਸੋ ਕੁਐਸਚਨ ਸਟੇਟਮੈਂਟ ਸਮਝ ਆ ਗਈ? ਪਹਿਲਾਂ ਇਹ ਦੱਸੋ ਮੈਨੂੰ, ਲੈਟਰ ਦੀ ਸਟੇਟਮੈਂਟ ਸਮਝ ਆ ਗਈ ਸਭ ਨੂੰ? ਹਾਂਜੀ, ਲੇਟ ਜੁਆਇਨ ਵਾਲੇ, ਲੇਟ ਜੁਆਇਨ ਕੋਈ ਕਿਸੇ ਨੂੰ ਨਾ ਸਮਝ ਆਈ ਹੋਵੇ ਫਟਾਫਟ ਰੀਡ ਕਰੋ, ਜਿਹੜੇ 2 ਸਟੂਡੈਂਟਸ ਨੇ ਹੁਣੇ ਐਂਟਰ ਕੀਤਾ ਕਲਾਸ 'ਚ। ਸੋ ਹੁਣ ਇਹਦੇ ਵਿੱਚ ਆਪਾਂ ਨੂੰ ਪਤਾ ਕਿ ਆਪਣੀ ਫਾਰਮਲ ਲੈਟਰ ਹੈ। ਸੋ ਆਪਾਂ ਕਿਸ ਤਰ੍ਹਾਂ ਲਿਖਾਂਗੇ? ਆਪਾਂ ਸਟਾਰਟਿੰਗ ਏਦਾਂ ਹੀ ਕਰਾਂਗੇ, ਕਹਿੰਦੇ ਆਈ ਐਮ ਰਾਈਟਿੰਗ ਟੂ ਐਕਸਪ੍ਰੈਸ। ਉਹਨਾਂ ਨੇ ਆਪਣਾ ਮੇਨ ਮੁੱਦਾ ਇਹੀ ਹੈ, ਕਹਿੰਦੇ ਤੁਸੀਂ ਕਿਉਂ ਇੰਟਰਸਟ ਰੱਖਦੇ ਹੋ। ਹੁਣ ਕੀਨ ਵਰਡ ਆਪਾਂ ਉਦੋਂ ਹੀ ਯੂਜ਼ ਕਰਦੇ ਹਾਂ ਜਦੋਂ ਆਪਾਂ ਬਹੁਤ ਜ਼ਿਆਦਾ ਇੰਟਰਸਟਿਡ ਹੋਈਏ ਕਿਸੇ ਚੀਜ਼ ਦੇ ਵਿੱਚ। ਕਹਿੰਦੇ ਆਈ ਐਮ ਰਾਈਟਿੰਗ ਟੂ ਐਕਸਪ੍ਰੈਸ ਮਾਈ ਕੀਨ ਇੰਟਰਸਟ ਇਨ ਜੁਆਇਨਿੰਗ ਦਾ ਅਪਕਮਿੰਗ ਸਕੂਲ ਟ੍ਰਿਪ। ਹੁਣ ਹਲੇ ਇਹ ਜਿਹੜਾ ਟ੍ਰਿਪ ਹੈ ਇਹ ਹਲੇ ਜਾਣਾ ਹੈ, ਹਨਾ। ਸੋ ਅਪਕਮਿੰਗ ਵਰਡ ਯੂਜ਼ ਕੀਤਾ with the students, ਠੀਕ ਹੈ। ਸੋ ਆਸਟ੍ਰੇਲੀਆ, ਕਿਤੇ ਵੀ ਤੁਸੀਂ ਮੈਂਸ਼ਨ ਕਰਨਾ ਚਾਹੁੰਦੇ ਹੋ, ਗੋਆ, ਜ਼ਰੂਰੀ ਨਹੀਂ ਕਿ ਇੰਡੀਆ ਤੋਂ ਬਾਹਰ। ਉਹਨਾਂ ਨੇ ਕਿਹਾ ਓਕੇ ਅਨਦਰ ਕੰਟਰੀ ਮੈਂਸ਼ਨ ਆ, ਤਾਂ ਫਿਰ ਆਪਾਂ ਨੂੰ ਕੋਈ ਅਨਦਰ ਕੰਟਰੀ ਹੀ ਦੱਸਣੀ ਪੈਣੀ ਆ। ਫੋਰਨਰ ਕੰਟਰੀ ਦੱਸ ਸਕਦੇ ਹੋ, ਠੀਕ ਹੈ। ਸੋ ਅਨਦਰ ਕੰਟਰੀ ਦਾ ਨੇਮ ਮੈਂਸ਼ਨ ਕਰ ਦੂੰਗੀ। ਕਹਿੰਦੇ ਐਜ਼ ਅ ਪੈਰੈਂਟ ਡੀਪਲੀ ਕਮਿਟਡ ਟੂ ਮਾਈ ਚਾਈਲਡਸ ਐਜੂਕੇਸ਼ਨ ਐਂਡ ਵੈਲਬੀਂਗ। ਜਿਵੇਂ ਕਿ ਕਹਿੰਦੇ ਮੈਂ ਇੱਕ ਪੈਰੈਂਟ ਆ ਤਾਂ ਮੈਂ ਆਪਣੇ ਬੱਚੇ ਦੀ ਹਮੇਸ਼ਾ ਭਲਾਈ ਹੀ ਸੋਚੂੰਗਾ, ਠੀਕ ਹੈ। ਡੀਪਲੀ ਕਮਿਟਡ ਦਾ ਮਤਲਬ ਵੀ ਡੂੰਘਾਈ ਦੇ ਵਿੱਚ ਮੈਂ ਉਹਦੇ ਭਲੇ ਵਾਸਤੇ ਹੀ ਸੋਚੂੰਗਾ, ਉਹਦੀ ਐਜੂਕੇਸ਼ਨ ਚੰਗੀ ਹੋਵੇ, ਠੀਕ ਹੈ। ਵੈਲਬੀਂਗ ਮਤਲਬ ਕਿ ਉਹ ਸਹੀ ਸਲਾਮਤ ਹੋਵੇ। ਆਈ ਬਲੀਵ, ਮੈਂ ਸੋਚਦਾ ਪਾਰਟਿਸਿਪੇਟਿੰਗ ਇਨ ਸੱਚ ਐਕਸਪੀਰੀਅੰਸ ਫੋਸਟਰਸ ਦਾ ਮਤਲਬ ਕੀ ਹੁੰਦਾ? ਡਿਵੈਲਪ ਕਰਨੀ ਕੋਈ ਚੀਜ਼, ਇਨਹਾਂਸ ਕਰਨੀ। ਕਹਿੰਦੇ ਫੋਸਟਰਸ ਅ ਸਟਰੋਂਗਰ ਬੌਂਡ ਬਿਟਵੀਨ ਪੈਰੈਂਟਸ, ਸਟੂਡੈਂਟਸ ਐਂਡ ਦ ਸਕੂਲ ਕਮਿਊਨਿਟੀ। ਆਪਾਂ ਨੇ ਲੈਟਰ ਦਾ ਪਰਪਸ ਲਿਖਤਾ ਵੀ ਮੈਂ ਇਹ ਲੈਟਰ ਕਿਉਂ ਲਿਖਣਾ ਜਾ ਰਿਹਾ, ਕਿਉਂਕਿ ਮੈਂ ਕੀਨ ਇੰਟਰਸਟ ਰੱਖਦਾ ਇਹ ਚ ਪਾਰਟਿਸਿਪੇਟ ਕਰਨ ਦੇ ਲਈ। ਕਿਉਂ? ਕਿਉਂਕਿ ਮੈਂ ਇੱਕ ਕਹਿੰਦੇ ਐਜ਼ ਅ ਪੈਰੈਂਟ ਇਹ ਸੋਚਦਾ ਕਿ ਮੇਰੇ ਬੱਚੇ ਦੀ ਐਜੂਕੇਸ਼ਨ ਵੀ ਉਹਦਾ ਭਲਾਈ ਵਾਸਤੇ ਮੈਂ ਸੋਚਦਾ ਵੀ ਇਦਾਂ ਦੇ ਐਕਸਪੀਰੀਅੰਸ ਲੈਣੇ ਚਾਹੀਦੇ ਆ। ਕਿਉਂ? ਕਿਉਂਕਿ ਜੇ ਇਦਾਂ ਦੇ ਐਕਸਪੀਰੀਅੰਸ ਆਪਾਂ ਲਵਾਂਗੇ, ਬੱਚਿਆਂ ਦੇ ਨਾਲ ਇਨਵੋਲਵ ਹੋਵਾਂਗੇ ਤਾਂ ਆਪਣਾ ਬੌਂਡ ਸਟਰੋਂਗ ਹੋਊਗਾ, ਠੀਕ ਹੈ। ਸਟੂਡੈਂਟਸ ਦੇ ਨਾਲ ਬੌਂਡ ਸਟਰੋਂਗ, ਈਵਨ ਸਕੂਲ ਕਮਿਊਨਿਟੀ ਬਾਰੇ ਆਪਾਂ ਨੂੰ ਪਤਾ ਲੱਗੇਗਾ। ਸੋ ਜਸਟ ਆਪਾਂ ਨੇ ਇਹ 2 ਲਾਈਕ ਇੰਟਰੋਡਕਸ਼ਨ ਦਿੱਤੀ ਹੈ, ਠੀਕ ਹੈ। ਉਸ ਤੋਂ ਬਾਅਦ ਕੰਗ੍ਰੈਚੁਲੇਸ਼ਨਸ। ਹਾਂਜੀ, ਸੋ ਦੇਖੋ ਹੁਣ ਪਹਿਲਾ ਪੈਰਾਗ੍ਰਾਫ ਸਮਝ ਆ ਗਿਆ ਸਾਰਿਆਂ ਨੂੰ? ਮੈਮ ਯੈਸ ਮੈਮ। ਹਾਂਜੀ ਮੈਮ ਇਹ ਸਟਰੋਂਗਰ ਤੋਂ ਪਹਿਲਾਂ ਜਿਹੜਾ ਵਰਡ ਲਿਖਿਆ ਉਹਦਾ ਮਤਲਬ ਕੀ ਹੈ? ਐਕਸਪੀਰੀਅੰਸ ਤੋਂ ਅਗਲਾ ਵਰਡ? ਐਕਸਪੀਰੀਅੰਸ ਤੋਂ ਅਗਲਾ ਵਰਡ ਬੱਚੇ ਫੋਸਟਰਸ। ਫੋਸਟਰਸ ਦਾ ਮਤਲਬ ਹੁੰਦਾ ਡਿਵੈਲਪਸ, ਇਨਹਾਂਸ। ਫੋਸਟਰਸ ਇੱਕ ਵਕੈਬ ਵਰਡ ਹੈ। ਡਿਵੈਲਪ ਆਪਾਂ ਨਹੀਂ ਲਿਖ ਦਿੰਦੇ ਵੀ ਬੱਚੇ ਨਾਲ ਬੌਂਡ ਹੈ ਜਿਹੜਾ ਵਧੀਆ ਹੋ ਜਾਊਗਾ। ਇਨਹਾਂਸ ਵਰਡ ਵੀ ਆਪਾਂ ਕਈ ਵਾਰ ਯੂਜ਼ ਕਰ ਦਿੰਦੇ ਹਾਂ। ਓਕੇ ਮੈਮ, ਠੀਕ ਹੈ। ਸਵੇਰੇ ਸਵੇਰੇ ਡੱਬੇ ਦੇ ਦਰਸ਼ਨ ਹੋ ਗਏ, ਮਿੱਠਾ ਮਿੱਠਾ ਸਟੂਡੈਂਟਸ ਦਾ ਅੱਜ ਵਾਧੂ ਹੁੰਦਾ ਆ। ਓਕੇ, ਸੋ ਉਸ ਤੋਂ ਬਾਅਦ ਦੇਖੋ ਹੁਣ ਨੈਕਸਟ ਕੁਐਸਚਨ ਦੇਖੋ, ਕਹਿੰਦੇ ਆਈ ਐਮ ਵੈਲ ਅਵੇਅਰ ਆਫ ਦ ਰਿਸਪੌਂਸਿਬਿਲਿਟੀਜ਼, ਠੀਕ ਹੈ। ਸੋ ਕਹਿੰਦੇ ਹੁਣ ਅਗਲਾ ਕੁਐਸਚਨ ਹੋ ਗਿਆ ਤੁਸੀਂ ਕਿਉਂ ਜੁਆਇਨ ਕਰਨਾ ਚਾਹੁੰਦੇ ਹੋ।
ਐਂਡ ਕਹਿੰਦੇ ਮੈਂ ਕਿੱਦਾਂ ਹੈਲਪ ਕਰ ਸਕਦਾ। ਸੋ ਹੁਣ ਤੁਸੀਂ ਐਕਸਪਲੇਨ ਕਰੋਗੇ, ਕਹਿੰਦੇ ਆਈ ਐਮ ਵੈਲ ਅਵੇਅਰ ਆਫ ਦ ਰਿਸਪੌਂਸਿਬਿਲਿਟੀਜ਼, ਕਹਿੰਦੇ ਜਿਵੇਂ ਕਿ ਮੈਂ ਬਹੁਤ ਜ਼ਿਆਦਾ ਜਾਗਰੂਕ ਹਾਂ ਰਿਸਪੌਂਸਿਬਿਲਿਟੀਜ਼ ਦੇ ਨਾਲ। ਕਹਿੰਦੇ that come with such a role and would be honored to assist in any capacity deemed necessary। ਸੋ ਕਹਿੰਦੇ ਵੀ ਮੈਂ ਇੱਕ ਜਿਵੇਂ ਕਿ ਮੈਨੂੰ ਸਾਰੀਆਂ ਰਿਸਪੌਂਸਿਬਿਲਿਟੀਜ਼ ਦਾ ਪਤਾ ਹੈ, ਸੋ ਕਹਿੰਦੇ ਇਹਦੇ ਅਕੋਰਡਿੰਗ ਕਹਿੰਦੇ ਮੈਂ ਮਾਣ ਕਰਦਾ ਵੀ would be honored, ਜੇ ਮੈਨੂੰ ਕਹਿੰਦੇ ਵੀ ਮਦਦ ਕਰਨ ਦਾ ਮੌਕਾ ਮਿਲੂਗਾ। ਸੋ ਜਿੰਨੀ ਵੀ ਮੇਰੇ ਤੇ ਸ਼ਮਤਾ ਹੋਈ, ਕਪੈਸਿਟੀ ਦਾ ਮਤਲਬ ਹੁੰਦਾ ਜਿੰਨੀ ਵੀ ਮੇਰੇ ਚ ਸ਼ਮਤਾ ਹੋਈ ਡੀਮਡ ਨੈਸੈਸਰੀ, ਸੋ ਉਨੀ ਕਹਿੰਦੇ ਮੈਂ ਮਦਦ ਕਰਨ ਦੀ ਕੋਸ਼ਿਸ਼ ਬਿਲਕੁਲ ਜ਼ਰੂਰ ਕਰੂੰਗਾ। ਐਂਡ ਕਹਿੰਦੇ ਵਿਦ ਦਾ ਬੈਕਗਰਾਉਂਡ, ਠੀਕ ਹੈ। ਸੋ ਤੁਸੀਂ ਬੈਕਗਰਾਉਂਡ ਮੈਂਸ਼ਨ ਕਰ ਦੋਗੇ ਵੀ ਮੇਰੇ ਕੋਲ ਆਹ ਸਕਿੱਲਸ ਨੇ and I am confident in my ability to contribute the smooth organization of the trip। ਸੋ ਕਹਿੰਦੇ ਮੈਂ ਇੰਨਾ ਕੁ ਵੀ ਕੌਨਫੀਡੈਂਟ ਆ ਵੀ ਮੇਰੇ ਚ ਇੰਨੇ ਕੁ ਸਕਿੱਲ ਹੈਗੇ ਆ ਕਿ ਜਿਹੜਾ ਸਾਡਾ ਟ੍ਰਿਪ ਹੋਊਗਾ ਉਹ ਸਮੂਥ ਜਾਊਗਾ, ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਸਮੂਥ ਵਰਕ ਕੀ ਹੁੰਦਾ, ਜਿਹੜਾ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਫੇਸ ਕਰਨ ਨੂੰ ਨਾ ਆਵੇ। ਕਿ ਇੱਕ ਹੋਰ ਕਹਿੰਦੇ ਮੈਂ ਇੰਸ਼ੋਰ ਕਰਦਾ ensuring the safety and enjoyment of all participants। ਦੂਸਰਾ ਕਹਿੰਦੇ ਮੈਂ ਹੋਰ ਕੀ ਮਦਦ ਕਰੂੰਗਾ ਵੀ ਮੈਂ ਇਹ ਵੀ ਸ਼ੋਰਿਟੀ ਦਿੰਦਾ ਸੇਫਟੀ ਦਾ ਵੀ ਕਹਿੰਦੇ ਮੈਂ ਧਿਆਨ ਰੱਖੂੰਗਾ, ਪਲੱਸ ਸਾਰੇ ਜਿਹੜੇ ਪਾਰਟਿਸਿਪੈਂਟਸ ਹੋਣਗੇ ਕਹਿੰਦੇ ਉਹ ਇੰਜੋਏ ਵੀ ਕਰਨਗੇ। ਹੁਣ ਇਸੇ ਤਰ੍ਹਾਂ ਨੈਕਸਟ ਐਡੀਸ਼ਨਲੀ ਅਗਲੇ ਕੁਐਸਚਨ ਤੇ ਆ ਗਏ, ਕਹਿੰਦੇ ਆਲਸੋ ਆਸਕ ਕੁਐਸਚਨਸ ਰਿਲੇਟਡ ਟੂ ਦ ਟ੍ਰਿਪ। ਸੋ ਮੈਂ ਟ੍ਰਿਪ ਦੇ ਰਿਲੇਟਡ ਕਹਿੰਦੇ ਕੁਐਸਚਨਸ ਪੁੱਛਣਾ ਚਾਹੁੰਦਾ। ਸੋ ਦੇਖੋ ਜੀ ਹੁਣ ਕਹਿੰਦੇ ਐਡੀਸ਼ਨਲੀ ਆਈ ਵੁੱਡ ਐਪਰੀਸ਼ੀਏਟ ਮੋਰ ਡਿਟੇਲਸ ਰਿਗਾਰਡਿੰਗ ਦਾ ਆਈਟੀਨਰੀ। ਮੈਂ ਇੱਕ ਦਿਨ ਪਹਿਲਾਂ ਵੀ ਦੱਸਿਆ ਸੀ ਜਿਹੜੀਆਂ ਆਪਾਂ ਟਿਕਟਸ ਵਗੈਰਾ ਲੈਂਦੇ ਆ ਨਾ ਬਾਹਰ ਦੀਆਂ, ਉਹਦੇ ਉੱਤੇ ਇਹ ਵਰਡਿੰਗ ਲਿਖੀ ਹੁੰਦੀ ਹੈ ਆਈਟੀਨਰੀ। ਆਈਟੀਨਰੀ ਦਾ ਮਤਲਬ ਕੀ ਹੁੰਦਾ, ਸਾਰਾ ਟਾਈਮ ਪਲਾਨ। ਕਹਿੰਦੇ ਮੈਂ ਤੁਹਾਡੇ ਤੋਂ ਹੋਰ ਇਨਫੋਰਮੇਸ਼ਨ, ਲਾਸਟ ਕੁਐਸਚਨ ਇਹੀ ਸੀ ਤੁਸੀਂ ਕੁਐਸਚਨ ਪੁੱਛਿਆ, ਕਹਿੰਦੇ ਹੋਰ ਕੁਐਸਚਨਸ ਰਿਲੇਟਡ ਟੂ ਦਾ ਟ੍ਰਿਪ। ਕਹਿੰਦੇ ਐਡੀਸ਼ਨਲੀ ਆਈ ਵੁੱਡ ਐਪਰੀਸ਼ੀਏਟ ਮੋਰ ਡਿਟੇਲਸ ਰਿਗਾਰਡਿੰਗ ਦਾ ਆਈਟੀਨਰੀ। ਸੋ ਕਹਿੰਦੇ ਮੈਂ ਹੋਰ ਡਿਟੇਲਸ ਲੈਣਾ ਚਾਹੁੰਦਾ accommodation arrangements and any specific requirement for parents accompanying the students। ਤੇ ਹੋਰ ਕੀ ਇਨਫੋਰਮੇਸ਼ਨ ਹੈ ਵੀ ਜਿਹੜੀ ਪੈਰੈਂਟਸ ਨੂੰ ਪੂਰੀ ਕਰਨੀ ਪਊਗੀ। Understanding the goals and expectations of the trip will enable me to better prepare and contribute effectively। ਜਿਵੇਂ ਕੱਲ ਕਿਹਾ ਸੀ ਵੀ ਜੇ ਤੁਸੀਂ ਮੈਨੂੰ ਇਹ ਸਾਰਾ ਕੁਝ ਦੱਸ ਦੋਗੇ ਤਾਂ ਉਹਦੇ ਨਾਲ ਉਹ ਸੀਗੀ ਲੈਟਰ ਵੀ ਮੈਂ ਕਰੀਅਰ ਚੂਜ਼ ਕਰ ਪਾਊਂਗਾ। ਇਹ ਹੈ ਵੀ ਜੇ ਤੁਸੀਂ ਮੈਨੂੰ ਸਾਰਾ ਕੁਝ ਦੱਸ ਦੋਗੇ ਤਾਂ ਮੈਂ ਬੈਟਰ ਪ੍ਰਿਪੇਅਰ ਹੋਊਂਗਾ ਤੇ ਸਹੀ ਤਰੀਕੇ ਨਾਲ ਕਹਿੰਦੇ ਪਾਰਟਿਸਿਪੇਟ ਕਰ ਪਾਊਂਗਾ, ਕੰਟਰੀਬਿਊਟ ਕਰ ਸਕੂੰਗਾ ਇਫੈਕਟਿਵ ਵੇ ਨਾਲ। ਲਾਸਟ ਤੇ ਕਹਿੰਦੇ ਮੈਂ ਥੋੜਾ ਜਿਹਾ ਆਪਣੇ ਬਾਰੇ ਹੋਰ ਦੱਸਤਾ। ਕਹਿੰਦੇ ਆਈ ਐਮ ਐਂਥੂਸੀਆਸਟਿਕ ਅਬਾਊਟ ਦਾ ਪ੍ਰੋਸਪੈਕਟ ਆਫ ਬੀਇੰਗ ਪਾਰਟ ਆਫ ਦਿਸ ਮੈਮੋਰੇਬਲ ਐਕਸਪੀਰੀਅੰਸ। ਮੈਂ ਕਾਫੀ ਜ਼ਿਆਦਾ ਐਂਥੂਸੀਆਸਟਿਕ ਆ ਵੀ ਐਨਰਜੈਟਿਕ ਆ ਵੀ ਇਸ ਦੇ ਵਿੱਚ ਪਾਰਟਿਸਿਪੇਟ ਕਰਨ ਲਈ, ਤਾਂ ਕਿ ਇੱਕ ਯਾਦਗਾਰ ਐਕਸਪੀਰੀਅੰਸ ਰਹੇ ਫॉर ਦਾ ਸਟੂਡੈਂਟਸ and would be grateful for any additional information or guidance regarding the trip। ਤੇ ਕਾਫੀ ਜ਼ਿਆਦਾ ਗ੍ਰੇਟਫੁਲ ਹੋਊਗਾ ਜੇ ਤੁਸੀਂ ਮੈਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹੋ। ਲਾਸਟ ਤੇ ਸੇਮ ਉਹੀ ਲਾਈਨ ਆ ਜੂਗੀ, ਥੈਂਕ ਯੂ ਫॉर ਕੰਸੀਡਰਿੰਗ ਮਾਈ ਐਪਲੀਕੇਸ਼ਨ, ਜਾਂ ਜਿਵੇਂ ਲਾਸਟ ਟਾਈਮ ਆਪਾਂ ਲੈਟਰ ਕੀਤਾ ਸੀ ਸੇਮ ਉਹ ਲਾਈਨ ਤੁਸੀਂ ਯੂਜ਼ ਕਰ ਸਕਦੇ। ਕੋਈ ਵੀ ਵਰਡ ਤੁਸੀਂ ਪੁੱਛਣਾ ਚਾਹੁੰਦੇ ਹੋ ਪੁੱਛ ਸਕਦੇ ਹੋ। ਮੇਰੇ ਲਿਖਣ ਦਾ ਮਤਲਬ ਇਹ ਹੁੰਦਾ ਕਿ ਵੱਧ ਤੋਂ ਵੱਧ ਵਕੈਬ ਆਪਾਂ ਕਿਉਂ ਲਿਖਦੇ ਆ ਕਿ ਜੇ ਤੁਸੀਂ ਉੱਥੇ 3-4 ਵਰਡ ਵੀ ਲਿਖਿਆ ਹੈ ਨਾ ਉਹ ਇਨਫ ਹੋਣਗੇ। ਇੰਨੀ ਵਕੈਬ ਚੋਂ ਆਪਾਂ ਨੂੰ 3-4 ਵਰਡ ਤਾਂ ਯਾਦ ਰਹੀ ਜਾਣਗੇ, ਸਾਰੇ ਤਾਂ ਮੈਮ ਨਹੀਂ ਜਿਹੜਾ ਰਹਿਣਗੇ। ਤੁਸੀਂ ਮੈਮ ਆਈਟੀਨਰੀ ਜਿਹੜਾ ਤੁਸੀਂ ਵਰਡ ਦੱਸਿਆ ਇਹ ਸਪੈਸ਼ਲ ਕਿਹੜੇ ਨਾਲ ਰਿਲੇਟਡ ਆਪਾਂ ਯੂਜ਼ ਕਰ ਸਕਦੇ ਹੁੰਨੇ ਆ? ਜਿਹੜਾ ਸਾਨੂੰ ਸਾਰਾ ਟਾਈਮ ਟਰੈਵਲ ਦੇ ਲਈ ਹੀ ਕਰ ਸਕਦੇ ਆ, ਜਿਹਦੇ ਵਿੱਚ ਸਾਰਾ ਟਾਈਮ ਪਲਾਨ ਦੱਸਿਆ ਹੁੰਦਾ ਵੀ ਇੰਨੇ ਵਜੇ ਸਕੇਡਿਊਲ ਦੱਸਿਆ ਹੁੰਦਾ ਵੀ ਇੰਨੇ ਵਜੇ ਤੁਹਾਡੀ ਫਲਾਈਟ ਆ, ਇੰਨੇ ਵਜੇ ਤੁਸੀਂ ਇੱਥੇ ਅਰਾਈਵ ਕਰਨਾ, ਇੰਨੇ ਵਜੇ ਲਾਈਕ ਉਹ ਹੋਏਗੀ, ਸਾਰਾ ਜਿੱਥੇ ਟਾਈਮ ਪਲਾਨ ਦੱਸਿਆ ਹੋਵੇ ਟਰੈਵਲ ਦੇ ਨਾਲ ਹੀ ਰਿਲੇਟ ਕਰ ਸਕਦੇ ਜੀ। ਓਕੇ ਮੈਮ ਠੀਕ ਆ। ਮੈਮ ਇੱਕ ਨਾ ਵਰਡ ਹੁੰਦਾਗਾ ਜਿੱਦਾਂ ਆਪਾਂ WhatsApp ਤੇ ਵੀ ਮੈਸੇਜ ਨੂੰ ਆਪਾਂ ਆਰਕੀਵ ਕਰ ਸਕਦੇ ਹੁੰਦੇ ਆ, ਮੈਮ ਉਹਦੀ ਰਾਈਟ ਪ੍ਰੋਨਾਂਸੀਏਸ਼ਨ ਕੀ ਆ? ਉਹਨੂੰ ਆਰਕਾਈਵ ਬੋਲਦੇ ਆ ਜੀ। ਓਕੇ ਮੈਮ ਆਰਕਾਈਵ। ਓਕੇ ਥੈਂਕ ਯੂ ਮੈਮ। ਠੀਕ ਹੈ ਠੀਕ ਹੈ ਜੀ ਸਟੂਡੈਂਟਸ, ਇਹਦੇ ਵਿੱਚੋਂ ਕਿਸੇ ਨੂੰ ਕੋਈ ਵੀ ਵਰਡ ਨਹੀਂ ਪਤਾ ਲੱਗਿਆ ਤੁਸੀਂ ਪੁੱਛ ਸਕਦੇ ਹੋ। ਮੇਨ ਵਰਡਸ ਜਿਹੜੇ ਇਹਦੇ ਵਿੱਚ ਵਧੀਆ ਯੂਜ਼ ਕਰਨ ਵਾਲੇ ਆ ਮੈਂ ਤੁਹਾਨੂੰ ਦੱਸ ਦਿੰਦੀ ਆ, ਜਿਹੜੇ ਮੇਨ ਵੀ ਤੁਸੀਂ ਆਪਣੀ ਰਾਈਟਿੰਗ ਲਿਖਦੇ ਹੋਏ ਯੂਜ਼ ਕਰ ਸਕਦੇ ਹੋ। ਕੀਨ ਇੰਟਰਸਟ ਹੋ ਗਿਆ, ਡੀਪਲੀ ਕਮਿਟਡ ਵਰਡ, ਠੀਕ ਹੈ ਵੀ ਮੈਂ ਕਮਿਟਮੈਂਟ ਕਰਦਾ ਹਨਾ ਵੀ ਮੈਂ ਆਪਣੀ ਮੇਰੀ ਕਮਿਟਮੈਂਟ ਆ ਆਪਣੇ ਬੱਚੇ ਨਾਲ ਵੀ ਮੈਂ ਉਹਦਾ ਸਾਰਾ ਧਿਆਨ ਰੱਖਾਂ, ਠੀਕ ਹੈ। ਸਟਰੋਂਗਰ ਬੌਂਡ ਲਿਖ ਸਕਦੇ ਹੋ, ਅਸਿਸਟ ਵਰਡ ਲਿਖ ਦੋ, ਠੀਕ ਹੈ। ਡੀਮਡ ਨਹੀਂ ਲਿਖਣਾ ਨਾ ਲਿਖੋ, ਕੰਸੀਡਰ ਕਰਨ ਲਈ ਲਿਖਿਆ ਹੋਇਆ। ਉਸ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੰਸ਼ੋਰ ਵਰਡ ਬਹੁਤ ਜ਼ਿਆਦਾ ਵਧੀਆ, ਟਰਾਈ ਕਰਿਆ ਕਰੋ ਕਿ ਟਾਸਕ 2 ਚ ਵੀ ਤੇ ਟਾਸਕ 1 ਚ ਵੀ ਇੰਸ਼ੋਰ ਵਰਡ ਤੁਸੀਂ ਯੂਜ਼ ਕਰ ਪਾਓ। ਆਈਟੀਨਰੀ ਤਾਂ ਹੈ ਹੀ ਵਧੀਆ, ਠੀਕ ਹੈ। ਐਪਰੀਸ਼ੀਏਟ ਲਿਖ ਸਕਦੇ ਹੋ, ਐਪਰੀਸ਼ੀਏਟ ਵੀ ਥੈਂਕਫੁਲ ਦੇ ਲਈ ਲਿਖਦੇ ਆ, ਠੀਕ ਹੈ। ਐਪਰੀਸ਼ੀਏਟ ਵਰਡ ਯੂਜ਼ ਕਰ ਸਕਦੇ ਹੋ। ਐਂਡ ਲਾਸਟ ਤੇ
ਇਫੈਕਟਿਵਲੀ ਵਰਡ ਲਿਖਿਆ, ਇਹ ਵੀ ਬਹੁਤ ਸਿੰਪਲ ਹੈ, ਇਹਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ ਵੀ ਮੈਂ ਸਹੀ ਤਰੀਕੇ ਨਾਲ ਪ੍ਰਪੇਅਰ ਹੋ ਸਕਾਂ ਤੇ ਹੈਲਪ ਕਰ ਸਕਾਂ। ਇਹ ਉਹਨੇ ਥੋੜਾ ਜਿਹਾ ਹੋਰ ਆਪਣੇ ਬਾਰੇ ਦੱਸਤਾ ਵੀ ਮੈਂ ਬਹੁਤ ਜ਼ਿਆਦਾ ਐਂਥੂਸੀਆਸਟਿਕ ਹਾਂ, ਵੀ ਮੈਮੋਰੇਬਲ ਐਕਸਪੀਰੀਅੰਸ ਰਹੇ ਇਹਦਾ ਹਿੱਸਾ ਬਣਨ ਲਈ, ਤੇ ਕਾਫੀ ਆਪਣੇ ਆਪ ਨੂੰ ਕਹਿੰਦੇ ਮੈਂ ਤੁਹਾਡਾ ਧੰਨਵਾਦੀ ਹੋਊਂਗਾ, ਗ੍ਰੇਟਫੁਲ ਫੀਲ ਕਰੂੰਗਾ ਜੇ ਤੁਸੀਂ ਮੈਨੂੰ ਕੋਈ ਐਡੀਸ਼ਨਲ ਇਨਫੋਰਮੇਸ਼ਨ ਹੈ ਜਿਹੜੀ ਪ੍ਰੋਵਾਈਡ ਕਰ ਦਿਓ। ਮੈਮ ਐਂਥੂਸੀਆਸਟਿਕ ਦਾ ਮਤਲਬ ਫੁੱਲ ਆਫ એનર્ਜੀ? ਹਾਂਜੀ, ਫੁੱਲ ਆਫ એનર્ਜੀ। ਤੇ ਮੈਮ ਐਂਟਨਰੀ ਦਾ ਮੀਨਿੰਗ ਕੀ ਸੀ? ਹਾਂਜੀ, ਐਂਟਨਰੀ ਆਈਟੀਨਰੀ ਬੱਚੇ ਹੁੰਦਾ ਟਾਈਮ ਪਲਾਨ ਸਾਰਾ। ਇੱਕ ਆਈਟੀਨਰੀ ਦਾ ਮਤਲਬ ਇਹ ਹੁੰਦਾ ਜੇ ਚ ਤੁਹਾਨੂੰ ਲਿਖਿਆ ਹੋਵੇ ਵੀ ਤੁਸੀਂ ਇੰਨੇ ਵਜੇ 9 ਵਜੇ ਤੁਹਾਡੀ ਫਲਾਈਟ ਹੈ, ਜ਼ਰੂਰੀ ਨਹੀਂ ਫਲਾਈਟ ਆ ਵੀ ਟਰੈਵਲ ਦੇ ਲਈ ਤੁਸੀਂ ਯੂਜ਼ ਕਰਦੇ ਹੋ, ਠੀਕ ਹੈ, ਵੀ ਸਾਰਾ ਟਾਈਮ ਪਲਾਨ ਦੱਸਿਆ ਜਾਇਆ ਉਹਦੇ ਵਿੱਚ ਜਾਇਆ ਹੋਵੇ ਵੀ ਤੁਸੀਂ ਇੰਨੇ ਵਜੇ ਤੁਹਾਡੀ ਜਾਣਾ ਹੈ, ਤੁਸੀਂ ਇੰਨੇ ਵਜੇ ਤੁਸੀਂ ਅਰਾਈਵ ਕਰੋਗੇ, ਇੰਨੇ ਵਜੇ ਡਿਪਾਰਚਰ ਹੈ, ਸੋ ਇਹ ਚੀਜ਼ਾਂ ਪਲਾਨ ਕੀਤੀਆਂ ਹੁੰਦੀਆਂ। ਕਲੀਅਰ ਹੈ ਬੱਚੇ? ਲੈਟਰ ਕਿਸੇ ਨੂੰ ਕੋਈ ਡਾਊਟ ਹੈ ਤਾਂ ਦੱਸੋ। No, ma'am. ਕੋਈ ਡਾਊਟ ਨਹੀਂ ਜੀ, ਮੂਵ ਕਰੀਏ ਰੀਡਿੰਗ ਤੇ। ਰੀਡਿੰਗ ਕਿਸ ਕਿਸ ਨੇ ਅਟੈਂਪਟ ਕੀਤੀ ਹੈ ਪਹਿਲਾਂ ਮੈਨੂੰ ਇਹ ਦੱਸੋ। ਮੈਮ ਮੈਂ ਕੀਤੀ ਆ। ਹਾਂਜੀ ਕੀਤੀ ਹੈ। ਕੀਤੀ ਹੈ ਮੈਮ। ਚਲੋ ਠੀਕ ਹੈ ਜੀ, ਜਿਹੜਿਆਂ ਨੇ ਹੁਣ ਕੀਤੀ ਆ ਆਪਾਂ ਚੈੱਕ ਕਰਦੇ ਹਾਂ ਰੀਡਿੰਗ ਦੇ ਆਨਸਰਸ। ਮੈਮ ਜਿਹੜੀ ਕੱਲ ਵਾਲੀ ਰੀਡਿੰਗ ਸੀ ਉਹ ਮੈਂ ਕੀਤੀ ਨਹੀਂ ਸੀ, ਬਟ ਮੈਂ ਉਹਦੇ ਆਨਸਰ ਵੀ ਫਿਰ ਸੁਣੇ ਨਹੀਂ ਸੀ, ਤੇ ਤੁਸੀਂ ਮੈਨੂੰ ਸ਼ੇਅਰ ਕਰ ਸਕਦੇ ਹੋ ਕੱਲ ਵਾਲੀ ਰੀਡਿੰਗ ਦੇ ਕਰ ਜਿਹੜੀ ਦਾਂਗੇ ਜੀ, ਕਰ ਦਾਂਗੇ, ਕਰ ਦਾਂਗੇ ਬੱਚੇ, ਸ਼ੇਅਰ ਕਰ ਦਾਂਗੇ। ਇਹ ਤੋਂ ਬਾਅਦ ਨਾ ਬੜੀਆਂ ਘੈਂਟ ਰੀਡਿੰਗਸ ਅੱਗੇ ਪਰਚੇਜ਼ ਕੀਤੀਆਂ ਨੇ, ਪੂਰੀਆਂ ਫੁੱਲ ਵਧੀਆ ਐਗਜ਼ਾਮ ਲੈਵਲ ਦੀਆਂ ਨੇ, ਠੀਕ ਆ। ਉਹ ਥੋੜੇ ਦਿਨਾਂ ਤੱਕ ਪੀਡੀਐਫ ਅਵੇਲੇਬਲ ਹੋਊਗੀ ਕਿਉਂਕਿ ਹਾਲੇ ਪਰਚੇਜ਼ ਕੀਤੀ ਆ, ਉਹਨੂੰ ਸਾਰਾ ਸੈਟਿੰਗ ਕਰਨੀ ਹੁੰਦੀ ਆ। ਇਹ ਵੀ ਬਿਲਕੁਲ ਐਗਜ਼ਾਮ ਲੈਵਲ ਦੀਆਂ, ਇਹ ਨਹੀਂ ਕਿ ਇਹ ਵੀ ਐਗਜ਼ਾਮ ਲੈਵਲ ਦੀਆਂ ਨਹੀਂ, ਇਹ ਵੀ ਐਗਜ਼ਾਮ ਲੈਵਲ ਦੀਆਂ ਨੇ। ਐਂਡ ਇਸ ਤੋਂ ਬਾਅਦ ਤੁਹਾਨੂੰ ਇੱਕ ਫੁੱਲ ਪੀਡੀਐਫ ਹੀ ਸ਼ੇਅਰ ਹੋਊਗਾ, ਬਟ ਉਹਦੀਆਂ ਰੀਡਿੰਗ ਬਹੁਤ ਜ਼ਿਆਦਾ ਵਧੀਆ ਨੇ। ਉਹ ਬੁੱਕ ਚੋਂ ਇਹ ਨਹੀਂ ਪਤਾ ਕਿ ਜਿਵੇਂ ਹੁਣ ਕੱਲ ਤੁਹਾਨੂੰ ਟੀਚਰ ਲਿਸਨਿੰਗ ਕਰਾ ਰਿਹਾ ਸੀ, ਤੁਹਾਨੂੰ ਟੀਚਰ ਨੇ ਰੋਕ ਕੇ ਕਿਹਾ ਨਾ ਵੀ ਇੱਕ ਸੈਕਸ਼ਨ ਸਾਨੂੰ ਵਿੱਚੋਂ ਆਇਆ, ਸੇਮ ਉਹੀ ਬੁੱਕ ਦੀ ਇਹ ਵਾਲੀਆਂ ਰੀਡਿੰਗਸ ਨੇ ਜਿਹੜੀਆਂ ਹੁਣ ਤੁਹਾਨੂੰ ਕਰਵਾਈਆਂ ਜਾ ਰਹੀਆਂ ਨੇ, ਔਰ ਉਹ ਸੇਮ ਇੱਕ ਫੁੱਲ ਸੈਕਸ਼ਨ ਰਿਪੀਟ ਹੋਇਆ ਹੋਇਆ। ਮੈਂ ਕਦੇ ਇਹ ਨਹੀਂ ਕਹਿੰਦੀ ਵੀ ਤੁਸੀਂ ਆਨਸਰ ਯਾਦ ਕਰੋ, ਬਟ ਤੁਹਾਨੂੰ ਲੈਵਲ ਸੇਮ ਉਹੀ ਕਰਵਾਇਆ ਜਾਂਦਾ। ਉਹ ਤਾਂ ਤੁਹਾਡੀ ਕਿਸਮਤ ਹੈ ਵੀ ਜੇ ਤੁਹਾਨੂੰ ਸੇਮ ਹੀ ਸੈਕਸ਼ਨ ਆ ਜਾਵੇ, ਠੀਕ ਹੈ। ਔਰ ਉਹ ਵਾਲੀ ਜਿਹੜੀ ਤੁਹਾਨੂੰ ਹੁਣ ਲਿਸਨਿੰਗਸ ਸਟਾਰਟ ਕੀਤੀਆਂ, ਉਹਦੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੂੰ, ਕਿਸੇ ਨੂੰ 3 ਕੁਐਸਚਨ ਰਿਪੀਟ ਹੋ ਜਾਂਦੇ ਆ, ਕਿਸੇ ਨੂੰ ਪੂਰਾ ਸੈਕਸ਼ਨ। ਵੀ ਉਹਨਾਂ ਨੂੰ ਧਿਆਨ ਨਾਲ ਕਰ ਲਓ, ਬਿਲਕੁਲ ਐਗਜ਼ਾਮ ਲੈਵਲ ਦੀਆਂ। ਇਹ ਤੋਂ ਔਖੀ ਲਿਸਨਿੰਗ ਨਹੀਂ ਆਊਗੀ, ਇਹ ਤੋਂ ਔਖੀ ਰੀਡਿੰਗ ਨਹੀਂ ਆਊਗੀ। ਸੇਮ ਬੁੱਕ ਦੀਆਂ ਹੀ ਇਹ ਰੀਡਿੰਗਸ ਨੇ, ਸੇਮ ਦੀਆਂ ਉਹ ਲਿਸਨਿੰਗਸ ਨੇ। ਟੈਸਟ 2 ਸੀ ਨਾ ਤੁਹਾਡਾ ਦਿੱਤਾ ਹੋਇਆ? ਹਾਂਜੀ ਮੈਮ। ਟ੍ਰਾਂਜੀਸ਼ਨ ਕੇਅਰ ਫॉर द ਐਲਡਰਲੀ। ਹਾਂਜੀ ਮੈਮ। ਠੀਕ ਹੈ ਜੀ, ਚੈੱਕ ਕਰਦੇ ਹਾਂ ਤੇ ਪਹਿਲੇ ਕੁਐਸਚਨਸ। ਦੇਖੋ ਜੀ, ਫਸਟ 6 ਕੁਐਸਚਨਸ ਦੇਖਦੇ ਆਂ ਤੇ ਪਹਿਲਾਂ।
True false ਸੀ ਜੀ ਪਹਿਲੇ ਇਹਦੇ first answer is true, second answer is false, third भी false, fourth not given, fifth is true, sixth is false. Second question to Pratik. ਸੋ ਹਾਂਜੀ ਕੋਈ ਡਾਊਟ ਨਹੀਂ, ਸਾਰੇ ਠੀਕ ਨੇ? ਮੈਮ Second ਮੈਮ ਫਸਟ ਮੈਂ First ਫਸਟ ਤੇ ਥਰਡ ਫਸਟ ਕੁਐਸਚਨ ਦੇਖੋ, ਕਹਿੰਦੇ only hospital patients can go on to have transition care. Answer is true. ਕੀ ਡਾਊਟ ਸੀ ਜੀ ਜਿਹੜੇ ਬੱਚੇ ਨੇ ਇਹਦਾ ਪੁੱਛਿਆ? ਮੈਮ ਮੈਂ ਇਹਦਾ ਫਾਲਸ ਲਗਾਇਆ ਹੈ। ਮੈਮ ਮੈਂ ਨਾ ਇਹਦਾ ਨੋਟ ਗਿਵਨ ਲਗਾਇਆ ਸੀ, ਮੇਰਾ ਇੱਕੋ ਗਲਤ ਹੋਇਆ ਇਹ ਮੈਮ, ਉਹ ਤਾਂ ਕਰਕੇ ਕਿਉਂਕਿ ਮੈਂ ਓਨਲੀ ਵਰਡ ਦੇਖਿਆ ਵੀ ਉੱਥੇ ਉਹਨਾਂ ਨੇ ਓਨਲੀ ਲਿਖਿਆ ਤੇ ਪੈਸੇਜ ਦੇ ਵਿੱਚ ਉਹਨਾਂ ਨੇ ਮਤਲਬ ਓਨਲੀ ਦੀ ਗੱਲ ਨਹੀਂ ਸੀ ਲੱਗੀ, ਤਾਂ ਕਰਕੇ ਨੋਟ ਗਿਵਨ ਲਾਇਆ। ਅਦਰਵਾਈਜ਼ ਨਹੀਂ ਸਾਰੀ ਸਟੇਟਮੈਂਟ ਮੈਚ ਹੋ ਰਹੀ ਸੀ, ਟਰੂ ਸੀ। ਦਿੱਤਾ ਸੀ ਉਹਨਾਂ ਨੇ ਕਿਹਾ ਸੀ, ਕਹਿੰਦੇ transition care is focused on individual goals and therapies and is given for a limited time only. ਇੱਧਰ ਉਹਨਾਂ ਨੇ ਕੁਐਸਚਨ ਕਿਹਾ ਸੀ only hospital patients can go on to have transition cares. ਹੁਣ hospital patients ਦੀ ਗੱਲ ਉਹਨਾਂ ਨੇ ਤੁਹਾਨੂੰ ਉੱਪਰ ਇਨਫੋਰਮੇਸ਼ਨ ਦਿੱਤੀ ਹੋਈ ਸੀ। Transition care is for older people who have been receiving medical treatment, ਮਤਲਬ ਕਿ patients ਹੋ ਗਏ ਜਿਹੜੇ treatment receive ਕਰ ਰਹੇ ਆ but need more help to recover and time to make a decision. ਹੁਣ ਇਹਦਾ ਮਤਲਬ ਇਹੀ ਸੀ ਵੀ ਹਰੇਕ ਨੂੰ ਨਹੀਂ ਮਿਲੂਗੀ, ਜਿਹੜੇ ਆਲਰੇਡੀ ਉੱਥੋਂ ਦੇ ਪੇਸ਼ੈਂਟਸ ਨੇ ਜਾਂ ਜਿਨ੍ਹਾਂ ਦਾ ਟ੍ਰੀਟਮੈਂਟ ਚੱਲ ਰਿਹਾ, ਜੇ ਹੁਣ ਟ੍ਰੀਟਮੈਂਟ ਚੱਲ ਰਿਹਾ ਤਾਂ ਇਹਦਾ ਮਤਲਬ ਇਹੀ ਹੈ। ਐਂਡ ਲਾਸਟ ਲਾਈਨ ਉਹਨੇ ਹੋਰ ਕਲੀਅਰ ਕਰਤਾ, ਕਹਿੰਦੇ ਯੂ ਕੈਨ ਓਨਲੀ ਅਸੈਸ ਟ੍ਰਾਂਜੀਸ਼ਨ ਕੇਅਰ ਡਾਇਰੈਕਟਲੀ ਫਰੋਮ ਦਾ ਹਸਪੀਟਲ, ਤੇ ਤੁਹਾਨੂੰ ਡਾਇਰੈਕਟਲੀ ਇਹ ਕੇਅਰ ਮਿਲੇਗੀ। ਸੋ ਆਨਸਰ ਇਜ਼ ਅ ਟਰੂ। ਹੁਣ 6th ਕੁਐਸਚਨ ਦੇਖੋ, ਮੋਸਟਲੀ 6th ਦੇ ਵਿੱਚ ਡਾਊਟ ਹੈ, ਕਹਿੰਦੇ ਯੂ ਮੇ ਲੂਜ਼ ਯੂਰ ਪਲੇਸ in a care home if you have to leave it to receive transition care. ਉਹਨਾਂ ਨੇ ਕੀ ਕਿਹਾ? ਕਹਿੰਦੇ you may possibility ਦੱਸੀ ਹੈ, lose your place in a care home, ਤੁਸੀਂ ਆਪਣੀ place lose ਕਰ ਸਕਦੇ ਹੋ, possibility ਹੈ। ਕਿਉਂ? ਅਗਰ if you have to leave it to receive transition care, ਸੋ ਕਹਿੰਦੇ ਜੇ ਤੁਸੀਂ ਕੀ ਕਰਨਾ ਹੈ, leave it to receive transition care ਦੇ ਲਈ ਉਹਨੂੰ ਛੱਡ ਕੇ ਜਾਂਦੇ ਹੋ। ਸੋ ਆਨਸਰ ਇਹ false ਸੀ। ਦੱਸੋ ਜੀ ਕੀ ਡਾਊਟ ਹੈ, ਕੀ ਆਨਸਰ ਲਗਾਇਆ ਸੀਗਾ ਇਹਦਾ? ਆ ਦੇਖੋ ਜੀ ਲਾਸਟ ਪੈਰਾਗ੍ਰਾਫ ਚ ਹੀ ਆਨਸਰ ਕਲੀਅਰ ਸੀ। ਕਹਿੰਦੇ if you are already receiving subsidized residential care, subsidized ਦਾ ਮਤਲਬ ਇਹ ਹੁੰਦਾ ਕਿ ਤੁਹਾਨੂੰ ਕੋਈ ਛੂਟ ਦਿੱਤੀ ਜਾ ਰਹੀ ਹੈ aged care home, but you need to go somewhere else for transition care, your place in the aged care home will be held until you return. ਤੁਹਾਨੂੰ ਦਿੱਤੀ ਜਾਊਗੀ ਜਦੋਂ ਤੁਸੀਂ ਵਾਪਸ ਨਹੀਂ ਹੁੰਦੇ, ਬਟ ਉਹਨਾਂ ਨੇ ਕਿਹਾ ਕਿ ਨਹੀਂ, ਤੁਹਾਡਾ ਉਹ ਲੂਜ਼ ਹੋ ਸਕਦਾ, ਪੋਸੀਬਿਲਿਟੀ ਦਿਖਾਤੀ ਵੀ ਤੁਸੀਂ ਲੂਜ਼ ਕਰ ਸਕਦੇ ਹੋ, ਬਟ ਉਹ ਕਹਿੰਦੇ ਵੀ ਨਹੀਂ, ਅੰਟਿਲ ਜਦੋਂ ਤੁਸੀਂ ਰਿਟਰਨ ਕਰੋਗੇ ਵੀ ਉਦੋਂ ਤੱਕ ਤੁਹਾਨੂੰ ਪ੍ਰੋਵਾਈਡ ਕੀਤੀ ਜਾਊ ਜਦੋਂ ਤੁਸੀਂ ਵਾਪਸ ਆਓਗੇ। ਸੋ ਫਾਲਸ ਹੋ ਗਿਆ ਜੀ ਆਨਸਰ। ਮੈਮ ਫਿਫਥ ਵਾਲਾ ਸਮਝਾਇਓ ਹੀ। ਕੁਐਸਚਨ ਨੰਬਰ ਸੈਕਿੰਡ ਕੁਐਸਚਨ जी मैम ਮੈਂ ਫਿਫਥ ਸੈਕਿੰਡ ਦੇਖੋ, ਸੈਕਿੰਡ ਐਂਡ ਫਿਫਥ ਦੋਨੋਂ ਦੱਸਦੇ ਆ। ਸੈਕਿੰਡ ਕੁਐਸਚਨ ਦੇਖੋ, ਕਹਿੰਦੇ ਟ੍ਰਾਂਜੀਸ਼ਨ ਕੇਅਰ ਮੇ ਬੀ ਲੌਂਗ ਟਰਮ ਔਰ ਸ਼ਾਰਟ ਟਰਮ। ਲੌਂਗ ਟਰਮ ਵੀ ਹੋ ਸਕਦੀ ਹੈ, ਸ਼ਾਰਟ ਟਰਮ ਵੀ ਹੋ ਸਕਦੀ ਹੈ। ਦੱਸੋ ਜੀ ਪਹਿਲਾਂ ਤਾਂ ਇਹਦੀ ਲੋਕੇਸ਼ਨ ਕਿੱਥੋਂ ਲਗਾਈ ਆ? ਦੱਸੋ ਜੀ, ਦੱਸੋ ਪਹਿਲਾਂ ਆਨਸਰ ਕੀ ਲਗਾਇਆ ਹੈ? मैं इधर लगाया सीधा ट्रू। ਟਰੂ ਕਿਉਂ ਲਗਾਇਆ ਦੱਸੋ? मैम लिमिटेड टाइम लिखा सीगा ना, मे बी वो काट भी हो सकता, ज्यादा नहीं पता, इसलिए ट्रू लगाया। ਲਿਮਿਟਿਡ ਟਾਈਮ ਦਾ ਮਤਲਬ ਹੁੰਦਾ ਸਿਰਫ ਸ਼ਾਰਟ ਟਾਈਮ,
ਉਹ ਕਹਿੰਦੇ ਲੌਂਗ ਵੀ ਹੋ ਸਕਦਾ ਤੇ ਸ਼ਾਰਟ ਵੀ ਹੋ ਸਕਦਾ। ਉਹ ਕਹਿੰਦੇ ਨਹੀਂ, ਸਿਰਫ ਅਸੀਂ ਲਿਮਿਟਡ ਸ਼ਾਰਟ ਟਾਈਮ ਹੀ ਦਵਾਂਗੇ। ਲਿਮਿਟਡ ਦਾ ਮਤਲਬ ਹੁੰਦਾ ਘੱਟ ਤੋਂ ਘੱਟ ਸਮਾਂ, ਬਟ ਉਹ ਇੱਧਰ ਕੁਐਸਚਨ 'ਚ ਕਹਿ ਰਹੇ ਸੀ ਕਿ ਨਹੀਂ, ਤੁਹਾਨੂੰ ਲੌਂਗ ਟਰਮ ਵੀ ਹੋ ਸਕਦਾ ਤੇ ਸ਼ਾਰਟ ਟਰਮ ਵੀ ਹੋ ਸਕਦਾ। ਉਹ ਕਹਿੰਦੇ ਸਿਰਫ ਸ਼ਾਰਟ ਹੋ ਸਕਦਾ। ਇੱਧਰ ਤੁਹਾਨੂੰ ਦੋ ਪੋਸੀਬਿਲਿਟੀਜ਼ ਦੇਤੀਆਂ ਕਿ ਲੌਂਗ ਵੀ ਹੋ ਸਕਦਾ ਪਲੱਸ ਸ਼ਾਰਟ ਵੀ। ਉਹ ਕਹਿੰਦੇ ਨਹੀਂ, ਸਿਰਫ ਲਿਮਿਟਡ ਹੋ ਸਕਦਾ। ਕੌਨਟਰਡਿਕਸ਼ਨ ਹੋ ਗਈ। ਕੋਈ ਪਰਸਨ ਆਪਾਂ ਨੂੰ ਦੋ ਆਪਸ਼ਨਸ ਦੇ ਰਿਹਾ, ਇੱਕ ਪਰਸਨ ਇੱਕੋ ਹੀ ਆਪਸ਼ਨ ਦੇ ਰਿਹਾ, ਉਹ ਵੀ ਲਿਮਿਟਡ ਟਾਈਮ ਦੀ। ਸੋ ਆਂਸਰ ਇਜ਼ ਕੌਨਟਰਡਿਕਟ, ਆਂਸਰ ਇਜ਼ ਫਾਲਸ। ਹੁਣ 5th ਕੁਐਸਚਨ ਦੇਖੋ ਜੀ, ਕਹਿੰਦੇ ਟ੍ਰਾਂਜੀਸ਼ਨ ਕੇਅਰ ਮੇ ਬੀ ਗਿਵਨ ਔਨ ਅ ਹਸਪੀਟਲ ਸਾਈਟ। ਆਂਸਰ ਜੀ ਟਰੂ ਸੀ, ਦੱਸੋ ਇਹਦੇ ਵਿੱਚ ਕੀ ਡਾਊਟ ਹੈ? ਮੈਮ ਜਿੱਥੇ ਉਹਦਾ ਲਿਖਿਆ ਵੇਅਰ ਆਈ ਰਿਸੀਵ ਟ੍ਰਾਂਸਲੇਸ਼ਨ ਕੇਅਰ ਔਨ ਆਨ ਹੋਮ। ਮੈਮ ਇੱਥੇ ਦਿੱਤਾ ਹੋਇਆ ਨਾ ਵੀ ਟ੍ਰਾਂਜੀਸ਼ਨ ਕੇਅਰ ਇਜ਼ ਪ੍ਰੋਵਾਈਡਡ ਇਨ ਯੂਰ ਹੋਮ ਔਰ ਲਿਵਿੰਗ ਸੈਟਿੰਗ, ਮਤਲਬ ਇਹਦੇ ਚ ਕੱਲਾ ਹਸਪੀਟਲ ਦੀ ਗੱਲ ਨਹੀਂ ਕੀਤੀ ਹੋਈ। ਉਹਨਾਂ ਨੇ ਕਿਹਾ ਹੋਇਆ, ਤੁਹਾਨੂੰ ਧਿਆਨ ਨਾਲ, ਕਹਿੰਦੇ ਕੇਅਰ ਮੇ ਬੀ ਗਿਵਨ ਔਨ ਅ ਹਸਪੀਟਲ ਸਾਈਟ, ਹਨਾ। ਸੋ ਆਂਸਰ ਦਿੱਤਾ ਸੀ ਹਸਪੀਟਲ ਸਾਈਟ ਤੇ ਹੀ ਹੋਊ। ਉਹਨਾਂ ਨੇ ਆਪਾਂ ਨੂੰ ਆਹ ਵਾਲਾ ਪੈਰਾਗ੍ਰਾਫ ਦਿੱਤਾ, ਕਹਿੰਦੇ ਟ੍ਰਾਂਜੀਸ਼ਨ ਕੇਅਰ ਇਜ਼ ਪ੍ਰੋਵਾਈਡਡ ਇਨ ਯੂਰ ਓਨ ਹੋਮ ਔਰ ਇਨ ਅ ਲਿਵ ਇਨ ਸੈਟਿੰਗ। ਫਿਰ ਅਗਲੀ ਲਾਈਨ ਦੇਖੋ, ਦਿਸ ਸੈਟਿੰਗ ਕੈਨ ਬੀ ਪਾਰਟ ਆਫ ਐਨ ਐਗਜ਼ਿਸਟਿੰਗ ਏਜਡ ਕੇਅਰ ਹੋਮ ਔਰ ਹੈਲਥ ਫੈਸਿਲਿਟੀ ਸਚ ਐਜ਼ ਸੈਪਰੇਟ ਵਿੰਗ ਆਫ ਅ ਹਸਪੀਟਲ। ਇਹਦਾ ਹਿੱਸਾ ਹੋ ਸਕਦਾ ਹੈ, ਉਧਰ ਵੀ ਕੈਨ ਸਕਦਾ ਹੈ, ਪੋਸਿਬਿਲਿਟੀ ਆ। ਇੱਧਰ ਵੀ ਉਹਨੇ ਆਹ ਲਾਈਨ ਲਿਖਤੀ ਨਾ, ਜੇ ਤੁਸੀਂ ਆਹ ਲਾਈਨ ਤੋਂ ਲਗਾਉਂਦੇ ਆਂਸਰ ਫਾਲਸ ਸੀ। ਬਟ ਤੁਹਾਨੂੰ ਕੀ ਕਿਹਾ ਗਿਆ ਵੀ ਜਦੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਆ, ਉਹ ਤੋਂ ਐਟਲੀਸਟ ਇੱਕ ਦੋ ਲਾਈਨਾਂ ਨੀਚੇ ਵਾਲੀਆਂ ਪੜ੍ਹਿਆ ਕਰੋ, ਕਿਉਂਕਿ ਆਂਸਰ ਚੇਂਜ ਹੋ ਜਾਂਦਾ। ਉਹਨੇ ਕਿਹਾ ਵੀ ਜਿਹੜੀ ਇਹ ਸੈਟਿੰਗ ਆ, ਹੁਣ ਆਹ ਸੈਟਿੰਗ ਨੂੰ ਦਿਸ ਸੈਟਿੰਗ ਕਰਤਾ, ਪ੍ਰੋਨਾਊਨ ਯੂਜ਼ ਕਰਤਾ। ਪਹਿਲਾਂ ਉਹ ਕਹਿੰਦਾ ਇੱਥੇ ਆ, ਬਟ ਕਹਿੰਦੇ ਇਹ ਸੈਟਿੰਗ ਕਹਿੰਦੇ ਪਾਰਟ ਹੋ ਸਕਦੀ ਹੈ ਕਿਸ ਦਾ ਜੀ, ਇੱਕ ਸੈਪਰੇਟ ਵਿੰਗ ਆਫ ਹਸਪੀਟਲ ਦਾ, ਜਿੱਥੇ ਇੱਕ ਤੁਹਾਨੂੰ ਉੱਥੇ ਪ੍ਰੋਵਾਈਡ ਕੀਤੀ ਜਾਊ। ਆਹੀ ਸੈਟਿੰਗ ਨੂੰ ਉਹਨੇ ਅੱਗੇ ਚੇਂਜ ਕਰਤਾ। ਇੱਥੋਂ ਤਾਂ ਆਂਸਰ ਫਾਲਸ ਸੀ, ਬਟ ਆਹ ਲਾਈਨਾਂ ਨੇ ਆਂਸਰ ਨੂੰ ਚੇਂਜ ਕਰਕੇ ਟਰੂ ਕਰ ਦਿੱਤਾ। ਠੀਕ ਹੈ, ਸੋ ਹੁਣ ਨੈਕਸਟ ਕੁਐਸਚਨਸ ਚੈੱਕ ਕਰਦੇ ਹਾਂ। 7 to 14 ਪੈਰਾਗ੍ਰਾਫ ਮੈਚਿੰਗ ਸੀਗੇ। 7 to 14 ਨੂੰ ਚੈੱਕ ਕਰੋ ਜੀ ਆਂਸਰਸ ਨੂੰ। 7th is C, 8th E, 9th answer is A, 10th answer is B, B for boy, 11th answer is E, 12th answer is D, D for doctor, 13th answer is also D, D for doctor, and 14th answer is B, B for boy. ਹਾਂਜੀ, ਇਹਨਾਂ ਦੇ ਵਿੱਚੋਂ ਡਾਊਟਸ ਦੱਸ ਦੋ। 8 and 9 ਮੈਮ। ਮੈਮ 14 8 9 14 ਹੋਰ ਮੈਮ ਕੋਈ ਡਾਊਟ? 11 11 ਮੈਮ 14 13 ਠੀਕ ਹੈ ਜੀ। ਦੇਖੋ 8th ਕੁਐਸਚਨ, मैम 7 ਵੀ ਦੇਖ ਲਓ ਜੀ। 9 भी 7 8 9 ਠੀਕ ਹੈ। ਅੱਜ ਗਲਤ ਬਹੁਤ ਕੀਤਾ, ਕੀ ਹੋ ਗਿਆ? 7th ਕੁਐਸਚਨ ਦੇਖੋ, the zips on this cabin bag may be difficult to use। ਸੋ ਜਿਹੜੀਆਂ ਇਹ ਕੈਬਿਨ ਬੈਗ ਦੇ ਉੱਤੇ ਕਹਿੰਦੇ ਜਿਪਸ ਲੱਗੀਆਂ ਨੇ, ਉਹਨਾਂ ਦਾ ਯੂਜ਼ ਇੰਨਾ ਜ਼ਿਆਦਾ ਨਹੀਂ ਹੋਊਗਾ। ਡਿਫਿਕਲਟ ਟੂ ਯੂਜ਼ ਦਾ ਮਤਲਬ ਵੀ ਬਹੁਤ ਘੱਟ ਯੂਜ਼ ਕੀਤਾ ਜਾਊਗਾ, ਹਨਾ, ਜਿਹੜੀਆਂ ਜਿਪਸ ਲੱਗੀਆਂ ਹੋਈਆਂ ਨੇ। ਸੋ ਇਹਦਾ ਆਂਸਰ ਸੀਗਾ ਸੀ ਪੈਰਾਗ੍ਰਾਫ ਚੋਂ। ਦੇਖੋ ਜੀ ਉਹਨਾਂ ਨੇ ਕੀ ਕਿਹਾ ਹੋਇਆ, ਹਾਊਐਵਰ ਤੋਂ ਬਾਅਦ ਦੇਖੋ, ਕਹਿੰਦੇ ਜਿਪਸ ਡੋਂਟ ਆਲਵੇਜ਼ ਰਨ ਸਮੂਥਲੀ ਸਪੈਸ਼ਲੀ ਅਰਾਊਂਡ ਦਾ ਕਾਰਨਰ, ਸੋ ਯੂ ਮੇ ਹੈਵ ਟੂ ਗਿਵ them a good tug especially if the case is very full। so this is definitely one to avoid। avoid ਦਾ ਮਤਲਬ ਇਹ ਹੈ ਵੀ ਤੁਸੀਂ ਉਹਨਾਂ ਨੂੰ use ਨਹੀਂ ਕਰੋਗੇ if you are going somewhere rainy as it lets loads of water in and documents in the pockets will also get pretty wet unless they are in plastic folder। ਉਹਨਾਂ ਨੇ ਆ ਪਹਿਲੀ ਦੋ ਲਾਈਨਾਂ 'ਚ ਹੀ ਕਹਿਤਾ, ਕਹਿੰਦੇ ਜਿਹੜੀਆਂ ਜਿਪਸ ਨੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਟੱਗ ਕਰ ਦਿਓ। ਟੱਗ ਦਾ ਮਤਲਬ ਇਹ ਹੈ ਵੀ ਚੰਗੀ ਤਰ੍ਹਾਂ ਬੰਨ ਦਿਓ, ਵੀ ਆਪਾਂ ਨੂੰ ਉਹਨਾਂ ਦੀ ਜ਼ਰੂਰਤ ਤਾਂ ਪੈਣੀ ਨਹੀਂ। ਸੋ ਡੋਂਟ ਆਲਵੇਜ਼ ਰਨ ਸਮੂਥਲੀ, ਕਿਉਂਕਿ ਉਹ ਸਹੀ ਨਹੀਂ ਚੱਲਦੀਆਂ, ਸੋ ਇਸ ਕਰਕੇ ਉਹਨਾਂ ਦੀ ਜ਼ਰੂਰਤ ਹੀ ਨਹੀਂ ਪੈਣੀ। ਸੋ ਆਂਸਰ ਇਸ ਕਰਕੇ ਆਪਣਾ ਕੀ ਆ ਗਿਆ, ਸੀ। 8th ਵੀ ਦੇਖੋ ਜੀ, ਕਲੀਅਰ ਕਰੋ ਕੁਐਸਚਨ ਕੀ ਸੀ। ਕਹਿੰਦੇ ਦਿਸ ਕੈਬਿਨ ਬੈਗ ਮੇ ਬੀ ਬੈਡਲੀ ਡੈਮੇਜ ਇਫ ਇਟ ਇਜ਼ ਡ੍ਰੌਪਡ, ਹਨਾ। ਸੋ ਡੈਮੇਜ ਹੋ ਜਾਊਗਾ ਜੇ ਇਹ ਡਿੱਗ ਜਾਂਦਾ, ਡ੍ਰੌਪ ਹੋ ਜਾਂਦਾ ਕਿਤੇ ਵੀ। ਸੋ ਦੇਖੋ ਆਂਸਰ ਹੈ ਡ੍ਰੌਪ, ਕਿਸੇ ਵੀ ਵੇ ਨਾਲ ਆਂਸਰ ਲਾਈਕ ਯੂਜ਼ ਕਰ ਸਕਦੇ ਸੀ। ਹੁਣ ਆਪਾਂ ਇੱਧਰ ਦੇਖਦੇ ਹਾਂ ਵੀ ਉਹਨਾਂ ਨੇ ਡ੍ਰੌਪ ਕਾਹਦੇ ਲਈ ਯੂਜ਼ ਕੀਤਾ ਹੈ। ਸੋ ਉਹਨਾਂ ਨੇ ਟਰੈਵਲ ਸ਼ੋਰ 35 ਇਜ਼ ਅਵੇਲੇਬਲ, ਹਿਊਜ ਰੇਂਜ ਆਫ ਫੈਬਰਿਕ ਡਿਜ਼ਾਈਨ। ਫਿਰ ਉਹਨਾਂ ਨੇ ਲਿਓਪਾਰਡ ਪ੍ਰਿੰਟ ਲਿਪਸਟਿਕ kisses, the retractable trolley handle is comfortable but can't be adjusted to suit users of different heights। so there's no internal divider, ਇਹ 'ਚ ਕੋਈ internal divider ਵੀ ਨਹੀਂ ਹੈ, but there are two handy zipped pockets in the lid। we test each bag by letting it fall ਦਾ ਮਤਲਬ drop ਨੂੰ ਹੈ onto a hard floor। ਕਹਿੰਦੇ ਅਸੀਂ ਇੱਕ ਸਖਤ ਫਲੋਰ ਤੇ ਇਹਨੂੰ ਟਰਾਈ ਕਰਦੇ ਹਾਂ, ਵੀ ਸਿੱਟਦੇ ਹਾਂ, fall ਕਰਦੇ ਹਾਂ, and our result show that
you will have to treat this bag with great care if you want to it last। ਸੋ ਇਹਦਾ ਮਤਲਬ ਕੀ ਹੋ ਗਿਆ, ਕਹਿੰਦੇ ਜੇ ਬੈਗ ਨੂੰ ਤੁਸੀਂ ਸੰਭਾਲ ਕੇ ਰੱਖੋਗੇ ਤਾਂ ਇਹ ਅੱਗੇ ਲੰਬੇ ਸਮੇਂ ਤੱਕ ਚੱਲੇਗਾ, ਅਦਰਵਾਈਜ਼ ਇਹਦਾ ਮਤਲਬ ਇਹੀ ਹੋ ਗਿਆ ਵੀ ਜੇ ਉਹ ਸਿੱਟਦੇ ਨੇ ਤਾਂ ਉਹ ਕੁਛ ਨਾ ਕੁਛ ਡੈਮੇਜ ਹੋ ਜਾਂਦਾ। ਗ੍ਰੇਟ ਕੇਅਰ ਦਾ ਮਤਲਬ ਵੀ ਬਹੁਤ ਧਿਆਨ ਨਾਲ ਰੱਖਣਾ ਪਊਗਾ। ਸੋ ਇਹੀ ਉਹਨਾਂ ਨੇ ਦੱਸਿਆ ਸੀਗਾ। ਸੋ ਫੈਬਰਿਕ ਟੋਰ ਸੋ ਬੈਡਲੀ, ਟੋਰ ਬੈਡਲੀ ਦਾ ਮਤਲਬ ਕੀ ਸੀਗਾ ਵੀ ਟੁੱਟ ਜਾਊਗਾ। ਜਿਵੇਂ ਆਪਾਂ ਕੋਈ ਲਿਫਾਫਾ ਓਪਨ ਕਰਦੇ ਆ ਹਨਾ, ਉਹਨੂੰ ਟੀਅਰ ਕਹਿੰਦੇ ਆ ਖੋਲਣ ਨੂੰ। ਸੋ ਜੇ ਉਹ ਫੈਬਰਿਕ ਆ ਕਹਿੰਦੇ ਜਮਾ ਹੀ ਫਟ ਜਾਊਗਾ ਜਦੋਂ ਉਹਨੂੰ ਆਪਾਂ ਏਦਾਂ ਸਿੱਟਾਂਗੇ। ਸੋ ਉਹ ਅਨਯੂਜ਼ੇਬਲ ਹੋ ਜਾਊਗਾ। ਇਸ ਕਰਕੇ ਆਪਣਾ 8th ਦਾ ਆਂਸਰ ਲੱਗ ਗਿਆ ਸੀ E। 9th ਦੇਖੋ A ਕਿਉਂ ਆਇਆ, ਕਹਿੰਦੇ the handles of this cabin bag have a number of different problems। ਸੋ ਕਹਿੰਦੇ ਬਹੁਤ ਸਾਰੀਆਂ problems ਨੇ। ਦੇਖੋ ਜੀ ਉਹਨਾਂ ਨੇ ਪਹਿਲੇ ਚ ਹੀ ਕਿਹਾ, ਕਹਿੰਦੇ withstand some pretty harsh treatment। ਪਹਿਲੇ ਦੇ ਲਾਈਨ ਚ ਹੀ ਕਿਹਾ ਤਾਂ harsh treatment ਦਾ ਮਤਲਬ pretty harsh, ਬਹੁਤ ਸਾਰੀਆਂ harsh treatment ਨੇ, ਬਹੁਤ ਸਾਰੀਆਂ problems ਨੇ। nylon polyester sides won't rip or burst open if it's dropped or thrown whilst in transit। ਸੋ ਇਹ ਕੀ ਹੋ ਜੂ, ਖਰਾਬ ਹੋ ਜੂ। trolley handle feels quite thin and flimsy ਆ। ਸੋ ਕਹਿੰਦੇ ਬਹੁਤ thin ਹੈ ਉਹਦਾ ਜਿਹੜਾ handle ਆ। the top carrying handle is hard, ਉਹ ਵੀ ਕਾਫੀ hard ਹੈ। so the side handle isn't easy to grip, ਉਹਦੀ grip ਵੀ ਇੰਨੀ ਜ਼ਿਆਦਾ ਨਹੀਂ ਬਣਦੀ। ਸੋ ਇਹ ਸਾਰੀਆਂ ਹੀ problems ਦੱਸੀਆਂ ਗਈਆਂ ਹੋਈਆਂ ਸੀ। some pretty harsh treatment ਤੋਂ ਹੀ ਆਪਾਂ ਨੂੰ ਪਤਾ ਲੱਗ ਰਿਹਾ ਸੀਗਾ। 11 question ਦੇਖੋ ਹੁਣ ਕੀ ਕਿਹਾ ਹੈ, ਕਹਿੰਦੇ there's a good choice of patterns for the fabric of this cabin bag। there's a good choice of patterns, ਉਹਨਾਂ ਨੇ good choice ਦੱਸੀ ਆ for the fabric of this cabin bag। 11 ਦਾ ਆਂਸਰ E ਹੈ ਜੀ। ਸੋ good choice of fabric ਉਹਨੇ ਪਹਿਲਾਂ ਹੀ ਦੱਸਤਾ, huge range of fabric designs including leopard print and lipstick। ਇਹ ਸਾਰਾ print ਦੱਸਿਆ ਗਿਆ ਸੀ। ਸੋ ਇਹ ਵੀ ਇੱਧਰ ਤੁਹਾਨੂੰ ਕੀ ਦੱਸ ਰਹੇ ਸੀਗੇ 11 ਚ, good choice of pattern of fabric। Next ਦੇਖੋ 13 clear ਕਰਦੇ ਆ, ਕਹਿੰਦੇ this cabin bag has just one internal zipped pocket। ਇਹਦੇ ਵਿੱਚ ਸਿਰਫ ਇੱਕੋ ਹੀ zip pocket ਆ ਕਹਿੰਦੇ 13 ਚ। ਦੇਖੋ D ਆਂਸਰ ਸੀਗਾ। ਦੇਖੋ ਫਸਟ ਲਾਈਨ ਚ ਮੈਮ ਹਾਂਜੀ ਉਹਨਾਂ ਨੇ ਕਿਹਾ ਹੋਇਆ ਸੀਗਾ, ਕਹਿੰਦੇ has a single। single ਦਾ ਮਤਲਬ ਕੀ ਹੁੰਦਾ, ਇੱਕ, one। ਹੁਣ ਇੱਧਰ one ਦੇ ਤਾਂ ਉੱਧਰ single ਦੇ ਦਿੱਤਾ। ਨੈਕਸਟ ਦੇਖੋ 13 ਔਰ 14। 14 ਦੇਖੋ ਹੁਣ, ਕਹਿੰਦੇ trolley handle of this cabin bag is adjustable। ਸੋ ਜਿਹੜਾ ਉਹਦਾ ਹੈਂਡਲ ਹੈ ਕਹਿੰਦੇ ਉਹ adjustable ਆ, ਵੀ ਤੁਸੀਂ ਕਿਸੇ ਵੀ ਆਪਣੇ ਤਰੀਕੇ ਨਾਲ ਉਹਨੂੰ adjust ਕਰ ਸਕਦੇ ਹੋ। ਸੋ ਇਹਦੇ ਵਿੱਚ ਉਹਨਾਂ ਨੇ ਕੀ ਕਿਹਾ ਹੋਇਆ ਦੇਖੋ ਜੀ, ਆ ਦੇਖੋ ਲਾਸਟ ਲਾਈਨ ਨਾ ਦੇਖੋ, ਕਹਿੰਦੇ trolley handle has a choice of two heights। ਤੁਹਾਡੇ ਕੋਲ ਦੋ choices ਨੇ, ਵੀ ਆਪਣੇ according height set ਕਰ ਸਕਦੇ ਹੋ। plastic hand grip doesn't have any sharp ridges that will make your hand sore for carrying। there are fabric handles at the top and side। ਸੋ ਇਹ ਤੁਹਾਨੂੰ ਕੀ ਦਿੱਤਾ ਜਾ ਰਿਹਾ, adjustable ਹੀ ਆ। ਸੋ ਕਹਿੰਦੇ ਦੋ heights ਨੇ, ਆਪਣੇ according ਤੁਸੀਂ ਉਹਨੂੰ adjust ਕਰ ਸਕਦੇ ਹੋ। ਹਾਂਜੀ ਨੈਕਸਟ ਕੁਐਸਚਨਸ ਤੇ ਮੂਵ ਹੁੰਦੇ ਆ। ਕਾਲਜ ਕਾਰ ਪਾਰਕਿੰਗ ਪਾਲਿਸੀ ਸਟਾਫ। ਸੋ ਫਿਲਿਪਸ ਨੇ ਵੈਸੇ ਅੱਜ ਗਲਤ ਬਹੁਤ ਕੀਤੇ ਨੇ, ਇੰਨੀ ਹਾਰਡ ਰੀਡਿੰਗ ਨਹੀਂ ਸੀਗੀ। ਫਿਫਟੀਨ to 27 ਚੈੱਕ ਕਰਦੇ ਹਾਂ ਜੀ ਪਹਿਲਾਂ। ਇਹ ਤਾਂ ਕੁਐਸਚਨਸ ਹੀ ਪੁੱਛੇ ਗਏ ਸੀ। ਓਕੇ 15 ਆਂਸਰ ਦੇਖਦੇ ਹਾਂ ਜੀ, ਕੀ ਲਗਾਇਆ 15 ਦਾ। ਮੈਮ hospitality department। Hospitality department। ਠੀਕ ਹੈ ਜੀ hospitality department 15 ਆਂਸਰ। 16 is academic calendar। academic ਨਾਲ ਆਉਣਾ ਸੀ, ਕਹਿੰਦੇ which document shows the dates of term time। so answer is academic calendar। next 17 the answer is 1st October ਜਾਂ October 1। 18 answer is, ਹੁਣ 18 ਚ ਵੀ ਧਿਆਨ ਨਾਲ ਦੇਖਣਾ ਸੀਗਾ, ਆਂਸਰ nominated ਨਾਲ ਆਉਣਾ ਸੀ, ਸਿਰਫ contractor ਨਹੀਂ ਸੀ ਆਉਣਾ, ਕਿਉਂਕਿ ਉਹਨਾਂ ਨੇ ਪੁੱਛਿਆ ਸੀ ਕਹਿੰਦੇ who is the responsible for giving out parking fines। so ਉਹ authority ਦੱਸਣੀ ਸੀ mainly। ਜੇ ਸਿਰਫ contractor ਦੱਸ ਦਿੰਦੇ ਤਾਂ ਉਹਦੇ ਵਿੱਚ ਆਪਾਂ ਨੂੰ clear ਨਹੀਂ ਸੀ ਹੋਣਾ। so answer is nominated contractor। 19 answer is permits। 20th answer is Concord building। ਕਿਉਂਕਿ ਬਿਲਡਿੰਗ ਦਾ ਮਤਲਬ ਤਾਂ ਸਿਰਫ ਪਤਾ ਲੱਗ ਗਿਆ, ਉਹਨਾਂ ਨੇ ਪਿਕਅਪ ਪੁਆਇੰਟ ਪੁੱਛਿਆ ਸੀ। ਪਿਕਅਪ ਪੁਆਇੰਟ ਕੀ ਸੀਗਾ, ਕਨਕੌਰਡ ਬਿਲਡਿੰਗ। ਹਾਂਜੀ 15 to 20 ਐਨੀ ਡਾਊਟ।
मैम 20 ਮੈਮ 20th ਦਾ ਕੀ ਮੈਮ ਬੋਲਿਆ ਤੁਸੀਂ? 20th ਦਾ ਬੋਲਿਆ ਜੀ ਮੈਂ, ਕੌਨਕੋਰਡ ਬਿਲਡਿੰਗ ਪੂਰਾ ਨੇਮ ਆਉਣਾ ਸੀ। ਵੇਅਰ ਕੈਨ ਦਾ ਨਰਸਰੀ ਪਿਕਅਪ ਪੁਆਇੰਟ ਬੀ ਫਾਊਂਡ। ਸੋ ਪਿਕਅਪ ਪੁਆਇੰਟ ਆ ਲਾਸਟ ਲਾਈਨ 'ਚ ਹੀ ਲਿਖਿਆ ਸੀਗਾ, ਲੋਕੇਟਡ ਲਿਖਤਾ ਸੀ ਪਿਕਅਪ ਪੁਆਇੰਟ ਦੇ ਲਈ। ਉਹ ਕਹਿੰਦੇ ਕਿੱਥੇ ਆ, ਲੋਕੇਟਡ ਆਊਟਸਾਈਡ, ਠੀਕ ਹੈ। ਸੋ ਕਿੱਥੇ ਆ, ਕੌਨਕੋਰਡ ਬਿਲਡਿੰਗ। ਨੈਕਸਟ ਚੈੱਕ ਕਰਦੇ ਆ, ਈਜ਼ੀ ਸੀਗੇ ਵੀ ਵਧੀਆ। 21 to 27 ਇਦਾਂ ਦੇ ਕੁਐਸਚਨ ਤੁਹਾਨੂੰ ਸਕੋਰ ਦਵਾ ਸਕਦੇ ਆ ਜੇ ਸਾਰੇ ਸਹੀ ਕਰਦੇ ਹੋ। 21 ਆਨਸਰ ਟਾਈਮ ਪੀਰੀਅਡ ਪੁੱਛਿਆ ਗਿਆ ਸੀ, 26 ਵੀਕਸ ਦਾ ਸੀਗਾ ਮਿਨੀਮਮ। 22 ਆਨਸਰ 6 ਵੀਕਸ ਵੀ ਲਿਖ ਸਕਦੇ ਸੀਗੇ, ਔਰ ਇਹ ਨੂਮੈਰਿਕ ਚ ਵੀ ਲਿਖ ਸਕਦੇ ਸੀ, ਦੂਸਰੀ ਤਰ੍ਹਾਂ ਵੀ ਲਿਖ ਸਕਦੇ ਸੀ, ਕਿਉਂਕਿ 2 ਵਰਡਸ ਤੇ ਨੰਬਰ ਦਿੱਤਾ ਹੋਇਆ ਸੀਗਾ। 21 26 ਵੀਕਸ, 22 6 ਵੀਕਸ, 23 ਕਾਸਟ ਦੱਸਣੀ ਸੀਗੀ, ਸਮ what sum is payable every week। ਸੋ ਕਿੰਨਾ ਸਮ ਪੇ ਕੀਤਾ ਜਾਂਦਾ ਸੀ, 112.75 ਪਾਉਂਡ, ਠੀਕ ਹੈ। ਪਾਉਂਡ ਦਾ ਸਾਈਨ ਲਗਾਇਆ ਤਾਂ ਅੱਗੇ ਆ ਜਾਊਗਾ, ਅਦਰਵਾਈਜ਼ ਪਿੱਛੇ ਤੁਸੀਂ ਪਾਉਂਡਸ ਲਿਖਣਾ ਸੀਗਾ। ਨੈਕਸਟ ਇਜ਼ 24th is 39 weeks, ਲੈਂਥ ਦੱਸਣੀ ਸੀ। 25 is clinic ਹਾਂਜੀ ਐਂਟੀਨੈਟਲ ਕਲੀਨਿਕਸ। 26th answer is personal circumstances, personal circumstances। 27 is grants। ਹਾਂਜੀ ਮੈਮ ਇਹਨਾਂ ਚੋਂ ਕੋਈ ਵੀ ਇੰਡੀਵਿਜੂਅਲ ਗ੍ਰਾਂਟਸ ਨਹੀਂ ਆਉਣਾ? ਉਹਨਾਂ ਨੇ ਕਿਹਾ ਸੀ, ਕਹਿੰਦੇ what are sure start maternity payments। ਸੋ sure start ਕੀ ਹੈ ਜੀ, ਸੋ ਆਨਸਰ ਇਜ਼ grants only। ਮੇਨ ਤਾਂ ਟੌਪਿਕ ਤੁਹਾਡਾ ਗ੍ਰਾਂਟ ਬਣਦਾ ਸੀਗਾ, ਇੰਡੀਵਿਜੂਅਲ ਗ੍ਰਾਂਟਸ ਨਹੀਂ ਸੀਗਾ, ਠੀਕ ਹੈ। sure start ਕੀ ਸੀਗਾ, ਗ੍ਰਾਂਟਸ ਸੀਗੀਆਂ ਜੋ ਕਿ ਹੈਲਪ ਕਰਦੀਆਂ ਸੀਗੀਆਂ ਫॉर ਅ ਨਿਊ ਬੇਬੀ, ਠੀਕ ਹੈ ਜੀ। ਹੁਣ ਨੈਕਸਟ ਤੇ ਮੂਵ ਕਰਦੇ ਹਾਂ, ਸਿੰਪਲ ਥਰਡ ਸੈਕਸ਼ਨ। ਮੈਂ ਕੱਲ ਹੀ ਕਿਹਾ ਸੀ ਪੇਪਰਸ ਵਾਲੀ ਰੀਡਿੰਗ ਬਹੁਤ ਸਿੰਪਲ ਵੀ ਆ, ਔਰ ਇਹੀ ਸੇਮ ਰੀਡਿੰਗ ਹੈਗੀ ਹੈ ਅਕੈਡਮਿਕ ਵਾਲੇ ਸਟੂਡੈਂਟਸ ਦੀ। ਸੋ ਆਪਾਂ ਚੈੱਕ ਕਰ ਲੈਂਦੇ ਹਾਂ ਜੀ ਪੇਪਰਸ ਰੀਡਿੰਗ। ਕੁਐਸਚਨ ਟਾਈਪ 3 ਸੀਗੀ ਇਹਦੇ ਵਿੱਚ। 28 to 32 ਚੈੱਕ ਕਰਦੇ ਹਾਂ ਪਹਿਲਾਂ ਤਾਂ। MCQ ਵੀ ਸੀ, ਓਕੇ, ਤੇ ਫਿਲਿਪਸ ਵੀ ਸੀਗੀਆਂ। 28 ਆਨਸਰ ਆਣਾ ਸੀ 2, 28 is 2, 29 answer is 8, 30th answer is 7, 31 answer is 3, 32 answer is 6, 33 ਵੀ ਸੁਣ ਲਓ ਜੀ ਹੁਣ, MCQ ਸੀਗੇ। 33 answer is A answer C। Next 34 answer is B for boy। 35 answer is D for doctor। थर्टी सिक्स चेक करते हैं जी। हाँ जी की ऑप्शन लगाई है 36 दी, सी। ਮੈਮ ਸੀ। ਬੀ 36th B आंसर इज लगाई C है जी C। 37 is B for boy। 37 is B for boy and 38 answer is insects। ये बहुत easy सीगे insects। 39 is Tom। 5000 ਸਾਲ ਪਹਿਲਾਂ ਜਿਹੜਾ ਟੌਮ ਸੀਗਾ, ਮਕਬਰਾ ਜਿਹਨੂੰ ਆਪਾਂ ਕਹਿ ਦਿੰਦੇ ਆ। 40th answer is eruption। 40th answer is eruption। ਹਾਂਜੀ ਹੁਣ ਮੈਨੂੰ ਡਾਊਟ ਦੱਸ ਦੋ। मैम 32 40th 32 and 40th। 28 में ਮੈਮ 30 and 35 28 ਉਸ ਤੋਂ ਬਾਅਦ 30th ਵੀ ਹੈ ਕਿਸੇ ਦਾ ਡਾਊਟ? ਹਾਂਜੀ ਹਾਂਜੀ ਮੈਮ ਠੀਕ ਹੈ ਜੀ। 29 and 32 29 and 32 ਹਰੇਕ ਦੇ ਅਲੱਗ-ਅਲੱਗ ਗਲਤ ਆ, ਦੇਖਦੇ ਹਾਂ ਜੀ।
ਸੋ ਦੇਖੋ ਜੀ ਆਪਾਂ ਸਮਝਦੇ ਆ ਪਹਿਲਾਂ ਤਾਂ 28 ਹੀ ਡਾਊਟ ਆ। ਸੋ 28 ਦਾ 2 ਆਨਸਰ ਦੱਸੋ ਜੀ, ਜਿਹੜਿਆਂ ਦਾ ਸਹੀ ਆ ਹੁਣ ਫਟਾਫਟ ਉਹ ਦੱਸੋ ਕਿ 2 ਆਨਸਰ ਕਿਉਂ ਆਇਆ। 2 ਆਪਸ਼ਨ ਇਹੀ ਸੀ ਆਪਣੇ ਕੋਲ, ਧਿਆਨ ਨਾਲ ਦੇਖੋ ਜੀ। 2 ਆਪਸ਼ਨ ਦਿੱਤੀ ਹੋਈ ਸੀ ਆਪਾਂ ਨੂੰ, ਕਹਿੰਦੇ the importance of written records and different ways of recording them। ਰਿਟਨ ਰਿਕਾਰਡਸ ਤੇ ਉਹਨਾਂ ਦੇ ਅਲੱਗ-ਅਲੱਗ ਤਰੀਕੇ ਰਿਕਾਰਡ ਕਰਨ ਦੇ। ਹੁਣ ਉਹਨਾਂ ਨੇ ਤੁਹਾਨੂੰ ਨਾ ਲਾਇਬ੍ਰੇਰੀਜ਼ ਦੀ ਗੱਲ ਕੀਤੀ ਹੋਈ ਸੀਗੀ। ਆਪਣਾ 28 ਦੇ ਲਈ ਇਹ ਪੈਰਾਗ੍ਰਾਫ ਰੀਡ ਕਰਨਾ ਸੀ, ਧਿਆਨ ਨਾਲ ਦੇਖੋ। ਇਹ ਪੈਰਾਗ੍ਰਾਫ ਚ ਉਹਨਾਂ ਨੇ ਤੁਹਾਨੂੰ ਪਹਿਲਾਂ ਹੀ ਲਾਈਨਾਂ ਦਿੱਤੀਆਂ, ਕਹਿੰਦੇ ਲਾਇਬ੍ਰੇਰੀ ਐਂਡ ਆਰਕਾਈਵਸ ਆਰ ਕਲਚਰਲ ਕ੍ਰੋਸ ਰੋਡਸ ਆਫ ਨੌਲੇਜ ਐਕਸਚੇਂਜ। ਠੀਕ ਹੈ, ਨੌਲੇਜ ਐਕਸਚੇਂਜ ਦੇ ਇਹ ਕ੍ਰੋਸ ਰੋਡਸ ਨੇ। ਫਿਰ ਉਹਨਾਂ ਨੇ ਆਪਾਂ ਨੂੰ ਕਲੀਅਰਲੀ ਦੱਸ ਦਿੱਤਾ। ਅੱਗੇ ਉਹਨਾਂ ਨੇ ਟਰਾਂਸਮਿਸ਼ਨ ਦੀ ਗੱਲ ਕੀਤੀ, ਨੌਲੇਜ ਐਕਸਚੇਂਜ ਕਿਵੇਂ ਹੁੰਦੀ ਆ, ਪਾਸਟ ਟਰਾਂਸਮਿਟਸ ਕੀ ਨੇ, ਟੂ ਦਾ ਪ੍ਰੈਜ਼ੈਂਟ ਐਂਡ ਦਾ ਪਾਸਟ ਦੀ ਗੱਲ ਕਰ ਦਿੱਤੀ, ਇਨਫੋਰਮੇਸ਼ਨ ਇੱਥੇ ਕਲੀਅਰ ਕਰ ਰਹੇ ਸੀਗੇ। ਫਿਰ ਉਹਨਾਂ ਨੇ ਬਿਊਰੋਕ੍ਰੇਸਿਸ ਦੀ ਗੱਲ ਕੀਤੀ, ਹੈਵ ਬਿਕਮ ਦਾ ਬੈਕਬੋਨ ਆਫ ਦਾ ਸਿਵਲਾਈਜੇਸ਼ਨਸ। then ਉਹਨੇ ਅੱਗੇ ਆਪਾਂ ਨੂੰ ਇਨਫੋਰਮੇਸ਼ਨ ਦਿੱਤੀ, ਗਵਰਨਮੈਂਟਸ ਟਰਾਈ ਟੂ ਕੀਪ ਟਰੈਕ ਆਫ ਪੋਪੂਲੇਸ਼ਨ, ਬਿਜ਼ਨਸ ਟ੍ਰਾਂਜੈਕਸ਼ਨ ਐਂਡ ਟੈਕਸਿਸ। ਸੋ ਕੀਪ ਟਰੈਕ ਦਾ ਮਤਲਬ ਸੀ ਇਹ ਰਿਕਾਰਡ ਦੀ ਗੱਲ ਹੋ ਰਹੀ ਸੀ ਵੀ ਕਿਵੇਂ ਸਾਰਾ ਕੁਝ ਰਿਕਾਰਡ ਮੇਨਟੇਨ ਰੱਖਿਆ ਜਾਂਦਾ। ਸੋ ਆਪਣਾ ਸੈਕੰਡ ਆਪਸ਼ਨ ਆਪਾਂ ਨੂੰ ਇਹੀ ਕਹਿ ਰਹੀ ਸੀ, ਧਿਆਨ ਨਾਲ ਦੇਖੋ। ਸੈਕੰਡ ਆਪਸ਼ਨ ਚ ਇਹ ਕਿ ਅਸੀਂ ਇੰਪੋਰਟੈਂਸ ਆਫ ਰਿਟਨ ਰਿਕਾਰਡ ਦੀ ਗੱਲ ਹੋ ਗਈ, ਤੇ ਡਿਫਰੈਂਟ ਵੇਜ਼ ਆਫ ਰਿਕਾਰਡਿੰਗ। ਹੁਣ ਡਿਫਰੈਂਟ ਵੇਜ਼ ਆਫ ਰਿਕਾਰਡਿੰਗ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ, ਅਲੱਗ-ਅਲੱਗ ਤਰੀਕੇ ਦਿੱਤੇ ਹੋਏ ਸੀ, ਤੁਹਾਨੂੰ ਐਕਸਪਲੇਨੇਸ਼ਨ ਦਿੱਤੀ ਹੋਈ ਸੀ ਵੀ ਏਦਾਂ ਏਦਾਂ ਰਿਕਾਰਡ ਕਰਦੇ ਨੇ। 29 ਵੀ ਈਜ਼ੀ ਸੀਗਾ, ਜੇ ਕਿਸੇ ਦਾ ਗਲਤ ਗਿਆ 29 ਵੀ ਦੇਖੋ। 8th ਆਪਸ਼ਨ ਆਉਣੀ ਸੀਗੀ। 8th ਆਪਸ਼ਨ ਆਪਣੇ ਕੋਲ ਕੀ ਦਿੱਤੀ ਹੋਈ ਸੀਗੀ, ਕਹਿੰਦੇ ਪ੍ਰੋਸੈਸ ਆਫ ਪੇਪਰਸ ਪ੍ਰੋਡਕਸ਼ਨ। ਹੁਣ ਮੈਨੂਫੈਕਚਰਿੰਗ ਸ਼ੀਟਸ ਦੱਸਿਆ ਹੋਇਆ ਸੀਗਾ ਜੀ ਇਹਦੇ ਵਿੱਚ। ਮੈਨੂਫੈਕਚਰਿੰਗ ਦਾ ਮਤਲਬ ਪ੍ਰੋਸੈਸ ਹੀ ਆ ਵੀ ਮੈਨੂਫੈਕਚਰ ਕੀਤਾ ਜਾ ਰਿਹਾ। ਦੇਖੋ ਕਹਿੰਦੇ ਮੈਨੂਫੈਕਚਰਿੰਗ ਸ਼ੀਟਸ ਆਫ ਪੇਪਰਸ ਫਰਮ ਪੇਪਰਸ ਸੈਜ ਵਾਜ਼ ਅ ਕੰਪਲੈਕਸ, ਕਾਫੀ ਕੰਪਲੈਕਸ ਹੁੰਦਾ, ਮੈਸੀ ਪ੍ਰੋਸੈਸ ਹੁੰਦੀ ਆ। ਫਿਰ ਆ ਸਾਰੇ ਸਟੈਪਸ ਦੱਸੇ ਗਏ ਸੀ ਵੀ ਕਿਵੇਂ ਕਿਵੇਂ ਪ੍ਰੋਸੈਸ ਸਟਾਰਟ ਹੁੰਦੀ ਹੈ, ਕਿਵੇਂ ਕਿਵੇਂ ਉਹਨੂੰ ਨੈਕਸਟ ਸਟੈਪ ਤੇ ਲੈ ਕੇ ਜਾਇਆ ਜਾਂਦਾ, ਕਿਵੇਂ ਉਹਦੀ ਸੈਕੰਡ ਲੇਅਰ ਉਹ ਕੀਤੀ ਜਾਂਦੀ ਹੈ, ਫਿਰ ਉਹਨੂੰ ਕ੍ਰਸ਼ ਕੀਤਾ ਜਾਂਦਾ, ਹੈਮਰ ਕੀਤਾ ਜਾਂਦਾ, ਤੋੜਿਆ ਜਾਂਦਾ। ਇਹ ਸਾਰਾ ਇਨਫੋਰਮੇਸ਼ਨ ਇਹਦੇ ਵਿੱਚ ਹੀ ਸੀਗੀ। ਇਹ ਸਾਰੀ ਪੇਪਰਸ ਦੀ ਪ੍ਰੋਸੈਸ ਦੱਸੀ ਹੋਈ ਸੀਗੀ। 30th ਹੈਗਾ ਸੀ ਕਿਸੇ ਦਾ ਡਾਊਟ ਇਹ ਵੀ। ਸੀ ਆਨਸਰ 7 ਆਨਸਰ ਆਉਣਾ ਸੀ। 7th ਆਨਸਰ ਕੀ ਸੀ, ਹੈਡਿੰਗ ਦੇਖੋ ਧਿਆਨ ਨਾਲ। ਕਹਿੰਦੇ ਕੀ ਆ, ਪ੍ਰੀਜ਼ਰਵੇਸ਼ਨ ਐਂਡ ਡਿਸਟਰਕਸ਼ਨ। ਪ੍ਰੀਜ਼ਰਵੇਸ਼ਨ ਦਾ ਹੁੰਦਾ ਬੱਚੇ ਬਚਾਉਣਾ, ਡਿਸਟਰਕਸ਼ਨ ਹੁੰਦੀ ਹੈ ਬਰਬਾਦੀ। ਕਹਿੰਦੇ ਪ੍ਰੀਜ਼ਰਵੇਸ਼ਨ ਤੇ ਉਹਦੀ ਡਿਸਟਰਕਸ਼ਨ ਦੱਸੀ ਗਈ ਸੀ ਪੇਪਰਸ ਡਾਕੂਮੈਂਟਸ ਦੀ। ਐਂਡ ਸੀ ਪੈਰਾਗ੍ਰਾਫ ਦੇਖੋ, ਉਹਦੇ ਵਿੱਚ ਤੁਹਾਨੂੰ ਕਲੀਅਰਲੀ ਹੀ ਦੱਸਿਆ ਗਿਆ ਸੀ, ਸੀ ਦੇ ਵਿੱਚ ਹੀ ਧਿਆਨ ਨਾਲ ਜੇ ਤੁਸੀਂ ਦੇਖੋ। ਉਹਨਾਂ ਨੇ ਕਿਹਾ ਸੀ, ਕਹਿੰਦੇ these landfills were abundant, ਹਨਾ, ਲੈਂਡਫਿਲਸ ਦੀ ਗੱਲ ਕੀਤੀ ਸੀਗੀ। ਉਹਨਾਂ ਨੇ ਕੀ ਕਿਹਾ ਹੋਇਆ ਸੀਗਾ, ਕਹਿੰਦੇ abundant after being buried। however ਤੋਂ ਬਾਅਦ ਹੋਰ ਕਲੀਅਰ ਹੋ ਗਿਆ ਸੀਗਾ। however ਕਹਿੰਦੇ most famous discovery of papers have come from a rubbish dumps of the ancient town। ਇਹ ancient town ਦਾ name ਸੀ, some 160 kilometer southwest of Cairo in the desert of to the west of the Nile। ਫਿਰ ਉਹਨੇ ਕੀ ਕਿਹਾ ਹੋਇਆ ਸੀ ਅੱਗੇ, ਕਹਿੰਦੇ 1000 years ਲੱਗ ਗਏ ਸੀਗੇ ਇਹਨੂੰ ਸਾਰੀ ਡਾਕੂਮੈਂਟੇਸ਼ਨ ਕਰਨ ਨੂੰ, ਟੈਕਸ ਰਿਟਰਨਸ ਨੂੰ। then over time ਕਹਿੰਦੇ ਫਿਰ ਕੀ ਕੀਤੀ, ਜਨਰੇਟ ਕੀਤੀ ਇੱਕ thick layer of sand covered these dumps। ਫਿਰ ਇੱਕ ਜਨਰੇਟ ਕੀਤੀ ਗਈ। ਪਹਿਲਾਂ ਤਾਂ ਉਹਨੇ ਉਹਦੀ ਸਾਰੀ ਡਿਸਟਰਕਸ਼ਨ ਦੱਸਿਆ, ਫਿਰ ਉਹਨੂੰ ਸਾਰਾ ਉਹਨੇ ਕਵਰ ਕਰਨ ਦਾ ਤਰੀਕਾ ਦੱਸਿਆ ਹੋਇਆ ਸੀ। ਇਹ ਸਾਰਾ ਲਾਸਟ ਤੇ ਇਹੀ ਇਨਫੋਰਮੇਸ਼ਨ ਦੱਸਿਆ ਹੋਇਆ ਸੀ ਵੀ ਉਹਦੀ ਬਰਬਾਦੀ ਤੇ ਉਹਦੀ ਜਿਹੜੀ ਸਟਾਰਟਿੰਗ ਪ੍ਰੋਸੈਸ ਸੀਗੀ। ਰੀਡ ਕਰਨਾ ਪੈਣਾ ਸੀ ਕਿਉਂਕਿ ਉਹਨਾਂ ਨੇ ਸਾਰਾ ਪਹਿਲਾਂ ਅੱਧਾ ਉੱਪਰ ਦੇਤੀ, ਫਿਰ ਅੱਧਾ ਲਾਸਟ ਤੇ ਦੇਤਾ। ਤਾਂ ਇੱਥੋਂ ਤੁਹਾਡਾ ਆਨਸਰ ਕਲੀਅਰ ਹੋਇਆ ਸੀਗਾ, ਜਿੱਥੇ ਉਹਨੇ ਕਿਹਾ ਸੀਗਾ ਲਾਈਕ ਉਹਨੇ hundreds of years residents daily। ਇੱਥੋਂ ਪਤਾ ਲੱਗ ਰਿਹਾ ਸੀਗਾ ਕਿ ਉਹ ਪ੍ਰੀਜ਼ਰਵੇਸ਼ਨ ਦੀ ਗੱਲ ਕਰ ਰਿਹਾ, ਬਚਾਉਣ ਦੀ ਗੱਲ ਕਰ ਰਿਹਾ। ਤੇ ਉੱਪਰੋਂ ਤੁਹਾਨੂੰ ਪਤਾ ਲੱਗ ਰਿਹਾ ਸੀ ਕਿ ਸਾਰਾ ਕੁਝ ਉਹ ਜਿੱਥੇ ਵੇਸਟ ਰਾਬਿਸ਼ ਦੀ ਗੱਲ ਹੋ ਰਹੀ ਹੈ ਉੱਥੇ ਸਾਰਾ ਡੈਮੇਜ ਦਿੱਤਾ ਹੋਇਆ ਸੀ। ਇਹ ਫੁੱਲ ਰੀਡ ਕਰਕੇ ਪਤਾ ਲੱਗਣਾ ਸੀ, ਕੋਈ ਇੱਕ ਦੋ ਲਾਈਨਾਂ ਚੋਂ ਨਹੀਂ ਸੀ ਇਹ ਵਾਲਾ ਆਂਸਰ। ਹੁਣ 32 ਵੀ ਦੇਖੋ ਜੀ। 32 ਈਜ਼ੀ ਸੀਗਾ। 32 6 ਈਜ਼ੀਲੀ ਪਤਾ ਲੱਗ ਰਿਹਾ ਸੀ, ਡਿਕਲਾਈਨ ਆਫ ਪੇਪਰਸ ਯੂਜ਼। ਡਿਕਲਾਈਨ ਦਾ ਮਤਲਬ ਕੀ ਹੁੰਦਾ, ਘਟ ਜਾਣਾ। ਡਿਕਲਾਈਨ ਦੇ ਲਈ ਕੀ ਵਰਡ ਯੂਜ਼ ਕੀਤਾ ਸੀ, ਸੁਪਰਸੀਡ। ਹਾਂਜੀ ਡੀ ਪੈਰਾਗ੍ਰਾਫ ਦੇ ਵਿੱਚ ਸੀਗਾ। ਉਹਨਾਂ ਨੇ ਦਿੱਤਾ ਸੀ ਤੁਹਾਨੂੰ
ਕਹਿੰਦੇ paper stems were employed in many other elements of Mediterranean life besides record keeping. ਸੋ ਇਹਦਾ ਆਪਾਂ ਨੂੰ ਪਤਾ ਲੱਗ ਰਿਹਾ ਸੀਗਾ ਜਿਹੜਾ ਉਹਦਾ ਪੇਪਰਸ ਰੇਂਜ ਦੇ ਲਈ ਕੀ ਸੀਗਾ ਉਹਦਾ ਜਿਹੜਾ ਯੂਜ਼ ਸੀ ਉਹ ਘਟਦਾ ਜਾ ਰਿਹਾ ਸੀ। ਉਹਦਾ ਜਿਹੜਾ ਯੂਜ਼ ਕਰਨਾ ਸਟਾਰਟ ਕਰਤਾ ਸੀਗਾ ਲਾਈਕ ਬੋਟ ਕੰਸਟਰਕਸ਼ਨ ਦੇ ਲਈ ਯੂਜ਼ ਕਰਤਾ ਸੀਗਾ, ਰੱਸੇ ਬਣਾਉਣ ਦੇ ਲਈ, ਸੇਲਸ ਬਾਸਕਟਸ ਦੇ ਲਈ ਯੂਜ਼ ਕਰਤਾ ਸੀ, ਐਜ਼ ਵੈਲ ਐਜ਼ ਬੀਇੰਗ ਅ ਸੋਰਸ ਆਫ ਫੂਡ ਦੇ ਲਈ ਯੂਜ਼ ਕਰਤਾ ਸੀ। ਮਤਲਬ ਕਿ ਅਦਰ ਪਰਪਸਿਸ ਦੇ ਲਈ ਕਹਿੰਦੇ ਉਹ ਯੂਜ਼ ਕਰਨਾ ਸਟਾਰਟ ਕਰਤਾ ਸੀਗਾ। ਸੋ ਇਹਦਾ ਮਤਲਬ ਸੀ ਇਹਦਾ ਜਿਹੜਾ ਯੂਜ਼ ਸੀਗਾ ਉਹ ਘਟਦਾ ਜਾ ਰਿਹਾ ਸੀ। ਰਿਕਾਰਡ ਕੀਪਿੰਗ ਦੇ ਲਈ ਯੂਜ਼ ਨਹੀਂ ਸੀ ਕੀਤਾ ਜਾਂਦਾ ਪਿਆ। ਕਹਿੰਦੇ ਬਿਸਾਈਡ ਦੈਟ ਯੂਜ਼ ਇਨ ਰਿਕਾਰਡ ਕੀਪਿੰਗ ਇਹਦਾ ਜਿਹੜਾ ਹੁਣ ਯੂਜ਼ ਹੋਣ ਲੱਗ ਗਿਆ ਸੀ ਇਹਨਾਂ ਦੇ ਲਈ ਹੋਣ ਲੱਗ ਗਿਆ ਸੀ। ਇਹਦਾ ਮਤਲਬ ਇਹ ਸੀ ਵੀ ਜਿਹੜਾ ਇਹਦਾ ਪੇਪਰਸ ਦੇ ਲਈ ਰਿਕਾਰਡ ਸੀਗਾ ਉਹ ਕੀ ਹੋ ਰਿਹਾ ਸੀ ਘਟ ਰਿਹਾ ਸੀ। ਉਹਨਾਂ ਨੇ ਇਹੀ ਕਿਹਾ ਵੀ ਸਿਰਫ ਰਿਕਾਰਡ ਕੀਪਿੰਗ ਦੀ ਬਜਾਏ ਹੋਰ ਦੇ ਲਈ ਉਹਨਾਂ ਨੇ ਸਟਾਰਟ ਕਰਤਾ ਸੀਗਾ। ਹੁਣ ਨੈਕਸਟ ਸਮਝੋ ਜੀ 32 ਵੀ ਆਈ ਥਿੰਕ ਡਾਊਟ ਸੀਗਾ ਕਿਸੇ ਦਾ 6th ਆਨਸਰ ਆਣਾ ਸੀਗਾ। 6th ਕੀ ਸੀ ਸੌਰੀ 6th ਹੋ ਗਿਆ। ਨੈਕਸਟ ਕੁਐਸਚਨ ਸੀਗਾ ਕਿਸੇ ਦਾ ਹੋਰ ਡਾਊਟ 40th ਸੀ ਇਸ ਤੋਂ ਬਾਅਦ ਤਾਂ ਹੁਣ 40th ਤੋਂ ਬਿਨਾ ਕਿਸੇ ਦਾ ਕੋਈ ਹੋਰ ਡਾਊਟ ਹੈ ਪਹਿਲਾਂ ਦੱਸ ਦਿਓ। 34, 35 and 37. 37 37 ਦੇਖਦੇ ਹਾਂ ਪਹਿਲਾਂ ਸਾਰਿਆਂ ਦਾ ਕਾਮਨ ਕੁਐਸਚਨ। ਕਹਿੰਦੇ what does the writer conclude about papers today? today ਦੀ ਗੱਲ ਕੀਤੀ ਹੈ ਰਾਈਟਰ ਨੇ ਕੀ ਕਨਕਲੂਡ ਕੀਤਾ ਕਹਿੰਦੇ। ਸੋ ਦੇਖੋ ਜੀ 37 ਜਿਹੜਾ ਕੁਐਸਚਨ ਸੀਗਾ ਆਂਸਰ ਸੀ B ਕਹਿੰਦੇ its significance is restricted to its role in the past। ਕੋਈ restriction show ਕੀਤੀ ਗਈ ਸੀਗੀ। ਸੋ ਆਂਸਰ ਤੁਹਾਨੂੰ ਸੀਗਾ ਇਹ E ਪੈਰਾਗ੍ਰਾਫ ਦੇ ਵਿੱਚੋਂ। ਦੇਖੋ obsolete word use ਕਰਤਾ ਸੀ ਵੈਸੇ ਉਹਨੇ ਇੱਥੇ। ਉਹਦਾ ਮਤਲਬ ਇਹੀ ਹੁੰਦਾ ਵੀ ਖਤਮ ਕਰ ਦੇਣਾ delete ਕਰ ਦੇਣਾ ਹਨਾ। ਸੋ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ western civilization continue to utilize a tremendous amount of paper frequently for purposes for which it would be impossible to use papers despite hopes for a society free of paper। ਸੋ ਇਹਦਾ ਮਤਲਬ ਇਹੀ ਸੀਗਾ ਕਹਿੰਦੇ ਕੀ ਹੈ ਇਹਦੇ ਉੱਤੇ ਕੀ ਲੱਗ ਗਈ ਸੀ restricted its significance is restricted to its role in the past। ਸੋ ਇਹਦਾ ਮਤਲਬ ਇਹ ਸੀ free of paper ਦੀ ਗੱਲ ਕਰ ਰਹੇ ਸੀ ਵੀ ਪੇਪਰਸ ਦੀ ਤਾਂ ਗੱਲ ਹੀ ਨਹੀਂ ਸੀ ਕਰ ਰਹੇ। ਸੋ ਇਹਦਾ ਮਤਲਬ ਇਹ ਸੀ ਕਿ ਇਹਦੇ ਉੱਤੇ ਕੀ ਲਗਾਈ ਜਾ ਰਹੀ ਹੈ ਮਨਾਹੀ ਲਗਾਈ ਜਾ ਰਹੀ ਹੈ ਜਿਹਨੂੰ ਆਪਾਂ ਕਹਿੰਦੇ ਵੀ ਸਟਾਪ ਲਗਾਇਆ ਜਾ ਰਿਹਾ। obsolete word ਵੀ ਉਹਨਾਂ ਨੇ ਤਾਂ ਹੀ ਯੂਜ਼ ਕੀਤਾ ਹੋਇਆ ਸੀ। ਹੁਣ ਇੱਕ 34 35 ਵੀ ਕੁਐਸਚਨ ਕਿਹਾ ਹੈ ਦੇਖੋ 34 35 ਵੀ ਆਪਾਂ ਦੱਸ ਦਿੰਨੇ ਆ। $34 ਕੁਐਸਚਨ ਨੂੰ ਧਿਆਨ ਨਾਲ ਦੇਖੋ ਜੀ। 34 ਕੁਐਸਚਨ ਕੀ ਕਹਿ ਰਿਹਾ ਸੀ ਕਹਿੰਦੇ why did papers manufacturers ਪਹਿਲਾਂ ਕੁਐਸਚਨ ਰੀਡ ਕਰਦੇ ਆ why did papers manufacturers hammer the papers ਕਹਿੰਦੇ ਉਹਨੂੰ ਹੈਮਰ ਕਿਉਂ ਕਰਦੇ ਸੀਗੇ ਹਨਾ। ਹੈਮਰ ਦਾ ਮਤਲਬ ਕੀ ਹੁੰਦਾ ਮੈਮ ਉਹਨੂੰ ਮਤਲਬ ਇਕੱਠਾ ਕਰਦੇ ਸੀ ਜਿਵੇਂ ਹਥੌੜੀ ਨਾਲ ਕੋਈ ਵੀ ਚੀਜ਼ ਇਕੱਠੀ ਕਰ ਲਈ ਹਾਂ ਹਥੌੜੀ ਦੇ ਨਾਲ ਪ੍ਰੈਸ ਕੋਈ ਵੀ ਚੀਜ਼ ਕਰਤੀ। ਇਕੱਠਾ ਕਰਨਾ ਉਹਨਾਂ ਨੇ ਪ੍ਰੈਸ ਕਰਕੇ ਹਾਂਜੀ ਉਹਨਾਂ ਨੇ ਆਪਾਂ ਨੂੰ ਆਨਸਰ ਇਹੀ ਦਿੱਤਾ ਸੀ B ਆਇਆ ਸੀ to join the layers of the pith strips together। ਉਧਰ ਵੀ ਤੁਹਾਨੂੰ together ਦੀ ਹੀ ਗੱਲ ਕੀਤੀ ਹੋਈ ਸੀ। ਪੈਰਾਗ੍ਰਾਫ ਤੁਹਾਨੂੰ ਇਨਫੋਰਮੇਸ਼ਨ ਦੇ ਰਿਹਾ ਸੀ B ਵਾਲਾ ਸੈਕਿੰਡ ਪੈਰਾਗ੍ਰਾਫ ਦੇ ਵਿੱਚ। ਸੋ ਉਹਨਾਂ ਨੇ ਇੱਥੇ ਹੈਮਰ ਦੀ ਗੱਲ ਕੀਤੀ ਸੀਗੀ। ਉਹਨਾਂ ਨੇ ਦੱਸਿਆ ਵੀ ਉਹ ਹੈਮਰ ਨੂੰ ਕੀ ਕਰਦੇ ਸੀਗੇ ਉਹਦੇ ਨਾਲ ਹੈਮਰ ਦੇ ਨਾਲ ਇਕੱਠਾ ਕਰਦੇ ਸੀ। ਆਹ ਵਾਲੀ ਲਾਈਨ ਦੇਖੋ ਕਹਿੰਦੇ these were then covered with the second layer of strips which were laid at right angles to the first then soaked in water and hammered together। then ਫਿਰ ਉਹਨਾਂ ਨੂੰ ਇਕੱਠੇ ਹੈਮਰ ਕੀਤਾ ਜਾਂਦਾ ਸੀ ਇਕੱਠਾ ਕੀਤਾ ਜਾਂਦਾ ਸੀ। ਸੋ ਇਸੇ ਕਾਰਨ ਇਹ ਕੀ ਆ ਗਿਆ ਸੀ B ਆਂਸਰ। 35 ਦੇਖੋ D ਕਿਉਂ ਆਇਆ ਕਹਿੰਦੇ when referring to burning libraries and books the writer is suggesting that answer is D those in power may wish to keep others in ignorance। C ਪੈਰਾਗ੍ਰਾਫ ਚ ਆਂਸਰ ਸੀਗਾ। ਦੇਖੋ ਜੀ ਉਹਨਾਂ ਨੇ ਕਿਹਾ ਸੀ ਨਾ ਕਹਿੰਦੇ document collections that contain ਸੋ ਦੇਖੋ ਜੀ C ਦੇ ਵਿੱਚ ਦੇਖੋ ਧਿਆਨ ਨਾਲ ਆਂਸਰ D ਆਇਆ ਸੀਗਾ ਇਹਦਾ।
ਜਿੱਥੇ ਆ ਵਾਲੀ ਲਾਈਨ ਲਿਖੀ ਹੋਈ ਹੈ ਨਾ, ਕਹਿੰਦੇ collections that contain knowledge and ideas have frequently been seen as harmful, ਜਿੱਥੇ ਕਹਿੰਦੇ ਉਹਨੂੰ harmful ਦੇਖਿਆ ਜਾ ਰਿਹਾ ਸੀਗਾ। ਡੀ ਪੈਰਾਗ੍ਰਾਫ ਡੀ ਆਂਸਰ ਕਿਉਂ ਆਇਆ? ਉਹਨਾਂ ਨੇ ਇਹ ਚੀਜ਼ ਕਹੀ ਸੀ ਕੁਐਸਚਨ ਦੇ ਵਿੱਚ ਆਪਾਂ ਨੂੰ, ਕਹਿੰਦੇ burning libraries and books, the writer is suggesting that those in power may wish to keep others in ignorance। ignorance ਆਂਸਰ ਕਿਉਂ ਆਇਆ? ਕਿਉਂਕਿ ਕਹਿੰਦੇ ਵੀ ਜਦੋਂ ਇਹਦਾ ਯੂਜ਼ ਕਰ ਰਹੇ ਸੀ ਉਹਦੇ ਲਈ ਕੀ ਯੂਜ਼ ਇਹ ਸਾਬਤ ਹੋ ਰਿਹਾ ਸੀ ਵੀ ਉਹ ਕਾਫੀ ਜ਼ਿਆਦਾ ਹਾਰਮਫੁਲ ਆ, ਕਿਉਂਕਿ ਆਪਾਂ ਨੇ ਦੋ ਚੀਜ਼ਾਂ ਹੀ ਪੜ੍ਹੀਆਂ, ਇਹ 'ਚ ਇੱਕ ਪ੍ਰੀਜ਼ਰਵੇਸ਼ਨ ਪੜ੍ਹੀ ਸੀ ਇਹ ਪੈਰਾਗ੍ਰਾਫ 'ਚ, ਇੱਕ ਹਾਰਮਫੁਲ ਪੜ੍ਹਿਆ ਸੀਗਾ। ਜੇ ਤੁਸੀਂ ਬਾਕੀ ਆਪਸ਼ਨਸ ਨੂੰ ਦੇਖਦੇ ਤਾਂ ਉਹਦੇ ਵਿੱਚ ਆਪਾਂ ਨੂੰ ਹਾਰਮ ਦੀ ਗੱਲ ਹੋਈ ਸੀ, ਜਿਵੇਂ ਪਹਿਲੀ ਆਪਸ਼ਨ ਸੀ ਕਹਿੰਦੇ ਇਨਫੋਰਮੇਸ਼ਨ ਕੈਨ ਬੀ ਯੂਜ਼ ਫॉर ਹਾਰਮ ਐਜ਼ ਵੈਲ ਐਜ਼ ਫॉर ਗੁੱਡ, ਨਹੀਂ ਦੋਨੇ ਚੀਜ਼ਾਂ ਇਕੱਠੀਆਂ ਨਹੀਂ ਸੀ ਉਹਨੇ ਕਹੀਆਂ। ਨੈਕਸਟ ਸੀਗਾ ਕਹਿੰਦੇ ਇਨਫੋਰਮੇਸ਼ਨ ਲੌਸਟ, ਇਹਦੀ ਗੱਲ ਨਹੀਂ ਸੀ ਹੋਈ। ਆਂਸਰ ਨੈਕਸਟ ਸੀ ਕਲਚਰਲ ਨੌਲੇਜ। ਏ ਤੇ ਡੀ 'ਚ ਕਨਫਿਊਜ਼ਨ ਰਹਿਣੀ ਸੀ। ਡੀ ਆਂਸਰ ਹੁਣ ਇੱਥੇ ਕਿਉਂ ਲੱਗਿਆ? ਕਹਿੰਦੇ ਉਹਨਾਂ ਨੇ ਇਹੀ ਕਿਹਾ ਸੀਗਾ, ਸੁਜੈਸਟ ਰਾਈਟਰ ਇਹੀ ਕਰ ਰਿਹਾ ਸੀ ਵੀ ਉਹ ਚੀਜ਼ ਨੂੰ ਇਗਨੋਰ ਕੀਤਾ ਜਾਵੇ ਜਿਹਦੇ ਨਾਲ ਕੀ ਹੋਊਗਾ, ਹਾਰਮ ਕ੍ਰੀਏਟ ਹੋਊਗਾ, ਕੋਈ ਵੀ ਡੈਮੇਜ ਕ੍ਰੀਏਟ ਹੋਊਗਾ। ਹਾਂਜੀ ਨੈਕਸਟ ਹੁਣ 40th ਆਂਸਰ 'ਚ ਦੱਸੋ ਕੀ ਡਾਊਟ ਰਹਿ ਗਿਆ ਸੀ? ਫਿਲਅਪ ਸੀਗੀ ਆਂਸਰ ਮੇਰੇ ਖਿਆਲ 'ਚ ਇਰਪਸ਼ਨ ਆਇਆ ਇਹਦਾ। ਮੈਮ 40th ਦੇ ਵਿੱਚ ਨਾ ਮਤਲਬ ਇਹਦੀ ਲੋਕੇਸ਼ਨ ਦੇ ਨੇੜੇ ਪਹੁੰਚ ਗਏ ਸੀ ਮੈਮ, ਸਮਝ ਨਹੀਂ ਸੀ ਆ ਰਹੀ ਵੀ ਕਿਹੜਾ ਵਰਡ ਕਿਹੜਾ ਲੱਗੂਗਾ ਇੱਥੇ। ਓਕੇ ਕਿਉਂਕਿ ਮੈਮ ਉਹਨਾਂ ਨੇ ਨਾ ਹਿਊਜ਼ ਕਹਿ ਕੇ ਮਤਲਬ ਮੈਨੂੰ ਇਹ ਹੋਗਾ ਕੁਝ ਹੋਣੀ ਆ, ਕੋਈ ਨੰਬਰਿੰਗ ਸਮਥਿੰਗ ਹੋਣਾ, ਜਿਹੜੀ ਕਲੈਕਸ਼ਨ ਹੋਣੀ ਆ ਕੁਝ, ਹਨਾ। ਬਟ ਮੈਮ ਉੱਥੇ ਬੜੀ ਪ੍ਰੋਬਲਮ ਆਈ, ਪਤਾ ਹੀ ਨਹੀਂ ਲੱਗਿਆ। ਕੈਟਾਸਟ੍ਰੋਫਿਕ ਇਰਪਸ਼ਨ ਮਤਲਬ ਕਿ ਬਹੁਤ ਜ਼ਿਆਦਾ ਤਬਾਹੀ ਹੋਣਾ, ਹਨਾ। ਕੁਐਸਚਨ ਨੂੰ ਸਮਝਣਾ ਸੀ ਪਹਿਲਾਂ ਆਪਾਂ ਨੇ। ਆਂਸਰ ਦੇਖੋ ਜੀ ਕੀ ਆਉਣਾ ਸੀ, ਕਹਿੰਦੇ ਕੈਟਾਸਟ੍ਰੋਫਿਕ ਹਿਊਜ ਦੇ ਲਈ ਹੀ ਯੂਜ਼ ਕੀਤਾ ਗਿਆ ਸੀ। ਕੱਲ ਵੀ ਤੁਹਾਨੂੰ ਆਈ ਥਿੰਕ ਟਾਸਕ 2 ਚ ਵਰਡ ਆਇਆ ਸੀ, ਉਦੋਂ ਤੁਹਾਨੂੰ ਦੱਸਿਆ ਸੀ ਬਹੁਤ ਭਿਆਨਕ ਤਬਾਹੀ ਹੁੰਦੀ ਹੈ, ਕੈਟਾਸਟ੍ਰੋਫਿਕ ਵਰਡ ਸੀ, ਬਹੁਤ ਜ਼ਿਆਦਾ ਦੇ ਲਈ ਹੀ ਯੂਜ਼ ਕੀਤਾ ਗਿਆ ਸੀ। ਅੱਜ ਵਾਲੀ ਰੀਡਿੰਗ 'ਚ ਵੀ ਸੇਮ ਉਹ ਆਈ ਯੂਜ਼ ਹੋਇਆ ਸੀ। ਕਹਿੰਦੇ ਪੇਪਰਸ ਡਾਕੂਮੈਂਟਸ ਵਰ ਪ੍ਰੀਜ਼ਰਵ ਫੋਲੋਇੰਗ ਅ ਹਿਊਜ ਦੇ ਲਈ ਉਹਨਾਂ ਨੇ ਕੈਟਾਸਟ੍ਰੋਫਿਕ ਵਰਡ ਦਿੱਤਾ ਸੀਗਾ। ਕੈਟਾਸਟ੍ਰੋਫਿਕ ਹੁੰਦਾ ਬਹੁਤ ਜ਼ਿਆਦਾ ਤਬਾਹੀ ਹੋਣਾ। ਇਰਪਸ਼ਨ ਵੀ ਆਪਾਂ ਕਹਿ ਦਿੰਦੇ ਆ ਉਹਦੇ ਲਈ, ਡੈਮੇਜ ਦੇ ਲਈ ਹੀ ਯੂਜ਼ ਹੁੰਦਾ ਵਰਡ। ਸੋ ਇਹ ਤੁਹਾਨੂੰ ਸੀ ਪੈਰਾਗ੍ਰਾਫ ਦੇ ਵਿੱਚੋਂ ਆਂਸਰ ਮਿਲਣਾ ਸੀ, ਆਹ ਵਾਲੀਆਂ ਲਾਈਨਾਂ ਦੇ ਵਿੱਚੋਂ। ਉਹਨਾਂ ਨੇ ਕੀ ਲਿਖਿਆ ਹੋਇਆ ਉਹਦੀ ਸੀ? ਲੋਕੇਸ਼ਨ ਤਾਂ ਲੱਭ ਗਈ ਸੀ। ਹਾਂ ਫਿਰ ਕੈਟਾਸਟ੍ਰੋਫਿਕ ਇੱਥੇ ਹਿਊਜ ਤੋਂ ਲਿਆ ਗਿਆ। ਕੈਟਾਸਟ੍ਰੋਫਿਕ ਡਿਜ਼ਾਸਟਰ ਆਪਾਂ ਲਿਖ ਦਿੰਦੇ ਆ, ਕੈਟਾਸਟ੍ਰੋਫਿਕ ਡੈਮੇਜ ਲਿਖ ਦਿੰਦੇ ਆ। ਸੋ ਇਹਦਾ ਮਤਲਬ ਹੀ ਇਹ ਹੁੰਦਾ ਡੈਮੇਜ ਦੇ ਲਈ ਯੂਜ਼ ਕਰਦੇ। ਓਕੇ ਹਾਂਜੀ ਮੈਨੂੰ ਸਕੋਰ ਦੱਸੋ ਜੀ ਹੁਣ ਕਾਊਂਟ ਕਰਕੇ। ਦੇਖੋ ਵਰਡਸ ਦਾ ਧਿਆਨ ਰੱਖਿਆ ਕਰੋ, ਅੱਜ ਇਹਨਾਂ ਨੇ ਇਹਨੂੰ ਹਿਊਜ ਦੇ ਲਈ ਹੀ ਵਰਡ ਯੂਜ਼ ਕਰ ਦਿੱਤਾ ਸੀਗਾ, ਠੀਕ ਹੈ। ਸੋ ਹੁਣ ਮੈਨੂੰ ਕਾਊਂਟ ਕਰਕੇ ਆਪਣਾ ਅੱਜ ਘੱਟ ਹੋਊਗਾ ਸਕੋਰ, ਕਿਉਂਕਿ ਐਜ਼ ਕੰਪੇਅਰ ਟੂ ਮੈਂ ਹਾਂਜੀ ਮੈਮ 26 26 ਘੱਟ ਹੈ।
ਮੈਮ ਮੇਰੀ ਤਾਂ ਜਿਹੜੀ ਰਿਕੁਆਇਰਮੈਂਟ ਆ ਉਹ 7,777 ਆ। ਮੈਨੂੰ ਸਮਝ ਨਹੀਂ ਆ ਰਹੀ ਵੀ 7 ਤੇ ਕੰਮ ਕਿਵੇਂ ਪਹੁੰਚਣਾ। 7 ਤੇ ਕੰਮ ਆਰਾਮ ਨਾਲ ਪਹੁੰਚੂਗਾ ਜੀ। ਮੋਸਟਲੀ ਬੱਚਿਆਂ ਦਾ 7 ਤੱਕ ਦੀ ਰਿਕੁਆਇਰਮੈਂਟ ਹੁੰਦੀ ਆ। 34 36 ਤੁਹਾਡੀ ਕਲਾਸ 'ਚ ਠੀਕ ਹੁੰਦੇ ਆ। ਜਸਟ ਫੋਕਸ ਕਰੋ ਕਿ ਤੁਸੀਂ ਟਾਈਪ ਆਫ ਕੁਐਸਚਨਸ ਨੂੰ ਇੱਕੋ ਟਾਈਮ ਤੇ ਫਾਈਂਡ ਆਊਟ ਕਿਵੇਂ ਕਰਨਾ। ਜਿਵੇਂ ਹੁਣ ਆ 3 ਟਾਈਪ ਆਫ ਕੁਐਸਚਨ ਸੀਗੇ। ਹੁਣ ਇਹਦਾ ਮਤਲਬ ਇਹ ਨਹੀਂ ਸੀਗਾ ਕਿ ਮੈਂ ਇੱਕੋ ਹੀ ਨੂੰ ਫਾਈਂਡ ਕਰਦੀ। ਮੈਂ ਹੈਡਿੰਗਸ ਦੇ ਨਾਲ ਹੀ ਆਹ ਕੁਐਸਚਨਸ ਦਾ ਵੀ ਧਿਆਨ ਹਾਂਜੀ ਰੱਖਣਾ ਸੀ। ਹਾਂਜੀ ਮੈਮ ਇਹ ਤਾਂ ਸਿਮਿਲਰਲੀ ਕੀਤੇ ਸੀਗੇ। ਬਸ ਪ੍ਰੋਬਲਮ ਇਹ ਸੀ ਕਿ ਉਹ ਫਿਲ ਇਨ ਦਾ ਬਲੈਂਕਸ ਵੀ 1-2 ਤਾਂ ਗਲਤ ਹੋਈਆਂ ਬਿਕੋਜ਼ ਉਹਨਾਂ ਦੇ ਨਾਲ ਕੁਝ ਹੋਰ ਵੀ ਲਿਖਿਆ ਸੀ। ਆਨਸਰ ਹੁਣ ਇਹ ਕਰੈਕਟ ਸੀ ਜਿਹੜੀ ਬਟ ਉਹਨਾਂ ਰੀਡਿੰਗ ਦੇ ਨਾਲ ਤੁਹਾਡੀ ਕੁਝ ਗਲਤ ਹੋਰ। ਹੋਈ ਹੈ, ਅਗਲੀ ਰੀਡਿੰਗ ਕਰਨ ਤੋਂ ਪਹਿਲਾਂ ਪੁਰਾਣੀ ਰੀਡਿੰਗ ਨੂੰ ਦੇਖਿਓ ਧਿਆਨ ਨਾਲ, ਕਿਉਂਕਿ ਜੇ ਪੁਰਾਣੀ ਰੀਡਿੰਗ ਨੂੰ ਦੇਖਾਂਗੇ ਓਕੇ ਉਦੋਂ ਇੰਪਰੂਵਮੈਂਟ ਹੋਊ। ਫੇਰ ਨੈਕਸਟ ਨੂੰ ਸਟਾਰਟ ਕਰੇ। ਗੁੱਡ ਹਰਪ੍ਰੀਤ मैम गुड 35 ਕਰੈਕਟ ਨੇ। मॉर्निंग। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿंग। 30 ਜਸਪ੍ਰੀਤ, ਅਨਿਲ 32। 30 ਓਕੇ मैम जीटी की क्लास चल रही है। ਹਾਂਜੀ ਜੀਟੀ ਦੀ ਕਲਾਸ ਹੈ ਜੀ। ਬਸ ਜਸਟ ਥੋੜੀ 2 ਮਿੰਟ ਤੱਕ ਸਟਾर्ट ਹੋਏਗੀ। ओके ਜਸਟ मैम ਵੇਟ कोई ਕਰੋ। गल नहीं। ਠੀਕ ਹੈ ਜੀ। ਹੁਣ ਨੈਕਸਟ ਰੀਡਿੰਗ ਤੁਸੀਂ ਮੌਕ ਟੈਸਟ ਦੇ ਲਈ ਅਟੈਂਪਟ ਕਰਨੀ ਹੈ। ਜੀਟੀ ਸਟੂਡੈਂਟਸ ਨੇ ਆਹ ਵਾਲੀ ਰੀਡਿੰਗ ਹੈ ਜਿਹੜੀ 5 ਰਿਵਿਊਜ਼ ਆਫ ਦਾ ਵੈਲਿੰਗਟਨ ਹੋਟਲ। ਇਹ ਤੁਹਾਡੀ ਮੌਕ ਟੈਸਟ ਦੇ ਲਈ ਰੀਡਿੰਗ ਹੈ। ਸੋ ਐਜ਼ ਅ ਮੌਕ ਟੈਸਟ ਤੁਸੀਂ ਇਹਨੂੰ ਅਟੈਂਪਟ ਕਰਨਾ ਹੈ। ਠੀਕ ਹੈ। ਕੱਲ ਨੂੰ ਤੁਹਾਡੀ ਕਲਾਸ ਹੈ ਜਿਹੜੀ 10 ਵਜੇ ਹੀ ਸਟਾਰਟ ਹੋਏਗੀ। ਓਕੇ ਮੈਮ। ਠੀਕ ਹੈ। ਸਾਰੇ ਸਟੂਡੈਂਟਸ ਦੀ ਕੱਲ ਨੂੰ ਕਲਾਸ 10 ਵਜੇ ਹੀ ਸਟਾਰਟ ਹੋਏਗੀ। ਜੀਟੀ ਦੀ ਵੀ ਅਕੈਡਮਿਕ ਦੀ ਵੀ, ਕਿਉਂਕਿ ਕੱਲ ਨੂੰ ਸਿਰਫ ਮੌਕ ਟੈਸਟ ਹੋਊਗਾ। ਸਿਰਫ ਲਿਸਨਿੰਗ ਪਲੇ ਕੀਤੀ ਜਾਊਗੀ ਐਂਡ ਤੁਹਾਨੂੰ ਅਕੈਡਮਿਕ ਵਾਲਿਆਂ ਨੂੰ ਕੱਲ ਨੂੰ ਰੀਡਿੰਗ ਨੰਬਰ ਦੱਸਿਆ ਜਾਊਗਾ ਤੇ ਰਾਈਟਿੰਗ ਟਾਸਕ ਸ਼ੋ ਕੀਤੇ ਜਾਣਗੇ। ਸੋ 10 ਵਜੇ ਹੀ ਸਭ ਨੇ ਕੱਲ ਨੂੰ ਜੁਆਇਨ ਕਰਨਾ। ਤੇ ਹੁਣ ਆਪਾਂ ਜਸਟ ਵੇਟ ਕਰੋ। ਆਪਾਂ ਟਾਸਕ 2 ਸਟਾਰਟ ਕਰਦੇ ਹਾਂ। ਮੈਮ ਅੱਜ ਟਾਸਕ 2 ਵੀ ਤੁਹਾਡੀ ਟਰਨ ਹੈ ਸਾਰੇ ਸਟੂਡੈਂਟਸ ਦੇ ਲਿਖਣ ਦੀ। ਮੈਮ ਹਾਂਜੀ ਹਾਂਜੀ ਦੱਸੋ। ਤੁਸੀਂ ਉਦੋਂ ਜਿਹੜੇ ਰੀਡਿੰਗਸ ਐਗਜ਼ਾਮ ਲੈਵਲ ਵਾਲੀਆਂ 2 ਜਾਂ 3 ਭੇਜੀਆਂ ਸੀ, ਉਸ ਤੋਂ ਬਾਅਦ ਹੋਰ ਵੀ ਸੈਂਡ ਕੀਤੀ ਸੀ? ਹਾਂਜੀ ਹਰਪ੍ਰੀਤ ਮੈਨੂੰ ਤਾਂ ਨਹੀਂ ਮਿਲੀਆਂ ਹੋਰ ਬਿਲਕੁਲ ਵੀ, ਇੱਕ ਵੀ ਉਹਨੂੰ ਆਹੀ ਵਾਲੀਆਂ ਰੀਡਿੰਗਸ ਨੇ ਜੀ ਜਿਹੜੀ ਅੱਜ ਕੀਤੀ ਹੈ। ਇਹ ਤੁਹਾਨੂੰ ਮਿਲੀ ਨਹੀਂ? ਨਹੀਂ, ਇਹ ਵਾਲੀ ਜਿਹੜੀ ਤੁਸੀਂ ਲਾਸਟ ਮੈਨੂੰ ਸਿਰਫ 2-3 ਜਿਹੜੇ ਭੇਜੇ ਸੀਗੇ, ਤੁਸੀਂ ਕਹਿੰਦੇ ਸੀਗੇ ਐਗਜ਼ਾਮ ਲੈਵਲ ਆ ਮੈਂ ਭੇਜੂਣਾ, ਤੇ ਉਸ ਤੋਂ ਬਾਅਦ ਹੋਰ ਵੀ ਭੇਜੇ ਸੀ? ਹਰਪ੍ਰੀਤ ਜਲੰਧਰ ਹਾਂਜੀ ਮੈਂ ਹੁਣੇ ਭੇਜਦੀ ਹਾਂ ਜੀ। ਹਾਂਜੀ ਇਹਦਾ ਲਾਸਟ ਟੈਸਟ ਅਟੈਂਪਟ ਕਰਨਾ। ਠੀਕ ਹੈ। ਕੱਲ ਨੂੰ ਇਹ ਮੌਕ ਤੋਂ ਟੈਸਟ ਦੇ ਕਿੰਨਾ? ਲਈ। ਹਾਂਜੀ ਤੁਸੀਂ ਕਿੰਨੀਆਂ ਸੈਂਡ ਕੀਤੀਆਂ ਸੀ? ਇਹ ਇਕੱਠੀਆਂ ਹੀ ਨੇ ਜੀ। ਓਕੇ ਠੀਕ ਹੈ, ਕਰ ਦਿਓ ਨਾ ਮੇਰੇ ਨੰਬਰ ਤੇ ਵੀ। ਕਰਤੀਆਂ ਜੀ, ਕਰਤੀਆਂ। ਚੈੱਕ ਕਰੋ। ਇਹਦਾ ਲਾਸਟ ਟੈਸਟ ਹੀ ਅਟੈਂਪਟ ਕਰਨਾ, 3rd ਵਾਲਾ। ਠੀਕ ਹੈ। ਸੋ ਉਸ ਤੋਂ ਬਾਅਦ ਤੁਹਾਨੂੰ ਮੰਡੇ ਨੂੰ ਨਵਾਂ ਪੀਡੀਐਫ ਮਿਲ ਜੂਗਾ। ਸੰਡੇ ਤੱਕ ਤੁਹਾਨੂੰ ਮੇਬੀ ਉਹ ਨਵਾਂ ਪੀਡੀਐਫ ਸੈਂਡ ਹੋ ਜਾਊਗਾ ਤੇ ਉਹਦੇ ਵਿੱਚ ਹੈਗਾ 12 ਟੈਸਟ। ਠੀਕ ਹੈ। ਸੋ ਹੁਣ ਕਰਦੇ ਆ ਜੀ ਸਟਾਰਟ ਤੁਹਾਡੀ ਟਾਸਕ 2 ਦੀ ਕਲਾਸ। ਅੱਜ ਜਿਹੜਾ ਤੁਹਾਡਾ ਟਾਸਕ 2 ਹੈ ਉਹ ਹੈਗਾ ਰਿਲੇਟਡ ਟੂ ਹਾਊਸਿੰਗ ਪ੍ਰੋਬਲਮਸ ਐਂਡ ਟ੍ਰੈਫਿਕ। ਸੋ ਮੈਂ ਜਸਟ ਟਾਈਪ ਕਰਦਾ ਸਟੇਟਮੈਂਟ।
ਹਾਂਜੀ ਸਟੂਡੈਂਟਸ ਕਲਾਸ ਸਟਾਰਟ ਕਰਦੇ ਹਾਂ ਸੋ ਧਿਆਨ ਨਾਲ ਦੇਖੋ ਜੀ ਅੱਜ ਦਾ ਜਿਹੜਾ ਟੌਪਿਕ ਹੈ ਗੁੱਡ ਮਾਰਨਿੰਗ ਜੀ ਟੌਪਿਕ ਦੀ ਸਟੇਟਮੈਂਟ ਰੀਡ ਕਰੋ ਤੁਸੀਂ ਖੁਦ ਅਟੈਂਪਟ ਕਰੋਗੇ ਬਟ ਕੁਐਸਚਨਸ ਸਮਝਾਇਆ ਜਾਊਗਾ ਠੀਕ ਹੈ ਯੈਸ ਮੈਮ। ਹਾਂਜੀ ਸਟੂਡੈਂਟਸ ਸਟੇਟਮੈਂਟ ਨੂੰ ਰੀਡ ਕਰੋ ਚੰਗੀ ਤਰ੍ਹਾਂ ਅੱਜ ਵੈਸੇ ਤੁਹਾਡੀ ਟਰਨ ਹੈ ਤੁਹਾਨੂੰ ਪਤਾ ਕਿ ਫਰਾਈਡੇ ਨੂੰ ਤੁਸੀਂ ਖੁਦ ਲਿਖਦੇ ਹੁੰਦੇ ਹੋ ਬਟ ਆਫਟਰ ਪੋਸਟ ਡਿਸਕਸ਼ਨ ਤੁਹਾਨੂੰ ਇਹਦਾ ਸੈਂਪਲ ਆਨਸਰ ਸ਼ੇਅਰ ਕੀਤਾ ਜਾਊਗਾ ਪਰ ਟੌਪਿਕ ਸਮਝਾਇਆ ਵੀ ਜਾਊਗਾ ਪੁਆਇੰਟਸ ਵੀ ਡਿਸਕਸ ਕੀਤੇ ਜਾਣਗੇ ਕਿ ਤੁਸੀਂ ਇਸ ਚ ਕਿਸ ਤਰ੍ਹਾਂ ਲਿਖਣਾ ਹੈ ਠੀਕ ਹੈ ਤਾਂ ਕਿ ਤੁਸੀਂ ਕੱਲ ਨੂੰ ਗਲਤੀ ਨਾ ਕਰੋ ਕੱਲ ਨੂੰ ਮੌਕ ਟੈਸਟ ਆ ਕਹਿੰਦੇ because of traffic and housing problems in the cities the government encourages the business to move to the rural areas ਸਮਝਣ ਵਾਲੀ ਸਟੇਟਮੈਂਟ ਹੈ ਕਹਿੰਦੇ ਇੱਕ ਤਾਂ ਟ੍ਰੈਫਿਕ ਦੇ ਕਾਰਨ ਇੱਕ ਹਾਊਸਿੰਗ ਦੀ ਸ਼ਾਰਟੇਜ ਦੇ ਕਾਰਨ ਵੀ ਟ੍ਰੈਫਿਕ ਜਿਵੇਂ ਵੱਧਦਾ ਜਾ ਰਿਹਾ ਹੈ ਹਨਾ ਤੇ ਦੂਸਰਾ ਕਹਿੰਦੇ ਹਾਊਸਿੰਗ ਸ਼ਾਰਟੇਜ ਹੁੰਦੀ ਜਾ ਰਹੀ ਹੈ ਇਹਦੇ ਕਾਰਨ ਕਹਿੰਦੇ ਗਵਰਨਮੈਂਟ ਕੀ ਕਰ ਰਹੀ ਹੈ ਮੋਟੀਵੇਟ ਕਰ ਰਹੀ ਹੈ ਵੀ ਜਿਹੜੇ ਬਿਜ਼ਨਸ ਨੇ ਨਾ ਉਹਨਾਂ ਨੂੰ ਰੂਰਲ ਏਰੀਆਜ਼ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ ਰੂਰਲ ਏਰੀਆਜ਼ ਕਿਹੜੇ ਹੁੰਦੇ ਆ ਕੰਟਰੀ ਸਾਈਡ ਏਰੀਆਜ਼ ਲਾਈਕ ਵਿਲੇजेस ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ ਸਿਟੀਜ਼ ਦੀ ਬਜਾਏ ਹਨਾ ਕਹਿੰਦੇ ਡੂ ਯੂ ਥਿੰਕ ਐਡਵਾਂਟੇजेस ਆਊਟਵੇ ਦਾ ਡਿਸਐਡਵਾਂਟੇजेस ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਇਹਦੇ ਫਾਇਦੇ ਨੇ ਉਹ ਇਹਦੇ ਨੁਕਸਾਨ ਨੂੰ ਕਵਰ ਕਰ ਲੈਣਗੇ ਹਾਂਜੀ ਹੁਣ ਮੈਮ। ਇਹ ਹਨਾ ਫਾਇਦੇ ਹੀ ਜ਼ਿਆਦਾ ਹੋਣਗੇ ਨਾ ਕਿਉਂਕਿ ਜੇ ਹੁਣ ਮੰਨ ਲਓ ਹੁਣ ਅੱਜ ਕੱਲ ਕੀ ਹੋ ਰਿਹਾ ਜੇ ਆਪਾਂ ਸਿਟੀ ਦੀ ਗੱਲ ਕਰੀਏ ਕਿਸੇ ਵੀ ਸ਼ਹਿਰਾਂ ਦੀ ਗੱਲ ਕਰੀਏ ਉੱਥੇ ਕੀ ਹੈ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੈ ਦੂਸਰੀ ਹਾਊਸਿੰਗ ਸ਼ਾਰਟੇਜ ਵੀ ਬਹੁਤ ਜ਼ਿਆਦਾ ਹੈ ਜੇ ਹੁਣ ਗਵਰਨਮੈਂਟ ਲੋਕਾਂ ਨੂੰ ਇਹ ਮੋਟੀਵੇਟ ਕਰ ਰਹੀ ਹੈ ਕਿ ਤੁਸੀਂ ਜਿਹੜਾ ਆਪਣਾ ਬਿਜ਼ਨਸ ਹੈ ਉਹ ਸਿਟੀ ਦੀ ਬਜਾਏ ਰੂਰਲ ਏਰੀਆਜ਼ ਸ਼ਿਫਟ ਕਰ ਲਓ ਉਹ ਫਾਇਦਾ ਹੀ ਹੋਊਗਾ ਇੱਕ ਤਾਂ ਉੱਥੇ ਕੀ ਹੋਊਗਾ ਜਗ੍ਹਾ ਜ਼ਿਆਦਾ ਹੋਊਗੀ ਟ੍ਰੈਫਿਕ ਦੀ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਆਪਾਂ ਕਹਿੰਦੇ ਆ ਕਾਸਟ ਵੀ ਉਹਨਾਂ ਦੀ ਘੱਟ ਲੱਗੂਗੀ ਜਿਹੜੇ ਹੁਣ ਕਸਟਮਰਸ ਹੋਣਗੇ ਉਹਨਾਂ ਨੂੰ ਵੀ ਉੱਥੇ ਆਣਾ ਜਾਣਾ ਸੌਖਾ ਹੋਊਗਾ ਸੋ ਆਪਾਂ ਇਹਦੇ ਵਿੱਚ ਇਹੀ ਕਹਾਂਗੇ ਵੀ ਇਹਦੇ ਫਾਇਦੇ ਜ਼ਿਆਦਾ ਨੇ ਟੂ ਐਡਵਾਂਟੇजेस ਹੀ ਲਿਖਣੇ ਆਪਾਂ ਇਹੀ ਇੱਥੇ ਮੈਂਸ਼ਨ ਕਰਾਂਗੇ ਕਿ ਜਦੋਂ ਹੁਣ ਤੁਹਾਨੂੰ ਇਹ ਵਾਲੀ ਟਾਈਪ ਆਉਂਦੀ ਹੁੰਦੀ ਹੈ ਮੈਂ ਤੁਹਾਨੂੰ ਕੀ ਕਿਹਾ ਹੋਇਆ ਕਿ ਜਿਸ ਸਾਈਡ ਆਪਾਂ ਸੋਚਦੇ ਹਾਂ ਹੁਣ ਆਪਾਂ ਨੇ ਇਹੀ ਕਿਹਾ ਵੀ ਐਡਵਾਂਟੇजेस ਆਰ ਫਾਰ ਮੋਰ ਹਨਾ ਤਾਂ ਆਪਾਂ ਨੇ ਕੀ ਕਰਨਾ ਪੈਟਰਨ ਕੀ ਫੋਲੋ ਕਰਦੇ ਹੁੰਨੇ ਆਪਾਂ ਦੁਬਾਰਾ ਸਮਝ ਲਓ ਤੇ ਕੱਲ ਨੂੰ ਕਿਸੇ ਦਾ ਪੈਟਰਨ ਗਲਤ ਨਹੀਂ ਹੋਣਾ ਚਾਹੀਦਾ ਕੱਲ ਨੂੰ ਤੁਹਾਡਾ ਮੌਕ ਟੈਸਟ ਹੈ ਦੁਬਾਰਾ ਸਮਝਾਇਆ ਜਾ ਰਿਹਾ ਤੁਹਾਡਾ ਪੈਟਰਨ ਕੀ ਬਣੂਗਾ ਪਹਿਲਾਂ ਬਣੇਗੀ ਇੰਟਰੋਡਕਸ਼ਨ ਸੈਕਿੰਡ ਹੁਣ ਮੈਂ ਕੀ ਕਿਹਾ ਵੀ ਫਾਇਦੇ ਜ਼ਿਆਦਾ ਨੇ ਜਿਸ ਸਾਈਡ ਮੈਂ ਹੈਗੀ ਆ ਉਹ ਮੈਂ ਅਗਲੇ ਬੀਪੀਸ ਚ ਲਿਖਣਾ ਹੈ ਬੀਪੀ 1 ਮੇਰਾ ਕਿਸ ਦਾ ਬਣੇਗਾ ਇੱਕ ਪਹਿਲਾ ਬੀਪੀ ਬਣੇਗਾ ਜਿਹਦੇ ਵਿੱਚ ਮੈਂ ਲਿਖੂੰਗੀ ਵੀ ਹਾਂ ਰੂਰਲ ਏਰੀਆਜ਼ ਦੇ ਵਿੱਚ ਮੂਵ ਕਰਨ ਦੇ ਨੁਕਸਾਨ ਕੀ ਹੋਣਗੇ ਸੋ ਮੈਂ ਪਹਿਲਾ ਬੀਪੀ ਉਹ ਬਣਾਉਣਾ ਜਿਸ ਸਾਈਡ ਮੈਂ ਨਹੀਂ ਸੋਚਿਆ ਸੋ ਮੈਂ ਇਹ ਚ ਪਹਿਲੇ ਬੀਪੀ ਦੇ ਵਿੱਚ ਕੀ ਲਿਖੂੰਗੀ ਡੈਟਰੀਮੈਂਟਲ ਇਫੈਕਟਸ ਡੈਟਰੀਮੈਂਟਲ ਇਫੈਕਟਸ ਕੀ ਹੁੰਦੇ ਨੈਗੇਟਿਵ ਇਫੈਕਟਸ ਲਾਈਕ ਜਿਹੜੇ ਵਿਲੇजेस ਦੇ ਵਿੱਚ ਮੂਵ ਕਰਨ ਦੇ ਯੈਸ ਮੈਮ ਠੀਕ ਹੈ ਜੀ ਸਾਰੇ ਸਮਝ ਲਓ ਕਿ ਜਦੋਂ ਆਪਾਂ ਨੂੰ ਐਡਵਾਂਟੇजेस ਆਊਟਵੇ ਡਿਸਐਡਵਾਂਟੇजेस ਆ ਜਾਂਦਾ ਹੈ ਜਿਸ ਸਾਈਡ ਮੈਂ ਹੈਗੀ ਆ ਹੁਣ ਮੈਂ ਕੀ ਕਹਤਾ ਕਿ ਇਹਦੇ ਫਾਇਦੇ ਜ਼ਿਆਦਾ ਨੇ ਤਾਂ ਮੈਂ ਜਿਹੜੇ ਫਾਇਦਿਆਂ ਵਾਲੇ ਪੈਰਾਗ੍ਰਾਫ ਨੇ ਉਹ ਮੈਂ BP2 ਤੇ BP3 ਬਣਾਉਣਾ ਹੈ ਬਟ BP1 ਦੇ ਵਿੱਚ ਮੈਂ ਕੀ ਲਿਖਣਾ ਹੈ ਰੂਰਲ ਏਰੀਆਜ਼ ਦੇ ਵਿੱਚ ਮੂਵ ਕਰਨ ਦੇ ਡਿਸਐਡਵਾਂਟੇजेस ਠੀਕ ਹੈ ਹੁਣ ਮੇਰਾ ਥਰਡ BP ਵੀ ਬਣ ਜਾਏਗਾ ਇਹਦੇ ਵਿੱਚ BP2 ਬਣੇਗਾ ਜਿਹੜਾ ਮੇਨ ਬਾਡੀ ਪੈਰਾਗ੍ਰਾਫ ਉਹਦੇ ਵਿੱਚ ਮੈਂ ਕੀ ਲਿਖਣੇ ਆ ਫਾਇਦੇ ਠੀਕ ਹੈ ਰੀਲੋਕੇਟ ਬੈਨੀਫਿਟਸ Demerits ਆਫ ਨਹੀਂ ਮੈਰਿਟਸ ਮੈਮ ਮੈਰਿਟਸ ਜੀ ਮੈਰਿਟਸ ਆਫ ਰੀਲੋਕੇਟਿੰਗ ਰੀਲੋਕੇਟਿੰਗ ਦਾ ਮਤਲਬ ਕੀ ਹੁੰਦਾ ਮੂਵਿੰਗ BP3 ਦੇ ਵਿੱਚ ਵੀ ਮੈਂ ਕੀ ਲਿਖਣਾ ਹੈ ਅਨਦਰ ਰੀਲੋਕੇਟਿੰਗ ਦਾ ਇੱਕ ਹੋਰ ਬੈਨੀਫਿਟ ਠੀਕ ਹੈ ਸੋ ਉਹਦੇ ਲਈ ਮੈਂ ਕੀ ਲਿਖੂੰਗੀ ਅਨਦਰ ਐਡਵਾਂਟੇਜ ਇੱਕ ਹੋਰ ਐਡਵਾਂਟੇਜ ਮੈਂ ਲਿਖਣੀ ਹੈ ਠੀਕ ਹੈ ਜੀ ਕਲੀਅਰ ਹੈ ਤੇ ਫਿਫਥ ਬੀਪੀ ਮੇਰਾ ਬਣੇਗਾ ਕਨਕਲੂਜਨ ਫਿਫਥ ਬੀਪੀ ਬਣ ਜਾਏਗਾ ਮੇਰਾ ਕਨਕਲੂਜਨ ਦਾ
ਹੁਣ ਆਪਾਂ ਇਹਦੇ ਨੁਕਸਾਨ ਦੀ ਗੱਲ ਕਰਦੇ ਹਾਂ ਵੀ ਇੱਕ ਨੁਕਸਾਨ ਮੈਂ ਕਿਹੜਾ ਦਵਾਂ ਵੀ ਜੇ ਹੁਣ ਆਪਾਂ ਚਲੋ ਬੈਨੀਫਿਟਸ ਪਹਿਲਾਂ ਗੱਲ ਕਰ ਲਈਏ BP2 ਦੀ ਗੱਲ ਕਰ ਲਈਏ ਆਪਾਂ ਬੈਨੀਫਿਟਸ ਕੀ ਹੋਣਗੇ ਜੇ ਮੈਂ ਗੱਲ ਕਰਾਂ ਪਹਿਲਾ ਬੈਨੀਫਿਟ ਮੈਨੂੰ ਇਹੀ ਹੋਊਗਾ ਨਾ ਕਿ ਪਹਿਲਾ ਜੌਬ ਓਪਰਚੁਨਿਟੀਜ਼ ਕ੍ਰੀਏਟ ਹੋਣਗੀਆਂ ਵਿਲੇਜ ਏਰੀਆਜ਼ ਦੇ ਵਿੱਚ ਪਹਿਲਾ ਬੈਨੀਫਿਟ ਠੀਕ ਹੈ ਜਾਂ ਮੈਂ ਪਹਿਲਾ ਬੈਨੀਫਿਟ ਹਾਂ ਡਿਵੈਲਪਮੈਂਟ ਵੀ ਹੋਊਗੀ ਲਿਵਿੰਗ ਸਟੈਂਡਰਡਸ ਇੰਪਰੂਵ ਹੋ ਜਾਣਗੇ ਸੋ ਮੇਰੇ ਦੋ ਬੈਨੀਫਿਟ ਆਉਣਗੇ ਠੀਕ ਹੈ ਦੋ ਬੈਨੀਫਿਟ ਮੇਰੇ ਕਿਹੜੇ ਆਉਣਗੇ ਜੀ ਪਹਿਲਾ ਬੈਨੀਫਿਟ ਮੈਂ ਲਿਖ ਦੂੰਗੀ ਇਹਦੇ ਵਿੱਚ ਚਾਹੇ ਤਾਂ ਮੈਂ ਲਿਖਦਾ ਜੌਬ ਓਪਰਚੁਨਿਟੀਜ਼ ਦਾ ਤੇ ਜਿਹੜਾ ਦੂਸਰਾ ਬਿਗ ਮੇਨ ਪੁਆਇੰਟ ਮੈਂ ਹੋਰ ਅਨਦਰ ਐਡਵਾਂਟੇਜ ਐਕਸਪਲੇਨ ਕਰੂੰਗੀ ਉਹ ਮੈਂ ਕਹਿ ਦੂੰਗੀ ਵੀ ਇਹਦੇ ਵਿੱਚ ਕੀ ਹੋਊਗਾ ਜੀ ਸਟੈਂਡਰਡ ਆਫ ਲਿਵਿੰਗ ਹੈ ਜਿਹੜਾ ਕਹਿੰਦੇ ਉਹ ਕੀ ਹੋ ਜਾਊਗਾ ਇੰਪਰੂਵ ਹੋ ਜਾਊਗਾ ਉਹਦੇ ਲਈ ਮੈਂ ਪੁਆਇੰਟ ਕੀ ਬਣਾ ਦੂੰਗੀ ਮੇਨ ਪੁਆਇੰਟ ਕਹਿੰਦੇ ਲਿਵਿੰਗ ਸਟੈਂਡਰਡ ਵਿਲ ਬੀ ਇੰਪਰੂਵਡ ਜੇ ਹੁਣ ਮੈਂ ਮੈਂਸ਼ਨ ਕਰਨਾ ਹੈ ਪੁਆਇੰਟ B ਦੇ ਨਾਲ ਕਰਨਾ ਹੈ ਠੀਕ ਹੈ ਬਿੱਲ B ਦੇਣਾ ਪੁਆਇੰਟ ਤਾਂ ਮੈਂ ਕੀ ਲਾਉਂਗੀ ED ਲਗਾਉਂਗੀ ਠੀਕ ਹੈ ਜੇ ਮੈਂ ਸਿਰਫ ਬਿੱਲ ਦੇ ਨਾਲ ਦੇਣਾ ਤਾਂ ਕੀ ਆ ਜਾਊਗਾ ਇੰਪਰੂਵ ਇਹ ਗਲਤੀਆਂ ਕਦੇ ਵੀ ਨਹੀਂ ਕਰਨੀਆਂ ਆਪਣੀ ਰਾਈਟਿੰਗ ਦੇ ਵਿੱਚ ਜੇ ਫਸਟ ਫਾਰਮ ਲਗਾਉਣੀ ਹੈ ਤਾਂ ਸਿਰਫ ਕੀ ਲੱਗੂਗਾ ਟੂ ਦੇ ਨਾਲ ਫਸਟ ਫਾਰਮ ਜੇ 2B ਹੋ ਗਿਆ ਤਾਂ ਥਰਡ ਫਾਰਮ ਆ ਜਾਊ ਜਿੱਥੇ BE ਵਰਡ ਆ ਗਿਆ ਉੱਥੇ B3 ਆਉਣੀ ਹੈ ਵਰਬ ਦੀ ਗਲਤੀ ਕਿਸੇ ਨੇ ਇਹ ਨਹੀਂ ਕਰਨੀ ਹੈਗੀ ਜਿੱਥੇ ਫਾਰ ਆ ਗਿਆ ਉੱਥੇ ਕੀ ਲੱਗੇਗਾ ING ਲੱਗੇਗਾ ਠੀਕ ਹੈ ਸੋ ਹੁਣ ਇਹ ਮੈਂ ਦੋ ਮੇਨ ਹੈਡਿੰਗ ਚੱਕ ਲਏ ਹੁਣ ਇਸ ਤੋਂ ਬਾਅਦ ਮੈਂ BP1 ਚ ਮੈਂ ਕੀ ਕਿਹਾ ਕਿ ਮੈਂ ਇੱਕ ਨੁਕਸਾਨ ਲਿਖਣਾ ਹੈ ਨੁਕਸਾਨ ਕਿਹੜਾ ਹੋਊਗਾ ਮੇਰਾ ਨੈਚੁਰਲ ਰਿਸੋਰਸਿਸ ਘਟਣਗੇ ਹੁਣ ਆਪਾਂ ਜੰਗਲਾਂ ਦੀ ਕਟਾਈ ਕਰਕੇ ਹੀ ਉੱਥੇ ਆਫਿਸ ਸੈਟਅਪ ਕਰਾਂਗੇ ਨਾ ਹਨਾ ਸੋ ਨੈਚੁਰਲ ਰਿਸੋਰਸਿਸ ਦੀ ਕੀ ਹੋ ਜੂਗੀ ਡਿਪਲੀਸ਼ਨ ਡਿਪਲੀਸ਼ਨ ਦਾ ਮਤਲਬ ਹੁੰਦਾ ਡਿਕਰੀਜ਼ ਡਿਪਲੀਸ਼ਨ ਵਰਡ ਬਹੁਤ ਅੱਛਾ ਆਪਾਂ ਲਿਖ ਸਕਦੇ ਹਾਂ ਡਿਪਲੀਸ਼ਨ ਆਫ ਨੈਚੁਰਲ ਰਿਸੋਰਸਿਸ ਹੁਣ ਨੈਚੁਰਲ ਰਿਸੋਰਸਿਸ ਦਾ ਮਤਲਬ ਕੀ ਹੈ ਠੀਕ ਹੈ ਜੇ ਹੁਣ ਸੈਟਅਪ ਕੀਤੇ ਜਾਣਗੇ ਜਿਹੜੇ ਆਫਿਸਿਸ ਵਗੈਰਾ ਨੇ ਠੀਕ ਹੈ ਉਹਨਾਂ ਨੂੰ ਸੈਟਅਪ ਕਰਨ ਦੇ ਲਈ ਲੈਂਡ ਵੀ ਚਾਹੀਦਾ ਸੋ ਨੈਚੁਰਲ ਰਿਸੋਰਸਿਸ ਐਂਡ ਲੈਂਡ ਵੀ ਆਪਾਂ ਲਿਖ ਸਕਦੇ ਹਾਂ ਵਾਟਰ ਮੈਮ ਠੀਕ ਹੈ ਹਾਂਜੀ ਉਹ ਵੀ ਤੁਸੀਂ ਲਿਖ ਸਕਦੇ ਹੋ ਇਹ ਨੈਚੁਰਲ ਰਿਸੋਰਸਿਸ ਚ ਹੀ ਆ ਗਿਆ ਪਾਣੀ ਠੀਕ ਹੈ ਸੋ ਕਹਿੰਦੇ ਇਹਨੂੰ ਆਪਾਂ ਕਿਵੇਂ ਐਕਸਪਲੇਨ ਕਰ ਦਾਂਗੇ ਹੁਣ ਤੁਸੀਂ ਮੈਨੂੰ ਦੱਸੋ ਮੈਂ ਇਲੈਬੋਰੇਸ਼ਨ ਦਵਾਂ ਕਿ ਤੁਸੀਂ ਖੁਦ ਲਿਖੋਗੇ ਕਿ ਮੈਂ ਇਲੈਬੋਰੇਟ ਕਰਦਾ ਫੇਰ ਲਿਖੋਗੇ ਦੱਸੋ ਮੈਮ ਅਸੀਂ ਦੱਸ ਦਿੰਨੇ ਆ ਤੁਸੀਂ ਦੱਸ ਦਿਓ ਇਹ ਗਲਤ ਹੈ ਓਕੇ ਤੁਸੀਂ ਫਿਰ ਏਦਾਂ ਕਰੋ ਜਿਹੜਿਆਂ ਨੇ ਖੁਦ ਲਿਖਣਾ ਨਾ ਤੁਹਾਨੂੰ ਟਾਈਮ ਲਗਾ ਦਿੰਨੀ ਆ ਤੇ ਜਿਹੜਿਆਂ ਨੇ ਸਮਝਣਾ ਉਹ ਮੀਟਿੰਗ ਦੇ ਵਿੱਚ ਰਹੋ ਕਿਉਂਕਿ ਟਾਈਮ ਕੀ ਹੋ ਗਿਆ 10:16 ਹੋ ਗਿਆ ਚਲੋ ਆਪਾਂ इलेवन तक ਤੁਹਾਡਾ ਐਸੇ ਕੰਪਲੀਟ ਹੋ ਜਾਣਾ ਚਾਹੀਦਾ 11 ਤੋਂ ਵੀ ਪਹਿਲਾਂ ਹੀ ਹੋ ਜਾਣਾ ਚਾਹੀਦਾ 10:55 ਤੇ 10:55 ਤੇ ਜਿਹੜਿਆਂ ਨੇ ਨਹੀਂ ਸਮਝਣਾ ਜਿਹੜਿਆਂ ਨੂੰ ਪਤਾ ਕਿ ਮੈਨੂੰ ਪੈਟਰਨ ਕਲੀਅਰ ਹੈ ਉਹ ਮੀਟਿੰਗ ਲੀਵ ਕਰ ਦੋ ਤੇ ਕਲਾਸ ਇਹ ਐਸੇ ਲਿਖਣਾ ਸਟਾਰਟ ਕਰ ਦੋ ਤੇ ਇਹ ਐਸੇ ਤੁਸੀਂ ਇਸ ਨੰਬਰ ਤੇ ਸੈਂਡ ਕਰ ਦੋ ਠੀਕ ਹੈ ਜਿਹਨਾਂ ਨੂੰ ਲੱਗਦਾ ਵੀ ਨਹੀਂ ਅਸੀਂ ਅੱਜ ਸਮਝ ਲਈਏ ਕੱਲ ਨੂੰ ਮੌਕ ਟੈਸਟ ਹੈ ਉਹਨਾਂ ਨੂੰ ਮੈਂ ਪ੍ਰੋਪਰ ਇਹ ਐਸੇ ਐਕਸਪਲੇਨ ਕਰਾਉਂਗੀ ਬਾਕੀ ਸਟੂਡੈਂਟਸ ਲੀਵ ਕਰ ਸਕਦੇ ਆ ਮੀਟਿੰਗ ਤੇ ਆਪਣਾ ਐਸੇ ਸਟਾਰਟ ਕਰ ਦੋ ਹਾਂਜੀ ਗੁੱਡ ਮਾਰਨਿੰਗ ਮੈਮ ਗੁੱਡ ਮਾਰਨਿੰਗ ਮੈਮ ਇੱਕ ਵਾਰੀ ਸਟੇਟਮੈਂਟ ਰਿਪੀਟ ਕਰ ਦੋਗੇ ਹਾਂਜੀ ਹਾਂਜੀ ਰਿਪੀਟ ਕਰੂੰਗੀ ਠੀਕ ਹੈ ਸੋ ਮੈਂ ਟਾਈਮ ਲਗਾਤਾ ਜਿਹੜੇ ਬੱਚੇ ਖੁਦ ਲਿਖਣਾ ਚਾਹੁੰਦੇ ਆ ਆਹ ਵਾਲਾ ਤੁਹਾਡਾ ਟਾਈਮ ਹੈ ਆਹ ਵਾਲੇ ਨੰਬਰ ਤੇ ਤੁਸੀਂ ਆਪਣੀ ਰਾਈਟਿੰਗ ਸੈਂਡ ਕਰ ਹੁਣ ਜਿਹੜੇ ਦੁਬਾਰਾ ਸਾਰਾ ਸਮਝਣਾ ਚਾਹੁੰਦੇ ਆ ਉਹ ਮੀਟਿੰਗ 'ਚ ਰਹੋ ਬਾਕੀ ਲੀਵ ਕਰਕੇ ਆਪਣਾ ਲਿਖਣਾ ਸਟਾਰਟ ਕਰ ਸਕਦੇ ਆ ਹੁਣ ਦੁਬਾਰਾ ਸਮਝੋ ਜੀ ਅੱਜ ਦਾ ਐਸੇ ਹੈਗਾ ਆਪਣਾ ਟੌਪਿਕ ਕਹਿੰਦੇ ਬਿਕੋਜ਼ ਆਫ ਟ੍ਰੈਫਿਕ ਇੱਕ ਤਾਂ ਟ੍ਰੈਫਿਕ ਦੇ ਕਾਰਨ ਇੱਕ ਹਾਊਸਿੰਗ ਸ਼ਾਰਟੇਜ ਦੇ ਕਾਰਨ ਸਿਟੀਜ਼ ਦੇ ਵਿੱਚ ਗੱਲ ਹੋ ਰਹੀ ਹੈ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਵੀ ਬਹੁਤ ਜ਼ਿਆਦਾ ਕਹਿੰਦੇ ਹਾਊਸਿੰਗ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਇਸ ਕਰਕੇ ਕਹਿੰਦੇ ਗਵਰਨਮੈਂਟ ਕੀ ਕਰ ਰਹੀ ਹੈ ਲੋਕਾਂ ਨੂੰ ਇਨਕਰੇਜ ਕਰ ਰਹੀ ਹੈ ਕਿ ਜਿਹੜਾ ਉਹ ਆਪਣਾ ਬਿਜ਼ਨਸ ਹੈ ਨਾ ਉਹਨਾਂ ਨੂੰ ਰੂਰਲ ਏਰੀਆਜ਼ ਦੇ ਵਿੱਚ ਮੂਵ ਕਰ ਲੈਣ ਗਵਰਨਮੈਂਟ ਪ੍ਰਮੋਟ ਕਰ ਰਹੀ ਹੈ ਲੋਕਾਂ ਨੂੰ ਗਵਰਨਮੈਂਟ ਅਵੇਅਰ ਕਰ ਰਹੀ ਹੈ ਮੋਟੀਵੇਟ ਕਰ ਰਹੀ ਹੈ ਵੀ ਤੁਸੀਂ ਆਪਣਾ ਬਿਜ਼ਨਸ ਰੂਰਲ ਏਰੀਆਜ਼ ਕਿਹੜੇ ਹੁੰਦੇ ਆ ਜਿਹੜੇ ਪਛੜੇ ਹੋਏ ਇਲਾਕੇ ਹੁੰਦੇ ਆ ਵਿਲੇਜ ਏਰੀਆਜ਼ ਕੰਟਰੀ ਸਾਈਡ ਆਪਾਂ ਕਹਿ ਦਿੰਦੇ ਆ ਸੋ ਕਹਿੰਦੇ ਤੁਹਾਨੂੰ ਕੀ ਲੱਗਦਾ ਇਹਦੇ ਜ਼ਿਆਦਾ ਫਾਇਦੇ ਹੋਣਗੇ
ਤੇ ਇਹਦੇ ਫਾਇਦੇ ਤੇ ਨੁਕਸਾਨ ਨੂੰ ਕਵਰ ਕਰ ਲੈਣਗੇ। ਆਪਾਂ ਨੇ ਇਹੀ ਕਿਹਾ ਵੀ ਹਾਂ ਇਹਦੇ ਭਾਈ ਜ਼ਿਆਦਾ ਫਾਇਦੇ ਹੀ ਹੋਣਗੇ। ਕਿਉਂ ਫਾਇਦੇ ਕਿਉਂ ਹੋਣਗੇ? ਕਿਉਂਕਿ ਹੁਣ ਜੇ ਆਪਾਂ ਸ਼ਹਿਰਾਂ ਦੇ ਵਿੱਚ ਦੇਖੀਏ ਤਾਂ ਟ੍ਰੈਫਿਕ ਬਹੁਤ ਜ਼ਿਆਦਾ ਹੈ, ਹਾਊਸਿੰਗ ਸ਼ਾਰਟੇਜ ਵੀ ਆ। ਸੋ ਜੇ ਕਹਿੰਦੇ ਜਿਹੜੇ ਬਿਜ਼ਨਸ ਹੈ ਉੱਧਰ ਸ਼ਿਫਟ ਕਰ ਲਏ ਜਾਣਗੇ, ਇਹਦੇ ਨਾਲ ਕੀ ਹੋਊ? ਜਿਹੜੇ ਪਹਿਲੀ ਗੱਲ ਤਾਂ ਇਹ ਹੋਊ ਜਿਹੜੇ ਲਾਈਕ ਵਿਲੇਜ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਕੀ ਮਿਲ ਜੂਗੀ? ਜੌਬ ਓਪਰਚੁਨਿਟੀ ਮਿਲੂਗੀ, ਉਹਨਾਂ ਨੂੰ ਜੌਬਸ ਮਿਲ ਜਾਣਗੀਆਂ ਜਿਹਦੇ ਨਾਲ ਉਹ ਆਪਣਾ ਲਾਈਵਲੀਹੁੱਡ ਲਾਈਕ ਰਨ ਕਰ ਸਕਦੇ ਆ, ਪਾਲਣ ਪੋਸ਼ਣ ਕਰ ਸਕਦੇ ਆ, ਆਪਣੀ ਫੈਮਿਲੀ ਦੀਆਂ ਡਿਮਾਂਡਸ ਨੂੰ ਪੂਰਾ ਕਰ ਸਕਦੇ ਆ। ਦੂਸਰਾ ਫਾਇਦਾ ਮੈਂ ਕਿਹਾ ਕਿ ਉਹਨਾਂ ਦਾ ਲਿਵਿੰਗ ਸਟੈਂਡਰਡ ਵੀ ਇੰਪਰੂਵ ਹੋ ਜਾਊਗਾ। ਲਿਵਿੰਗ ਸਟੈਂਡਰਡ ਕਿਵੇਂ ਇੰਪਰੂਵ ਹੋ ਜੂ? ਲਾਈਕ ਉਹਨਾਂ ਦੇ ਉੱਥੇ ਬਿਜ਼ਨਸ ਸੈਟਅਪ ਹੋ ਜਾਣਗੇ, ਉਹਨਾਂ ਦਾ ਏਰੀਆ ਕੀ ਹੈ ਵਧੀਆ ਹੋ ਜਾਊਗਾ, ਫੈਸਿਲਿਟੀਜ਼ ਉਹਨਾਂ ਨੂੰ ਜ਼ਿਆਦਾ ਮਿਲਣੀਆਂ ਸਟਾਰਟ ਹੋ ਜਾਣਗੀਆਂ। ਠੀਕ ਹੈ, ਜਿਵੇਂ ਆਪਾਂ ਕਹੀਏ ਕਿਸੇ ਇੱਕ ਐਗਜ਼ਾਮਪਲ ਦੇ ਸਕਦੇ ਹਾਂ, ਮਾਈਕਰੋਸਾਫਟ ਕੰਪਨੀ ਸੀ, ਉੱਥੇ ਰੀਲੋਕੇਟ ਕਰ ਦਿੱਤੀ ਗਈ ਸੀ ਰਿਮੋਟ ਏਰੀਆਜ਼ ਦੇ ਵਿੱਚ। ਉੱਥੋਂ ਦੇ ਜਿਹੜੇ ਲੋਕ ਸੀ ਲਾਈਕ ਉਹਨਾਂ ਨੂੰ ਟੈਕਨੀਕਲ ਗੈਜਟਸ ਦੀ ਜ਼ਿਆਦਾ ਇਨਫੋਰਮੇਸ਼ਨ ਮਿਲ ਗਈ ਸੀਗੀ। ਤਾਂ ਦੋ ਬੈਨੀਫਿਟ ਮੈਂ ਇਹ ਦੱਸਦੇ, ਇੱਕ ਮੈਂ ਨੁਕਸਾਨ ਦੱਸਦਾ। ਨੁਕਸਾਨ ਮੈਂ ਕੀ ਕਿਹਾ ਕਿ ਇਹਦੇ ਨਾਲ ਕੀ ਹੋ, ਨੈਚੁਰਲ ਰਿਸੋਰਸਿਸ ਘੱਟ ਜਾਣਗੇ। ਠੀਕ ਹੈ, ਨੈਚੁਰਲ ਰਿਸੋਰਸਿਸ ਹੁਣ ਕਿਵੇਂ ਘੱਟ ਜਾਣਗੇ ਉਹਨੂੰ ਐਕਸਪਲੇਨ ਕਰਦਾ। ਹੁਣ ਜਿਹੜੇ ਸਟੂਡੈਂਟਸ ਨੇ ਆਪ ਲਿਖਣਾ ਉਹ ਮੀਟਿੰਗ ਲੀਵ ਕਰ ਸਕਦੇ ਨੇ। ਜਿਹੜਿਆਂ ਨੇ ਇਸ ਨੂੰ ਸਮਝਣਾ ਕਿ ਇਹਦੀ ਇੰਟਰੋ ਨੂੰ ਆਪਾਂ ਕਿਵੇਂ ਬਣਾਈਏ, ਇਹਦੇ BP1 ਨੂੰ ਕਿਵੇਂ ਬਣਾਈਏ, BP ਪੈਟਰਨ ਮੈਂ ਪਹਿਲਾਂ ਹੀ ਸਮਝਾਤਾ ਵੀ ਜਿਸ ਸਾਈਡ ਆਪਾਂ ਹੈਗੇ ਆ, ਜਿਹਦੇ ਆਪਾਂ 2 ਪੁਆਇੰਟ ਲਿਖਣੇ ਆ ਉਹ ਆਪਾਂ ਬਾਅਦ ਵਿੱਚ ਲਿਖਣੇ ਆ ਹਮੇਸ਼ਾ, ਉਹ BP2 ਤੇ BP3 ਚ ਲਿਖਣੇ ਆ। ਐਂਡ ਜਿਸ ਸਾਈਡ ਆਪਾਂ ਨਹੀਂ ਹੈਗੇ ਉਹਨੂੰ ਆਪਾਂ ਨੇ BP1 ਦੇ ਵਿੱਚ ਲਿਖਣਾ ਹੁੰਦਾ। ਠੀਕ ਹੈ ਜੀ। ਹੁਣ ਆਪਾਂ ਇੰਟਰੋ ਦੀ ਗੱਲ ਕਰਦੇ ਹਾਂ ਜੀ। ਇੰਟਰੋ ਦੇ ਵਿੱਚ ਆਪਾਂ ਕਿਵੇਂ ਕਿਵੇਂ ਕੀ ਚੀਜ਼ਾਂ ਕਾਊਂਟ ਕਰਦੇ ਹਾਂ? ਆਪਾਂ ਇੰਟਰੋ ਨੂੰ ਸੇਮ ਐਜ਼ ਇਟ ਇਜ਼ ਸਟਾਰਟ ਕਰਤਾ। ਪਹਿਲਾਂ ਆਪਾਂ ਨੇ ਇੱਕ ਗੱਲ ਕੀਤੀ, ਕਹਿੰਦੇ owing to the increasing problems of, ਪਹਿਲਾਂ ਮੈਂ ਕੀ ਕੀਤਾ, ਕਹਿੰਦੇ due to, owing to ਦਾ ਮਤਲਬ ਹੁੰਦਾ ਹੈ ਕਾਰਨ। ਕਹਿੰਦੇ owing to the increasing problems of transportation and accommodation, lawmakers make, ਕੁਛ ਨਹੀਂ ਪੈਰਾਫਰੇਜ਼ ਕੀਤਾ ਮੈਂ ਇਹਨੂੰ, ਪੈਰਾਫਰੇਜ਼ ਕਰਕੇ ਮੇਰੀ ਥੀਸਿਸ ਲਾਈਨ ਦੱਸਦੀ। lawmakers ਕਿਹਨੂੰ ਕਹਿਤਾ? ਮੈਂ ਗਵਰਨਮੈਂਟ ਨੂੰ ਕਹਿ ਦਿੱਤਾ। ਕਹਿੰਦੇ ਮੇਨ ਪ੍ਰੋਬਲਮਸ ਹੋਣ ਦੇ ਕਾਰਨ, ਇੱਕ ਤਾਂ ਕਹਿੰਦੇ ਟਰਾਂਸਪੋਰਟੇਸ਼ਨ ਦੇ ਕਾਰਨ, ਠੀਕ ਹੈ ਵੀ ਇੰਨਾ ਜ਼ਿਆਦਾ ਟਰਾਂਸਪੋਰਟੇਸ਼ਨ ਹੋ ਚੁੱਕਿਆ। ਦੂਸਰਾ ਅਕੋਮੋਡੇਸ਼ਨ, ਹਾਊਸਿੰਗ ਪ੍ਰੋਬਲਮਸ ਦੇ ਕਾਰਨ, ਸ਼ਾਰਟੇਜ ਆਫ ਹਾਊਸਿਸ ਵੀ ਲਿਖ ਸਕਦੇ ਸੀ। ਗਵਰਨਮੈਂਟ ਨੂੰ ਮੈਂ ਕੀ ਕਹਤਾ? lawmakers ਕਹਤਾ। ਇਧਰ ਕੀ ਲਿਖਿਆ ਹੋਇਆ? encourages the business। ਸੋ ਮੈਂ ਇੱਥੇ ਕੀ ਕਹਤਾ? lawmakers make initiatives। initiatives ਦਾ ਮਤਲਬ ਹੁੰਦਾ ਕੁਝ strategies ਬਣਾਉਣ, ਕੁਝ steps ਚੁੱਕਣ, ਕੁਝ ਆਪਾਂ ਕਹਿ ਦਈਏ methods ਬਣਾਉਣ। ਕਾਹਦੇ ਲਈ? to replace ਵੀ word use ਕਰ ਸਕਦੇ ਹੋ, relocate ਵੀ ਕਰ ਸਕਦੇ ਹੋ। relocate ਦਾ ਮਤਲਬ ਹੁੰਦਾ move ਦੇ ਲਈ ਆਪਾਂ word use ਕਰ ਰਹੇ ਹਾਂ। ਠੀਕ ਹੈ, to relocate large corporations। ਇੱਥੇ ਉਹਨਾਂ ਨੇ ਕਿਹਾ ਸੀ businesses ਦੀ ਗੱਲ ਕਰਤੀ, ਆਪਾਂ ਕਹਿਤਾ ਵੀ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਉਹਨਾਂ ਨੂੰ ਕਹਿੰਦੇ ਕਿੱਥੋਂ ਕਿੱਥੇ ਸ਼ਿਫਟ ਕੀਤਾ ਜਾਵੇ? from urban areas to countryside areas। ਕੁਛ ਵੀ ਨਹੀਂ ਕੀਤਾ, ਜਸਟ ਮੈਂ ਇਹਨੂੰ ਆਪਣਾ ਥੋੜੀ ਵਕੈਬ ਐਡ ਕਰਤੀ, ਪੈਰਾਫਰੇਜ਼ਿੰਗ ਕਰਤੀ। ਸੋ ਮੈਂ ਇਹਨੂੰ ਹੀ ਚੇਂਜ ਕਰਕੇ ਲਿਖਤਾ। ਦੂਸਰਾ ਮੇਰਾ ਸਟੈਪ ਹੈ ਮੇਨ ਸਟੈਪ। ਆ ਦੋ ਹੀ ਮੇਨ ਸਟੈਪ ਨੇ ਮੇਰੇ ਇੰਟਰੋਡਕਸ਼ਨ ਦੇ। ਦੂਸਰਾ ਸਟੈਪ ਹੈ ਵੀ ਜਿੱਦਾਂ ਮੈਂ ਅੱਗੇ ਐਸੇ ਪਲਾਨ ਕੀਤਾ ਉਹਦੀ ਮੈਂ ਥੀਸਿਸ ਲਾਈਨ ਬਣਾਉਣੀ ਆ। ਕਹਿੰਦੇ ਆਈ ਬਲੀਵ ਦੈਟ, ਮੇਰਾ ਮੰਨਣਾ ਇਹ ਆ ਮੈਰਿਟਸ ਆਫ ਦਿਸ ਨੋਸ਼ਨ। ਸੋ ਮੈਂ ਦੂਸਰਾ ਹੁਣ ਮੇਨ ਮੇਰਾ ਪੁਆਇੰਟ ਹੈ, ਕਹਿੰਦੇ ਮੈਂ ਹੁਣ ਜਿਵੇਂ ਅੱਗੇ ਐਸੇ ਲਿਖਣਾ ਉਹੀ ਮੇਰੀ ਇੱਥੇ ਲਾਈਨ ਹੋਣੀ ਚਾਹੀਦੀ ਹੈ। ਮੈਂ ਕੀ ਕਿਹਾ? ਇਹਦੇ ਫਾਇਦੇ ਜ਼ਿਆਦਾ ਨੇ। ਹੁਣ ਫਾਇਦਿਆਂ ਦੇ ਲਈ ਤੁਸੀਂ ਕੀ ਵਰਡ ਯੂਜ਼ ਕਰ ਸਕਦੇ? ਐਡਵਾਂਟੇजेस, ਮੈਰਿਟਸ, ਬੈਨੀਫਿਟਸ। ਕਹਿੰਦੇ ਆਈ ਬਲੀਵ ਦੈਟ ਦਾ ਮੈਰਿਟਸ ਆਫ ਦਿਸ ਨੋਸ਼ਨ, ਨੋਸ਼ਨ ਆਪਾਂ ਕਿਹਨੂੰ ਕਹਿੰਦੇ ਆ? ਸਟੇਟਮੈਂਟ ਨੂੰ। ਕਹਿੰਦੇ ਆਰ ਲਾਰਜਰ, ਆਰ ਲਾਰਜਰ ਲਿਖ ਦੋ, ਆਰ ਫਾਰ ਮੋਰ ਲਿਖ ਦੋ ਇਨ ਨੰਬਰ। ਮੇਰਾ ਮੰਨਣਾ ਹੈ ਕਿ ਇਹਦੇ ਜਿਹੜੇ ਫਾਇਦੇ ਨੇ ਉਹ ਜ਼ਿਆਦਾ ਨੇ ਕਿਹਦੇ ਨਾਲੋਂ? ਦੈਨ ਦਾ ਡੀਮੈਰਿਟਸ। ਹੁਣ ਜੇ ਇਹਦੀ ਜਗ੍ਹਾ ਤੇ ਤੁਹਾਨੂੰ ਡੀਮੈਰਿਟਸ ਜ਼ਿਆਦਾ ਹੋਏ ਤਾਂ ਫਿਰ ਤੁਹਾਡੀ ਥੀਸਿਸ ਲਾਈਨ ਕੀ ਬਣ ਜੂਗੀ? ਕਨਫਿਊਜ਼ ਨਹੀਂ ਹੋਣਾ। ਫਿਰ ਕੀ ਬਣ ਜੂ? I believe that the demerits of this notion are far more in number than merit। ਬਸ ਇਸ ਗੱਲ ਨਾਲ ਅਟੱਲ ਰਹਿਣਾ ਕਿ ਪੈਟਰਨ ਕੀ ਰਹੂਗਾ। ਜਿਸ ਸਾਈਡ ਤਾਂ ਮੈਂ 2 ਪੁਆਇੰਟ ਸੋਚਿਆ ਉਹ ਹਮੇਸ਼ਾ ਅਗਲੇ ਵਾਲੇ BP ਲਿਖਣੇ ਆ, ਤੇ ਜਿਸ ਸਾਈਡ ਮੈਂ ਨਹੀਂ ਹੈਗੀ ਉਹ ਇੱਕ ਜਿਹੜਾ ਡਿਸਐਡਵਾਂਟੇਜ ਦੇਣਾ ਉਹ ਮੈਂ BP1 ਚ ਲਿਖਣਾ। ਤੇ ਮੇਰੀ ਥੀਸਿਸ ਲਾਈਨ ਇੱਥੋਂ ਇਹ ਸਾਰਾ ਐਸੇ ਨੂੰ ਪਲਾਨ ਕਰਤਾ। ਐਗਜ਼ਾਮੀਨਰ ਨੂੰ ਕਲੀਅਰ ਹੋ ਗਿਆ ਕਿ ਤੁਸੀਂ ਅੱਗੇ ਆਉਣ ਵਾਲੇ ਪੈਰਾਗ੍ਰਾਫ, ਇਹਦਾ ਮਤਲਬ ਇਹ ਨਹੀਂ ਕਿ ਮੈਂ ਪਹਿਲਾਂ ਫਾਇਦੇ ਜ਼ਿਆਦਾ ਸੋਚਿਆ ਤਾਂ ਮੈਂ ਪਹਿਲਾਂ ਫਾਇਦੇ ਹੀ ਲਿਖਾਂ, ਨਹੀਂ। ਤੁਹਾਡੀ ਥੀਸਿਸ ਲਾਈਨ ਨੇ ਤੈਅ ਕਰਤਾ ਕਿ ਤੁਸੀਂ ਆਪਣੇ ਐਸੇ ਦੇ ਵਿੱਚ ਜ਼ਿਆਦਾ ਫਾਇਦੇ ਹੀ ਲਿਖੋਗੇ ਤੇ ਡੀਮੈਰਿਟਸ ਤੁਸੀਂ ਘੱਟ ਲਿਖੋਗੇ। ਠੀਕ ਹੈ, ਸਬਸੀਕੁਐਂਟ ਪੈਰਾਗ੍ਰਾਫਸ ਕਿਹੜੇ ਹੁੰਦੇ ਆ? ਜਿਨ੍ਹਾਂ ਨੂੰ ਤੁਸੀਂ ਕਹਿ ਦਿੰਦੇ ਆ
मैम जर्नल लाइन इंपॉर्टेंट होती है। नहीं बच्चे जर्नल लाइन कोई इंपॉर्टेंट नहीं है। इंपॉर्टेंट ਜਿਹੜਾ ਸਕੋਰ ਮਿਲੂਗਾ ਉਹ ਤੁਹਾਨੂੰ ਸਿਰਫ ਪੈਰਾਫਰੇਜ਼ਿੰਗ ਪਲੱਸ ਤੁਹਾਡੀ ਥੀਸਿਸ ਲਾਈਨ ਦਾ ਮਿਲੇਗਾ। ओके ਠੀਕ ਹੈ ਜੀ। ਇਹਨਾਂ ਸਟੈਪਸ ਨੂੰ ਹੀ ਸਮਝਣਾ ਸਿੱਖੋ ਕਿ ਮੈਂ ਪੈਰਾਫਰੇਜ਼ ਕਰਨਾ ਹੈ ਪਲੱਸ ਥੀਸਿਸ ਲਾਈਨ ਦੇਣੀ ਹੈ। ओके ਠੀਕ ਹੈ। ਹੁਣ ਉਸ ਤੋਂ ਬਾਅਦ ਮੈਂ BP1 ਦੀ ਸਟਾਰਟਿੰਗ ਕਿਵੇਂ ਕਰਨੀ ਆ ਵਿਦ ਦਾ ਵਿਊ ਟੂ ਡਿਸਕਸ ਤੋਂ ਕਰਨੀ ਹੈ ਐਂਡ ਵਾਈ ਤੋਂ ਕਰਨੀ ਹੈ ਕਿ ਵਾਈ ਮੈਨੂੰ ਕਿਉਂ ਲੱਗਦਾ ਮੂਵਿੰਗ ਆਫ ਬਿਗ ਕੰਪਨੀਜ਼ ਟੂ ਵਿਲੇजेस ਹੈਜ਼ ਡੈਟਰੀਮੈਂਟਲ ਇਫੈਕਟਸ। ਮੈਨੂੰ ਕਿਉਂ ਲੱਗਦਾ ਕਿ ਮੂਵਿੰਗ ਹੋਣ ਦੇ ਕੰਪਨੀਜ਼ ਅਗਰ ਬਿਗ ਜਿਹੜੀਆਂ ਮੂਵ ਹੁੰਦੀਆਂ ਨੇ ਵੀ ਉਹਦੇ ਕਹਿੰਦੇ ਕੁਝ ਨੈਗੇਟਿਵ ਰਿਜ਼ਲਟਸ ਨੇ। ਠੀਕ ਹੈ। ਸੋ ਪਹਿਲਾ ਦੱਸਤਾ ਏਦਾਂ ਹੀ ਸਟਾਰਟ ਕਰਨੀ ਹੈ ਹਮੇਸ਼ਾ ਤੁਹਾਡਾ ਫਰਸਟ BP ਕਦੇ ਵੀ ਟੂ ਬਿਗਨ ਵਿਦ ਤੋਂ ਕਰ ਸਕਦੇ ਹੋ ਬਟ ਏਦਾਂ ਸਟਾਰਟ ਕਰਦੇ ਹੋ ਤਾਂ ਜ਼ਿਆਦਾ ਵਧੀਆ। ਰਾਈਟਿੰਗ ਚੋਂ ਕਦੇ ਵੀ ਤੁਹਾਡਾ ਸਕੋਰ 6.5 ਜਾਂ 7 ਤੋਂ ਘੱਟ ਨਹੀਂ ਆਊ ਜੇ ਵਿਦ ਵਕੈਬ ਜਾਂ ਏਦਾਂ ਸਟਰਕਚਰ ਯੂਜ਼ ਕਰਕੇ। ਜੇ ਪੈਟਰਨ ਵੀ ਫੋਲੋ ਕਰ ਲਿਆ ਨਾ ਤਾਂ ਵੀ ਤੁਹਾਡੇ 6.5 ਤੋਂ ਘੱਟ ਸਕੋਰ ਨਹੀਂ ਗਿਆ ਚਾਹੇ ਸਿੰਪਲ ਲਿਖ ਕੇ ਆਓ। ਜੇ ਤੁਸੀਂ ਇੰਦਾ ਪ੍ਰੋਪਰ ਸਟਰਕਚਰਸ ਦੇ ਨਾਲ ਲਿਖੋਗੇ ਤਾਂ ਡੈਫੀਨੇਟਲੀ ਵੱਧ ਸਕੋਰ ਵੀ ਆ ਜਾਊਗਾ। ਕਹਿੰਦੇ ਵਿਦ ਦਾ ਵਿਊ ਟੂ ਡਿਸਕਸ ਵਾਈ ਜਿਹੜਾ ਵੀ ਉੱਤੇ ਕੁਐਸਚਨ ਹੋਊਗਾ ਜਿਹੜਾ ਵੀ ਆਪਾਂ ਰੀਜ਼ਨ ਦੱਸਣਾ ਵਾਈ ਮੂਵਿੰਗ ਆਫ ਬਿਗ ਕੰਪਨੀਜ਼ ਟੂ ਵਿਲੇजेस ਹੈਜ਼ ਡੈਟਰੀਮੈਂਟਲ ਇਫੈਕਟਸ। ਪਹਿਲਾ ਰੀਜ਼ਨ ਕਿਉਂਕਿ ਆਪਾਂ ਕਨੈਕਟਰ ਪੱਕੇ ਹੀ ਫਿਕਸ ਕੀਤੇ ਹੋਏ ਨੇ। ਮੇਰਾ ਪਹਿਲਾ ਰੀਜ਼ਨ ਇਹ ਆ ਕਹਿੰਦੇ ਡਿਪਲੀਸ਼ਨ ਆਫ ਨੈਚੁਰਲ ਰਿਸੋਰਸਿਸ ਐਂਡ ਲੈਂਡ। ਇਹਦੇ ਨਾਲ ਕੀ ਹੋਊਗਾ ਡਿਪਲੀਟ ਹੋ ਜਾਣਗੇ। ਡਿਪਲੀਟ ਦਾ ਮਤਲਬ ਖਤਮ ਹੋ ਜਾਣਗੇ ਡਿਕਰੀਜ਼ ਹੋ ਜਾਣਗੇ ਜਿਹੜੇ ਨੈਚੁਰਲ ਰਿਸੋਰਸਿਸ ਨੇ ਪਲੱਸ ਧਰਤੀ। ਹੁਣ ਨੈਚੁਰਲ ਰਿਸੋਰਸਿਸ ਕਿਵੇਂ ਐਕਸਪਲੇਨ ਕੀਤਾ ਕਹਿੰਦੇ ਟੂ ਇਲੈਬੋਰੇਟ ਇਹਨੂੰ ਮੈਂ ਪ੍ਰੋਪਰਲੀ ਅੱਗੇ ਇਲੈਬੋਰੇਟ ਕਰ ਰਿਹਾ। ਕਹਿੰਦੇ ਇਫ ਜੇਕਰ ਇਫ ਕੰਪਨੀਜ਼ ਵਿਲ ਬੀ ਕੰਸਟਰਕਟਡ देयर ਜੇ ਕੰਪਨੀਜ਼ ਇੱਥੇ ਬਣਨਗੀਆਂ ਕਹਿੰਦੇ ਆ ਲਾਰਜ ਅਮਾਉਂਟ ਆਫ ਲੈਂਡ ਮਾਈਟ ਬੀ ਨੀਡਡ ਬਹੁਤ ਸਾਰੇ ਲੈਂਡ ਦੀ ਜ਼ਰੂਰਤ ਹੋਊਗੀ ਰਿਕੁਆਇਰਡ ਹੋਊਗਾ। ਕਹਿੰਦੇ not only it will finish or diminish the living space for residents but also people may have to deal with the lack of natural resources like water, soil, oil and many more। ਇਹ ਨਾ ਤਾਂ ਕਹਿੰਦੇ ਸਿਰਫ ਕਹਿੰਦੇ ਰੈਜ਼ੀਡੈਂਟਸ ਦੇ ਲਈ ਲਿਵਿੰਗ ਸਪੇਸ ਨੂੰ ਘਟਾਏਗਾ ਪਲੱਸ ਕਹਿੰਦੇ ਉਹਨਾਂ ਨੂੰ ਹੋਰ ਪ੍ਰੋਬਲਮਸ ਦੇ ਨਾਲ ਵੀ ਡੀਲ ਕਰਨਾ ਪਊਗਾ ਬਿਕੋਜ਼ these industries build in open areas ਚ ਬਣਦੀਆਂ ਨੇ which directly elevates word ਇੱਥੇ ਕਾਹਦੇ ਲਈ ਯੂਜ਼ ਕੀਤਾ reduce ਦੇ ਲਈ ਕਹਿੰਦੇ ਜਿਹਦੇ ਨਾਲ ਕਹਿੰਦੇ ਕੀ ਨੇ ਲਿਵਿੰਗ ਸੋਰਸਿਸ ਘਟ ਜਾਣਗੇ। due to this ਇਹਦੇ ਕਾਰਨ ਕੀ ਹੋਊਗਾ ਫਿਰ ਕਹਿੰਦੇ the quality of environment in these sites might be disturbed। ਜਿਹੜੀ ਕੁਆਲਿਟੀ ਆਫ ਲਾਈਫ ਹੋਊਗੀ ਨਾ ਉਹ ਕਹਿੰਦੇ ਵਧੀਆ ਨਹੀਂ ਹੋਊਗੀ ਇਹਨਾਂ ਜਗ੍ਹਾਵਾਂ ਦੇ ਉੱਤੇ। ਸਾਈਟਸ ਪਲੇਸ ਦੇ ਲਈ ਵਰਡ ਯੂਜ਼ ਕੀਤਾ ਹੈ ਮਾਈਟ ਪੋਸਿਬਿਲਿਟੀ ਦੇ ਲਈ ਲਗਾਇਆ। ਨੈਕਸਟ ਇਨ ਅਦਰ ਵਰਡਸ ਕਹਿੰਦੇ these countries emit industries ਕਹਿੰਦੇ ਇਹ ਇੰਡਸਟਰੀਜ਼ ਕੀ ਕਰਦੇ ਨੇ harmful gases into the air which can cause health issues among human beings such as asthma, skin infections and lung cancer। so thus opening business in non-urban areas non-urban ਮਤਲਬ ਕਿ ਜੋ villages ਨੇ ਕਹਿੰਦੇ might result in the destruction of natural resources। ਤੋ ਪੂਰਾ ਇੱਕ ਪੁਆਇੰਟ ਹੀ ਲਿਖਣਾ ਆਪਾਂ ਨੇ ਇੱਕ ਪੈਰਾਗ੍ਰਾਫ ਚ ਪਰ ਉਹ ਇੱਕ ਪੁਆਇੰਟ ਨੂੰ ਇੰਨਾ ਜ਼ਿਆਦਾ ਇਲੈਬੋਰੇਟ ਕਰਨਾ ਕਿ ਤੁਸੀਂ ਉਹਨੂੰ ਚੰਗੀ ਤਰ੍ਹਾਂ ਲਾਈਕ ਉਹਦੀ ਡਿਸਕਸ਼ਨ ਮਿਲ ਜਾਵੇ ਤੁਹਾਨੂੰ ਇੱਕ ਇੱਕ ਪੁਆਇੰਟ ਹੈ ਜਿਹੜਾ ਕਲੀਅਰ ਹੋ ਜਾਵੇ। ਫਸਟ BP ਚ ਕਿਸੇ ਨੂੰ ਕੋਈ ਪ੍ਰੋਬਲਮ ਹੈ ਕੋਈ ਰੀਜ਼ਨ ਨੂੰ ਇਹਨੂੰ ਹੀ ਕਹਿੰਦੇ ਆ ਬੱਚੇ ਜਿਹੜਾ ਆਪਾਂ ਕਹਿੰਦੇ ਨਾ ਕੋਹੇਰੈਂਸ ਕੋਹੇਸ਼ਨ ਰੈਲੀਵੈਂਸੀ। ਸੋ ਇਹ ਚੀਜ਼ ਹੁੰਦੀ ਹੈ ਭਾਵੇਂ ਇੱਕ ਪੁਆਇੰਟ ਲਿਖਿਆ ਹੋਵੇ ਬਟ ਉਹਨੂੰ ਇਲੈਬੋਰੇਟ ਇਸ ਤਰੀਕੇ ਨਾਲ ਕੀਤਾ ਹੋਵੇ ਕਿ ਉਹਦੇ ਵਿੱਚ ਸਟਰਕਚਰਸ ਵੀ ਲੱਗ ਜਾਣ। ਪਹਿਲੀ ਸਟਰਕਚਰ ਹੀ ਆਹ ਵਿਦ ਦਾ ਵਿਊ ਟੂ ਡਿਸਕਸ ਵਾਈ ਤੋਂ ਬਾਅਦ ਰੀਜ਼ਨ ਦੇਣਾ ਦੈਨ ਫਿਰ ਆਪਾਂ ਨੇ ਇਹਦੇ ਵਿੱਚ ਕਨੈਕਟਰਸ ਵੀ ਲਗਾਤੇ ਪਹਿਲਾ ਪ੍ਰੋਮੀਨੈਂਟ ਰੀਜ਼ਨ ਫਿਰ ਇਲੈਬੋਰੇਟ ਦਾ ਲਗਾਇਆ ਫਿਰ not only ਵਾਲੀ ਸਟਰਕਚਰ ਲਗਾ ਦਿੱਤੀ ਦੈਨ ਉਸ ਤੋਂ ਬਾਅਦ ਫਿਰ ਉਹਨੂੰ ਅੱਗੇ ਇਲੈਬੋਰੇਟ ਕਰ ਦਿੱਤਾ due to this in other words ਦੱਸ ਦੇ ਕੇ ਆਪਾਂ ਨੇ ਰਿਜ਼ਲਟ ਦਿੱਤਾ। ਮਤਲਬ ਕਿ ਇੱਕ ਪੁਆਇੰਟ ਨੂੰ ਹੀ ਆਪਾਂ ਨੇ ਦੇਖੋ ਕਿੰਨੀ ਜ਼ਿਆਦਾ ਇਲੈਬੋਰੇਸ਼ਨ ਦਿੱਤੀ ਆ ਔਰ ਐਗਜ਼ਾਮੀਨਰ ਤੁਹਾਡੇ ਤੋਂ ਇਹੀ ਡਿਮਾਂਡ ਕਰਦਾ ਕਿ ਪੁਆਇੰਟਸ ਭਾਵੇਂ ਘੱਟ ਲਿਖੇ ਹੋਣ ਬਟ ਜਿਹੜਾ ਪੁਆਇੰਟ ਲਿਖਿਆ ਉਹਨੂੰ ਚੰਗੀ ਤਰ੍ਹਾਂ ਇਲੈਬੋਰੇਟ ਕੀਤਾ ਹੋਵੇ। ਗੁਰਪ੍ਰੀਤ ਕੌਰ ਬੱਚੇ ਤੁਸੀਂ ਕਿੱਥੇ ਤੋਂ ਆ? ਗੁਰਪ੍ਰੀਤ ਕੌਰ ਤੁਹਾਡੀ ਪਲੇਸ ਕਿਹੜੀ ਹੈ ਬੱਚੇ? ਹਾਂਜੀ ਗੁਰਪ੍ਰੀਤ
ਗੁਰਪ੍ਰੀਤ ਕੌਰ ਚੈਟ ਬਾਕਸ 'ਚ ਦੱਸ ਦਿਓ ਤੁਸੀਂ ਕਿੱਥੇ ਤੋਂ ਹੋ। ਮੇਰੀ ਆਵਾਜ਼ ਨਹੀਂ ਆ ਰਹੀ ਗੁਰਪ੍ਰੀਤ ਕੌਰ। ਤੁਸੀਂ ਲੁਧਿਆਣਾ ਤੋਂ ਤੁਸੀਂ ਹੁਣੇ ਜੁਆਇਨ ਕੀਤਾ ਹੈ? ਕਦੋਂ ਜੁਆਇਨ ਕੀਤਾ ਗੁਰਪ੍ਰੀਤ? हेलो मैम। ਹਾਂਜੀ ਗੁਰਪ੍ਰੀਤ ਕੌਰ ਤੁਸੀਂ ਬੱਚੇ ਕਦੋਂ ਤੋਂ ਜੁਆਇਨ ਕੀਤਾ ਹੋਇਆ ਕਲਾਸ 'ਚ? ਮੈਂਸ਼ਨ ਕਰ ਦਿਓ ਚੈਟ 'ਚ। ਐਂਡ ਇਹ ਜਿਹੜਾ Vivo V2135 हेलो मैम। ਹਾਂਜੀ ਦੱਸੋ। मैम मेरी क्लास ज्वाइन नहीं हो रही सी, मैं हुण ज्वाइन की है मैम। की ਦਿੱਤਾ ਤੁਸੀਂ ਕਰਨ ਨੂੰ? ਬੱਚੇ ਇਹ ਵਾਲਾ ਐਸੇ ਦਿੱਤਾ ਮੈਂ ਕਰਨ ਨੂੰ, ਬਟ ਮੈਂ ਇਲਾਬੋਰੇਟ ਕਰ ਰਹੀ ਹਾਂ ਜਿਹੜੇ ਬੱਚੇ ਸਮਝਣਾ ਚਾਹੁੰਦੇ ਆ। ओके मैम प्लीज कर दो। ਮੈਮ ਹਾਂਜੀ ਮੈਮ ਮਾਈਟ ਨੂੰ ਆਪਾਂ ਹੋਰ ਕੀ ਬੋਲ ਸਕਦੇ ਆ? ਕਿਸ ਨੂੰ ਜੀ? ਮਾਈਟ ਮਾਈਟ ਦੇ ਲਈ ਮੇ ਵਰਡ ਯੂਜ਼ ਕਰ ਸਕਦੇ ਹੋ। मैम क्वेश्चन शो करियो। ਹਾਂਜੀ ਬਾਕੀ ਸਟੂਡੈਂਟਸ ਦੱਸੋ। ਐਂਡ ਕਲਾਸ ਦੇ ਵਿੱਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਜਿਹੜੇ ਬੱਚਿਆਂ ਦੀ ਫੀਸ ਡਿਊ ਆ ਉਹਨਾਂ ਦੀ ਮੀਟਿੰਗ ਕੱਲ ਨੂੰ ਜੁਆਇਨ ਨਹੀਂ ਹੋਗੀ। ਮੌਕ ਟੈਸਟ ਸਿਰਫ ਉਹਨਾਂ ਬੱਚਿਆਂ ਦਾ ਲਿਆ ਜਾਊਗਾ ਐਂਡ ਮੰਡੇ ਨੂੰ ਵੀ ਮੌਕ ਕਲਾਸ ਉਹਨਾਂ ਦੀ ਹੀ ਜੁਆਇਨ ਹੋਗੀ ਜਿਨ੍ਹਾਂ ਦੀ ਫੀਸ ਪੇ ਹੋ ਚੁੱਕੀ ਹੋਗੀ। ਅਦਰਵਾਈਜ਼ ਬਾਕੀ ਸਟੂਡੈਂਟਸ ਦੀ ਕਲਾਸ ਜੁਆਇਨ ਨਹੀਂ ਹੋਣੀ। ਸੋ ਅਗਰ ਤੁਸੀਂ ਫੀਸ ਤੁਹਾਡੀ ਡਿਊ ਹੋ ਚੁੱਕੀ ਹੈ ਸੋ ਕਾਈਂਡਲੀ ਪੇ ਕਰ ਦਿਓ। ਹਾਂਜੀ ਬੱਚੇ ਫਸਟ ਇੰਟਰੋ ਤੇ ਫਸਟ ਬੀਪੀ ਚ ਕਿਸੇ ਨੂੰ ਕੋਈ ਡਾਊਟ ਰਿਹਾ? ਜਿਹੜੇ ਬੱਚੇ ਸਮਝਣਾ ਚਾਹੁੰਦੇ ਸੀ, ਜਿਹੜੇ ਸਟੂਡੈਂਟਸ ਨਿਊ ਨੇ ਮਤਲਬ ਕਿ ਲਾਸਟ ਵੀਕ ਤੋਂ ਹੀ ਕਲਾਸ ਲਗਾ ਰਹੇ ਨੇ, ਹਾਂਜੀ ਕੋਈ ਡਾਊਟ ਹੈ ਤਾਂ ਤੁਸੀਂ ਪੁੱਛ ਸਕਦੇ ਹੋ ਕਿਉਂਕਿ ਕੱਲ ਨੂੰ ਮੌਕ हेलो ਹੈ। मैम। ਹਾਂਜੀ मैम मेरा 17 तक का था, फिर मेरी 17 तक तो होएगी क्लास, मतलब कल दी ਹਾਂਜੀ तो लगी ਬੱਚੇ नहीं। ਮੈਂ ਜਿਹੜਿਆਂ ਦੀ ਡਿਊ ਹੋ ਚੁੱਕੀ ਆ ਉਹਨਾਂ ਨੂੰ ਕਿਹਾ ਡਿਊ ਉਹਨਾਂ ਦੀ ਹੋ ਜਾਂਦੀ ਹੈ ਜਿਨ੍ਹਾਂ ਦੀ ਡੇਟ ਲੰਘ ਚੁੱਕੀ ਆ। ਤੁਹਾਡੀ ਡਿਊ ਨਹੀਂ ਹੋਈ ਤਾਂ ਤੁਹਾਨੂੰ ਕੋਈ ਇਸ਼ੂ ਨਹੀਂ ਹੈਗਾ। ओके मैम। ਠੀਕ ਹੈ ਜਿਹੜੇ ਸਟੂਡੈਂਟਸ ਦੀ ਡਿਊ ਹੋ ਚੁੱਕੀ ਹੈ ਮੈਂ ਉਹਨਾਂ ਦੇ ਲਈ ਅਨਾਉਂਸਮੈਂਟ ਕੀਤੀ ਹੈ। ਦੈਨ ਫਿਰ ਪਾਸਵਰਡ ਚੇਂਜ ਹੋ ਜਾਏਗਾ, ਦੈਨ ਤੁਹਾਨੂੰ ਨਵਾਂ ਪਾਸਵਰਡ ਮਿਲਣਾ ਨਹੀਂ। ਸੋ ਇਸ ਕਰਕੇ ਆਪਣੀ ਕੰਟੀਨਿਊਟੀ ਰੱਖਣੀ ਹੈ, ਦੈਨ ਫੀਸ ਸਬਮਿਟ ਕਰਕੇ ਫਿਰ ਹੀ ਕਲਾਸ ਲਾਇਓ। ਠੀਕ ਹੈ ਜੀ। ਸੋ ਹਾਂਜੀ ਸਮਝੋ ਹੁਣ ਟੌਪਿਕ ਨੂੰ ਮੈਮ ਪਹਿਲੇ। ਹਾਂਜੀ ਮੈਮ ਇੱਕ ਜਿੱਦਾਂ ਵਿਦ ਦ ਵਿਊ ਟੂ ਡਿਸਕਸ ਲਗਾਉਂਦੇ ਆ ਆਪਾਂ, ਇੱਕ ਟੂ embark upon ਲਗਾਉਂਦੇ ਆ, ਤਾਂ embark upon ਨਾ ਲਗਾਈਏ ਇਹੀ ਲਗਾਈਏ ਮੈਮ? ਇਹੀ ਲਗਾ ਲਓ ਜੀ with the view to discuss। ਉਸ ਤੋਂ ਬਾਅਦ why ਤੁਸੀਂ ਅੱਗੇ ਕਿਉਂ ਇਹਦੇ ਨਾਲ ਐਗਰੀ ਹੋ ਰਹੇ ਹੋ ਜਾਂ ਇਹਦੇ ਕਿਉਂ ਪੁਆਇੰਟ ਦੇ ਰਹੇ ਹੋ। ਠੀਕ ਹੈ ਫਿਰ ਪ੍ਰੋਮੀਨੈਂਟ ਰੀਜ਼ਨ ਦੇਖੋ ਤੁਸੀਂ, ਮੈਨੂੰ ਲੱਗਦੀ ਹਰਪ੍ਰੀਤ ਆਪਾਂ ਡੇਲੀ ਐਸੇ ਕਰਦੇ ਹਾਂ ਹਨਾ, ਆਪਣੇ ਸੇਮ ਹੀ ਕਨੈਕਟਰ ਰਹਿੰਦੇ ਆ। ਇਹ ਸੇਮ ਹਾਂਜੀ ਮੈਮ ਕਨੈਕਟਰ ਸੇਮ ਰੱਖਣ ਦਾ ਹੁੰਦੇ ਆ। ਮਤਲਬ ਇਹੀ ਹੈ ਕਿ ਤੁਹਾਨੂੰ ਐਟਲੀਸਟ ਪਤਾ ਲੱਗ ਜਾਵੇ। ਹਾਂਜੀ ਮੈਮ। ਹਾਂਜੀ ਸਟੂਡੈਂਟਸ ਆਪਾਂ ਨੈਕਸਟ ਬੀਪੀ ਕਰੀਏ। ਹੁਣ ਦੇਖੋ ਯੈਸ ਆਪਾਂ ਮੈਮ। ਉੱਪਰ ਐਡਵਾਂਟੇजेस ਮੈਂਸ਼ਨ ਕਰ ਦਿੱਤੇ ਹਨਾ, ਉਸ ਤੋਂ ਬਾਅਦ ਮੈਂ ਐਡਵਾਂਟੇजेस ਦੇ ਬਜਾਏ ਡਿਸਐਡਵਾਂਟੇजेस ਮੈਂਸ਼ਨ ਕਰਨੇ ਆ ਤਾਂ ਮੈਂ ਕੀ ਵਰਡ ਯੂਜ਼ ਕਰੂੰਗੀ? ਡਿਸਪਾਈਟ। ਇਸ ਦੇ ਇਲਾਵਾ, ਇਸ ਦੇ ਬਾਵਜੂਦ ਜਿਹਨੂੰ ਮੈਂ ਕਹਿਣਾ, ਕਹਿੰਦੇ ਡਿਸਪਾਈਟ ਦਾ ਅਫੋਰਮੈਂਸ਼ਨਡ ਵਿਊ। ਠੀਕ ਹੈ ਡਿਸਪਾਈਟ ਦਾ ਅਫੋਰਮੈਂਸ਼ਨਡ ਵਿਊ ਉੱਪਰ ਦਿੱਤੇ ਗਏ ਹੋਏ ਵਿਊ ਤੋਂ ਇਲਾਵਾ, ਡਿਸਪਾਈਟ ਹੁੰਦਾ ਇਸ ਦੇ ਬਾਵਜੂਦ।
ਅਗੇਨ ਇਹ ਵਰਡ ਹੀ ਤੁਹਾਨੂੰ ਇਦਾਂ ਦੇ ਯੂਜ਼ ਕਰਾਉਣੇ ਆ ਕਿ ਤੁਹਾਨੂੰ ਕਨਫਿਊਜ਼ਨ ਹੀ ਨਾ ਹੋਵੇ ਪੈਰਾਗ੍ਰਾਫ ਸਟਾਰਟ ਕਰਨ ਦੇ ਲਈ। ਕਹਿੰਦੇ ਜਿਹੜਾ ਵੀ ਉਹ ਆਪਾਂ ਉੱਪਰ ਮੈਂਸ਼ਨ ਕਰ ਚੁੱਕੇ ਆ So ਕਹਿੰਦੇ several benefits can be brought to countryside areas by relocating farms there। ਕਹਿੰਦੇ ਬਹੁਤ ਸਾਰੇ benefits brought ਹੋਣਗੇ ਜੇ relocate ਕਰ ਦਿੱਤਾ ਜਾਂਦਾ ਹੈ farms ਨੂੰ ਉੱਥੇ। farms ਮਤਲਬ companies, organizations। prominent reason ਕਹਿੰਦੇ ਕੀ ਹੋਊਗਾ ਇਹਦੇ ਨਾਲ ਕੀ ਹੋਊਗਾ the prominent reason ਕੀ ਹੋਏਗਾ is job opportunities। ਹੁਣ ਇਹਨੂੰ explain ਕਰਨਾ ਵੀ ਕੱਲਾ ਐ ਲਿਖ ਕੇ ਨਹੀਂ ਛੱਡਤਾ। ਕਹਿੰਦੇ to explain it ਪਹਿਲਾਂ ਆਪਾਂ ਨੇ ਕੀ word use ਕੀਤਾ to elaborate ਹਨਾ ਹੁਣ ਆਪਾਂ explain it ਕੀਤਾ। ਕਹਿੰਦੇ when factories are moved to rustic or rural areas rustic ਵੀ ਕਿਹੜੇ ਹੁੰਦੇ ਆ rural areas those individuals who have no source of income due to their low qualification can take this modification for themselves as a boon। ਸੋ ਕਹਿੰਦੇ ਇਹ ਉਹਨਾਂ ਲੋਕਾਂ ਦੇ ਲਈ ਇੱਕ ਵਰਦਾਨ ਸਾਬਿਤ ਹੋਊਗਾ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਬਹੁਤ ਜ਼ਿਆਦਾ ਘੱਟ ਹੈ ਤੇ ਉਹ ਕਹਿੰਦੇ ਇਹਨੂੰ as a modification choose ਕਰ ਸਕਦੇ ਨੇ। So with this advancement they can easily fulfill their rudimentary needs। rudimentary needs ਬੱਚੇ ਕਿਹੜੀਆਂ ਹੁੰਦੀਆਂ basic needs ਨੂੰ ਪੂਰਾ ਕਰ ਪਾਉਣਗੇ। ਕਿਹੜੀਆਂ ਕਿਹੜੀਆਂ food shelter medicine ਜਾਂ food shelter cloth ਵੀ ਲਿਖ ਸਕਦੇ ਸੀਗੇ। ਕਹਿੰਦੇ in addition relocating organizations to villages can decrease the unemployment rate of local people and the enterprises can also hire the workers at lower salaries wages as compared to the cities। Therefore replacing companies might help solve the hardship or problems of unemployment in remote areas। ਸੋ ਇਸ ਤਰੀਕੇ ਨਾਲ ਕਹਿੰਦੇ ਰਿਮੋਟ ਏਰੀਆਜ਼ ਦੇ ਵਿੱਚ ਜਿਹੜੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਨਾ ਉਹ ਖਤਮ ਹੋ ਜੂ। ਜਾਂ ਸਿੰਪਲੀ ਇਹਨੂੰ ਇਹਦੀ ਇਲੈਬੋਰੇਸ਼ਨ ਇਹ ਵੀ ਕਰ ਸਕਦੇ ਸੀ ਵੀ ਜਿਹੜੇ ਲੋਕਾਂ ਕੋਲ ਜੌਬ ਨਹੀਂ ਹੁੰਦੀ ਘੱਟ ਕੁਆਲੀਫਿਕੇਸ਼ਨ ਦੇ ਕਾਰਨ ਉਹਨਾਂ ਨੂੰ ਇੱਕ ਤਾਂ ਚਾਂਸ ਮਿਲੂਗਾ ਕਿ ਉਹਨਾਂ ਨੂੰ ਜੌਬ ਮਿਲ ਜੂਗੀ। ਦੂਸਰਾ ਕਹਿੰਦੇ ਉਹ ਅਰਨ ਕਰਨ ਲੱਗ ਜਾਣਗੇ। ਜੇ ਉਹ ਅਰਨ ਕਰਨ ਲੱਗ ਜਾਣਗੇ ਤਾਂ ਉਹ ਆਪਣੀ ਫੈਮਿਲੀ ਦੀਆਂ ਜਿਹੜੀਆਂ ਨੀਡਸ ਨੇ ਉਹਨਾਂ ਨੂੰ ਪੂਰਾ ਕਰ ਸਕਣਗੇ। ਉਹਨਾਂ ਦੇ ਫੈਮਿਲੀ ਕਨਫਲਿਕਟਸ ਕ੍ਰੀਏਟ ਨਹੀਂ ਹੋਣਗੇ। ਸੋ ਤਾਂ ਵੀ ਕਹਿੰਦੇ ਇਹ ਕੀ ਹੈ ਉਹਨਾਂ ਦੀ ਜਿਹੜੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਨੂੰ ਖਤਮ ਕਰ ਦੇ। ਹੁਣ ਇਹ ਸੀਗਾ ਡਿਸਪਾਈਟ ਕਿਉਂ ਲਾਇਆ ਕਿਉਂਕਿ ਆਪਾਂ ਨੁਕਸਾਨ ਤੋਂ ਬਾਅਦ ਫਾਇਦੇ ਦੱਸ ਰਹੇ ਸੀ ਤਾਂ ਡਿਸਪਾਈਟ ਲੱਗਿਆ। ਹੁਣ ਆਪਾਂ ਨੁਕਸਾਨ ਤੋਂ ਬਾਅਦ ਫਾਇਦੇ ਦੱਸਦਾ ਹੁਣ ਇਹ ਫਾਇਦੇ ਨੂੰ ਹੀ ਅੱਗੇ ਮੈਂਸ਼ਨ ਕਰਨਾ ਹੈ। ਜਾਂ ਤਾਂ ਆਪਾਂ ਇੱਥੇ ਲਿਖਾਂਗੇ furthermore ਜਾਂ ਆਪਾਂ ਲਿਖਾਂਗੇ another advantage of this is living standards। ਹੁਣ another advantage ਕੀ ਹੈ ਕਹਿੰਦੇ another advantage of this is living standards will be improved। ਇਹਦੇ ਨਾਲ ਕਹਿੰਦੇ ਕੀ ਹੋਣਗੇ living standards ਨੇ ਜਿਹੜੇ ਉਹ improved ਹੋ ਜਾਣਗੇ। to elucidate it ਹੁਣ ਇਹ ਵੀ explain ਕਰਨ ਦੇ ਲਈ connector ਲੱਗਿਆ having a commercial setup in backward areas will help to develop the conditions of that particular area। ਕਹਿੰਦੇ ਇਹਦੇ ਨਾਲ ਕੀ ਹੋਊਗਾ commercial setup ਕੀਤਾ ਜਾਊਗਾ then ਇਹਦੇ ਨਾਲ ਡਿਵੈਲਪ ਹੋਣੀਆਂ ਉਸ ਕੰਡੀਸ਼ਨ ਲਾਈਕ ਉਸ ਪਾਰਟਿਕੂਲਰ ਏਰੀਆ ਦੇ ਵਿੱਚ ਕਹਿੰਦੇ ਡਿਵੈਲਪਮੈਂਟ ਹੋ ਜੂਗੀ। as these businesses require a fully established area with wider roads ਕਿਉਂਕਿ ਇਹਨਾਂ ਬਿਜ਼ਨਸ ਦੇ ਲਈ ਕਹਿੰਦੇ ਸਾਰਾ ਕੁਝ ਵਧੀਆ ਸੈਟਅਪ ਚਾਹੀਦਾ ਹੁੰਦਾ ਵਾਈਡਰ ਰੋਡਸ ਚਾਹੀਦੇ ਹੁੰਦੇ ਇੰਟਰਨੈਟ ਕਨੈਕਸ਼ਨਸ ਹੋਣੇ ਚਾਹੀਦੇ ਆ। ਹੁਣ ਜਿਹੜੇ ਵੇਲੇ ਚ ਪਹਿਲਾਂ ਕੋਈ ਕਨੈਕਸ਼ਨ ਹੀ ਨਹੀਂ ਤਾਂ ਜੇ ਬਿਜ਼ਨਸ ਸੈਟਅਪ ਹੁੰਦਾ ਤਾਂ ਉਹਨਾਂ ਨੂੰ ਇਹ ਸਾਰੀਆਂ ਫੈਸਿਲਿਟੀਜ਼ ਮਿਲਣਗੀਆਂ ਕਮਿਊਨੀਕੇਸ਼ਨ ਫੈਸਿਲਿਟੀਜ਼ ਮਿਲਣਗੀਆਂ। that's why ਇੱਥੇ ਗਲਤੀ ਨਾਲ ਲਿਖਿਆ ਹੋਇਆ ਬੱਚੇ ਕਦੇ ਵੀ ਏਦਾਂ ਸ਼ਾਰਟ ਫਾਰਮ ਨਹੀਂ ਪਾਉਣੀ that is why ਹੀ ਲਿਖਣਾ that is why full form ਲਿਖਣੀ ਹੈ। ਸੋ ਕਹਿੰਦੇ that is why ਠੀਕ ਹੈ automatically the living standards of local residents might be changed। automatically ਕਹਿੰਦੇ ਕੀ ਹੋਊਗਾ ਜਿਹੜਾ ਇਹਨਾਂ ਦਾ ਸਟੈਂਡਰਡ ਹੋਊਗਾ ਉਹ ਚੇਂਜ ਹੋ ਜਾਊਗਾ because at least one member from each home gets the chance to earn ਕਿਉਂਕਿ ਹਰੇਕ ਘਰ ਦੇ ਵਿੱਚ ਇੱਕ ਮੈਂਬਰ ਨੂੰ ਚਾਂਸ ਮਿਲ ਜਾਊਗਾ ਅਰਨ ਕਰਨ ਦਾ which eventually ਮਿਲ ਕੇ automatically ਕਹਿੰਦੇ be helpful to change their quality of life। ਸੋ ਉਹਦੇ ਨਾਲ ਉਹਨਾਂ ਦਾ ਜਿਹੜਾ ਸਟੈਂਡਰਡ ਆਫ ਲਿਵਿੰਗ ਹੈ ਕਹਿੰਦੇ ਉਹ ਕੀ ਹੋ ਜਾਊਗਾ ਇੰਪਰੂਵ ਹੋ ਜਾਊਗਾ। ਇੱਕ ਐਗਜ਼ਾਮਪਲ ਦੇ ਦਿੱਤੀ ਕਹਿੰਦੇ for example since big enterprises of Microsoft and many others are relocated to remote areas ਜਿਵੇਂ ਹੁਣ remote areas ਚ relocate ਹੋ ਰਹੇ ਨੇ nearly 80% of people have access to modern technical gadgets in their daily life which make their life more easier than the previous years। As a result, encouraging farms to regional areas is quite fruitful for the villagers।
ਸੋ ਬੈਨੀਫੀਸ਼ੀਅਲ ਲਿਖ ਸਕਦੇ ਆ, ਕਹਿੰਦੇ ਕਾਫੀ ਜ਼ਿਆਦਾ ਇਹ ਕੀ ਹੋਊਗਾ, ਫਰੂਟਫੁਲ ਹੋਊਗਾ ਉਹਨਾਂ ਵਿਲੇਜਰਸ ਦੇ ਲਈ। ਤਾਂ ਇਹ ਦੂਸਰਾ ਪੁਆਇੰਟ ਇਲੈਬੋਰੇਟ ਕਰਤਾ, ਦੱਸਿਆ ਫਾਇਦਾ ਹੀ ਆ, ਬਟ ਉਹਨੂੰ ਇਲੈਬੋਰੇਟ ਦੇਖੋ ਕਿਵੇਂ ਕੀਤਾ, ਕਨੈਕਟਰਸ ਕਿਹੜੇ ਕਿਹੜੇ ਲਗਾਇਆ ਪਹਿਲਾਂ ਹੀ ਆਪਾਂ ਨੇ। ਅਨਦਰ ਐਡਵਾਂਟੇਜ ਆਫ ਦਿਸ, ਜੇ ਤੁਸੀਂ ਆਹੀ ਚੀਜ਼ਾਂ ਲਰਨ ਕਰ ਲੈਂਦੇ ਹੋ ਨਾ, ਪੁਆਇੰਟ ਤਾਂ ਤੁਹਾਨੂੰ ਮਿਲ ਹੀ ਜਾਊਗਾ, ਇਲੈਬੋਰੇਸ਼ਨ ਕਰਨ ਦਾ ਤਰੀਕਾ ਵੀ ਪਤਾ ਲੱਗੂਗਾ, ਕਿਉਂਕਿ ਆਪਾਂ ਨੇ ਕੀ ਕਿਹਾ ਪਹਿਲਾਂ ਅਨਦਰ ਐਡਵਾਂਟੇਜ ਦੱਸਦੀ, ਫਿਰ ਉਹਨੂੰ ਟੂ ਇਲੈਸਟ੍ਰੇਟ ਕਰਤਾ, ਦੈਨ ਉਸ ਤੋਂ ਬਾਅਦ ਆਪਾਂ ਨੇ ਐਜ਼ ਦੇ ਨਾਲ ਰਿਜ਼ਲਟ ਦਿੱਤਾ, ਫਿਰ ਦੈਟ ਇਜ਼ ਵਾਈ ਦੇ ਨਾਲ ਉਹਨੂੰ ਅੱਗੇ ਐਕਸਪਲੇਨ ਕਰਤਾ, ਫਿਰ ਫੋਰ ਐਗਜ਼ਾਮਪਲ ਵਰਡ ਯੂਜ਼ ਕੀਤਾ, ਦੈਨ ਫਿਰ ਲਾਸਟ ਤੇ ਕਨਸੀਕੁਐਂਟਲੀ ਯੂਜ਼ ਕਰ ਸਕਦੇ ਹੋ, ਐਜ਼ ਅ ਰਿਜ਼ਲਟ ਯੂਜ਼ ਕਰ ਸਕਦੇ ਹੋ, ਹੈਂਸ ਦੇਅਰਫੋਰ, ਦੈਨ ਅਗੇਨ ਇਹਦਾ ਆਪਾਂ ਨੇ ਰਿਜ਼ਲਟ ਦੇ। ਫਿਰ ਹੁਣ ਆਪਣਾ ਕਨਕਲੂਜਨ ਵੀ ਉਹੀ ਬਣੂਗਾ ਜਦੋਂ ਮੈਂ ਉੱਪਰ ਕਹਿ ਚੁੱਕੀ ਹਾਂ ਕਿ ਇਹਦੇ ਫਾਇਦੇ ਜ਼ਿਆਦਾ ਨੇ। ਹੁਣ ਈਵਨ ਦੋ ਦੇ ਨਾਲ ਆਪਾਂ ਉਹ ਸੈਂਟੈਂਸ ਲਿਖਣਾ ਹੁੰਦਾ ਜਿਸ ਸਾਈਡ ਆਪਾਂ ਨਹੀਂ ਹੈਗੇ, ਮਤਲਬ ਕਿ ਮੈਂ ਕਹਿ ਦੂੰਗੀ ਕਿ ਹਾਂ ਈਵਨ ਦੋ ਰਿਪਲੇਸਿੰਗ ਕੰਪਨੀਜ਼ ਹਾਰਮਸ ਦਾ এনवायरमेंट, ਭਾਵੇਂ ਕਿ ਜੇ ਕਹਿੰਦੇ ਇਹਨਾਂ ਨੂੰ ਰਿਪਲੇਸ ਕੀਤਾ ਜਾਂਦਾ ਕੰਪਨੀਜ਼ ਨੂੰ ਤਾਂ ਇਹਦੇ ਬਹੁਤ ਜ਼ਿਆਦਾ ਕੀ ਹੋਣਗੇ, ਹਾਰਮ ਹੋਣਗੇ, ਠੀਕ ਹੈ, ਰੂਰਲ ਏਰੀਆਜ਼ ਨੂੰ। ਫਿਰ ਕਾਮਾ ਇੱਥੇ ਕਿਹਨੂੰ ਸ਼ੋ ਕਰ ਰਿਹਾ, ਬਟ ਨੂੰ, ਕਿਉਂਕਿ BUT ਬਟ ਆਪਾਂ ਰਾਈਟਿੰਗ ਟਾਸਕ 2 ਦੇ ਵਿੱਚ ਕਿਤੇ ਵੀ ਸ਼ੋ ਨਹੀਂ ਕਰਨਾ ਹੁੰਦਾ। ਕਹਿੰਦੇ ਪਰ ਇਹਦੇ ਜਿਹੜੇ ਫਾਇਦੇ ਨੇ ਨਾ, ਜੌਬ ਓਪਰਚੁਨਿਟੀਜ਼ ਹੋ ਗਿਆ ਜਾਂ ਕੁਆਲਿਟੀ ਆਫ ਲਾਈਫ ਹੋ ਗਈ, ਜਿਹੜੀ ਮਤਲਬ ਕਿ ਜਿਹੜੇ ਆਪਾਂ ਅੱਗੇ ਪੁਆਇੰਟ ਡਿਸਕਸ ਕੀਤੇ ਆ ਉਹਨਾਂ ਦੇ ਹੈਡਿੰਗ ਕੱਢ ਲੈਣੇ। ਪਹਿਲਾ ਹੈਡਿੰਗ ਆਪਾਂ ਇਹੀ ਕੱਢਿਆ ਸੀ ਨਾ ਵੀ ਨੈਚੁਰਲ ਰਿਸੋਰਸਿਸ ਖਤਮ ਹੋ ਜਾਣਗੇ, ਭਾਵੇਂ ਕਿ ਕਹਿੰਦੇ replacing companies harms the environment of rural areas. Its advantages of providing job opportunities and improving the quality of life या quality of people cannot be neglected. Improving the quality of people या ਆਪਾਂ ਕੁਆਲਿਟੀ ਦੀ ਜਗ੍ਹਾ ਇੱਥੇ ਲਾਈਫ ਆਫ ਪੀਪਲ ਕਹਿ ਸਕਦੇ ਹਾਂ। ਕਹਿੰਦੇ ਜਿਹੜੀ ਉਹਨਾਂ ਦੀ ਲਾਈਫ ਇੰਪਰੂਵ ਹੋਊਗੀ ਨਾ, ਉਹਨੂੰ ਆਪਾਂ ਨਿਗਲੈਕਟ ਨਹੀਂ ਕਰ ਸਕਦੇ, ਭਾਵੇਂ ਕਿ ਇਹਦਾ ਇੱਕ ਨੁਕਸਾਨ ਹੈ। ਆਲਦੋ ਦੇ ਨਾਲ ਆਪਾਂ ਉਹੀ ਸੈਂਟੈਂਸ ਬਣਾਉਂਦੇ ਹੁੰਦੇ ਨਾ ਵੀ ਭਾਵੇਂ ਕਿ ਇਹਦੇ ਆਹ ਚੀਜ਼ ਹੈਗੀ ਆ ਨੈਗੇਟਿਵਿਟੀ, ਪਰ ਇਹਨੂੰ ਸੋਲਵ ਕਿਵੇਂ ਕੀਤਾ ਜਾ ਸਕਦਾ ਉਹਨੂੰ ਆਪਾਂ ਦੱਸਦੇ। ਮੈਮ ਜਿਹੜਾ BP2 ਸੀ ਉਹਦੇ ਚ ਟੂ ਐਲੂਸੀਡੇਟ ਤੋਂ ਬਾਅਦ ਆਪਾਂ ਦੈਟਸ ਇਜ਼ ਵਾਈ ਨਹੀਂ ਲਗਾਇਆ ਹੈਗਾ, ਇਹ ਅਲੱਗ ਤੋਂ ਹਾਂਜੀ ਨਿਊ ਪੁਆਇੰਟ ਐਡ ਕਰਿਆ ਜਾਂ ਉਹੀ ਪੁਆਇੰਟ ਨੂੰ ਫਿਰ ਅੱਗੇ ਆਪਾਂ ਉਹ ਵਜੇ ਦਿੱਤਾ ਉਹਦਾ ਨਵਾਂ ਰਿਜ਼ਲਟ ਨਹੀਂ ਦਿੱਤਾ? ਕੀਤਾ, ਨਵਾਂ ਨਹੀਂ ਕੀਤਾ, ਉਹਨੂੰ ਹੀ ਕੀਤਾ ਆਪਾਂ ਨੇ ਕਿਹਾ ਹੁਣ ਜੇ ਦੇਖੋ ਮੈਂ ਇਹਨੂੰ ਪੰਜਾਬੀ ਚ ਐਕਸਪਲੇਨ ਕਰਦੀ ਹਾਂ। ਫॉर ਐਗਜ਼ਾਮਪਲ ਕਿਸੇ ਪਛੜੇ ਹੋਏ ਇਲਾਕੇ ਦੇ ਵਿੱਚ ਕੋਈ ਕੰਪਨੀ ਆ ਗਈ ਹਨਾ, ਮਾਈਕਰੋਸਾਫਟ ਦੀ ਹੀ ਕੰਪਨੀ ਆ ਗਈ। ਹੁਣ ਉਹ ਕੰਪਨੀ ਐ ਤਾਂ ਹੈ ਨਹੀਂ ਵੀ ਉਹਨਾਂ ਨੂੰ ਇੰਟਰਨੈਟ ਦੀ ਜ਼ਰੂਰਤ ਨਹੀਂ ਹੋਊਗੀ ਜਾਂ ਫਿਰ ਉੱਥੇ ਕਮਿਊਨੀਕੇਸ਼ਨ ਦੀ ਜ਼ਰੂਰਤ ਨਹੀਂ ਹੋਊਗੀ ਜਾਂ ਉਹਨਾਂ ਨੂੰ ਰੋਡ ਦੀ ਜ਼ਰੂਰਤ ਨਹੀਂ ਹੋਊ। ਹੁਣ ਜੇ ਕੋਈ ਵੱਡੀ ਕੰਪਨੀ ਖੁੱਲੀ ਆ ਤਾਂ ਰੋਡ ਵੀ ਵਧੀਆ ਬਣਨਗੇ, ਇੰਟਰਨੈਟ ਦੀਆਂ ਸਹੂਲਤਾਂ ਵੀ ਦਿੱਤੀਆਂ ਜਾਣਗੀਆਂ। ਇਹਦੇ ਨਾਲ ਕਹਿੰਦੇ ਆਟੋਮੈਟਿਕਲੀ ਜਿਹੜੀ ਵਿਲੇਜਰਸ ਦੀ ਲਾਈਫ ਹੈ ਨਾ ਉਹ ਇੰਪਰੂਵ ਹੋ ਜਾਊਗੀ। ਕਿਉਂ? ਇੱਕ ਤਾਂ ਰੋਡਸ ਵਧੀਆ ਬਣ ਜਾਣਗੇ, ਇੰਟਰਨੈਟ ਦੀ ਫੈਸਿਲਿਟੀ ਆ ਜਾਊਗੀ। ਸੋ ਇਹ ਦੱਸਿਆ ਵੀ ਆਟੋਮੈਟਿਕਲੀ ਉਹਨਾਂ ਦੀ ਲਾਈਫ ਦੇ ਉੱਤੇ ਕਿਵੇਂ ਇਫੈਕਟ ਪਊਗਾ। ਉਹੀ ਪੁਆਇੰਟ ਹੈ, ਨਵਾਂ ਪੁਆਇੰਟ ਨਹੀਂ ਹੈਗਾ, ਸੇਮ ਉਹੀ ਪੁਆਇੰਟ ਨੂੰ ਅੱਗੇ ਇਲੈਬੋਰੇਟ ਕੀਤਾ। ਅੱਧਾ ਪੁਆਇੰਟ ਲਿਖਣ ਦੀ ਬਜਾਏ, ਛੱਡਣ ਦੀ ਬਜਾਏ ਉਹਨੂੰ ਹੀ ਇਲੈਬੋਰੇਟ ਕਰਦੇ ਕਰੋ, ਉਹ ਜ਼ਿਆਦਾ ਵਧੀਆ ਹੁੰਦਾ। ਓਕੇ ਕਲੀਅਰ ਮੈਮ। ਹੈ ਬੱਚੇ? ਠੀਕ ਹੈ। ਸੋ ਹੁਣ ਬਾਕੀ ਸਟੂਡੈਂਟਸ ਦਾ ਹਲੇ ਟਾਈਮ ਪਿਆ, ਤੁਸੀਂ ਉਹਨਾਂ ਨੂੰ ਇਹੀ ਐਸੇ ਨੂੰ ਦੁਬਾਰਾ ਰੀਡ ਕਰ ਲਓ, ਇਹਦਾ ਸਕਰੀਨਸ਼ਾਟ ਲੈ ਲਓ, ਪੈਟਰਨ ਦੇਖ ਲਓ ਵੀ ਕਿੱਦਾਂ ਲਿਖਣਾ ਹੈ। ਜਿਹੜੇ ਬੱਚੇ ਇਹਦਾ ਸਕਰੀਨਸ਼ਾਟ ਲੈਣਾ ਚਾਹੁੰਦੇ ਆ ਸਕਰੀਨਸ਼ਾਟ ਲੈ ਲਓ, ਜਾਂ ਤੁਸੀਂ ਟਰਾਈ ਕਰ ਲਓ ਇੰਟਰੋ ਲਿਖ ਕੇ ਭੇਜ ਦੋ ਕੱਲੀ ਆਪਣੇ ਤਰੀਕੇ ਨਾਲ। ਠੀਕ ਹੈ। ਸੋ ਟਾਈਮ 55 ਤੱਕ ਹੈ, 40 ਹੋ ਗਏ ਨੇ, 15 ਮਿੰਟਸ ਤੁਹਾਡੇ ਕੋਲ ਪਏ ਨੇ। ਸੋ ਜਿਹੜੇ ਚਾਹੁੰਦੇ ਆ ਕਿ ਅਸੀਂ ਸਿਰਫ ਇੰਟਰੋ ਲਿਖ ਕੇ ਭੇਜ ਦਈਏ, ਸੇਮ ਆਹੀ ਨੰਬਰ ਤੇ ਸੈਂਡ ਕਰਨੀ ਹੈ। ਉੱਪਰ ਪੇਜ ਤੇ ਆਪਣਾ ਨੇਮ ਜ਼ਰੂਰ ਲਿਖਣਾ ਸਟੂਡੈਂਟਸ ਨੇ। ਸਕਰੋਲ ਡਾਊਨ ਕਰਿਓ। ਹਾਂਜੀ।
मैम शिफ्ट कंक्लूजन शो करियो। ਮੈਮ ਮੇਰਾ ਨੈਟਵਰਕ ਇਸ਼ੂ ਸੀਗਾ ਤੇ ਮੇਰੀ ਕਲਾਸ ਜੁਆਇਨ ਨਹੀਂ ਅੱਛੀ ਤਰੀਕੇ ਨਾਲ ਹੋ ਰਹੀ। ਮੈਮ ਜੇ ਮੈਂ ਸੈਲਫ ਲਿਖ ਕੇ ਭੇਜਣਾ ਮੈਂ ਭੇਜ ਸਕਦੀ ਹਾਂ ਹਾਂਜੀ ਹਾਂਜੀ ਭੇਜ ਸਕਦੇ ਹੋ। ਬਾਅਦ ਵਿੱਚ? ਹਾਂਜੀ ਬਸ ਹੁਣ ਤਾਂ ਓਕੇ ਜਸਟ ਤੁਹਾਡੇ ਕੋਲ 10 ਮਿੰਟ ਹੀ ਰਹਿ ਗਏ ਬੱਚੇ ਟਾਈਮਿੰਗ ਦੇ, ਠੀਕ ਹੈ। ਸੋ ਜਿਹੜੇ ਸਟੂਡੈਂਟਸ ਨੇ ਹੁਣ ਇਸ ਐਸੇ ਨੂੰ ਸਮਝ ਲਿਆ ਉਹਨਾਂ ਨੇ ਕੀ ਕਰਨਾ, ਆਪਣੀ ਨੋਟਬੁੱਕ ਦੇ ਪੇਜ ਦੇ ਉੱਤੇ ਇਹਨੂੰ ਇੱਕ ਵਾਰੀ ਤਾਂ ਦੇਖ ਕੇ ਜ਼ਰੂਰ ਲਿਖਿਆ ਕਰੋ, ਕਿਉਂਕਿ ਸੈਂਪਲ ਆਪਾਂ ਡੇਲੀ ਹੀ ਸ਼ੋਅ ਕਰਦੇ ਆ। ਕਿਸੇ ਦਿਨ ਤੁਹਾਨੂੰ ਪੋਸਟ ਡਿਸਕਸ਼ਨ ਹੁੰਦੀ ਆ, ਆਫਟਰ ਤੁਹਾਨੂੰ ਟਾਈਮ ਦੇਣ ਤੋਂ ਬਾਅਦ ਸ਼ੋਅ ਕੀਤਾ ਜਾਂਦਾ ਹੁੰਦਾ। ਕਿਸੇ ਦਿਨ ਕੀ ਹੁੰਦਾ ਕਿ ਤੁਹਾਨੂੰ ਪਹਿਲਾਂ ਡਿਸਕਸ਼ਨ, ਮੰਡੇ ਨੂੰ ਡੇਲੀ ਪਹਿਲਾਂ ਡਿਸਕਸ਼ਨ ਮਿਲਦੀ ਆ, ਟਿਊਜ਼ਡੇ ਨੂੰ ਪੁਆਇੰਟਸ ਐਕਸਪਲੇਨ ਕੀਤੇ ਜਾਂਦੇ ਆ, ਫਿਰ ਦੈਨ 1-2 ਦਿਨ ਰੱਖੇ ਹੋਏ ਆ ਕਿ ਬਿਲਕੁਲ ਤੁਸੀਂ ਖੁਦ ਆਪ ਹੀ ਲਿਖਣਾ ਹੁੰਦਾ। ਦੈਨ ਤੁਸੀਂ ਟਰਾਈ ਕਰਿਆ ਕਰੋ ਵੀ ਆਪਣੇ ਜਿਹੜੇ ਨੋਟਸ ਬਣਾਉਣੇ ਆ ਨਾ ਰਾਈਟਿੰਗ ਦੇ, ਕਿਉਂਕਿ ਫੋਨ ਚੋਂ ਕਦੇ ਨਹੀਂ ਪੜਿਆ ਜਾਊਗਾ, ਤੁਸੀਂ ਸਿਰਫ 20 ਮਿੰਟ ਕੱਢਣੇ ਆ। ਸਟੇਟਮੈਂਟ ਨੂੰ ਲਿਖੋ, ਸਟੇਟਮੈਂਟ ਲਿਖ ਕੇ, ਕਿਉਂਕਿ ਡੇਲੀ ਇੱਕ ਟਾਈਪ ਚੱਲਦੀ ਆ, ਜਿਵੇਂ ਹੁਣ ਮੰਡੇ ਟੂ ਲੈ ਕੇ ਫਰਾਈਡੇ ਤੱਕ ਸੇਮ ਟਾਈਪ ਚੱਲਦੀ ਹੁੰਦੀ ਆ ਆਪਣੀ, ਸੇਮ ਟਾਈਪ ਆਫ ਐਸੇ ਤਾਂ ਹੀ ਕਰਾਇਆ ਜਾਂਦਾ ਹੈ ਕਿ ਤੁਹਾਨੂੰ ਸਾਰੀਆਂ ਟਾਈਪਸ ਕਲੀਅਰ ਹੋ ਜਾਣ ਤੇ ਉਹ ਤੁਸੀਂ ਨੋਟਸ ਬਣਾ ਲਓ ਤੇ ਏਦਾਂ ਸਾਰੇ ਆਨਸਰਸ ਨੂੰ ਲਿਖ ਲਓ। ਫਿਰ ਉਹ ਕੰਮ ਕਦੋਂ ਆਉਣਗੇ, ਜਦੋਂ ਤੁਸੀਂ ਐਗਜ਼ਾਮ ਦੇਣਾ ਹੋਊਗਾ, ਜਸਟ ਗੋ ਥਰੂ ਕਰਕੇ ਚੱਲ ਜਾਓ। ਇਹਨਾਂ ਦੇ ਵਿੱਚੋਂ ਕਿਤੋਂ ਬਾਹਰ ਨਹੀਂ ਆਓ, ਇਹੀ ਰੈਲੇਵੈਂਟ ਹੁੰਦੇ ਆ ਪੁਆਇੰਟਸ, ਇਹੀ ਪੁਆਇੰਟਸ ਅੱਗੇ ਅੱਗੇ ਚੇਂਜ ਹੋ ਕੇ ਲਿਖੀ ਜਾਂਦੇ ਆ। ਥੀਸਿਸ ਲਾਈਨ ਤੇ ਫੋਕਸ ਕਰੋ ਵੀ ਅਸੀਂ ਕਿਵੇਂ ਲਿਖਣਾ। ਸੋ ਹੁਣ ਜਿਹੜੇ ਸਟੂਡੈਂਟਸ ਲਿਖਣਾ ਚਾਹੁੰਦੇ ਆ, ਤੁਹਾਡੇ ਕੋਲ ਜਸਟ 10 ਮਿੰਟਸ ਰਹਿ ਚੁੱਕੇ ਨੇ, 10 ਮਿੰਟਸ ਦੀ ਟਾਈਮਿੰਗ ਬਾਕੀ ਆ ਬਾਕੀ ਸਟੂਡੈਂਟਸ ਦੀ। ਸੋ ਤੁਸੀਂ ਇੰਟਰੋ ਲਿਖ ਕੇ ਭੇਜ ਦਿਓ, ਠੀਕ ਹੈ। ਉੱਪਰ ਆਪਣਾ ਨੇਮ ਜ਼ਰੂਰ ਮੈਂਸ਼ਨ ਕਰ ਦਿਓ ਵੀ ਆਹ ਮੇਰਾ ਨੇਮ ਆ, ਸਾਰੇ ਸਟੂਡੈਂਟਸ ਨੇ ਨੇਮ ਜ਼ਰੂਰ ਮੈਂਸ਼ਨ ਕਰਨਾ। ਸੋ ਨੇਮ ਮੈਂਸ਼ਨ ਕਰਕੇ 10 ਮਿੰਟ ਨੇ, ਸੋ 10 ਮਿੰਟ ਤੱਕ ਤੁਸੀਂ ਇੰਟਰੋ ਲਿਖ ਕੇ ਭੇਜਣੀ ਹੈ ਭੇਜ ਸਕਦੇ ਹੋ, ਅਦਰਵਾਈਜ਼ ਜਸਟ ਸਮਝਣਾ ਹੈ ਇਹਨੂੰ, ਫੇਰ ਲਿਖ ਕੇ ਭੇਜਣਾ ਫੇਰ ਲਿਖ ਦਿਓ, ਕਿਉਂਕਿ ਕੱਲ ਨੂੰ ਮੈਂ ਅਗੇਨ ਦੱਸ ਰਹੀ ਹਾਂ ਮੌਕ ਟੈਸਟ ਆ, ਕੱਲ ਨੂੰ ਕੋਈ ਡਿਸਕਸ਼ਨ ਨਹੀਂ ਮਿਲਣੀ, ਕੱਲ ਨੂੰ ਸਿਰਫ ਤੁਹਾਨੂੰ ਸਟੇਟਮੈਂਟ ਸ਼ੋ ਕੀਤੀਆਂ ਜਾਂਦੀਆਂ ਹੁੰਦੀਆਂ। ਹੁਣ ਡਾਊਟ ਆ ਤਾਂ ਤੁਸੀਂ ਪੁੱਛ ਸਕਦੇ ਹੋ। मैम ਹਾਂਜੀ ਦੱਸੋ ਬੱਚੇ। ਮੈਮ ਕਹਿੰਦੇ ਨਾ ਕਿ ਐਵੇਂ ਜਿਵੇਂ ਫੋਰਨ ਕੰਟਰੀ ਦੇ ਵਿੱਚ ਜਿਹੜਾ ਟੈਸਟ ਆਉਂਦਾ ਏ ਜਨਰਲ ਵਾਲਿਆਂ ਦਾ, ਉਹ ਪਹਿਲਾਂ ਇੰਡੀਆ ਦੇ ਵਿੱਚ ਜਿਹੜਾ ਟੈਸਟ ਹੋਇਆ ਹੁੰਦਾ ਉਹਦੇ ਨਾਲ ਦਾ ਸੇਮ ਹੁੰਦਾ, ਇਵੇਂ ਹੁੰਦਾ? ਬੱਚੇ ਸੇਮ ਕਈ ਵਾਰ ਆ ਜਾਂਦੀ ਆ ਸਟੇਟਮੈਂਟ, ਹੋਇਆ ਪਹਿਲਾਂ ਵੀ, ਬਟ ਹਰੇਕ ਵਾਰੀ ਨਹੀਂ ਹੁੰਦਾ, ਹਰੇਕ ਵਾਰੀ ਨਹੀਂ ਹੁੰਦਾ, ਬਟ ਸੇਮ ਆ ਜਾਂਦੀ ਆ। ਓਕੇ ਓਕੇ ਮੈਮ। ਸੋ ਅਵੇਅਰ ਰਿਹਾ ਕਰੋ ਵੀ ਪਹਿਲਾ ਟੌਪਿਕ ਹੋਇਆ ਜਿਹੜਾ ਕਿਹੜਾ ਟੌਪਿਕ ਆਇਆ, ਓਕੇ ਮੈਮ। ਠੀਕ ਹੈ। ਵੈਸੇ 5 ਦਿਨ ਐਸੇ ਚਲਾਉਣ ਦਾ ਮਤਲਬ ਸਾਡਾ ਇਹੀ ਹੁੰਦਾ ਕਿ ਤੁਹਾਡੀ ਹਰੇਕ ਟਾਈਪ ਕਵਰ ਹੋ ਜਾਵੇ। ਸੋ ਉਹ ਹਰੇਕ ਟਾਈਪ ਜੇ ਕਵਰ ਕੀਤੀ ਆ ਤੁਸੀਂ ਤਾਂ ਤੁਹਾਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ, ਤੁਸੀਂ ਆਰਾਮ ਨਾਲ ਉਹ ਪੁਆਇੰਟਸ ਨੂੰ ਐਕਸਪਲੇਨ ਕਰਕੇ ਲਿਖ ਸਕਦੇ, ਠੀਕ ਹੈ। ਸੋ ਜਸਟ ਹੁਣ ਮੈਂ ਮਿਊਟ ਕਰ ਰਹੀ ਹਾਂ, ਅਗਰ ਕਿਸੇ ਨੂੰ ਡਾਊਟ ਹੋਇਆ ਤਾਂ ਪੁੱਛ ਲਿਓ, ਅਦਰਵਾਈਜ਼ ਤੁਸੀਂ ਇਸ ਦੀ, ਮੈਂ ਤਾਂ ਕਹਿੰਦੀ ਹਾਂ ਕਿ ਤੁਸੀਂ ਜਿਹੜਿਆਂ ਨੇ ਸਮਝਿਆ ਵੀ ਆ ਉਹ ਵੀ ਆਪਣੀ ਇੰਟਰੋ ਵਗੈਰਾ ਤਾਂ ਟਰਾਈ ਕਰੋ, ਤਾਂ ਕਿ ਲਿਖੋਗੇ ਤਾਂ ਹੀ ਹੈਬਿਟ ਬਣੂਗੀ, ਠੀਕ ਹੈ। ਸੋ ਮੈਮ ਜਸਟ ਜਿਹੜਾ 10 ਪੋਜ਼ਿਟਿਵ ਮਿੰਟਸ। ਡਿਵੈਲਪਮੈਂਟ ਵਾਲਾ ਨਹੀਂ ਸੀ, ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ ਵਾਲਾ ਤੁਸੀਂ ਕਰਵਾਇਆ ਸੀ, ਉਹਦੇ ਚ ਪਹਿਲਾਂ ਰੀਜ਼ਨ ਦੇ ਕੇ ਇੱਕ ਬੀਪੀ ਚ ਤੇ ਸੈਕੰਡ ਬੀਪੀ ਚ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ ਦੱਸਣੀ ਸੀ, ਬੱਚੇ ਜਾਂ ਦੋ ਇਹੀ ਮੈਂ, ਪੋਜ਼ਿਟਿਵ ਔਰ ਨੈਗੇਟਿਵ ਚ ਤਾਂ ਆਪਾਂ ਲਿਖਣਾ ਹੀ ਇੱਕ ਸਾਈਡ ਹੁੰਦਾ, ਓਕੇ ਮੈਮ। ਜਦੋਂ ਉਹ ਟਾਈਪ ਕਰਾਂਗੇ ਉਦੋਂ ਸਮਝਿਓ, ਉਹ ਇਹਦੇ ਮੈਮ ਉਹ ਨਾਲ ਤੁਸੀਂ ਥੋੜਾ ਕਰਵਾਈ ਸੀ, ਹਾਂਜੀ ਉਹ ਪੋਜ਼ਿਟਿਵ ਮੈਂ ਔਰ ਨੈਗੇਟਿਵ ਨੂੰ ਸਿਰਫ ਇੱਕੋ ਹੀ ਸਾਈਡ ਲਿਖਦੇ ਆ, ਜਾਂ ਸਾਰਾ ਐਸੇ ਪੋਜ਼ਿਟਿਵ ਜਾਂ ਫਿਰ ਨੈਗੇਟਿਵ। ਓਕੇ ਮੈਮ। ਤੇ ਮੈਮ ਜਿਹੜਾ ਪਹਿਲਾਂ ਰੀਜ਼ਨਸ ਵਾਲਾ ਹੁੰਦਾ ਉਹਦੇ 2 ਪੈਰਾਗ੍ਰਾਫ ਬਣਾਉਣੇ ਆ ਜਾਂ ਸਿਰਫ ਇੱਕ? ਰੀਜ਼ਨ, ਜੇ ਤੁਹਾਨੂੰ ਰੀਜ਼ਨ ਵੀ ਪੁੱਛਿਆ ਗਿਆ ਤਾਂ ਰੀਜ਼ਨ ਦਾ ਇੱਕ, ਤੇ ਬਸ ਸਿਰਫ ਇੱਕ ਪੋਜ਼ਿਟਿਵ ਦਾ ਜਾਂ ਨੈਗੇਟਿਵ ਓਕੇ ਦਾ। ਮੈਮ, ਓਕੇ ਮੈਮ। ਤੁਸੀਂ ਕਹਿੰਦੇ ਸੀ 25 ਤਰੀਕ ਨੂੰ ਜਾਣਾ, ਕਿੱਥੇ ਕਿ 26 ਨੂੰ? ਮੈਨੂੰ ਦੱਸ ਦਿਓ ਫਿਰ।
मैम मैं थोड़ी इंट्रो चैट बॉक्स च सेंड कीती है, प्लीज चेक करियो। ਹੁਣ ਤੁਸੀਂ ਦੇਖੋ ਉੱਥੇ ਕੀ ਲਿਖਤਾ authorities replace their organization to backward areas ਉਹ ਕਹਿ ਰਹੇ ਨੇ
ਔਰ ਕੁਐਸਚਨ ਕੀ ਕਰਿਆ ਸੀ, ਗਵਰਨਮੈਂਟ ਇਨਕਰੇਜ ਕਰ ਰਹੀ ਹੈ, ਪਰ ਇੱਥੇ ਤੁਸੀਂ ਪ੍ਰੈਜ਼ੈਂਟ ਚ ਦੇਤੀ ਸੇਮ ਚੀਜ਼। ਉਸ ਚੀਜ਼ ਨੂੰ ਉਹ ਓਕੇ ਪਲਾਨ ਮੈਮ। ਕਰ ਰਹੀਆਂ ਨੇ ਵੀ ਆਪਣੇ ਬਿਜ਼ਨਸ ਨੂੰ ਕਰਨੇ, ਤੇ ਤੁਸੀਂ ਲਿਖ ਰਹੇ ਅਥਾਰਟੀਜ਼ ਆਰ ਪਲੈਨਿੰਗ ਟੂ ਰੀਪਲੇਸ देयर ਆਰਗੇਨਾਈਜੇਸ਼ਨ। ਇੱਥੇ ਮੈਮ is are planning to replace their ਨਾਲੇ which organization। I will discuss in upcoming paragraphs, which I ਤੋਂ ਬਾਅਦ ਹਾਂ will ਆਊਗਾ, ਤੇ organizations ਕੀ ਕਰ ਰਹੀਆਂ ਨੇ, ਟਰਾਈ ਕਰ ਰਹੀਆਂ ਨੇਗੀਆਂ। authorities are trying to replace ਕਰ ਰਹੀਆਂ ਨੇ, ਉਹ ਉੱਥੇ ਗਵਰਨਮੈਂਟ ਇਨਕਰੇਜ ਕਰ ਰਹੀ ਆ। ਓਕੇ ਮੈਮ ਓਕੇ। ਮੈਮ ਮੈਮ ਉੱਪਰ ਕਰਨਾ ਥੋੜਾ ਜਿਹਾ। ਕੀ ਕਹਿ ਰਹੇ ਹੋ ਬੱਚੇ? ਮੈਮ ਪਹਿਲਾਂ ਟਾਸਕ 2 ਨੂੰ ਮਾੜਾ ਜਿਹਾ ਉੱਪਰ ਕਰਿਓ। ਥੈਂਕ ਯੂ ਮੈਮ। ਲਓ ਜੀ। ਹੈਲੋ ਮੈਮ, ਮੜੀ ਜੀ ਸਟੇਟਮੈਂਟ ਸ਼ੋ ਕਰਿਓ ਟਾਸਕ ਦੀ। ਮੈਮ ਮੈਮ ਸਕਰੋਲ ਕਰਿਓ। ਉੱਪਰ ਕਰਿਓ।
ਓਕੇ ਬੱਚੇ, ਹੋ ਗਿਆ ਸਾਰਿਆਂ ਦਾ? एवरीवन यस मैम। करिए स्पीकिंग ਦੀ ਕਲਾਸ ਸ਼ੁਰੂ। मैम कंक्लूजन दिखाओ माड़ा जा। कर दो मैम स्पीकिंग दी क्लास स्टार्ट। ਓਕੇ ਬੱਚੇ, ਦੈਨ ਸ਼ੁਰੂ ਕਰਦੇ ਹਾਂ ਹੁਣ ਸਪੀਕਿੰਗ ਦੀ ਕਲਾਸ। ਅੱਜ ਤੁਹਾਨੂੰ ਬਿਲਕੁਲ ਫਰੈਸ਼ ਕਿਊ ਕਾਰਡ ਕਰਾਵਾਂਗੇ। ਜਿਹੜਾ ਰੀਸੈਂਟਲੀ ਸਾਡੇ ਬੱਚੇ ਦਾ ਜਿਨ੍ਹਾਂ ਦਾ 16 ਨੂੰ ਐਗਜ਼ਾਮ ਆ, ਉਹਨਾਂ ਨੂੰ ਪੁੱਛਿਆ ਗਿਆ ਸੀ, ਉਹਨਾਂ ਦੀ ਸਪੀਕਿੰਗ ਸੀ ਜਦੋਂ। ਕਿਊ ਕਾਰਡ ਸੀਗਾ ਡਿਸਕ੍ਰਾਈਬ ਅ ਟਾਈਮ ਵੈਨ ਯੂ ਇਨਸਲਟਡ ਯੂਰ ਟੀਚਰ। ਠੀਕ ਹੈ ਜੀ, ਇੱਕ ਟਾਈਮ ਦੱਸਣਾ ਜਿਹਦੇ ਵਿੱਚ ਜਦੋਂ ਤੁਸੀਂ ਆਪਣੇ ਟੀਚਰ ਦੀ ਇਨਸਲਟ ਕੀਤੀ ਸੀਗੀ। ਹੁਣ ਉਹ ਕਿਹੜਾ ਟਾਈਮ ਹੋਊਗਾ, ਉਹਨੂੰ ਆਪਾਂ ਕਿਵੇਂ ਐਕਸਪਲੇਨ ਕਰਾਂਗੇ, ਉਹ ਆਪਾਂ ਅੱਜ ਦੇਖਾਂਗੇ। ਠੀਕ ਹੈ ਬੱਚੇ। मैम टीचर दी इंसल्ट कीती सी। ਹਾਂਜੀ, ਡਿਸਕ੍ਰਾਈਬ ਅ ਟਾਈਮ ਵੈਨ ਯੂ ਇਨਸਲਟਡ ਯੂਰ ਟੀਚਰ। ਕਿ ਇੱਕ ਟਾਈਮ ਦੱਸਣਾ ਜਦੋਂ ਤੁਸੀਂ ਆਪਣੇ ਟੀਚਰ ਦੀ ਇਨਸਲਟ ਕੀਤੀ ਸੀਗੀ। मैम क्यू कार्ड नहीं स्क्रीन ते शो कर दो। ਮੈਮ ਮੈਂ ਪਾਈ ਕੌਂਟਰਾਡਿਕਟ ਨਹੀਂ ਕਰ ਸਕਦੇ ਆਪਾਂ। ਨਹੀਂ ਬੱਚੇ, ਕਿਊ ਕਾਰਡ ਦੇ ਵਿੱਚ ਕਿਵੇਂ ਕੌਂਟਰਾਡਿਕਟ ਕਰੋਗੇ ਤੁਸੀਂ? मैम शो स्क्रीन ते शो कर दो मैम क्यू कार्ड। ਕਰਦੇ ਆ ਬੱਚੇ, ਸਕਰੀਨ ਤੇ ਵੀ ਸ਼ੇਅਰ ਕਰੂੰਗੀ। ਇਹਦੇ ਵਿੱਚ ਆਪਾਂ ਏਦਾਂ ਕਹਿ ਰਹੀ ਵੀ ਮੈਂ ਨਹੀਂ ਕੀਤੀ, ਵੀ ਮੇਰੇ ਵਨ ਆਫ ਫਰੈਂਡ ਨੇ ਕੀਤੀ ਜਾਂ ਮੇਰੇ ਕਲਾਸਮੇਟ ਨੇ ਕੀਤੀ। ਉਹਨਾਂ ਨੇ ਕਿਊ ਕਾਰਡ ਦੇ ਵਿੱਚ ਸਪੈਸ਼ਲੀ ਪੁੱਛਿਆ ਵੀ ਜਦੋਂ ਤੁਸੀਂ ਕੀਤੀ ਸੀ ਤਾਂ ਆਪਾਂ ਉਹਦੀ ਸੈਂਸ ਨਹੀਂ ਚੇਂਜ ਕਰ ਸਕਦੇ ਵੀ ਮੇਰੇ ਫਰੈਂਡ ਨੇ ਕਰੀ ਸੀ। ਤੁਸੀਂ ਪੂਰਾ ਆਪਣਾ ਐਕਸਪੀਰੀਅੰਸ ਦੱਸੋਗੇ। ਕਹਾਣੀ ਪੂਰੀ ਬਣਾਉਣੀ ਪਊ, ਬਟ ਉਸ ਚੀਜ਼ ਨੂੰ ਤੁਹਾਨੂੰ ਹੈਂਡਲ ਕਰਨਾ ਆਉਣਾ ਚਾਹੀਦਾ ਹੈ। ਤਾਂ ਪਹਿਲਾਂ ਉਹਦੇ ਕਿਊ ਦੇਖਦੇ ਆ। ਪਹਿਲਾ ਕਿਊ ਸੀ ਵੈਨ ਇਟ ਹੈਪਨਡ, ਵੀ ਇਹ ਚੀਜ਼ ਕਦੋਂ ਹੋਈ ਸੀ। ਸੈਕਿੰਡ ਹੈਗਾ ਵੇਅਰ ਇਟ ਹੈਪਨਡ, ਮਤਲਬ ਇਹ ਕਿੱਥੇ ਹੋਈ ਸੀ। ਥਰਡ ਹਾਊ ਇਟ ਹੈਪਨਡ, ਹਾਊ ਹੁੰਦਾ ਵੀ ਕਿਵੇਂ ਹੋਈ ਸੀ। ਫੋਰਥ ਹਾਊ ਯੂ ਸੋਲਵਡ ਇਟ, ਤੁਸੀਂ ਇਹ ਚੀਜ਼ ਨੂੰ ਸੋਲਵ ਕਿਵੇਂ ਕੀਤਾ। ਐਂਡ ਲਾਸਟ ਹੈਗਾ ਹਾਊ ਯੂ ਫੀਲ ਅਬਾਊਟ ਦਾ ਸਿਚੁਏਸ਼ਨ, ਤੁਸੀਂ ਉਸ ਚੀਜ਼ ਬਾਰੇ ਕਿਵੇਂ ਫੀਲ ਕਰਦੇ ਹੋ ਉਸ ਸਿਚੁਏਸ਼ਨ ਨੂੰ ਲੈ ਕੇ। ਕੁਝ ਕੁ ਵੋਕੈਬਲਰੀ ਵਰਡ ਦੇਖਦੇ ਆ। ਇਨਕਾਊਂਟਰ ਦਾ ਮਤਲਬ ਕੀ ਹੁੰਦਾ ਜੀ? मैम माड़ा जा नीचे गिरे ऊपर आ जाए। एक्सपीरियंस करना है। एम फेस करना। ਕਿਸੇ ਚੀਜ਼ ਨੂੰ ਫੇਸ ਕਰਨਾ। ਅਨਇੰਟੈਂਸ਼ਨਲੀ ਹੁੰਦਾ, ਜਿਹੜੀ ਚੀਜ਼ ਆਪਾਂ ਜਾਣ ਬੁੱਝ ਕੇ ਨਾ ਕਰੀ ਹੋਵੇ। ਵਿਵਿਡਲੀ ਮਤਲਬ ਕਲੀਅਰ। ਅਨਫੋਰਚੂਨੇਟਲੀ ਜਿਹੜੀ ਚੀਜ਼ ਮੰਦਭਾਗੀ ਹੋਵੇ। ਕ੍ਰੂਸ਼ਲ ਇੰਪੋਰਟੈਂਟ। ਇਨਅਪਰੋਪ੍ਰੀਏਟ ਸਹੀ ਨਾ ਹੋਣਾ। ਰਿਸੋਰਸਫੁਲ ਮਤਲਬ ਜਦੋਂ ਆਪਾਂ ਦੁਖਦਾਈ ਫੀਲ ਕਰਦੇ ਹਾਂ ਜਾਂ ਡਾਊਨ ਇਨ ਦਾ ਡੰਪਸ। ਅਪੋਲੋਜਾਈਜ਼ ਮਤਲਬ ਆਪਣੀ ਗਲਤੀ ਮੰਨ ਲੈਣਾ। ਰਿਗਰੈਟ ਮਤਲਬ ਪਛਤਾਵਾ। ਸਾਈਨ ਆਫ ਰਿਲੀਫ, ਸਾਈਨ ਆਫ ਰਿਲੀਫ ਹੁੰਦਾ ਜੀ ਇੱਕ ਆਪਾਂ ਨੂੰ ਸੁੱਖ ਦਾ ਸਾਹ ਆਉਂਦਾ ਜਦੋਂ, ਉਹਦੇ ਲਈ ਆਪਾਂ ਇਹ ਵਰਡ ਯੂਜ਼ ਕਰਦੇ ਹਾਂ। ਉਸ ਤੋਂ ਬਾਅਦ ਹੈਗਾ ਪਲੈਜ਼ਡ, ਮਤਲਬ ਹੁੰਦਾ ਜੀ ਸਹੁੰ ਖਾਣੀ ਜਾਂ ਪ੍ਰੋਮਿਸ ਕਰ ਲੈਣਾ। ਜਦੋਂ ਆਪਾਂ ਕਹਿੰਦੇ ਵੀ ਮੈਂ ਸਹੁੰ ਖਾਦੀ ਜਾਂ ਮੈਂ ਪ੍ਰੋਮਿਸ ਕਰਿਆ, ਉਹਨੂੰ ਤੁਸੀਂ ਪਲੈਜ਼ਡ ਕਹਿ ਸਕਦੇ ਹੋ। ਅਗਲਾ ਹੈਗਾ ਇੰਸ਼ੋਰਿੰਗ, ਕਿਸੇ ਚੀਜ਼ ਨੂੰ ਸ਼ੋਰ ਕਰ ਲਾ। ਅਲਟੀਮੇਟਲੀ ਕੀ ਹੁੰਦਾ? ਲਾਸਟਲੀ ਲਈ ਆਪਾਂ ਇਹ ਵਰਡ ਯੂਜ਼ ਕਰਦੇ ਹਾਂ। ਪਹਿਲਾ ਵੋਕੈਬਲਰੀ ਵਰਡ ਦਾ ਸਕਰੀਨਸ਼ਾਟ ਲੈ ਲਓ ਇਸ ਚੀਜ਼ ਦਾ। मैम ਇਹਨੂੰ ਬੱਚੇ ਸਾਈਨ ਆਫ ਪਲੀਜ਼ ਰਿਲੀਫ ਸਕਰੀਨ ਕਹਿੰਦੇ ਤੇ ਨੇ, ਨਾ ਕਰੋ। ਸਾਈਨ ਆਫ ਰਿਲੀਫ ਕਹਿੰਦੇ ਆ। ਸਾਈਨ ਆਫ ਰਿਲੀਫ। ਐਨ ਦਾ ਸਾਊਂਡ ਆਉਂਦਾ ਮੈਮ। ਹਾਂਜੀ,
ਸਾਈ ਕਹਿੰਦੇ ਆ ਬੱਚੇ, ਐਨ ਨਹੀਂ ਸਾਏ, ਇਹਦੇ ਸਪੈਲਿੰਗ ਵੀ ਸਹੀ ਨੇ। ਹੋ ਗਿਆ ਸਾਰਿਆਂ ਦਾ ਇੱਥੋਂ ਤੱਕ ਸਕਰੀਨਸ਼ਾਟ। ਹੁਣ ਵੋਕੈਬਲਰੀ ਵਰਡਸ ਦਾ ਲੈ ਲਓ। ਠੀਕ ਹੈ ਜੀ। ਯੈਸ ਮੈਮ। ਹੁਣ ਆਪਾਂ ਇਸ ਚੀਜ਼ ਨੂੰ ਹੁਣ ਆਪਾਂ ਕੰਟੀਨਿਊ ਕਰਦੇ ਆਂ। ਕਿਵੇਂ ਕਰਾਂਗੇ ਪਹਿਲਾਂ ਉਹ ਦੇਖਦੇ ਆਂ। ਕਿਊ ਕਾਰਡ ਲਈ ਸਭ ਤੋਂ ਪਹਿਲਾਂ ਆਪਾਂ ਕੀ ਦਿੰਨੇ ਹੁੰਨੇ ਆ ਜੀ, ਉਹਦੀ ਇੱਕ ਜਰਨਲ ਲਾਈਨ, ਕਿ ਉਹਨੂੰ ਆਪਾਂ ਸਟਾਰਟ ਕਿਵੇਂ ਕਰਾਂਗੇ। throughout my life I have encountered numerous teachers, ਕਹਿੰਦੇ ਮੇਰੀ ਜ਼ਿੰਦਗੀ ਦੇ ਵਿੱਚ ਮੈਂ ਬਹੁਤ ਸਾਰੇ ਟੀਚਰਸ ਨੂੰ ਮਿਲਿਆ, ਉਹਨਾਂ ਨਾਲ ਰਿਹਾ। the majority of my experience was over the moon, ਤੇ ਜਿਹੜੇ ਮੇਰੇ ਐਕਸਪੀਰੀਅੰਸ ਸੀਗੇ ਸਭ ਵੱਧ ਕੀ ਸੀਗੇ, over the moon ਸੀਗੇ। but there have been an instance where things did not go well, ਪਰ ਇੱਥੇ ਇੱਕ ਇੰਸਟੈਂਸ ਆ, ਇੱਥੇ ਇੱਕ ਟਾਈਮ ਆ ਜਦੋਂ ਚੀਜ਼ਾਂ ਸਹੀ ਨਹੀਂ ਗਈਆਂ ਸੀ। undoubtedly ਬਿਨਾਂ ਕਿਸੇ ਸ਼ੱਕ ਤੋਂ teachers play crucial role ਜਾਂ teachers play part and partial role in everyone's life। ਕਹਿੰਦੇ undoubtedly ਇਹ ਚੀਜ਼ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਟੀਚਰ ਨੇ ਉਹ ਕ੍ਰੂਸ਼ੀਅਲ ਰੋਲ ਪਲੇ ਕਰਦੇ ਨੇ ਹਰੇਕ ਬੱਚੇ ਦੀ ਲਾਈਫ ਦੇ ਵਿੱਚ, ਹਰੇਕ ਪਰਸਨ ਦੀ ਲਾਈਫ ਦੇ ਵਿੱਚ। ਤੇ ਜਿਹੜੇ ਸਟੂਡੈਂਟਸ ਨੇ ਉਹ ਜਨਰਲੀ ਕੀ ਕਰਦੇ ਨੇ, ਹੋਲਡ ਕਰਦੇ ਨੇ ਗ੍ਰੇਟ ਰਿਸਪੈਕਟ ਫॉर देयर ਐਜੂਕੇਟਰਸ, ਤੇ ਉਹਨਾਂ ਦੇ ਮਨ ਦੇ ਵਿੱਚ ਇੱਕ ਗ੍ਰੇਟ ਰਿਸਪੈਕਟ ਹੁੰਦੀ ਹੈ, ਇੱਕ ਪੂਰੀ ਇੱਜ਼ਤ ਹੁੰਦੀ ਹੈ ਆਪਣੇ ਟੀਚਰਸ ਲਈ। ਐਜੂਕੇਟਰ ਵਰਡ ਟੀਚਰਸ ਲਈ ਯੂਜ਼ ਕਰਦੇ ਆ। however ਕਹਿੰਦੇ ਟੂਡੇ ਆਈ ਵੁੱਡ ਲਾਈਕ ਟੂ ਸ਼ੈਡ ਸਮ ਲਾਈਟ, ਅੱਜ ਮੈਂ ਕਿਹੜੀ ਚੀਜ਼ ਦੀ ਗੱਲ ਕਰਨ ਜਾ ਰਿਹਾ, ਇੱਕ ਨੈਗੇਟਿਵ ਐਕਸਪੀਰੀਅੰਸ ਵੈਨ ਆਈ ਅਨਇੰਟੈਂਸ਼ਨਲੀ, ਮਤਲਬ ਜਿਹੜੀ ਚੀਜ਼ ਜਾਣਬੁੱਝ ਕੇ ਨਾ ਕੀਤੀ ਹੋਵੇ, ਮੈਂ ਇਨਸਲਟਡ ਕਰਤੀ ਸੀ ਮੇਰੀ ਵਨ ਆਫ ਮਾਈ ਟੀਚਰ, ਮੇਰੇ ਇੱਕ ਟੀਚਰ ਦੀ। ਹੁਣ ਪਹਿਲਾ ਜਰਨਲ ਲਾਈਨ ਤੇ ਆਪਾਂ ਇੰਸਟੈਂਸ ਨੂੰ मैम ਸ਼ੇਅਰ ਇੱਥੇ ਕਰ ਐਂ ਵੀ ਰਹੇ ਲਿਖ ਸਕਦੇ ਹਾਂ। ਹਾਂਜੀ ਦੱਸੋ। ਇੱਥੇ ਐਂ ਵੀ ਲਿਖ ਸਕਦੇ ਵਨ ਆਫ ਮਾਈ ਫੇਵਰੇਟ ਟੀਚਰ। ਵਨ ਆਫ ਮਾਈ ਫੇਵਰੇਟ ਟੀਚਰ ਵੀ ਕਹਿ ਸਕਦੇ ਹੋ, ਵਨ ਆਫ ਮਾਈ ਟੀਚਰਸ ਵੀ ਕਹਿ ਸਕਦੇ ਹੋ। ਓਕੇ ਠੀਕ ਹੈ। ਹੁਣ ਅੱਗੇ ਇਹਨੂੰ ਕੀ ਕਰਦੇ ਆ, ਆਈ ਵਿਵਲੀ ਰਿਕਾਲ। ਹੁਣ ਆਪਾਂ ਦੱਸਾਂਗੇ ਵੈਨ ਕਦੋਂ ਹੋਇਆ ਸੀ। ਕਹਿੰਦੇ ਮੇਰੇ ਯਾਦ ਹੈ ਜਦੋਂ ਮੈਂ 10th ਸਟੈਂਡਰਡ ਦੇ ਵਿੱਚ ਸੀਗਾ, ਜਿਹੜੇ ਮੇਰੇ ਇੰਗਲਿਸ਼ ਟੀਚਰ ਸੀਗੀ ਮਿਸਿਸ ਸੁਮਨ, ਕੀ ਸੀਗੀ ਆਰਗੇਨਾਈਜ਼ਡ ਕੀਤੀ ਸੀ। ਈਡੀ ਕਿਉਂ ਲੱਗਿਆ, ਕਿਉਂਕਿ ਪਾਸਟ ਦੀ ਗੱਲ ਕਰ ਰਹੇ ਹਾਂ ਵੀ ਜਦੋਂ ਮੈਂ 10th ਕਲਾਸ ਦੇ ਵਿੱਚ ਸੀਗਾ। ਕਹਿੰਦੇ ਉਹਨਾਂ ਨੇ ਇੱਕ ਡਿਬੇਟ ਆਰਗੇਨਾਈਜ਼ ਕਰੀ, ਕਾਦੇ ਵਿੱਚ, ਇੱਕ ਬੈਨੀਫਿਟ ਦੱਸਣੇ ਸੀ ਜਿਹਦੇ ਵਿੱਚ ਆਨਲਾਈਨ ਸ਼ਾਪਿੰਗ ਦੇ। ਕਹਿੰਦੇ ਅਨਫੋਰਚੂਨੇਟਲੀ ਮੈਂ ਉਹਨਾਂ ਨਾਲ ਕੀ ਹੋ ਗਿਆ, ਇੱਕ ਮੇਰਾ ਇੱਕ ਡਿਸਐਗਰੀਮੈਂਟ ਪੈਦਾ ਹੋ ਗਿਆ ਮੇਰੇ ਤੇ ਮੇਰੇ ਟੀਚਰ ਦੇ ਵਿਚਾਲੇ। ਤੇ ਡਿਊਰਿੰਗ ਕਿਹੜੇ ਟਾਈਮ ਪੀਰੀਅਡ ਦੌਰਾਨ, ਜਦੋਂ ਅਸੀਂ ਡਿਬੇਟ ਕਰ ਰਹੇ ਸੀ। ਆਈ ਸਪੋਕ, ਸਪੀਕ ਕਿਉਂ ਨਹੀਂ ਆਇਆ, ਕਿਉਂਕਿ ਸਪੀਕ ਪ੍ਰੈਜ਼ੈਂਟ ਆ, ਸਪੋਕ ਕੀ ਹੈ ਪਾਸਟ। ਕਹਿੰਦੇ ਆਈ ਸਪੋਕ ਲਾਊਡਲੀ ਐਂਡ displayed an arrogant attitude which upon reflection I realized I completely inappropriate। ਕਹਿੰਦੇ ਮੈਂ ਮੇਰੇ ਟੀਚਰ ਨਾਲ ਉੱਚੀ ਆਵਾਜ਼ ਦੇ ਵਿੱਚ ਗੱਲ ਕਰੀ ਤੇ ਮੇਰਾ ਬਿਹੇਵੀਅਰ ਵੀ ਉਸ ਟਾਈਮ ਐਰੋਗੈਂਟ ਸੀ, ਵਧੀਆ ਨਹੀਂ ਸੀ। ਤੇ ਜਿਹਨੇ ਇੱਕ ਰਿਫਲੈਕਸ਼ਨ ਪਾਈ ਤੇ ਮੈਂ ਰਿਅਲਾਈਜ਼ ਕਰਿਆ ਕਿ ਮੈਂ ਟੋਟਲੀ ਗਲਤ ਸੀਗਾ। ਆਫਟਰ ਕਹਿੰਦੇ ਟਾਈਮ ਜਦੋਂ ਸੁਮਨ ਮੈਮ ਕਲਾਸ ਨੂੰ ਛੱਡ ਕੇ ਚਲੇ ਗਏ, she left the class, ਫਿਰ ਕੀ ਹੋਇਆ, I recognize that I unexpectedly of my actions, ਤੇ ਮੈਂ ਮੇਰੇ ਜਿਹੜੇ ਐਕਸ਼ਨ ਸੀਗੇ ਉਹ ਕੀ ਸੀਗੇ, ਗਲਤ ਸੀਗੇ। ਐਂਡ ਆਈ ਫੈਲਟ ਰਿਸੋਲਵਡ ਐਂਡ ਔਰ ਡਾਊਨ ਇਨ ਦ ਡੰਪਸ, ਮੈਂ ਬੁਰਾ ਫੀਲ ਕਰਿਆ, ਦੁਖਦਾਈ ਫੀਲ ਕਰਿਆ। ਜਾਂ ਡਾਊਨ ਇਨ ਦ ਡੰਪਸ ਲਾਉਂਗੇ ਤਾਂ ਈਡੀਅਮ, ਜੇ ਯੂਜ਼ ਕਰੋਗੇ ਤਾਂ ਵੋਕੈਬਲਰੀ ਵਰਡ ਯੂਜ਼ ਹੋਊਗਾ। ਫਿਰ ਕਹਿੰਦੇ knowing that I am not such a kind of person, ਕਿਉਂਕਿ ਮੈਨੂੰ ਪਤਾ ਸੀ ਮੈਂ ਇਹੋ ਜਿਹਾ ਬੰਦਾ ਹੈ ਹੀ ਨਹੀਂ ਜਿਹੜਾ ਦੂਸਰਿਆਂ ਦੀ ਕੀ ਕਰਦਾ, ਡਿਸਰਿਸਪੈਕਟ ਕਰਦਾ। ਸੋ ਇਹ ਕੀ ਕਰਿਆ, ਮੈਂ ਇੱਕ ਕੌਨਸ਼ੀਅਸ ਡਿਸੀਜਨ ਬਣਾਇਆ ਕਿ ਮੈਂ ਅਪੋਲੋਜਾਈਜ਼ ਕਰੂੰਗਾ ਮੇਰੇ ਟੀਚਰ ਨੂੰ, ਉਹਨਾਂ ਤੋਂ ਮਾਫੀ ਮੰਗੂੰਗਾ। ਅਪਰੋਚਿੰਗ ਹਰ, ਫਿਰ ਮੈਂ ਕੀ ਕਰਿਆ, ਉਹਨਾਂ ਨੂੰ ਕਨਵੇਡ ਕੀਤਾ ਮਾਈ ਰਿਗਰੈਟ ਐਂਡ ਆਫਰਡ ਅ ਸਿੰਸੀਅਰ ਅਪੋਲੋਜੀ। ਫਿਰ ਮੈਂ ਉਹਨਾਂ ਕੋਲ ਗਿਆ ਤੇ ਉਹਨਾਂ ਨੂੰ ਕੀ ਕਰਿਆ, ਇੱਕ ਅਪੋਲੋਜੀ ਪੇਸ਼ ਕਰੀ, ਆਪਣੀ ਗਲਤੀ ਦੀ ਮਾਫੀ ਮੰਗੀ, ਰਿਗਰੈਟ ਮਹਿਸੂਸ ਕੀਤਾ। ਫਿਰ ਕਹਿੰਦੇ ਸ਼ੀ ਅੰਡਰਸਟੂਡ ਮਾਈ ਸਿਚੁਏਸ਼ਨ, ਤੇ ਉਹਨਾਂ ਨੇ ਮੇਰੀ ਸਿਚੁਏਸ਼ਨ ਨੂੰ ਅੰਡਰਸਟੈਂਡ ਕਰਿਆ ਤੇ ਐਕਸੈਪਟਡ ਮਾਈ ਅਪੋਲੋਜੀ। ਐਕਸੈਪਟ ਨਹੀਂ ਐਕਸੈਪਟਡ ਆਊ, ਕਿਉਂਕਿ ਇਹ ਵੀ ਪਾਸਟ ਸੀ। ਪਾਸਟ ਦੇ ਵਿੱਚ ਉਹਨਾਂ ਨੇ ਮੇਰੀ ਜਿਹੜੀ ਸੀਗੀ ਉਸ ਚੀਜ਼ ਨੂੰ ਐਕਸੈਪਟ ਕਰਿਆ ਸੀ। ਵਿਚ ਪ੍ਰੋਵਾਈਡਸ ਮੀ ਸਾਈ ਆਫ ਰਿਲੀਫ, ਜਿਹਨੇ ਮੈਨੂੰ ਸੁੱਖ ਦਾ ਸਾਹ ਦਿੱਤਾ ਵੀ ਜਦੋਂ ਉਹਨਾਂ ਨੇ ਮੈਨੂੰ ਕੀ ਕਰ ਲਿਆ, ਅੰਡਰਸਟੈਂਡ ਕਰ ਲਿਆ। ਸੋ ਮੋਰ ਸੋ, ਫਿਰ ਹੋਰ ਜ਼ਿਆਦਾ ਕੀ ਕਹਿੰਦੇ, ਜਿਹੜਾ ਐਟਮੋਸਫੀਅਰ ਸੀਗਾ
shifted from sadness to the happiness। ਕਹਿੰਦੇ ਜਿਹੜਾ ਐਟਮੋਸਫੀਅਰ ਸੀ, ਜਿਹੜਾ ਉਹ ਸੈਡ ਜਿਹਾ ਮਾਹੌਲ ਬਣਿਆ ਹੋਇਆ ਸੀ, ਉਹ ਕਾਦੇ ਵਿੱਚ ਬਦਲ ਗਿਆ? ਹੈਪੀਨੈਸ ਦੇ ਵਿੱਚ। ਹੋਰ ਇੱਥੇ ਤੁਸੀਂ ਇਹਨੂੰ ਇੰਟਰਸਟਿੰਗਲੀ ਹੋਰ ਕਹਿ ਸਕਦੇ ਹੋ ਕਿ ਐਟ ਦੈਟ ਮੂਮੈਂਟ ਟੇਬਲ ਵਾਸ ਟਰਨਡ। ਜਿਹੜੀ ਸੈਡਨੈਸ ਸੀਗੀ ਉਹ ਕਾਦੇ ਵਿੱਚ ਕਨਵਰਟ ਹੋ ਗਈ? ਹੈਪੀਨੈਸ ਦੇ ਵਿੱਚ। ਐਟਮੋਸਫੀਅਰ ਸ਼ਿਫਟਡ ਵੀ ਬਹੁਤ ਵਧੀਆ 7.58 ਵਾਲੀ ਲਾਈਨ ਆ। ਜੇ ਤੁਸੀਂ ਈਡੀਅਮ ਯੂਜ਼ ਕਰਨਾ ਤੇ ਈਡੀਅਮ ਵੀ ਕਰ ਲਿਓ, ਕਿਉਂਕਿ ਕਈ ਬੱਚਿਆਂ ਨੂੰ ਈਡੀਅਮ ਨਹੀਂ ਸਹੀ ਲੱਗਦਾ, ਤੁਸੀਂ ਇਹ ਲਾਈਨ ਵੀ ਕਹਿ ਸਕਦੇ ਹੋ। ਤੇ ਫਿਰ ਮੈਂ ਪਲੈਸਡ ਕੀਤਾ, ਮਤਲਬ ਉਹਨਾਂ ਨੂੰ ਪ੍ਰੋਮਿਸ ਕਰਿਆ ਕਿ ਮੈਂ ਆਪਣੇ ਐਕਸਪੀਰੀਅੰਸ ਤੋਂ ਸਿੱਖੂੰਗਾ ਤੇ ਇਨਸ਼ੋਰ ਕਰਾਇਆ ਕਿ ਮੈਂ ਇਹ ਚੀਜ਼ ਨੂੰ ਅੱਗੇ ਆਪਦੇ ਫਿਊਚਰ ਦੇ ਵਿੱਚ ਕਦੇ ਵੀ ਰਿਪੀਟ ਨਹੀਂ ਕਰੂੰਗਾ। ਅਲਟੀਮੇਟਲੀ ਕਹਿੰਦੇ ਐਂਡ ਕਰਨ ਲਈ ਆਪਾਂ ਕੀ ਕਹਿ ਰਹੇ ਹਾਂ ਵੀ ਜਿਹੜਾ ਇੰਸੀਡੈਂਟ ਸੀਗਾ ਸਰਵਡ ਐਜ਼ ਅ ਵੈਲਿਊਏਬਲ ਲੈਸਨ। ਇਹਨੇ ਮੈਨੂੰ ਇੱਕ ਬਹੁਤ ਵੈਲਿਊਏਬਲ ਲੈਸਨ ਸਿਖਾਇਆ ਕਿ ਹਾਈਲਾਈਟਿੰਗ ਦ ਇੰਪੋਰਟੈਂਸ ਆਫ ਰਿਸਪੈਕਟ ਐਂਡ ਥ੍ਰੋਟਫੁਲ ਬਿਹੇਵੀਅਰ। ਤੇ ਮੈਨੂੰ ਉਹਨੇ ਕੀ ਦੱਸਿਆ ਕਿ ਇੰਪੋਰਟੈਂਸ ਫੀਲ ਹੋਈ ਉਸ ਟਾਈਮ ਕਾਦੀ ਵੀ? ਰਿਸਪੈਕਟ ਦੀ ਤੇ ਇੱਕ ਚੰਗੇ ਬਿਹੇਵੀਅਰ ਦੀ, ਸਪੈਸ਼ਲੀ ਕਿੰਨਾਂ ਦੇ? ਟੁਵਰਡਸ ਹੂ ਡੈਡੀਕੇਟ ਦੈਮਸੈਲਫ ਟੂ ਐਜੂਕੇਟਿੰਗ ਐਂਡ ਗਾਈਡਿੰਗ ਅਸ। ਕਿੰਨਾਂ ਦੇ ਪ੍ਰਤੀ? ਜਿਹੜੇ ਸਾਨੂੰ ਪੜਾਉਂਦੇ ਨੇ, ਸਾਨੂੰ ਗਾਈਡ ਦਿੰਦੇ ਨੇ। ਠੀਕ ਹੈ ਜੀ, ਇਹ ਕੀਵਰਡ ਸੀ। ਸਟਾਰਟਿੰਗ ਤੋਂ ਇੱਕ ਵਾਰੀ ਰੀਡ ਕਰਨਾ ਸ਼ੁਰੂ ਕਰ ਦੋ। मैम हेलो मैम। ਹਾਂਜੀ ਬੱਚੇ। मैम ਜਿਹੜੇ ਸਟੂਡੈਂਟ ਦਾ ਐਗਜ਼ਾਮ ਹੋਇਆ ਸੀ ਮੈਮ ਕਿੱਥੇ ਸੀਗਾ ਉਹ? ਸੰਗਰੂਰ ਬੱਚੇ। ਆ ਗਏ ਬੱਚੇ ਇਹ ਕੋਈ ਪਤਾ ਨਹੀਂ ਵੀ ਨਿਊ ਆ ਗਏ ਕਿ ਨਹੀਂ। ਸਾਨੂੰ ਤਾਂ ਇੱਕ ਹੀ ਹਲੇ ਤੱਕ ਰਿਵੀਲ ਹੋਇਆ ਸੀ ਵੀ ਇਹ ਕਿਊ ਕਾਰਡ ਨਵਾਂ ਆਇਆ। ਜਦੋਂ ਵੀ ਜਿੰਨੇ ਵੀ ਆਉਣਗੇ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਹੋਣਗੇ ਹੀ ਹੋਣਗੇ। ਓਕੇ ਮੈਮ। ਰੀਡ ਕਰ ਲਓ ਪਲੀਜ਼ ਤੇ ਸਕਰੀਨਸ਼ਾਟ ਲੈ ਲਓ। ਬਾਕੀ ਇਹਦੀ ਵੀਡੀਓ ਅਵੇਲੇਬਲ ਆ YouTube ਦੇ ਉੱਤੇ। ਰੂਪ ਮੈਮ ਨੇ ਪ੍ਰੋਪਰ ਡਿਸਕ੍ਰਾਈਬ ਕੀਤਾ ਹੋਇਆ, ਉਹਨੂੰ ਤੁਸੀਂ ਦੇਖ ਸਕਦੇ ਹੋ। ਵਰਡ ਟੂ ਵਰਡ ਤੁਹਾਨੂੰ ਸਾਰੀ ਐਕਸਪਲੇਨੇਸ਼ਨ ਇਹਦੀ ਮਿਲ ਜੂਗੀ। ਹਾਂਜੀ ਮੈਮ। ਮੈਮ ਹਾਂਜੀ ਹਾਂਜੀ ਮੈਮ। ਬੱਚੇ। ਹਾਂਜੀ ਆ ਲਿਖਿਆਗਾ ਆਈ ਰਿਕੋਗਨਾਈਜ਼ਡ, ਉਸ ਤੋਂ ਬਾਅਦ ਉਸ ਵਰਡ ਦੀ ਜਗ੍ਹਾ ਤੇ ਹੋਰ ਕੀ ਯੂਜ਼ ਕਰ ਸਕਦੇ ਆ? ਕਿੱਥੇ ਲਿਖਿਆ ਰੋਜੇ? ਮੈਮ ਆਫਟਰ ਮਿਸ ਸੁਮਨ ਲੈਫਟ ਦਾ ਕਲਾਸ ਆਈ ਰਿਕੋਗਨਾਈਜ਼ਡ ਦਾ, ਉਸ ਤੋਂ ਬਾਅਦ ਅੱਗੇ ਵਰਡ ਲਿਖਿਆ ਅਨਐਕਸੈਪਟੇਬਿਲਿਟੀ। ਤੁਸੀਂ ਇਹ ਕਹਿ ਸਕਦੇ ਹੋ ਨਾ, ਆਈ ਰਿਅਲਾਈਜ਼ ਦੈਟ ਮਾਈ ਐਕਸ਼ਨਸ ਆਰ ਨਾਟ ਰਾਈਟ। ਇੰਨਾ ਕਹਿ ਸਕਦੇ ਹੋ। ਹਾਂਜੀ ਮੈਮ। ਹਾਂਜੀ। ਮੈਮ ਰਾਈਟਿੰਗ ਦੇ PDF ਮਿਲਦੇ ਨੇ? ਨਹੀਂ ਜੀ। ਠੀਕ ਹੈ। ਮੈਮ ਰਾਈਟਿੰਗ ਦੀ ਵੀ PDF ਹੋਣੀ ਚਾਹੀਦੀ ਹੈ। ਬੱਚੇ ਹੋਣੀ ਤਾਂ ਚਾਹੀਦੀ ਹੈ ਪਰ ਹੈ ਨਹੀਂ। ਇਨ ਫਿਊਚਰ ਡੈਫੀਨੇਟਲੀ ਜੇ ਹੋਇਆ ਤਾਂ ਪ੍ਰੋਵਾਈਡ ਕਰਵਾਵਾਂਗੀ ਤੁਹਾਨੂੰ। ਠੀਕ ਹੈ, ਕਿਊ ਕਾਰਡ ਕਲੀਅਰ ਹੋਇਆ? ਜਦੋਂ ਇਹਦੇ ਫਾਲੋਅਪ ਆ ਜਾਣਗੇ ਤਾਂ ਫਾਲੋਅਪ ਵੀ ਕਰਵਾਏ ਜਾਣਗੇ। ਠੀਕ ਹੈ ਬੱਚੇ, ਸਪੀਕਿੰਗ ਦੀ ਕਲਾਸ ਕਲੀਅਰ ਸਭ ਨੂੰ? ਯੈਸ ਮੈਮ। ਓਕੇ। ਓਕੇ ਸਟੂਡੈਂਟ, ਜਿਵੇਂ ਕੱਲ ਤੁਸੀਂ ਡਿਕਟੇਟ ਕਰਕੇ ਕਰੀ ਸੀ ਲਿਸਨਿੰਗ, ਤੁਹਾਨੂੰ ਨਾਲ ਨਾਲ ਕਰਵਾਈ ਗਈ ਸੀ। ਅੱਜ ਫੁੱਲ ਪਲੇ ਹੋਊਗੀ। ਠੀਕ ਹੈ।
Are ਮੈਮ you ready? ਨੰਬਰ ਕਿੰਨਾ ਹੈ ਟੈਸਟ ਨੰਬਰ? ਹਾਂਜੀ ਨਹੀਂ ਬੱਚੇ ਤੁਹਾਨੂੰ ਸਕਰੀਨ ਤੋਂ ਹੀ ਕਰਨੀ ਪਊ ਟੈਸਟ ਨੰਬਰ ਕੋਈ ਨਹੀਂ। ਇੱਕ ਮਿੰਟ ਰੁਕ ਜਾਓ ਮੈਮ। ਮੈਮ ਹਨਾ ਵੋਲਿਊਮ ਮੈਮ ਵੱਧ ਕਰ ਦਿਆ ਕਰੋ ਫਿਰ ਹਨਾ ਸੁਣਦਾ ਜਿਹਾ ਨਹੀਂ। ਬੱਚੇ ਧਿਆਨ ਨਾਲ ਸੁਣਿਓ ਵੋਲਿਊਮ ਥੋੜੇ ਫੁੱਲ ਹੀ ਹੈ ਇਹਦੀ ਪ੍ਰੋਪਰ ਠੀਕ ਹੈ ਕਰ ਮੈਮ ਦਈਏ ਇਹ ਨੋਟਸ ਸਟਾਰਟ। ਆਫ ਕਸਟਮਰ ਇਨਫੋਰਮੇਸ਼ਨ ਭਰ ਕੇ ਨਿਕਲ ਆਊਗੀ? ਹਾਂਜੀ ਹਾਂਜੀ ਨਿਕਲ ਆਊ। ਓਕੇ ਮੈਮ। ਕਰ ਦਈਏ ਪਲੇ ਬੱਚੇ। ਓਕੇ ਜੀ ਸਟਾਰਟ। Section 1. You will hear a conversation between a travel agent and a woman who wants to go to Australia with her husband on holiday. First, you have some time to look at questions 1 to 3. ਮੈਮ ਉੱਪਰ ਕਰਿਓ ਕਿੰਨੇ ਵਰਡਸ You ਲਿਖਣੇ ਆ? will see that there is an example which has been done for you. On this occasion only, the conversation relating to this will be played first. Good morning. I've been looking at your holidays to Australia in your brochure. I'm thinking of going during the second half of next month. Good morning. As you can see from our brochure, we offer a wide variety of packages to various destinations in Australia. Is there anything in particular that interests you? The woman says that she has been looking at the holidays to Australia in the brochure. So, brochure has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 3. Good morning. I've been looking at your holidays to Australia in your brochure. I'm thinking of going during the second half of next month. Good morning. As you can see from our brochure, we offer a wide variety of packages to various destinations in Australia. Is there anything in particular that interests you? Yes, my husband and I are very interested in the holidays in the outback. These holidays are becoming increasingly popular. Would you like to arrange flights and accommodation with us, or just accommodation? Can you arrange flights from Sydney? Certainly. Okay, flights and accommodation then. Right, you said that you wanted to travel next month. Which date would you prefer? I should point out that there are no daily flights available, so if you have a flexible itinerary, that's better. Well, we arrive in Sydney on the 15th of April, and we were thinking of travelling to the outback on the 18th of August. April. Okay, there's only one flight from Sydney to Alice Springs on the 18th, so I'll book you on that. It leaves at 10 in the morning, which is quite convenient. Shall I book 2 seats for you? Yes, please. As for your stay in the outback, you can see from the brochure that we offer 3 packages: budget, standard and luxury. The budget package is about $500 Australian, the standard package is about $700, and the luxury one is approximately $1,000, though it does depend on exactly what you would like regarding extras. Which one would you prefer? Well, we can't decide between the budget and standard options. Ah, well, actually, just looking at my computer here, on the date that you want to fly into Alice Springs, there is no standard accommodation available. It's fully booked, I'm afraid. That's okay. We think that the cheapest one should be fine for us. We don't mind roughing it for a few days, and we don't expect to be spending much time at our accommodations. We prefer the outdoors. Right, let's look at the room options. Before you hear the rest of the conversation, you have some time to look at questions 4 to 10. Now listen and answer questions 4 to 10. First of all, would you prefer a non-smoking room? Yes, neither of us smokes. Okay. Oh, before I forget,
Could you book everything in my husband's name, please? Yes, of course. Are you paying by credit card? Yes. In that case, I'll need your husband's name exactly as it appears on the card. Of course, it's John A. Smythe. That's Smythe with a Y. John, middle initial A, surname Smythe. S-M-Y-T-H. Is that correct? Correct. Thank you. I'll just check the price. The room will cost $100 a night plus $10 tax, so $110 per night in total. Is that okay? Yes, that's fine. Book us for 3 nights, please. Most of the guests like to participate in some special activities and trips while they are staying in the outback. Is there anything that interests you and your husband? Yes, there are several things we'd like to see and do. We'd definitely like to visit the cultural centre. Yes, that's very popular. It's within walking distance of the accommodation and it's free. It's also a great place to pick up souvenirs of your trip. We were thinking about visiting one of the nearby farms. There are 2 farms nearby, a sheep farm and a kangaroo farm. There is also an opportunity to ride camels in the desert. Have you ridden a camel before? No, but it sounds like fun. Could you give me some more details about the kangaroo farm and the camel ride? Certainly. The kangaroo farm includes information on how the animals are raised, whilst the camel ride provides information on desert flora and fauna. Which would you prefer? You can arrange to see the kangaroos in the wild if you like, rather than on a farm. That sounds perfect. Okay, we'll go on the camel ride and see the kangaroos in their natural habitat. Okay, I'll arrange that for you. I forgot to mention that the journey also includes a stop at a place of Aboriginal artwork. It's a place well known for its stone carvings of animals and mythical creatures. That sounds great. Are the carvings in the desert? Yes. Wonderful. Well, that's perfect then. I'm sure you'll have a lovely trip, but remember that you need to take care in the sun. Yes, we're really looking forward to our trip. We really want to try to experience the dream time under the stars. Of course. That's what a trip to the outback is really all about. Yes. Now, how about the cost? That is the end of Section 1. You now have half a minute. Section 2. You'll hear an announcement which is looking for some volunteers. First, you have some time to look at questions 11 to 15. Now, listen carefully and answer questions 11 to 15. Continuing our broadcast of public service announcements, Worldwide Helpers announces upcoming vacancies for a number of volunteer worker positions. All applicants must meet the following requirements. First of all, applicants must be over 18 years of age. The company apologises, but there can be no exceptions to this rule. Second, persons interested in these positions may not have police records. Minor traffic offences like a parking ticket are of course no problem. But, and I quote, past and present drug users and sex offenders need not apply. The employer will, of course, check with the police to verify your clean record. In addition, applicants must supply references from past or present employers or teachers along with their recent CV. These references must testify as to the applicant's work habits and/or character. Remember, these are references from employers or teachers. A note from your dear old mum won't do. Worldwide Helpers assures me that they will contact these references to confirm they are genuine. Although all positions are volunteer, the employer will reimburse some of your expenses. For example, they will pay for transportation to and from the job site. Aside from that, the cost of phone calls is covered. Before you hear the rest of the talk, you have some time to look at questions 16 to 20.
Now listen and answer questions 16 to 20. As for the positions themselves, there are 3 types. The first involves assisting persons confined to wheelchairs. For this position, volunteers must be physically fit and in excellent health. They must be able to lift at least 150 pounds. They should also have a current first aid certificate from the Red Cross. But the most important requirement is that the volunteer must have his own car. On Tuesday afternoons, the volunteers take their clients to various scenic spots around the city to experience and enjoy nature. If you don't drive, but you'd still like to get involved, the centre has a number of openings for people to read to the blind. Readers must, of course, read English clearly. Persons with no foreign accent are preferred. For these positions, you must be available on Monday mornings. Oh, wait, I see a note here. There is one opening for someone who can read Urdu. Apparently, there is a Pakistani blind person who'd like to hear his or her native language, but the other positions are all in English. And finally, there are a limited number of volunteers needed to care for disabled children. I'm sorry, but the information I've been given does not say how many children or what disabilities they have. In any case, you are needed to care for the children for 1 week in August. Apparently, this will be at the close of the summer holiday. I would guess this involves helping them with the routine chores of daily life. Again, volunteers for this position must know basic first aid, be in good health, and be able to lift up to 75 pounds. Okay, our next announcement is looking for someone to facilitate tiger breeding at the London Zoo. And get this, it's a strictly volunteer position. That means you don't get paid. Oh my God. I'm sorry, ladies and gentlemen, but I just have to laugh. That is the end of section 2. You now have half a minute to check your answers. Section 3. You will hear a student called Pete talking to his classmate Dave about the presentation that he will give on environmental science. First, you have some time to look at questions 21 to 25. Now, listen carefully and answer questions 21 to 25. Are you just leaving the library now? I saw you get there at 8 a.m. Yeah, I've been there all day. What for? They hire a cute new librarian or something? I wish. No, it's the presentation that I will give in environmental science the day after tomorrow. What's it about? I heard you were really excited about the class. And Dr. Schnee also calls you for the arcane questions, as he calls them. It's about environmental damage in the Yucatan. Excuse me, what? Or is that where? The Yucatan. It's a state in southeast Mexico. So what's happening there? Agriculture is having a really adverse impact on the environment. There are too many farmers doing too much farming. It's really destroying the forests and ruining the soil. Deforestation is a major problem there now. How did you learn about this? I don't recall Dr. Schnee saying anything about it in lecture. Yes, but my brother went there last month. You know, to look at the old cities like the Maya Indians built. That's what first got me interested. Your brother Tom? No, Dick, Harry's twin. Anyway, he told me how few trees there were now, and how much empty ground that grows almost nothing. He said the place looked more like the desert than jungle in some parts. It brought environmental damage, so I started looking for materials in the library. Here, look at this magazine. What's in it? It's an old issue of National Geographic. It includes interviews with tourists who have been there in the past few years. It's pretty bad. See the photos? I see the photos, but 1 or 2 photos don't prove anything. Then read what the article says. Right there.
The first thing it points out is how soil samples show it is hard for anything to grow there. It says how an area of 21,000 square kilometres has lost most of its forest in the past 10 years. See, there are graphs. As the number of farmers increases, the acres of forest have decreased. It's an inverse relation. Before you hear the rest of the talk, you have some time to look at questions 26 to 30. Now listen and answer questions 26 to 30. So, how big is that state? I'm sorry, but I've never really learned the metric system. It's bigger than the state of Massachusetts. That's shocking. Anything else? There's lots of else. Scientists say there's a growing area of about 10.5 square kilometres where nothing can grow at all. It's like the beginning of a desert. Oh, yes. What Dr. Schnee called desertification. But why can't anything grow there? I've never really studied soil chemistry. I'm just starting to look into that subject, but my sister Marie is a geologist, and she says the problem is that the soil has too much saline, with no plants helping to adjust the chemistry. Apparently, that's a common problem with soil types throughout the areas with rainforest. Once you lose the plant cover, it's difficult to bring it back. Reforestation is almost impossible, even if the land is not being used for other purposes. Wait a minute. What is saline? Saline is salt dissolved in water. Scientists who have gone there have taken measurements. They do this by gathering a sample of the soil and running a simple test that shows the ionization of the solution. The geology department in our own university has reviewed the soil at the site too. They're right. It looks pretty bad. The level of salinity is going up, but the plants that would solve that problem can't be planted in soil like that. There is a narrow spectrum of salinity in which the plants will grow. And once you pass the threshold, there is no way to put the problem right? Exactly. It's possible that no one can do anything to stop the trend now. And all because of human greed. Wait a second. How do you know these scientists can be trusted? What kind of reputation do they have? Are they reliable? Oh, they're definitely reliable. They include 4 members of the faculty from the geology department right here at MIT. Here, study these photographs and check the damage yourself. That's what Dr. Horst, who wrote the book here, did. He's newly appointed, but Dr. Schnee said that he's brilliant. So, where are you going now? I'm headed over to the geography department to borrow a map for my presentation. You know, this whole problem could have been avoided. The farmers there in the Yucatan... Pete? What? Go take a break. Leave some studying for the rest of us. That is the end of section 3. You now have half a minute to check your answers. Section 4. You will hear a lecture's introduction to Insect Biology 101. First, you have some time to look at questions 31 to 40. मैम ऊपर करियो. Now, listen carefully and answer questions 31 to 40. Good afternoon and welcome to Insect Biology 101. I'd like to begin this course with a few remarks about good insects and bad ones. Bugs are all around us, and that's both a benefit and an annoyance, sometimes maybe even serious harm. First, let's talk about the good things that insects do for us. Probably the most important insect for humans, and maybe for all other life, is the bee.
Bees help plants in the process of pollination, and thus are necessary to most flowers and fruit-producing trees. That is, they carry pollen from male flowers to female. If it weren't for bees, we'd have very few food plants and no fruit either. In fact, there would be no we. No less a thinker than Albert Einstein pointed out that, without bees, humanity would be dead within a year or less. We'd starve. It's that simple. That should maybe make us just a little humble. A little less dramatic is the fact that bees also make the honey we eat. Moreover, they produce beeswax, which is useful in candles and is also used as a first-rate furniture polish. Sure, these may not be vital to our lives, but they can serve as reminders of how important bees are. That's a point I keep coming back to in this course. Though, in all fairness, I should point out that butterflies aid in pollination as well as bees. Now, here in Michigan, what's the worst part of summer? Yep, that's right, mosquitoes. But I'm talking about helpful insects, right? So let's look at the dragonfly first. If there were no dragonflies, there would be even more mosquitoes. Dragonflies mainly eat mosquitoes and also a few other insects. Yes, that's right. They don't just fly around, and they also help to eliminate harmful insects. So the next time you see a dragonfly, don't you dare kill it. Now, let's talk a little about those harmful insects. Take the mosquitoes I just mentioned as an example. Not so many years ago, mosquitoes here in America weren't just annoying, some were even deadly. They carried malaria and yellow fever. My own ancestor, the Confederate General John Bell Hood, lived through the worst battles of Civil War, only to die at age 38 from yellow fever. A pest, not a bullet. Well, besides the mosquitoes, in summer there is also a kind of insect that never seems tired. Right, that is the fly. Before I go on talking, I must mention an African fly called the tsetse fly, which feeds on blood and can cause serious diseases in the people and animals that it bites. Besides, it is still a bearer of sleeping sickness, which affects around 300,000 people every year in Africa, and can be treated only with toxic drugs that are hard to administer. Worse still, the drugs sometimes don't work. Other insects, of course, destroy food crops. In China, for instance, locusts continue to be a danger to the harvest in some areas. Less important, but still annoying, moths eat people's clothes and dust mites slowly destroy carpets. Worse, but still in the home, termites or white ants eat wood, the wood of your house. If they are not stopped, they can eventually destroy the whole building. Usually they seriously damage a building before anyone even notices them. So, as we all know, insects can be a real trouble. So, what to do? You can go ahead and start killing harmful insects. In the early decades after the Communist Revolution in China, Chairman Mao encouraged the people to swat every fly they could see. Slogans on the walls of buildings called them little capitalists. But flies reproduce too quickly for this to be a long-term solution. For some decades in the West, to kill insects with chemicals seemed a good remedy. Unfortunately, chemicals can only be used in a limited area for a limited time. It's a small-scale solution. The insects come back. Worse still, some of the poisons used, like DDT, were found harmful to the environment. Many kinds of wildlife, like hawks, were harmed. And people in chemical-using rural areas have one of the highest rates of liver cancer in the world. It's no secret that chemicals remain harmful to humans. Like all species, insects adapt to their changing environments at an amazing rate. When a new chemical is introduced to their habitat, the insects that survive are generally the ones with some way of resisting the harmful effects. They then breed with the other survivors, and just like that, insects become resistant to most poison in a few generations. An insect generation, remember, is a couple of months at most. So again, we have to ask, what to do? Well, there are biological solutions. Some of these are pretty simple. One is destroying the insect's habitat. You take away their home or food.
Cleaning your kitchen is the best way to prevent roaches. No garbage, no food. Getting rid of marshes and swamps eliminates mosquitoes. Other solutions might include bringing in dragonflies or bats in areas where mosquitoes are many. This is a cheaper alternative to chemicals. Biological methods like this also bring no extra pollution to the environment. But you have to be careful. If you change the environment too much, you might be hurting other forms of life accidentally. One recent method of controlling insect populations involves interrupting their breeding cycle. What does that mean? It means birth control for bugs. Insects are provided with food that makes them unable to reproduce. Since they can't have babies, the population disappears, or nearly so. And since no young are born, resistance is not a problem, with no young insects developing increased resistance. Interrupt the life cycle, eliminate the bug. It's clear that we must have an understanding of the life cycle of the insect. At least, that's the plan. We'll go into more detail as the course goes along. Now, I will stop here to see whether you have any questions or not. That is the end of section 4. You now have half a minute to check your answers. ਹੋ ਗਿਆ ਬੱਚੇ ਜੀ ਆਨਸਰ ਚੈੱਕ ਕਰੀਏ यस मैम। ਓਕੇ ਜੀ ਦਿਨ ਤੁਹਾਡੇ ਆਨਸਰ ਆਪਣਾ ਆਪਣਾ ਸਕੋਰ ਚੈਟ ਬਾਕਸ 'ਚ ਭੇਜੀ ਚੱਲਿਓ ਠੀਕ ਹੈ ਜੀ ਮੈਮ ਜੌਨ ਏ ਜਿਹੜੀ ਡਾਟ ਪਾਈ ਹੈ ਇਹ ਜ਼ਰੂਰੀ ਤਾਂ ਨਹੀਂ ਹੈਗੀ ਪਾਣੀ 5th ਦੇ ਵਿੱਚ ਏ ਦੇ ਨਾਲ ਡਾਟ ਇਹਦੇ ਨਾਲ ਡਾਟ ਮਿਸ ਕਰ ਸਕਦੇ ਹੋ ਕੋਈ ਗੱਲ ਨਹੀਂ
ਓਕੇ ਜੀ, ਸੋ ਦਿਸ ਇਜ਼ ਦ ਐਂਡ ਆਫ ਯੋਰ ਲਿਸਨਿੰਗ ਕਲਾਸ। ਜਿਹੜੇ ਜੀਟੀ ਸਟੂਡੈਂਟਸ ਨੇ ਉਹ ਮੀਟਿੰਗ ਨੂੰ ਲੀਵ ਕਰ ਸਕਦੇ ਨੇ ਐਂਡ ਅਕੈਡਮਿਕ ਵਾਲੇ 2 ਮਿੰਟਸ ਵੇਟ ਕਰੋਗੇ। ਆਪਾਂ ਤੁਹਾਡਾ ਜੀ ਟਾਸਕ 1 ਕਰਾਂਗੇ, ਠੀਕ ਹੈ ਰਜੇ? Yes. Ma'am. Yes, ma'am. Okay. May audible to everyone? Yes, Hello. ma'am. ਓਕੇ ਜੀ, ਦੈਨ ਆਪਾਂ ਟਾਸਕ 1 ਦੀ ਕਲਾਸ ਸਟਾਰਟ ਕਰਦੇ ਹਾਂ, ਜਿਹਦੇ ਵਿੱਚ ਆਪਾਂ ਕਿਹੜਾ ਚਾਰਟ ਕਰ ਰਹੇ ਹਾਂ? ਬਾਰ ਗ੍ਰਾਫ ਕਰ ਰਹੇ ਹਾਂ, ਠੀਕ ਹੈ एवरीवन। ਪਹਿਲਾਂ ਸਟੇਟਮੈਂਟ ਰੀਡ ਕਰਦੇ ਆ ਕਿ ਸਟੇਟਮੈਂਟ ਆਪਾਂ ਨੂੰ ਦਿੱਤੀ ਕੀ ਹੋਈ ਹੈ। ਸਟੇਟਮੈਂਟ ਦਿੱਤੀ ਹੋਈ ਹੈ ਵੀ ਜਿਹੜਾ ਬਾਰ ਗ੍ਰਾਫ ਹੈ
ਉਹ ਕੀ ਚੀਜ਼ ਦਿਖਾ ਰਿਹਾ ਆਪਾਂ ਨੂੰ? ਪਰਸੈਂਟੇਜ ਦਿਖਾ ਰਿਹਾ ਯੰਗ ਪੀਪਲ ਦੀ in a higher education in 2000 2005 and 2010 ਵੀ ਕਿੰਨੇ ਬੱਚੇ ਹਾਇਰ ਐਜੂਕੇਸ਼ਨ ਦੇ ਵਿੱਚ ਹੈਗੇ ਸੀ 2002 ਸੌਰੀ 2000 ਦੇ ਵਿੱਚ 2005 ਤੇ 2010 ਮਤਲਬ ਟਾਸਕ ਕਾਦੇ ਵਿੱਚ ਹੋਊਗਾ ਜੀ? ਸਾਰਾ ਪਾਸਟ ਦੇ ਵਿੱਚ ਰਹੂਗਾ ਟਾਸਕ। ਪਾਸਟ ਚ ਮੈਮ। ਹਾਂਜੀ ਪਾਸਟ ਦੇ ਵਿੱਚ। ਯੈਸ ਮੈਮ। ਤਾਂ ਪਹਿਲਾਂ ਇੰਟਰੋ ਬਣਾਉਣੀ ਸਿੱਖਦੇ ਆ। ਇੰਟਰੋ ਕਿਵੇਂ ਬਣੂਗੀ ਦੱਸੋ? ਦੱਸੋ ਜੀ, ਪਾਰਟਿਸਿਪੇਟ ਕਰੋ ਬੱਚੇ ਕਲਾਸ ਦੇ ਵਿੱਚ। एवरीवन मेरी आवाज नहीं आ रही ਤੁਹਾਨੂੰ? ਰੱਖਾਂਗੇ ਦਾ ਅਵਨੀਤ, ਗਗਨਦੀਪ, ਗੁਰਪਿੰਦਰ, ਗੁਰਪ੍ਰੀਤ, ਜਸਪ੍ਰੀਤ, ਕੁਲਵਿੰਦਰ, ਮਨਜੋਤ, ਕੋਈ ਵੀ ਬੱਚਾ ਕਲਾਸ ਦੇ ਵਿੱਚ ਰਿਸਪੌਂਸ ਨਹੀਂ। ਸਾਰੇ ਕਿੱਧਰ ਗਏ? ਹੈਲੋ ਮੈਮ। ਹਾਂਜੀ ਹਾਂਜੀ ਮੈਮ। ਮੈਮ ਮੈਂ ਹੁਣੇ ਸਾਰਿਆਂ ਨੂੰ ਮੈਂ ਆਡੀਬਲ ਹੈਗੀ ਆ ਬੱਚੇ ਜੀ? ਹਾਂਜੀ ਮੈਮ। ਹੈਲੋ ਮੈਮ ਆਵਾਜ਼ ਥੋੜਾ ਨਹੀਂ ਜਿਹਾ ਆ ਰਹੀ ਤੁਹਾਡੀ। ਐਕਟਿਵ ਰਿਹਾ ਕਰੋ ਬੱਚੇ ਜੀ ਕਲਾਸ ਦੇ ਵਿੱਚ, ਫਿਰ ਸਮਝ ਕਿਵੇਂ ਆਊਗਾ? ਜੇ ਚੁੱਪ ਹੋ ਗਈ ਬਹਿ ਕੇ, ਫਿਰ ਨਾ ਡਾਊਟ ਨਾ ਯੈਸ ਔਰ ਨੋ, ਕੁਝ ਵੀ ਨਹੀਂ ਹੋ ਰਿਹਾ। ਹੈਲੋ ਮੈਮ। ਹਾਂਜੀ ਮੈਮ ਮੈਂ ਹੁਣੇ ਕਲਾਸ ਜੁਆਇਨ ਕੀਤੀ ਹੈ। ਮੈਮ ਮੈਂ ਆਪਦੇ ਕਾਲਜ ਵੀ ਗਈ ਸੀਗੀ ਮੈਮ। ਮੈਂ ਲਿਸਨਿੰਗ ਤੇ ਟਾਸਕ 2 ਜੁਆਇਨ ਨਹੀਂ ਕਰ ਪਾਈ ਮੈਮ। ਇੱਕ ਗੁੱਡ ਨਿਊਜ਼ ਵੀ ਹੈ ਮੈਮ। ਮੈਂ ਆਪਦੇ ਸਕੂਲ ਤੇ ਕਾਲਜ 'ਚ ਨਾ ਇੰਗਲਿਸ਼ 'ਚ ਐਂਟਰੀ ਕੀਤੀ, ਮੈਨੂੰ ਅਵਾਰਡ ਮਿਲਿਆ। ਥੈਂਕ ਯੂ ਕਿਵੇਂ? ਮੈਮ। ਕਿਹੜੀ ਚੀਜ਼ ਦੇ ਰਿਗਾਰਡਿੰਗ? ਮੈਮ ਸਪੀਕਿੰਗ 'ਚ ਇੰਗਲਿਸ਼ 'ਚ ਮੈਂ ਸਪੀਕਿੰਗ 'ਚ ਮਤਲਬ ਐਂਕਰੀ ਕੀਤੀ, ਮੈਨੂੰ ਫਰਸਟ ਅਵਾਰਡ ਮਿਲਿਆ ਮੈਮ। ਮੈਂ ਬਹੁਤ ਓ ਖੁਸ਼। ਕੰਗ੍ਰੈਚੁਲੇਸ਼ਨਸ। ਥੈਂਕ ਯੂ ਮੈਮ। ਨਾਲੇ ਮੈਮ ਮੈਨੂੰ 5000 ਰੁਪੀਸ ਮਿਲੇ। ਥੈਂਕ ਯੂ ਮੈਮ। ਵੈਰੀ ਗੁੱਡ ਬੱਚੇ, ਸਾਰੇ ਐਂ ਕਰਿਆ ਕਰੋ। ਤੁਹਾਨੂੰ ਤਾਈਓ ਕਹਿੰਦੇ ਹੁੰਦੇ ਆ ਕਿ ਜੇ ਕਰੋਗੇ ਤਾਂ ਵਧੀਆ ਹੀ ਹੋਊਗਾ। ਯੈਸ ਠੀਕ ਹੈ ਜੀ? ਮੈਮ। ਹੈਲੋ ਮੈਮ। ਹਾਂਜੀ ਬੱਚੇ। ਹੈਲੋ। ਹੈਲੋ ਯੈਸ ਮੈਮ। ਹਾਂਜੀ ਹਾਂਜੀ, ਹੋਰ ਬੱਚੇ ਵੀ ਕੋਈ ਬੋਲ ਰਹੇ ਸੀਗੇ। ਮੈਮ ਇੱਕ ਚੀਜ਼ ਪੁੱਛਣੀ ਸੀਗੀ ਤੁਹਾਡੇ ਤੋਂ। ਪੁੱਛੋ ਜੀ। ਮੈਮ ਜਿਹੜੇ ਆਪਾਂ ਬੋਥ ਵਿਊਜ਼ ਦੇ ਵਿੱਚ ਲਿਖਦੇ ਨਹੀਂ ਹੁੰਦੇ ਹੈਗੇ ਵੀ ਇਦਾਂ ਲਿਖਦੇ ਹੁੰਦੇ ਆ ਵੀ ਜਿਵੇਂ ਲੇਟਰ ਨੋਸ਼ਨ ਹੈ ਨਾ, ਵੀ ਮੈਮ ਉਹ ਲੇਟਰ ਜਿਹੜਾ ਆਪਾਂ ਲਿਖਦੇ ਹੁੰਦੇ ਆ ਆਈ ਬਲੀਵ ਦੈਟ ਲੇਟਰ ਨੋਸ਼ਨ ਇਜ਼ ਮੋਰ ਲੌਜੀਕਲ। ਮੈਮ ਉਹ ਲੇਟਰ ਦੇ ਨਾ ਸਪੈਲਿੰਗ ਏਦਾਂ ਹੁੰਦੇ ਨੇ ਨਾ ਦੋਨੇ ਸਹੀ LATER। ਦੋਨੇ ਸਹੀ ਹੁੰਦੇ, ਡਬਲ ਟੀ ਵਾਲੇ ਵੀ ਸਹੀ ਨੇ, ਸਿੰਗਲ ਟੀ ਵਾਲੇ ਵੀ ਸਹੀ ਨੇ। ਓਕੇ ਮੈਮ। ਹਾਂਜੀ ਸੋ ਦੈਨ ਹੁਣ ਆਪਾਂ ਟਾਸਕ 1 ਕਰਦੇ ਹਾਂ। ਟਾਸਕ 1 ਬਾਰਗ੍ਰਾਫ, ਜਿਹਦੇ ਵਿੱਚ ਆਪਾਂ ਨੂੰ ਸਟੂਡੈਂਟਸ ਦੀ ਪ੍ਰਪੋਰਸ਼ਨ ਦਿੱਤੀ ਹੋਈ ਹੈ ਕਿ ਨਵਜੋਤ ਬੱਚੇ ਤੁਸੀਂ ਇੱਕ ਵਾਰੀ ਲੀਵ ਕਰਕੇ ਦੁਬਾਰਾ ਜੁਆਇਨ ਕਰ ਲਓ ਮੀਟਿੰਗ। ਤਾਂ ਬਾਰਗ੍ਰਾਫ ਦੇਖਦੇ ਹਾਂ। ਬਾਰਗ੍ਰਾਫ ਆਪਾਂ ਨੂੰ ਯੰਗ ਪੀਪਲ ਦੀ ਪ੍ਰਪੋਰਸ਼ਨ ਦਿਖਾ ਰਿਹਾ ਸੀ, ਜਿਹੜੇ ਕਾਦੇ ਵਿੱਚ ਸੀਗੇ ਜੀ? ਹਾਇਰ ਐਜੂਕੇਸ਼ਨ ਦੇ ਵਿੱਚ 3 ਅਲੱਗ-ਅਲੱਗ ਈਅਰਸ ਦੇ ਵਿੱਚ। ਤਾਂ ਸੇਮ ਐਜ਼ ਇਟ ਇਜ਼ ਇੰਟਰੋ ਕੀ ਬਣੂਗੀ? ਦ ਇਨਫੋਰਮੇਸ਼ਨ ਰਿਗਾਰਡਿੰਗ ਪਰਸੈਂਟੇਜ ਨੂੰ ਕੀ ਲਿਖਾਂਗੇ? ਪ੍ਰਪੋਰਸ਼ਨ ਲਿਖਾਂਗੇ। ਲਰਨਰਸ ਹੂ ਪਰਸਿਊਡ ਮਤਲਬ ਕੰਟੀਨਿਊਡ, ਜਿਨ੍ਹਾਂ ਨੇ ਪੜ੍ਹਾਈ ਕੀਤੀ ਹੈ। ਕਿਹਦੇ ਵਿੱਚ ਕੀਤੀ ਆ? ਹਾਇਰ ਐਜੂਕੇਸ਼ਨ ਦੇ ਵਿੱਚ। ਕਿਹੜੇ ਕਿਹੜੇ ਈਅਰਸ? 3 ਈਅਰਸ ਇਨ ਡਿਫਰੈਂਟ ਨੇਸ਼ਨਸ, country A, country B, country C and country D has been depicted by the assigned bar graph। ਕਿ ਜਿਹੜੇ ਬੱਚਿਆਂ ਨੇ ਆਪਣੀ ਕੀ ਕੀਤੀ ਹੈ? ਐਜੂਕੇਸ਼ਨ ਕੀਤੀ ਹੈ। ਹਾਇਰ ਐਜੂਕੇਸ਼ਨ ਕਾਦੇ ਵਿੱਚ? ਅਲੱਗ-ਅਲੱਗ 4 ਕੰਟਰੀਜ਼ ਦੇ ਵਿੱਚ 3 ਇਅਰਸ ਦੇ ਵਿੱਚ ਉਹਨਾਂ ਦੀ ਪ੍ਰਪੋਰਸ਼ਨ ਕੌਣ ਦਿਖਾ ਰਿਹਾ? ਬਾਰ ਗ੍ਰਾਫ। ਠੀਕ ਹੈ ਬੱਚੇ। ਹੁਣ ਓਵਰਆਲ ਇਟ ਇਜ਼ ਕਲੀਅਰ ਦੈਟ ਬੱਚੇ ਸਿਰਫ ਤੁਹਾਨੂੰ ਨਹੀਂ ਆ ਰਹੀ, ਬਾਕੀ ਸਭ ਨੂੰ ਆ ਰਹੀ ਆ। ਮੈਨੂੰ ਆ ਰਹੀ ਆ। ਜੇ ਤੁਹਾਡੇ ਕੋਲ ਨੈਟਵਰਕ ਇਸ਼ੂ ਆ, ਤੁਸੀਂ ਥੋੜਾ ਜਿਹਾ ਸਾਈਡ ਤੇ ਹੋ ਕੇ ਬੈਠ ਜਾਓ ਜਿੱਥੇ ਤੁਹਾਡਾ ਨੈਟਵਰਕ ਸਹੀ ਆਉਂਦਾ।
ਦੈਨ ਓਵਰਆਲ ਦੇਖਦੇ ਹਾਂ ਜੀ। ਓਵਰਆਲ ਕੀ ਬਣਾ ਸਕਦੇ ਹਾਂ? ਇਟ ਇਜ਼ ਕਲੀਅਰ ਦੈਟ, ਇਟ ਇਜ਼ ਵਿਵਡਲੀ ਕਲੀਅਰ ਦੈਟ, ਇਟ ਇਜ਼ ਵਿਵਡ ਦੈਟ। ਜਿਹੜੀ ਮੈਕਸਿਮਮ ਆ ਕਾਦੇ ਵਿੱਚ ਆ ਉਹ ਦੱਸਿਓ ਕਿਹੜੀ ਕੰਟਰੀ ਦੇ ਵਿੱਚ ਹੈਗੀ ਸਭ ਤੋਂ ਜ਼ਿਆਦਾ? ਮੈਮ ਕੰਟਰੀ ਡੀ ਚ। ਫਿਰ ਆਪਾਂ ਕੀ ਕਹਾਂਗੇ? ਜਿਹੜੀ ਮੈਕਸਿਮਮ ਪਰਸੈਂਟੇਜ ਆਫ ਸਕੂਲਰਸ, ਲਰਨਰਸ, ਸਟੂਡੈਂਟਸ, ਕੋਈ ਵੀ ਵਰਡ ਯੂਜ਼ ਕਰਦੇ ਹੋ, ਸਟੱਡੀਡ ਇਨ ਕੰਟਰੀ ਡੀ ਡਿਊਰਿੰਗ ਦਾ ਗਿਵਨ ਟਾਈਮ ਪੀਰੀਅਡ, ਵੇਅਰ ਐਜ਼ ਲੀਸਟ ਕਿਹੜੇ ਦੇ ਵਿੱਚ ਨੇ? ਮੈਮ ਬੀ ਚ। ਕੰਟਰੀ ਬੀ ਦੇ ਵਿੱਚ। ਠੀਕ ਹੈ ਜੀ। ਯੈਸ ਮੈਮ। ਪਰ ਉਹਨਾਂ ਨੇ ਕੀ ਕੀਤਾ? ਐਕਸੈਪਟਡ ਇਨੀਸ਼ੀਅਲ ਈਅਰ। ਇਨੀਸ਼ੀਅਲ ਈਅਰ ਨੂੰ ਛੱਡ ਕੇ ਬਾਕੀ ਜਿਹੜੇ ਰੈਸਟ ਆਫ 2 ਇਅਰਸ ਰਹਿ ਗਏ। ਕੰਨੂ ਮੈਮ ਹਾਂਜੀ ਮੈਮ ਤੁਸੀਂ ਸਾਰੇ ਦਾ ਕੰਪੈਰੀਜ਼ਨ ਕਰਦੇ ਪਏ ਹੋ? ਕਿਹੜੇ ਕੀ ਕਹਿ ਰਹੇ ਹੋ ਬੱਚੇ? ਕੰਟਰੀਜ਼ ਦਾ ਕੰਪੈਰੀਜ਼ਨ ਕਰਿਆ, ਕੰਟਰੀਜ਼ ਦਾ। ਹਾਂਜੀ ਮੈਮ ਉਹੀ ਪੁੱਛਿਆ ਸੀ। ਓਵਰਆਲ ਇਟ ਇਜ਼ ਕਲੀਅਰ ਦੈਟ ਕਿ ਜਿਹੜੀ ਮੈਕਸਿਮਮ ਪ੍ਰਪੋਰਸ਼ਨ ਆ ਉਹ ਕਿਹਦੇ ਵਿੱਚ ਦੇਖੀ ਗਈ ਹੈ? ਜਿਹੜੇ ਸਕੂਲਰਸ ਕਿੱਥੇ ਸਟੱਡੀ ਕਰ ਰਹੇ ਨੇ? ਕੰਟਰੀ ਡੀ ਦੇ ਵਿੱਚ। ਤੇ ਜਿਹੜੀ ਲੀਸਟ ਹੈ ਉਹ ਲੀਸਟ ਕਿਹਦੇ ਵਿੱਚ ਹੈ ਜੀ? ਕੰਟਰੀ ਬੀ ਦੇ ਵਿੱਚ। ਕਿਹਨੂੰ ਛੱਡ ਕੇ? ਇਨੀਸ਼ੀਅਲ ਪਹਿਲੇ ਈਅਰ ਨੂੰ ਛੱਡ ਕੇ। ਇਨੀਸ਼ੀਅਲ ਕਹਿੰਦੇ ਹੁੰਦੇ ਆ ਪਹਿਲੇ ਈਅਰ ਨੂੰ, ਕਿ ਪਹਿਲੇ ਈਅਰ ਦੇ ਵਿੱਚ ਵੱਧ ਸੀ, ਬਾਕੀ ਰੈਸਟ ਆਫ 2 ਦੇ ਵਿੱਚ ਘੱਟ ਸੀਗੀ। ਓਕੇ ਬੱਚੇ ਜੀ, ਉਹ ਇੰਟਰੋ ਐਂਡ ਓਵਰਆਲ ਕਲੀਅਰ? ਯੈਸ ਮੈਮ। ਦੈਨ ਮੂਵ ਔਨ ਟੂ ਦਾ BP1, ਜਿਹੜਾ ਆਪਾਂ ਕੰਟਰੀ A ਤੇ ਕੰਟਰੀ B ਦਾ ਬਣਾਵਾਂਗੇ। C ਤੇ D ਲਈ ਆਪਾਂ BP2 ਰੱਖਾਂਗੇ, ਸੋ ਦੈਟ ਆਪਣੀ ਲੈਂਥ ਵੀ ਮੇਨਟੇਨ ਹੋ ਜੇ, ਟਾਸਕ ਵੀ ਇੱਕ ਸਹੀ ਤਰੀਕੇ ਨਾਲ ਆਪਣਾ ਲਿਖਿਆ ਜਾਵੇ। ਤਾਂ ਟੂ ਬਿਗਨ ਵਿਦ ਆਪਾਂ ਕਨੈਕਟਰ ਯੂਜ਼ ਕਰਾਂਗੇ। ਬੱਚੇ ਕਈ ਬੱਚੇ ਕੀ ਕਰਦੇ ਨੇ, ਟਾਸਕ 2 ਦੇ ਵਿੱਚ ਵੀ ਟੂ ਬਿਗਨ ਲਾ ਦਿੰਦੇ ਹੁੰਦੇ ਹੋ। ਉਹ ਸਹੀ ਤਾਂ ਹੁੰਦਾ ਹੈ, ਪਰ ਜੇ ਤੁਸੀਂ ਉਹਦੀ ਜਗ੍ਹਾ ਟੂ ਕਮੈਂਸ ਵਿਦ ਲਾਓਗੇ ਤਾਂ ਜ਼ਿਆਦਾ ਸਹੀ ਹੈ, ਕਿਉਂਕਿ ਟੂ ਬਿਗਨ ਵਿਦ ਜ਼ਿਆਦਾ ਟਾਸਕ 1 ਲਈ ਮੰਨਿਆ ਜਾਂਦਾ। ਜੇ 2 ਦੇ ਵਿੱਚ ਲਿਖੋਗੇ ਗਲਤ ਨਹੀਂ ਮੰਨਿਆ ਜਾਊ, ਪਰ ਇੰਨਾ ਇੰਪ੍ਰੈਸਿਵ ਨਹੀਂ ਮੰਨਿਆ ਜਾਂਦਾ ਉਹ। ਟੂ ਬਿਗਨ ਵਿਦ ਨੂੰ ਤੁਸੀਂ ਟਾਸਕ 1 ਲਈ ਹੀ ਰੱਖੋਗੇ। ਠੀਕ ਹੈ ਜੀ। ਹਾਂਜੀ ਯੈਸ ਮੈਮ। Okay, to begin with, the percentum of proportion, percentage, percentile ਜਾਂ ਜਿਹੜਾ ਵੀ ਹੈ ਉਹ ਤੁਸੀਂ ਇਹ 3-4 ਵਰਡ ਹੁੰਦੇ ਜਿਹੜੇ ਆਪਾਂ percentage ਲਈ ਵਰਡ ਯੂਜ਼ ਕਰਦੇ ਆ। ਇੱਕ ਥਾਵੇਂ ਆਪਾਂ percentage ਕਰਿਆ, ਇੱਕ ਥਾਵੇਂ proportion ਯੂਜ਼ ਕੀਤਾ। ਠੀਕ ਹੈ ਜੀ, ਹੁਣ percentum ਕਰਦੇ ਆ। ਫਿਗਰ ਵੀ ਲਾ ਸਕਦੇ ਆ। ਕੋਟੇਸ਼ਨ ਵਰਡ ਵੀ ਹੁੰਦਾ ਫਿਗਰ ਵਾ। ਨਾ ਰੇਸ਼ੋ ਵਰਡ ਯੂਜ਼ ਕਰਿਆ ਕਰੋ, ਨਾ ਫਿਗਰ। ਇਹ ਦੋਨੇ ਇੰਨੇ ਜ਼ਿਆਦਾ ਰੈਲੀਵੈਂਟ ਨਹੀਂ ਮੰਨੇ ਜਾਂਦੇ ਜੀ। ਮੈਮ ਕੋਟੇਸ਼ਨ ਵਰਡ ਵੀ ਹੁੰਦਾ ਇੱਕ। ਪਰਸੈਂਟੇਜ, ਪਰਸੈਂਟਾਈਲ, ਪ੍ਰਪੋਰਸ਼ਨ ਤੇ ਪਰਸੈਂਟੇਜ, ਚਾਰ ਨੇ, ਚਾਰੇ ਯੂਜ਼ ਕਰ ਲਿਆ ਕਰੋ ਜੀ, ਚਾਰ ਬਹੁਤ ਹੁੰਦੇ ਨੇ। ਯੈਸ ਠੀਕ ਹੈ, ਰੇਸ਼ੋ ਤੇ ਫਿਗਰ ਵਰਡ ਨਾ ਯੂਜ਼ ਕਰਿਓ। ਠੀਕ ਹੈ ਮੈਮ। To begin with, the percentage of young people who enrolled in, participated in, studied in, pursued higher education, ਕੁਛ ਵੀ use ਕਰ ਸਕਦੇ ਹੋ। Who enrolled in higher education in country A in distinct year ranged from 35 in 2000 to around 57 in 2010। ਕੀ ਕਹਤਾ ਵੀ ਜਿਹੜੇ ਕੰਟਰੀ A ਦੇ ਵਿੱਚ ਜਿਹੜੇ ਬੱਚੇ ਹਾਇਰ ਐਜੂਕੇਸ਼ਨ ਦੇ ਵਿੱਚ ਇਨਰੋਲਡ ਹੋਏ ਸੀ, ਉਹਨਾਂ ਨੂੰ ਡਿਸਟਿੰਕਟ ਈਅਰ ਦੇ ਵਿੱਚ ਕਿੱਥੋਂ ਸ਼ੁਰੂ ਹੋਏ ਸੀ? 35% ਤੋਂ ਸੀਗੇ 2010 ਦੇ ਵਿੱਚ। ਯੈਸ ਮੈਮ। ਐਂਡ 40 ਇੱਥੇ ਬੱਚੇ 38 ਆਊਗਾ, ਸੌਰੀ 35 ਨਹੀਂ 38। ਤਾਂ ਸਟਾਰਟਿੰਗ ਦੇ ਵਿੱਚ ਉਹ ਕਿੰਨੇ ਸੀ? 38 ਸੀਗੇ, ਕਿਹਦੇ ਵਿੱਚ? 2000 ਦੇ ਵਿੱਚ ਟੂ ਅਰਾਊਂਡ 57 ਹੈ ਨਾ। in country ਮੈਮ 57
ਮੈਮ ਇਹਦੇ ਵਿੱਚ ਜਿਹੜੀਆਂ ਆਪਣੀ ਵਿੱਚ ਵਾਲੀ ਈਅਰ ਹੈ 2005 ਉਹਦੀ ਆਪਾਂ ਡਾਟਾ ਨਹੀਂ ਮੈਂਸ਼ਨ ਕਰਾਂਗੇ। ਨਹੀਂ ਜੀ, ਕਿਉਂਕਿ ਆਪਾਂ ਦੱਸਤਾ ਨਾ ਸਟਾਰਟਿੰਗ ਤੇ ਐਂਡ ਵਾਲਾ ਈਅਰ ਦੇਤਾ ਇਹਦੇ ਵਿੱਚ। ਓਕੇ ਮੈਮ। ਠੀਕ ਹੈ। ਇਨ ਯੈਸ ਮੈਮ। ਕੰਟਰੀ ਬੀ ਦੇ ਵਿੱਚ ਕੀ ਹੋਇਆ, ਜਿਹੜੀ ਸਿਮਿਲਰ ਪਰਸੈਂਟੇਜ ਸੀਗੀ ਪਿਊਪਲਸ ਦੀ, ਕੀ ਸੀਗੀ, ਜਿਹੜੇ ਸਟੱਡੀ ਕਰ ਰਹੇ ਸੀ 2010। ਮੈਮ ਸਿਮਿਲਰ ਕਿੱਥੇ ਹੈ ਕੰਟਰੀ ਬੀ ਦੇ ਵਿੱਚ 46 ਤੇ 43 ਹੈ। ਵੇਟ ਰਜੇ 1 ਮਿੰਟ। ਹੁਣ ਦੇਖੋ ਜੀ, ਮੈਮ ਪਿਕਚਰ ਚੇਂਜ ਕਰਤੀ ਟਾਸਕ ਦੀ। ਹਾਂਜੀ ਹਾਂਜੀ, ਉਹ ਥੋੜਾ ਜਿਹਾ ਹੋਰ ਹੋ ਗਈ ਸੀ, ਸੌਰੀ ਉਸ ਚੀਜ਼ ਲਈ। ਠੀਕ ਹੈ। ਮੈਮ ਇੰਟਰੋ ਓਵਰਆਲ ਆਪਣਾ ਸੇਮ ਹੀ ਹੈ। ਹਾਂਜੀ ਹਾਂਜੀ, ਇੰਟਰੋ ਓਵਰਆਲ ਸੇਮ ਆ। ਓਕੇ ਮੈਮ। ਓਕੇ ਜੀ। ਠੀਕ ਹੈ ਬੱਚੇ, ਤਾਂ ਆਪਣਾ ਪਹਿਲਾਂ ਇਹਦੇ ਤਾਂ BP2 ਦੇ ਵਿੱਚ ਕੀ ਦੇ ਦਾਂਗੇ, ਜਿਹੜੀ ਸਿਮਿਲਰ ਪਰਸੈਂਟੇਜ ਆ ਉਹ ਕਿਹਦੇ ਵਿੱਚ ਦਿਖ ਰਹੀ ਹੈ, 2010 ਤੇ 2010 ਦੇ ਵਿੱਚ ਇਹ ਦੇਖ ਲਓ। ਬਟ ਜਿਹੜਾ ਮਿਡਲ ਵਾਲਾ ਈਅਰ ਦੇ ਵਿੱਚ ਥੋੜਾ ਜਿਹਾ ਲੈਸ ਦੈਨ 40 ਮਿਲ ਰਿਹਾ ਸੀ, ਤਾਂ ਕਿਵੇਂ ਲਿਖਤਾ ਕਿ while just below 40% of students got admission in higher education in 2005, ਕੰਟਰੀ B ਨੂੰ ਐਕਸਪਲੇਨ ਲਈ ਪਹਿਲਾ ਤੇ ਲਾਸਟ ਈਅਰ ਲਈ ਕੀ ਦਿੱਤਾ, ਸਿਮਿਲਰ ਪ੍ਰਪੋਰਸ਼ਨ, ਤੇ ਜਿਹੜਾ ਸੈਂਟਰ ਦੇ ਵਿੱਚ ਈਅਰ ਸੀ ਮਤਲਬ 2005 ਸੀਗਾ, ਉਹ 40 ਤੋਂ ਥੋੜਾ ਜਿਹਾ ਘੱਟ ਸੀ, ਤਾਂ ਆਪਾਂ ਕੀ ਲਿਖਦਾ, ਲੈਸ ਦੈਨ 40% ਜਾਂ ਜਸਟ ਬਿਲੋ 40%। ਠੀਕ ਹੈ ਜੀ। ਕੰਟਰੀ ਜਸਟ ਏ, ਬਿਲੋ ਲਿਖਿਆ ਆ ਉੱਥੇ ਹਾਂਜੀ ਮੈਮ ਜਸਟ ਬਿਲੋ, ਉੱਥੇ ਲੈਸ ਦੈਨ 40 ਵੀ ਲਿਖ ਸਕਦੇ ਹੋ ਜੀ। ਹੁਣ ਕੰਟਰੀ ਏ ਤੇ ਬੀ ਦਾ ਚਾਰਟ ਦੇਖ ਲਓ, ਨਾਲ ਆਪਣਾ ਪਹਿਲਾ BP ਦੇਖ ਲਓ ਜੀ। ਮੈਮ ਆਪਾਂ ਇਹਦੇ ਚ 2002 ਐਂਡ 2010 ਈਅਰ ਦੋ ਮੈਂਸ਼ਨ ਕੀਤੇ, ਪਰਸੈਂਟੇਜ ਇੱਕ ਹੀ। ਮੈਮ ਇੱਥੋਂ ਥੋੜਾ ਸਮਝਾ ਦਿਓ ਮੈਮ। ਗੱਲ ਕਿੱਥੇ ਕਹਿ ਰਹੇ ਹੋ, ਦੇਖੋ ਮੈਮ ਪਰਸੈਂਟੇਜ ਕਿਉਂਕਿ ਸੇਮ ਆ। ਦੇਖੋ ਯੈਸ ਇਨ ਮੈਮ। ਕੰਟਰੀ ਬੀ ਸਿਮਿਲਰ ਪਰਸੈਂਟੇਜ ਆਫ ਪੀਪਲ, ਕਿਉਂਕਿ ਪਰਸੈਂਟੇਜ ਤਾਂ ਸੇਮ ਆ, ਤੁਸੀਂ ਇੱਥੇ ਲਿਖ ਵੀ ਸਕਦੇ ਹੋ ਰਿਕਾਰਡਡ ਐਟ ਕਿੰਨੇ ਤੇ ਦੇਖਿਆ 40%, ਓਕੇ ਮੈਮ। ਅਕਾਊਂਟਡ ਫॉर ਵੀ ਕਹਿ ਸਕਦੇ ਹੋ। ਠੀਕ ਹੈ, ਹੁਣ ਸਮਝ ਆ ਗਈ। ਯੈਸ ਮੈਮ। ਓਕੇ ਬੱਚੇ, ਦੈਨ ਹੁਣ ਆਪਾਂ ਜਾਣੇ ਆ BP2 ਦੇ ਵਿੱਚ, ਜਿਹਦੇ ਵਿੱਚ ਆਪਾਂ ਕੰਟਰੀ ਸੀ ਤੇ ਕੰਟਰੀ ਡੀ ਨੂੰ ਐਕਸਪਲੇਨ ਕਰਾਂਗੇ। ਮੂਵਿੰਗ ਫਰਦਰ ਕਨੈਕਟਰ ਯੂਜ਼ ਹੋਊਗਾ। ਹੁਣ ਇੱਥੇ ਕਿਹੜੀ ਯੂਜ਼ ਕਰਾਂਗੇ, ਡਿਫਰੈਂਸ ਵਾਲੀ। ਕਹਿੰਦੇ देयर हैड बीन अ डिफरेंस, देयर हैड बीन अ डिफरेंस मतलब ਪਾਸਟ ਦੀ ਗੱਲ ਕਰ ਰਹੇ ਹਾਂ, ਅਪਰੋਕਸੀਮੇਟਲੀ ਜਾਂ ਅਰਾਊਂਡ। ਇੱਕ ਬੱਚੇ ਅਰਾਊਂਡ ਦੇ ਵਿੱਚ ਤੁਸੀਂ ਡਬਲ ਓ ਪਾ ਦਿੰਦੇ ਹੁੰਦੇ ਹੋ, ਅਰਾਊਂਡ ਹਮੇਸ਼ਾ ਸਿੰਗਲ ਓ ਨਾਲ ਪੈਂਦਾ ਹੁੰਦਾ, ਅਪਰੋਕਸੀਮੇਟਲੀ ਦੇ ਵਿੱਚ ਡਬਲ ਪੀ ਪੈਂਦੀ ਹੁੰਦੀ ਹੈ। 4% ਦਾ ਕਹਿੰਦੇ ਡਿਫਰੈਂਸ ਸੀਗਾ, ਕਿਹਦੇ ਵਿਚਾਲੇ, ਜਿਹੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ, ਇਨਰੋਲਮੈਂਟ ਹੋਈ ਸੀ ਇਨ ਦਾ ਗਿਵਨ ਈਅਰਸ। ਦੇਖ ਲਓ ਕਿੰਨੇ ਦਾ ਫਰਕ ਆ ਤਾਂ ਦੋਨੇ ਸੇਮ ਹੀ ਸੀ, ਤੇ ਇਹਦੇ ਵਿੱਚ ਕਿੰਨਾ ਫਰਕ ਸੀਗਾ, 4% ਦਾ। ਤਾਂ ਆਪਾਂ ਕੀ ਦੇਤਾ ਕਿ ਜਿਹੜੀ
ਕੀ ਹੈ ਜਿਹੜੇ ਬੱਚੇ ਪਾਰਟਿਸਿਪੇਟ ਹੋਏ ਸੀ ਉਹਨਾਂ ਦੇ ਵਿੱਚ ਕੀ ਸੀਗਾ ਡਿਫਰੈਂਸ ਸੀਗਾ ਸਿਰਫ 4% ਦਾ। ਕਿੰਨਾਂ ਦੇ ਵਿਚਾਲੇ ਜਿਹੜੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ ਕਿਹਦੇ ਵਿੱਚ ਇਨਰੋਲਡ ਹੋਏ ਸੀਗੇ ਹਾਇਰ ਐਜੂਕੇਸ਼ਨ ਦੇ ਵਿੱਚ, ਠੀਕ ਹੈ, ਕੰਟਰੀ ਸੀ ਦੇ ਵਿੱਚ ਇਨ ਦਾ ਗਿਵਨ ਈਅਰਸ, ਜਿਹੜੇ ਈਅਰਸ ਦਿੱਤੇ ਹੋਏ ਸੀਗੇ। ਠੀਕ ਹੈ, ਇੰਨਾ ਡੈਪਥ ਦੇ ਵਿੱਚ ਵੀ ਨਹੀਂ। ਹੁਣ ਐਗਜ਼ਾਮੀਨਰ ਜਦੋਂ ਦੇਖੂਗਾ ਉਹਨੂੰ ਪਤਾ ਲੱਗ ਹੀ ਜਾਊ। ਹੁਣ ਜੇ ਉਹਨੇ ਸਿਮਿਲਰ ਵਾਲੀ ਲਾਉਂਦੇ ਤਾਂ ਉਹ ਰੈਪੀਟੇਸ਼ਨ ਮੰਨੀ ਜਾਣੀ ਸੀ। ਓਕੇ ਬੱਚਾ ਜੀ। Yes, ma'am. Then ਅੱਗੇ ਦੇਖ ਲਓ in the former year the percentage of youngsters who took admission, ਜਿਹੜਿਆਂ ਨੇ ਐਡਮਿਸ਼ਨ ਲਈ ਸੀ ਕਾਦੇ ਵਿੱਚ ਕੰਟਰੀ ਡੀ ਦੇ ਵਿੱਚ, ਕਿਹਦੇ ਵਿੱਚ ਹਾਇਰ ਐਜੂਕੇਸ਼ਨ ਦੇ ਵਿੱਚ was ਕਿੰਨਾ ਸੀ ਨੀਅਰਲੀ 45। ਹੁਣ ਨੇੜੇ ਸੀਗਾ 45% ਦੇ ਜਿਹੜਿਆਂ ਨੇ ਸਟਾਰਟਿੰਗ ਈਅਰ ਦੇ ਵਿੱਚ ਐਡਮਿਸ਼ਨ ਲਈ ਸੀ ਕਿਹਦੇ ਵਿੱਚ ਹਾਇਰ ਐਜੂਕੇਸ਼ਨ ਦੇ ਵਿੱਚ, ਕਿਹੜੀ ਕੰਟਰੀ ਦੇ ਵਿੱਚ, ਕੰਟਰੀ ਡੀ ਦੇ ਵਿੱਚ। ਫਿਰ in contrast ਇਸ ਚੀਜ਼ ਦੇ ਉਲਟ 50 and 60% student studied in country D in 2005 and 2010 respectively। ਫਿਰ ਆਪਾਂ ਕੀ ਦੱਸਤਾ ਵੀ ਇਸ ਚੀਜ਼ ਦੇ ਉਲਟ 50 ਤੇ 60% ਬੱਚਿਆਂ ਨੇ ਕਿ ਐਡਮਿਸ਼ਨ ਲਈ ਸੀ ਜਾਂ ਸਟੱਡੀ ਕੀਤੀ ਸੀ ਕੰਟਰੀ ਡੀ ਦੇ ਵਿੱਚ 2005 ਤੇ 2010 ਰਿਸਪੈਕਟਿਵਲੀ ਲਾਤੀ। ਰਿਸਪੈਕਟਿਵਲੀ ਦਾ ਮਤਲਬ ਕੀ ਹੁੰਦਾ, ਜਿਹੜਾ 2005 ਹੈ ਉਹ ਰਿਪਰੈਜ਼ੈਂਟ ਕਰ ਰਿਹਾ 50 ਨੂੰ ਤੇ ਜਿਹੜਾ 2010 ਆ ਉਹਨੂੰ ਕੀ ਕਹਿ ਸਕਦੇ ਹੋ, ਉਹ 60 ਨੂੰ। ਰਿਸਪੈਕਟਿਵਲੀ ਦੀ ਜਗ੍ਹਾ ਕਿਹੜਾ ਵਰਡ ਯੂਜ਼ ਹੋਊਗਾ, ਆਰਡਰਲੀ। Orderly. ਠੀਕ ਹੈ ਬੱਚੇ ਜੀ। Yes, ma'am. ਮੈਮ ਰੇਂਜਡ ਵਾਲੀ ਆਪਾਂ ਉਦੋਂ ਹੀ ਸਟਰਕਚਰ ਲਾਉਂਦੇ ਆ ਜਦੋਂ ਮਤਲਬ ਇਹ ਇਨਕਰੀਜ਼ ਹੁੰਦੀ ਜਾਵੇ ਇਹਨਾਂ ਦੀ ਹਾਂਜੀ, ਪਰਸੈਂਟੇਜ। ਇਨਕਰੀਜ਼ ਇੱਕ ਪੁਆਇੰਟ ਤੋਂ ਗਾਹਾਂ ਉੱਪਰ ਨੂੰ ਜਾਰੀ ਹੋਵੇ, ਮੈਮ ਇੱਥੋਂ ਸ਼ੁਰੂ ਜਿਹੜਾ ਹੋ ਕੇ ਆਪਣਾ ਉੱਥੇ ਤੱਕ ਜਾਰੀ। ਕੰਟਰੀ ਡੀ ਹਾਂਜੀ ਸੀ ਉਹਦੇ ਵਿੱਚ ਉਹ ਵੀ ਲੱਗ ਸਕਦੀ ਸੀ ਨਾ ਫੋਲੋਡ ਵਾਲੀ, ਮਤਲਬ ਹਾਂਜੀ, ਫੋਲੋਡ ਵਾਲੀ ਵੀ ਲੱਗ ਸਕਦੀ ਸੀਗੀ ਬਟ ਫੋਲੋਡ ਵਾਲੀ ਤੁਸੀਂ ਕਿੱਥੇ ਲਾਉਂਦੇ, ਹਾਂ ਇੱਥੇ ਲੱਗ ਸਕਦੀ ਸੀ ਵੀ ਲਾਸਟ ਈਅਰ ਨੂੰ ਫੋਲੋਡ ਕਰ ਰਹੇ ਸੀ ਮਿਡਲ ਈਅਰ। ਯੈਸ ਮੈਮ। ਠੀਕ ਹੈ, ਬਾਕੀ ਰਿਸਪੈਕਟਿਵਲੀ ਵਾਲੀ ਸੌਖੀ ਹੈ ਤਾਂ ਕਰਕੇ ਜ਼ਿਆਦਾ ਸਹੀ ਰਹੂਗੀ ਤੁਹਾਡੇ ਲਈ। ਇੱਕ ਵਾਰੀ ਜੀ ਟਾਸਕ ਇਸ ਚੀਜ਼ ਦਾ ਸਕਰੀਨਸ਼ਾਟ ਲਓ ਦੈਨ ਮੈਮ ਸੈਂਪਲ ਦਾ ਫਿਰ ਉਹਨੂੰ ਰੀਡ ਕਰੋ। ਹੈਲੋ ਮੈਮ। ਹਾਂਜੀ गुड मॉर्निंग मैम। ਗੁੱਡ ਮਾਰਨਿੰਗ। ਮੈਮ ਨੀਚੇ ਸਕਰੋਲ मैम ਕਰਿਓ। मैम कोई काम ਸੀਗਾ ਇਸ ਕਰਕੇ ਮੈਂ ਕਲਾਸ ਨਹੀਂ ਮਾਰਨਿੰਗ ਟਾਈਮ ਲਗਾ ਪਾਈ। ਮੈਨੂੰ ਟਾਸਕ 2 ਦੀ ਸਕਰੀਨਸ਼ਾਟ ਮਿਲ ਜਾਏਗਾ? ਹਾਂਜੀ ਮਿਲ ਜੂ ਬੱਚੇ। ਮੈਮ ਮੈਮ ਕਰਿਓ ਸ਼ੋ। ਹਾਂਜੀ ਹੈਲੋ ਮੈਮ। ਮੈਮ ਮੈਨੂੰ ਹਾਂਜੀ ਮੈਪ ਦੀ vocab ਵਗੈਰਾ ਮਿਲ ਜੂਗੀ ਮੈਮ? ਮੈਂ ਬੱਚੇ ਤੁਸੀਂ ਗੂਗਲ ਤੇ ਕਰ ਲਓ, ਗੂਗਲ ਤੇ ਪਈ ਹੋਣੀ। ਮੈਮ ਉਹਦੀ vocab ਹੋਣੀ? ਹਾਂਜੀ ਹਾਂਜੀ ਹੋਊਗੀ ਬੱਚੇ। ਓਕੇ ਮੈਮ। ਮੈਮ ਕੱਲ ਵਾਲਾ ਟਾਸਕ 2 ਦੀ ਮਿਲ ਜੂਗੀ ਸਕਰੀਨਸ਼ਾਟ? ਦੇਖ ਲਾਂਗੇ ਬੱਚੇ ਜੇ ਹੋਇਆ ਤਾਂ। ਮੈਮ ਅੱਜ ਵਾਲਾ ਸ਼ੋ ਕਰਿਓ ਟਾਸਕ 2। ਪਹਿਲਾਂ ਟਾਸਕ 1 ਦਾ ਲੈ ਲਓ, ਹਾਂਜੀ ਇੱਥੋਂ ਮੈਮ ਲੈ ਲਓ ਲਓ। ਪਹਿਲਾਂ ਸਕਰੀਨਸ਼ਾਟ ਦੈਨ ਹੁਣ ਸੈਂਪਲ ਦਾ ਲੈ ਲਓ। ਜਿਹੜੇ ਬੱਚੇ ਅੱਜ ਜਿਨ੍ਹਾਂ ਦਾ ਅੱਜ ਫਸਟ ਡੇ ਸੀ ਉਹਨਾਂ ਨੂੰ ਸਮਝ ਆਇਆ, ਪ੍ਰੋਪਰ ਤਾਂ ਨਹੀਂ ਆਇਆ ਹੋਣਾ ਕਿਉਂਕਿ ਤੁਹਾਡਾ ਫਸਟ ਡੇ ਸੀ, ਕੁਛ ਕੁ ਐਕਸਟੈਂਡ ਤੱਕ ਪਤਾ ਲੱਗਿਆ ਵੀ ਕੀ ਚੀਜ਼ ਹੈ। ਓਕੇ ਹੁਣ ਟਾਸਕ 2 ਦਾ ਲੈ ਲਓ ਜੀ। ਮੈਮ ਤੁਸੀਂ ਸੈਂਪਲ ਕਰਾਇਆ ਟਾਸਕ 2 ਦਾ ਅੱਜ? ਵੈਸੇ ਤਾਂ ਬੱਚੇ ਸਾਰਿਆਂ ਨੇ ਆਪਣੇ ਆਪ ਕਰਿਆ ਪਰ ਜਿਨ੍ਹਾਂ ਨੂੰ ਸੈਂਪਲ ਚਾਹੀਦਾ ਸੀ ਉਹਨਾਂ ਲਈ ਸੈਂਪਲ ਵੀ ਹੈਗਾ ਸੀ। ਜੇ ਤੁਸੀਂ ਆਪਣੇ ਆਪ ਲਿਖ ਕੇ ਭੇਜਣਾ ਸ਼ੋ ਤਾਂ ਨਹੀਂ ਲਿਖ ਕੇ ਭੇਜ ਸਕਦੇ ਹੋ। ਪਹਿਲਾਂ ਯੈਸ ਇਸ ਮੈਮ। ਚੀਜ਼ ਦਾ ਸਕਰੀਨਸ਼ਾਟ ਯੈਸ ਮੈਮ। ਐਂਡ ਹੈਲੋ ਦੈਨ ਮੈਮ। ਇਸ ਦਾ। ਹਾਂਜੀ ਮੈਮ ਮੈਂ ਨਾ ਜਿਹੜਾ ਟਾਸਕ 2 ਮੀਨਸ ਹੋਮਵਰਕ ਕਰਕੇ ਪਿਕਚਰ ਸੈਂਡ ਕਰਦੀ ਆ ਮੈਮ, ਉਹ ਨਾ ਮੈਨੂੰ ਜਦੋਂ ਚੈੱਕ ਹੋ ਕੇ ਮਿਲਦਾ ਮੈਮ ਉਹਨਾਂ ਦੇ ਵਿੱਚੋਂ ਨਾ ਇੱਕ ਅੱਧਾ ਪੇਜ ਮਿਸ ਹੁੰਦਾ, ਮਤਲਬ ਚੈੱਕ ਨਹੀਂ ਹੋਇਆ ਹੁੰਦਾ ਹੈਗਾ। ਤੁਹਾਡਾ ਨਾਮ? ਮੈਮ ਕੋਮਲਪ੍ਰੀਤ ਕੌਰ। ਮੈਮ ਕੋਈ ਗੱਲ ਨਹੀਂ ਬੱਚੇ, ਹੋ ਜਾਊਗਾ ਇਸ ਚੀਜ਼ ਦਾ ਵੀ, ਕੋਈ ਗੱਲ ਨਹੀਂ। ਮੈਮ ਮੇਰੀ ਰਾਈਟਿੰਗ ਵੀ ਨਹੀਂ ਪ੍ਰੋਪਰ ਚੈੱਕ ਹੋਈ। ਤੁਹਾਡਾ ਨਾਮ? ਮੈਮ ਰਾਜਵਿੰਦਰ। ਹੋ ਜਾਊ ਬੱਚੇ ਤੁਹਾਨੂੰ ਅਵੇਲੇਬਲ, ਕਈ ਵਾਰ ਹੋ ਜਾਂਦਾ ਪਰ ਹਮੇਸ਼ਾ ਤਾਂ ਇਹ ਚੀਜ਼ ਕਦੇ ਵੀ ਨਹੀਂ ਹੋਊਗੀ। ਮੈਮ ਬੀਪੀ ਸਕੈਨ ਸ਼ੋ ਕਰਿਓ ਇੱਕ ਵਾਰੀ। ਹਾਂਜੀ ਬੀਪੀ 2 ਮੈਮ ਸ਼ੋ ਕਰ ਦਿਓ ਇਹਦਾ। ਦੇਖੋ ਪਹਿਲਾਂ ਟਾਸਕ ਦਾ ਪਹਿਲਾ ਪੇਜ। ਯੈਸ।
ਹੋ ਗਿਆ ਜੀ ਸਭ ਦਾ ਸਕਰੀਨਸ਼ਾਟ। ਹੁਣ ਟਾਸਕ 1 ਕਲੀਅਰ ਸਾਰਿਆਂ ਨੂੰ? ਓਕੇ ਬੱਚੇ ਜੀ। मैम नीचे स्क्रॉल करियो। ਬੱਚੇ ਆ ਸਕਰੀਨ ਤੇ ਨਾ ਕਰਿਆ ਕਰੋ। मैम कंक्लूजन ਓਵਰਆਲ ਬੱਚੇ ਆ ਅੱਜ ਬੱਚਿਆਂ ਦੇ ਰਿਜ਼ਲਟ ਆਏ, ਇਹ ਆਫਲਾਈਨ ਸੀ ਕਿ ਆਨਲਾਈਨ? ਆਨਲਾਈਨ ਪਲੱਸ ਆਫਲਾਈਨ ਦੋਨੇ ਹੀ ਸੀ ਬੱਚੇ। ਓਕੇ ਮੈਮ। ਓਕੇ ਜੀ, ਮੀਟਿੰਗ ਲੀਵ ਕਰ ਸਕਦੇ ਹੋ। 12:30 ਵਜੇ ਦੁਬਾਰਾ ਤੋਂ ਜੁਆਇਨ ਹੋ ਜਿਓ, ਰੀਡਿੰਗ ਦੀ ਕਲਾਸ ਲਗਾਵਾਂਗੇ ਤੁਹਾਡੀ। ਓਕੇ ਮੈਮ। मैम ਤੇ ਜਿਨ੍ਹਾਂ ਨੂੰ ਟਾਸਕ ਕੱਲ ਵਾਲਾ ਚਾਹੀਦਾ ਹੈ। मैम ਹਾਂਜੀ ਬੱਚੇ। मैम ਤੁਸੀਂ ਮੈਨੂੰ ਪਲੀਜ਼ ਥੋੜੀ ਮੋਟੀ ਦੱਸ ਦੋਗੇ ਉਹਦੀ vocab ਮੈਪ ਦੀ ਮੈਮ? ਓਕੇ ਬੱਚੇ, ਹੋ ਜੂ ਪ੍ਰੋਵਾਈਡ। ਮੈਮ ਕਦੋਂ? ਹੈਲੋ ਮੈਮ। ਬੱਚੇ ਹੁਣ ਏਦਾਂ ਨਹੀਂ ਕਹਿ ਹੈਲੋ ਸਕਦੇ ਕਦੋਂ। ਹਾਂਜੀ ਦੱਸੋ। ਮੈਮ ਤੁਸੀਂ ਅੱਜ ਮੈਪ ਕਰਵਾਇਆ ਨੀ? ਮੈਪ ਹਲੇ ਨਹੀਂ ਹੋਇਆ ਬੱਚੇ, ਜਦੋਂ ਦੀ ਟਰਨ ਆਊਗੀ ਤਾਂ ਉਦੋਂ ਮੈਪ ਕਰਾਂਗੇ। ਓਕੇ ਮੈਮ। ਹਾਂਜੀ ਮੈਮ ਮੈਨੇ ਤਾਂ ਕਿਹਾ ਸੀ ਕਿਉਂਕਿ ਮੇਰਾ ਏਵਲੇ ਜਿਹੜਾ ਨੈਕਸਟ ਸੈਟਰਡੇ ਦਾ ਐਗਜ਼ਾਮ ਹੈ ਮੈਮ। ਓਕੇ ਬੱਚੇ, ਉਸ ਦਿਨ ਤੱਕ ਟਰਾਈ ਕਰਾਂਗੇ ਕਿ ਤੁਹਾਨੂੰ ਡੈਫੀਨੇਟਲੀ ਦੇ ਦਈਏ। ਓਕੇ ਮੈਮ। ਹਾਂਜੀ, ਜਿਹੜੇ ਬੱਚਿਆਂ ਨੂੰ ਕੱਲ ਵਾਲਾ ਟਾਸਕ 1 ਚਾਹੀਦਾ ਸੀ ਕਿ 2 ਚਾਹੀਦਾ ਸੀ ਰਜੇ? ਮੈਮ 2। ਆ ਲਓ ਜੀ ਟਾਸਕ 2 ਕੱਲ ਵਾਲਾ। मैम टास्क 1 भी दिखा दो प्लीज। ਪਹਿਲਾਂ ਟਾਸਕ 2 ਲੈ ਲਓ। ਆ ਜੀ ਤੁਹਾਡਾ ਟਾਸਕ 1 ਹੈ। ਮੈਮ ਹਾਂਜੀ ਮੈਮ ਐਗਜ਼ਾਮ ਫਿਲ ਕਰਨ ਤੋਂ ਸਪੀਕਿੰਗ ਦਾ ਟਾਈਮਿੰਗ ਕਿੰਨੇ ਟਾਈਮ ਬਾਅਦ ਮਿਲ ਜਾਂਦੀ ਹੁੰਦੀ ਹੈ ਮੈਮ? ਮੈਮ ਜੇ ਨੀਚੇ ਤਾਂ ਬੱਚੇ ਸਕਰੋਲ ਕਰਿਓ। ਐਗਜ਼ਾਮ ਪਹਿਲਾਂ ਤੁਸੀਂ ਬੁੱਕ ਕਰੋਗੇ ਤਾਂ ਪਹਿਲਾਂ ਸਪੀਕਿੰਗ ਆ ਜਾਂਦੀ ਹੈ, ਜੇ ਬਾਅਦ ਚੋਂ ਕਰੋਗੇ ਤਾਂ ਬਾਅਦ ਚੋਂ ਆਉਂਦੀ। ਮੈਮ ਮਤਲਬ ਮੇਲ ਤਾਂ ਪਹਿਲਾਂ ਹੀ ਆਊਗੀ ਨਾ 1-2 ਦਿਨਾਂ ਹਾਂਜੀ 'ਚ? ਮੇਲ ਤਾਂ 1-2 ਦਿਨ ਪਹਿਲਾਂ ਹੀ ਆਊ ਤੁਹਾਨੂੰ। ਮੈਮ ਜਿਵੇਂ ਠੀਕ ਹੈ ਮੇਰਾ ਰਾਜੇ। 23rd ਨੂੰ ਆਗਾ ਮੈਮ, ਫਿਰ ਪਹਿਲਾਂ ਆਊਗੀ ਕਿ ਬਾਅਦ ਚੋਂ? ਬੱਚੇ ਹੁਣ ਉਹ ਤਾਂ ਦੇਖੋ, ਉਹ ਤਾਂ ਕੀ ਕਹਿ ਸਕਦੇ ਹੋ ਉਸ ਚੀਜ਼ ਨੂੰ ਤਾਂ। ਓਕੇ ਮੈਮ। ਓਕੇ ਜੀ, ਹੁਣ 2:30 ਤੇ ਸਾਰੇ ਜੁਆਇਨ ਹੋ ਜਿਓ। ਮੈਮ 2:30 ਤੇ ਕਿਉਂ? ਸੌਰੀ ਬੱਚੇ, 12:30 ਤੇ ਰੀਡਿੰਗ ਦੀ ਕਲਾਸ ਆ ਤੁਹਾਡੀ, ਉਸ ਤੋਂ ਬਾਅਦ ਓਕੇ ਮੈਮ। ਬ੍ਰੇਕ ਹੈ ਹੁਣ ਤੁਹਾਡੀ।
ਓਕੇ ਬੱਚੇ ਦਿਨ ਰੀਡਿੰਗ ਦੀ ਕਲਾਸ ਸਟਾਰਟ ਕਰਦੇ ਹਾਂ। ਮੇ ਆਡੀਬਲ ਟੂ एवरीवन? ਯੈਸ ਮੈਮ। ਓਕੇ ਦੈਨ ਫਰਸਟਲੀ ਪਹਿਲੇ ਪੈਸੇ ਦੇ ਆਨਸਰ ਚੈੱਕ ਕਰਾਂਗੇ। ਸਟੈਪ ਵੈਲਸ ਜਿਹਦਾ ਨਾਮ ਸੀ, ਟੈਸਟ ਨੰਬਰ ਹੈਗਾ ਤੁਹਾਡਾ ਜੀ 4, 4th ਟੈਸਟ ਪਹਿਲਾ ਪੈਸੇਜ ਸਟੈਪ ਵੈਲਸ। ਆਨਸਰ ਚੈੱਕ ਕਰੋ 1 to 5 ਦੇਖੋ ਪਹਿਲਾਂ। ਫਸਟ ਆਨਸਰ ਇਜ਼ false, second is true, third and fourth both are not given, fifth is true, sixth pavilions, seventh drought, eighth fifth true, eighth answer is tourists मगर एस होगी टूरिस्ट दे पिछे। ninth earthquake, 10th four sides ਜਾਂ ਤਾਂ ਦੋਨੇ words ਦੇ ਵਿੱਚ ਜਾਂ four numbers ਚ ਤੇ sides words ਦੇ ਵਿੱਚ। 11th answer is tank, 12 verandas, and 13 underwater। ठीक है जी, पहले पैसे दे आंसर चेक कर लो एंड अपने अपने डाउट्स दे दो जी। मैम ये टेस्ट नंबर कितना है? 4। ਮੈਮ फिफ्थ मैम सॉरी ਮੈਨੂੰ ਪਤਾ ਨਹੀਂ ਸੀ, ਮੈਂ 5th ਕਰ ਲਿਆ। ਮੈਂ ਕੱਲ ਵਾਲੀ ਕਲਾਸ ਲਗਾਈ ਨਹੀਂ ਗਈ, ਮੈਂ ਬਿਮਾਰ ਸੀ। कोई गल नहीं बच्चे, फिर तुसी 4th सेकंड 5th 4 डाउट जी। 6 to 8 डाउट होवे कोई? 6th मैम। 6 7 फर्स्ट 8th 8th 9 to 13 12 10th। ठीक है जी, ਦਿਨ ਆਪਾਂ ਸਟਾਰਟ ਕਰਦੇ ਹਾਂ ਇਸ ਚੀਜ਼ ਦੀ ਡਿਸਕਸ਼ਨ। ਪਹਿਲਾਂ ਤਾਂ 1 to 5 ਆਪਾਂ ਦੇਖਦੇ ਹਾਂ ਕੁਐਸਚਨ ਕੀ ਨੇ। ਸਭ ਤੋਂ ਪਹਿਲਾਂ ਆਪਾਂ ਕੀ ਦੇਖਣੀ ਹੁੰਦੀ ਹੈ? ਕੁਐਸਚਨ ਟਾਈਪ। ਕੁਐਸਚਨ ਟਾਈਪ ਕੀ ਸੀ? ਟਰੂ, ਫਾਲਸ, ਨਾਟ ਗਿਵਨ। ਆਨਸਰ ਟਰੂ ਕਿਹੜੇ ਸਿਨੈਰੀਓ ਦੇ ਵਿੱਚ ਹੁੰਦਾ ਹੈ ਜੀ? ਸਟੇਟਮੈਂਟ ਮੈਮ ਕੰਪਲੀਟਲੀ ਮੈਚ। ਜਦੋਂ ਆਪਾਂ ਨੂੰ ਆਪਣਾ ਜੀ ਜਿਹੜਾ ਮੀਨਿੰਗ ਆ ਉਹ ਕੰਟਰਾਡਿਕਟ ਨਾ ਹੋਵੇ, ਕਿਸੇ ਵੀ ਤਰ੍ਹਾਂ ਦੀ ਕੰਟਰਾਡਿਕਸ਼ਨ ਦੇਖਣ ਨੂੰ ਨਾ ਮਿਲੇ, ਉਦੋਂ ਆਪਣਾ ਆਨਸਰ ਜੀ ਟਰੂ ਹੁੰਦਾ ਹੈ। ਮੀਨਿੰਗ ਮੈਚ ਹੋ ਜਾਂਦਾ ਹੈ। ਕੀਵਰਡ ਸਮ ਟਾਈਮ ਮੈਚ ਹੁੰਦੇ ਨੇ, ਨਹੀਂ ਹੁੰਦਾ, ਬਟ ਮੀਨਿੰਗ ਮੈਚ ਹੋਣਾ ਤੇ ਮੀਨਿੰਗ ਦੇ ਵਿੱਚ ਕੋਈ ਵੀ ਕੰਟਰਾਡਿਕਸ਼ਨ ਨਾ ਹੋਣਾ, ਉਹ ਕੀ ਦੱਸਦਾ ਕਿ ਆਨਸਰ ਤੁਹਾਡਾ ਟਰੂ ਹੈ। ਫਾਲਸ मतलब कोई भी कॉन्ट्राडिक्शन, हाँ या ना, उल्ट गल हो रही होवे, वो कह कुछ हो रहे ने, मीनिंग बदल जाता है। ठीक है जी। एंड नॉट गिवन, when the information is not mentioned in the passage, then your answer will be not given। नॉट not गिवन given एंड the फॉल्स में बड़ी कंफ्यूजन ਹੁੰਦੀ ਹੈ ਸਿਨੈਰੀਓ ਇਹ ਹੁੰਦਾ ਫਾਲਸ ਹੋਣ ਲਈ ਕੰਟਰਾਡਿਕਸ਼ਨ ਚਾਹੀਦੀ ਹੈ ਜੀ, ਤੇ ਨਾਟ ਗਿਵਨ ਹੋਣ ਲਈ ਜੇ ਤੁਹਾਨੂੰ 50% ਆਨਸਰ ਮਿਲ ਰਿਹਾ ਤੇ 50% ਨਹੀਂ ਮਿਲ ਰਿਹਾ ਤਾਂ ਵੀ ਤੁਹਾਡਾ ਆਨਸਰ ਫਾਲਸ ਹੀ ਨਾਟ ਗਿਵਨ ਰਹੂਗਾ ਜੀ, ਕਿਉਂਕਿ ਮੀਨਿੰਗ ਤਾਂ ਨਹੀਂ ਉਲਟ ਹੋਇਆ ਨਾ। ਉਹਨਾਂ ਨੇ ਸਪੈਸ਼ਲੀ ਲਿਖਿਆ ਹੁੰਦਾ ਇਫ ਦਾ ਸਟੇਟਮੈਂਟ ਕੰਟਰਾਡਿਕਟਸ ਦਾ ਇਨਫੋਰਮੇਸ਼ਨ। ਜੇ ਸਟੇਟਮੈਂਟ ਇਨਫੋਰਮੇਸ਼ਨ ਨਾਲ ਕੰਟਰਾਡਿਕਟ ਕਰੂਗੀ ਦੈਨ ਤੁਹਾਡਾ ਆਨਸਰ ਨਾਟ ਗਿਵਨ ਫਾਲਸ ਬਣੂਗਾ ਜੀ। ਓਕੇ ਬੱਚੇ, ਹੁਣ ਮੈਮ ਇਹ ਫਸਟ ਕਿੰਨੀ ਦੇਖੋ ਰੇਟਿੰਗ ਦਾ? ਟੈਸਟ 4। ਫਸਟ ਹੈਗਾ ਜੀ ਐਗਜ਼ਾਮਪਲਸ ਆਫ ਏਸ਼ੀਅਨ ਸਟੈਪ ਵੈਲਸ ਕੈਨ ਬੀ ਫਾਊਂਡ ਆਲ ਓਵਰ ਦਾ ਵਰਲਡ। ਕਹਿੰਦੇ ਜਿਹੜੀਆਂ ਏਸ਼ੀਅੰਟ ਹੁੰਦਾ ਪੁਰਾਣੇ ਸਟੈਪ ਵੈਲਸ ਦੀਆਂ ਐਗਜ਼ਾਮਪਲਸ ਨੇ ਉਹ ਆਪਾਂ ਨੂੰ ਸਾਰੀ ਦੁਨੀਆ ਭਰ ਦੇ ਵਿੱਚ ਮਿਲ ਜਾਂਦੀਆਂ ਨੇ, ਬਟ ਨਹੀਂ ਜੀ, ਆਨਸਰ ਫਾਲਸ ਆ। ਫਾਲਸ ਕਿਵੇਂ ਆ? ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਵੀ ਇਹ ਯੂਨੀਕ ਨੇ। ਯੂਨੀਕ ਕੀ ਹੁੰਦਾ? ਜਿਹੜੀ ਚੀਜ਼ ਜੀ ਕਿਤੇ ਕਿਤੇ ਹੀ ਮਿਲੀ ਦੇਵੇ। ਇੱਥੋਂ ਤੁਹਾਡਾ ਆਨਸਰ ਸੀ 3rd ਪੈਰਾਗ੍ਰਾਫ ਪਹਿਲੀ ਲਾਈਨ, ਕਹਿੰਦੇ ਯੂਨੀਕ ਨੇ ਰੀਜਨਸ ਦੇ ਵਿੱਚ ਤੇ ਆਫਨਲੀ ਕੀ ਹੁੰਦਾ? ਅਲੱਗ-ਅਲੱਗ ਹੁੰਦੇ ਨੇ, ਕਿਤੇ ਅਲੱਗ ਸ਼ੇਪਸ ਦੇ ਵਿੱਚ ਹੁੰਦੇ ਨੇ, ਅਲੱਗ-ਅਲੱਗ ਸਾਈਜ਼ ਦੇ ਵਿੱਚ ਹੁੰਦੇ ਨੇ। ਤਾਂ ਮਤਲਬ ਉਹ ਕੀ ਕਹਿ ਰਹੇ ਨੇ ਵੀ ਅਲੱਗ-ਅਲੱਗ ਸ਼ੇਪਸ ਦੇ ਵਿੱਚ ਹੁੰਦੇ ਨੇ ਇਹ। ड्यूरिंग देयर हाइडिंग मतलब
ਕਿਵੇਂ ਬੱਚੇ? ਮੈਮ ਇੱਥੇ ਲਿਖਿਆ ਨਾ ਡਿਊਰਿੰਗ देयर ਹਾਈਡੇ। ਮੈਨੂੰ ਸਮਝ ਨਹੀਂ ਆ ਰਿਹਾ ਤੁਸੀਂ ਕਿੱਥੋਂ ਪੜ੍ਹ ਰਹੇ ਹੋ। ਮੈਂ ਤਾਂ ਇਹੀ ਲਾਈਨ ਤੋਂ ਤੁਹਾਡਾ ਆਨਸਰ ਹੈ ਜੀ। ਫਸਟ ਇਹ ਲਾਈਨ ਸੀ ਮੈਮ ਮੈਂ ਤਾਂ ਨੀਚੇ ਹੀ ਤੋਂ ਨਹੀਂ ਦੇਖ ਬੋਲ ਰਹੀ ਸਕਦੇ ਸੀ। ਮੋਸਟ ਸਟੈਪ ਵੈਲਸ ਆਰ ਫਾਊਂਡ ਡੋਟਡ ਅਰਾਊਂਡ ਦ ਡੈਜ਼ਰਟ ਏਰੀਆਜ਼। ਹਾਂ ਇੱਥੋਂ ਵੀ ਕਰ ਸਕਦੇ ਹੋ, ਇੱਥੋਂ ਵੀ ਸਹੀ ਹੈ ਵੀ ਕਹਿੰਦੇ ਜਿਹੜੇ ਮੋਸਟ ਆਫ ਨੇ ਇੱਥੋਂ ਮਿਲਦੀਆਂ ਨੇ, ਪਰ ਪ੍ਰੋਪਰ ਕੰਟਰਾਡਿਕਸ਼ਨ ਕੀ ਹੈ, ਯੂਨੀਕ ਨੇ ਵੀ, ਅਲੱਗ-ਅਲੱਗ ਜਗ੍ਹਾ ਤੇ ਮਿਲਦੀਆਂ ਨੇ। ਮਤਲਬ ਹਰੇਕ ਜਗ੍ਹਾ ਉਹ ਸੇਮ ਨਹੀਂ ਹੁੰਦੀਆਂ। ਹੁਣ ਪੰਜਾਬ ਦੇ ਵਿੱਚ ਅਲੱਗ ਤਰ੍ਹਾਂ ਦੇ ਨੇ, ਹੋਰ ਕਿਤੇ ਅਲੱਗ ਤਰ੍ਹਾਂ ਦੇ ਨੇ। ਉਹ ਕਹਿੰਦੇ ਵੀ ਹਰੇਕ ਜਗ੍ਹਾ ਦੇ ਵਿੱਚ ਉਹ ਸੇਮ ਜਿਹੀਆਂ ਮਿਲਦੀਆਂ ਨੇ। ਕਲੀਅਰ ਮੈਮ ਫਸਟ ਮੋਸਟ ਦਾ ਆਨਸਰ ਹੋਰ ਕੀ ਯੂਜ਼ ਹੋ ਸਕਦਾ ਆ? ਕਿਹਦਾ ਬੱਚੇ? ਮੋਸਟ ਦਾ ਮੋਸਟ ਦਾ ਮੈਨੀ, most of them। ਪਹਿਲਾ ਕੁਐਸਚਨ ਕਲੀਅਰ ਜੀ। ਯੈਸ ਮੈਮ। ਹੁਣ ਸੈਕੰਡ ਕਰਦੇ ਹਾਂ। ਸੈਕੰਡ ਕੁਐਸਚਨ ਕਹਿੰਦਾ ਸੀ ਵੀ ਜਿਹੜੇ ਸਟੈਪ ਵੈਲਸ ਨੇ ਉਹਨਾਂ ਦੇ ਵਿੱਚ ਰੇਂਜ ਆਫ ਫੰਕਸ਼ਨਸ ਹੁੰਦੇ ਨੇ ਇਨ ਐਡੀਸ਼ਨ ਟੂ ਦੋਜ਼ ਹੂ ਰਿਲੇਟਡ ਟੂ ਵਾਟਰ ਕਲੈਕਸ਼ਨ। ਕਹਿੰਦੇ ਜਿਹੜੇ ਸਟੈਪ ਵੈਲ ਨੇ ਉਹਨਾਂ ਦੇ ਵਿੱਚ ਅਲੱਗ-ਅਲੱਗ ਫੰਕਸ਼ਨਸ ਦੇਖਣ ਨੂੰ ਮਿਲਦੇ ਨੇ ਇਨ ਐਡੀਸ਼ਨ ਟੂ, ਕਿੰਨਾਂ ਨੂੰ ਛੱਡ ਕੇ ਜਿਹੜਿਆਂ ਦੇ ਵਿੱਚ ਕੀ ਹੁੰਦੀ ਹੈ, ਵਾਟਰ ਕਲੈਕਸ਼ਨ ਹੁੰਦੀ ਹੈ। ਆਨਸਰ ਇਜ਼ ਟਰੂ, ਯੂਅਰ ਆਨਸਰ ਇਜ਼ ਹੇਅਰ। ਇੱਥੋਂ ਤੁਹਾਡਾ ਆਨਸਰ ਮਿਲੂਗਾ ਤੁਹਾਨੂੰ। ਇੱਥੋਂ ਕਿਵੇਂ ਮਿਲਿਆ, ਕੋਈ ਇਹਨੂੰ ਐਕਸਪਲੇਨ ਕਰ ਸਕਦਾ? ਇੱਥੋਂ ਇਹਦਾ ਆਨਸਰ, ਕਿਉਂਕਿ ਇੱਥੇ ਵੀ ਉਹ ਸੇਮ ਗੱਲ ਕਹਿ ਰਹੇ ਨੇ। ਡਿਊਰਿੰਗ ਕਹਿੰਦੇ ਜਿਹੜੇ ਉਹਨਾਂ ਦੇ ਹੇਡੇਜ਼ ਹੁੰਦੇ ਨੇ ਉਹ ਕੀ ਹੁੰਦੇ ਨੇ, ਉੱਥੇ ਇਹ ਕਿਹਦੀਆਂ ਜਗ੍ਹਾਵਾਂ ਬਣ ਜਾਂਦੀਆਂ ਨੇ, ਗੈਦਰਿੰਗ ਦੀਆਂ ਜਗ੍ਹਾਵਾਂ ਜਿੱਥੇ ਲੋਕ ਇਕੱਠੇ ਹੁੰਦੇ ਨੇ। ਕਿਤੇ ਕਿਤੇ ਕਹਿੰਦੇ ਲੈਜ਼ਰ ਟਾਈਮ ਲਈ ਬਣ ਜਾਂਦੇ ਨੇ, ਵੀ ਲੋਕ ਇੱਥੇ ਆ ਕੇ ਆਪਣਾ ਵਿਹਲਾ ਟਾਈਮ ਸਪੈਂਡ ਕਰਦੇ ਨੇ। ਕਿਤੇ ਕੋਈ ਲੋਕ ਇੱਥੇ ਰਿਲੈਕਸੇਸ਼ਨ ਲਈ ਆਉਂਦੇ ਨੇ। ਬਟ ਲੋਐਸਟ ਕਾਸਟਸ ਮਤਲਬ ਇਹਦੇ ਰੇਂਜ ਆਫ ਕੀ ਨੇ, ਫੰਕਸ਼ਨਸ ਨੇ। ਤੇ ਸੇਮ ਗੱਲ ਆਪਾਂ ਨੂੰ ਕੀ ਕਹਿ ਰਿਹਾ ਸੀ, ਕੁਐਸਚਨ ਕਹਿ ਰਿਹਾ ਸੀਗਾ। ਸਮਝੇ ਜੀ? ਰੇਂਜ ਆਫ ਫੰਕਸ਼ਨ ਇੱਥੇ ਮੈਂਸ਼ਨ ਕੀਤੀ ਰੇਂਜ ਹੈ। ਆਫ ਫੰਕਸ਼ਨਸ ਇਹੀ, ਕਦੇ ਕਦੇ ਤਾਂ ਵੀ ਇਹ ਇਕੱਠੇ ਹੋਣ ਦੀਆਂ ਜਗ੍ਹਾਵਾਂ ਨੇ, ਕਦੇ ਕਦੇ ਇਹ ਲੋਕਾਂ ਨੂੰ ਸੈਂਸ ਆਫ ਰਿਲੈਕਸੇਸ਼ਨ ਦਿੰਦੀਆਂ ਨੇ। ਕਈ ਵਾਰ ਲੋਕ ਇੱਥੇ ਆ ਕੇ ਵਰਕਸ਼ਿਪ ਕਰਦੇ ਨੇ, ਕਈ ਵਾਰ ਉਹ ਆਪਣਾ ਰਿਲੈਕਸੇਸ਼ਨ ਲੈਜ਼ਰ ਟਾਈਮ ਸਪੈਂਡ ਕਰਦੇ ਨੇ। ਮੈਮ ਪਰ ਉੱਥੇ ਬਟ ਤਾਂ ਵਾਟਰ ਕਲੈਕਸ਼ਨ ਦੀ ਵੀ ਗੱਲ ਹੋਈ ਆ। ਫਿਰ ਉਹਨਾਂ ਨੇ ਲਿਖਤਾ ਨਾ ਲੋਐਸਟ ਕਾਸਟ, ਇਹ ਕਿਹਨੂੰ ਐਕਸਪਲੇਨ ਕਰ ਰਿਹਾ, ਉਹਨਾਂ ਦੇ ਵਾਟਰ ਵਾਲੀ ਲਾਈਨ ਨੂੰ। ਬਟ ਪਾਤਾ ਨਾ, ਉਲਟ ਵਾਲੀ ਗੱਲ ਕਿਹਦੇ ਨਾਲ ਕਰਤੀ, ਇੱਥੋਂ ਕਰਤੀ ਉਹਨਾਂ ਨੇ। ਠੀਕ ਹੈ ਜੀ। ਯੈਸ। ਹੁਣ 5th ਸੀਗਾ ਡਾਊਟ। ਹੁਣ 5th ਪੜ੍ਹਦੇ ਆ, ਪਹਿਲਾਂ 5th ਕਹਿ ਕੀ ਰਿਹਾ ਸੀ। 5th ਕਹਿੰਦਾ ਵੀ ਜਿਹੜੀਆਂ the number of step wells above the water level in step well alter during the course of year। ਕਹਿੰਦੇ ਜਿਹੜੀਆਂ ਸਟੈਪ ਵੈਲਸ ਨੇ ਪਾਣੀ ਤੋਂ ਉੱਪਰ ਵਾਲੇ ਲੈਵਲ ਦੀਆਂ ਹੁੰਦੀਆਂ ਨੇ, ਨੰਬਰ ਆਫ ਜਿਹੜੇ ਸਟੈਪਸ ਹੁੰਦੇ ਨੇ ਅਬਵ ਦਾ ਵਾਟਰ ਲੈਵਲ। ਹੁਣ ਪਾਣੀ ਵਾਲੇ ਲੈਵਲ ਤੋਂ ਉੱਪਰ ਵਾਲੇ ਜਿਹੜੇ ਸਟੈਪਸ ਹੁੰਦੇ ਨੇ ਜਿਹਦੇ ਵਿੱਚ ਸਟੈਪ ਵੈਲ ਦੇ ਵਿੱਚ, ਉਹ ਆਲਟਰਡ ਹੁੰਦੇ ਰਹਿੰਦੇ ਨੇ ਡਿਊਰਿੰਗ ਦਾ ਕੋਰਸ ਆਫ ਈਅਰ। ਮਤਲਬ ਜਿਹੜਾ ਸਾਲ ਆ ਉਹਦੇ ਵਿੱਚ ਉਹ ਅਲੱਗ-ਅਲੱਗ ਟਾਈਮ ਤੇ ਚੇਂਜ ਹੁੰਦੇ ਰਹਿੰਦੇ ਨੇ। ਆਨਸਰ ਕੀ ਸੀ ਜੀ ਇਹਦਾ? ਟਰੂ ਸੀਗਾ। ਤੇ ਆਨਸਰ ਦਿੱਤਾ ਕਿੱਥੇ ਹੋਇਆ ਆਪਾਂ ਨੂੰ ਜੀ? as their name suggested paragraph। ਇੱਥੇ ਹੁਣ ਇਹਨਾਂ ਨੇ ਕੀ ਲਿਖਿਆ, when the water level is high। ਕਹਿੰਦੇ ਜਦੋਂ ਪਾਣੀ ਦਾ ਲੈਵਲ ਕੀ ਹੁੰਦਾ, ਜ਼ਿਆਦਾ ਹੁੰਦਾ, ਤਾਂ ਜਿਹੜੇ ਯੂਜ਼ਰ ਹੁੰਦੇ ਨੇ ਉਹਨਾਂ ਨੂੰ ਨੀਡ ਕੀ ਹੁੰਦੀ ਹੈ ਕਿ ਉਹਨਾਂ ਨੂੰ ਕੁਛ ਕੁ ਸਟੈਪਸ ਦੇ ਨੀਚੇ ਜਾਣ ਦੀ ਲੋੜ ਹੁੰਦੀ ਹੈ ਵੀ ਉਸ ਜਗ੍ਹਾ ਤੱਕ ਪਹੁੰਚਣ ਦੀ। ਪਰ ਜਦੋਂ ਕਹਿੰਦੇ ਲੋ ਹੁੰਦੇ ਨੇ ਤਾਂ ਲੋਕਾਂ ਨੂੰ ਕੀ ਹੈ, ਬਹੁਤ ਨੀਚੇ ਤੱਕ ਜਾਣਾ ਪੈਂਦਾ। ਹੁਣ ਖੂਹ ਹੈ, ਖੂਹ ਦੇ ਵਿੱਚ ਸਟੈਪਸ ਬਣੇ ਹੋਏ ਨੇ, ਪੌੜੀਆਂ ਬਣੀਆਂ ਹੋਈਆਂ ਨੇ। ਹੁਣ ਜਦੋਂ ਪਾਣੀ ਉੱਪਰ ਉੱਪਰ ਆ, ਆਪਾਂ ਕੁਛ ਕੁ ਸਟੈਪਸ ਤੇ ਜਾਵਾਂਗੇ ਵੀ ਆਪਾਂ ਪਾਣੀ ਲੈ ਕੇ ਆਉਣਾ। ਫਿਰ ਨਹੀਂ, ਉਸ ਤੋਂ ਬਾਅਦ ਜਦੋਂ ਪਾਣੀ ਹੋਈ ਘੱਟ ਆ ਫਿਰ ਆਪਾਂ ਕੀ ਕਰਾਂਗੇ, ਜ਼ਿਆਦਾ ਨੀਚੇ ਜਾਵਾਂਗੇ। ਤਾਂ ਸੇਮ ਗੱਲ ਆਪਾਂ ਨੂੰ ਕੁਐਸਚਨ ਕਹਿ ਰਿਹਾ ਸੀ ਜੀ। ਠੀਕ ਹੈ ਜੀ। ਕਲੀਅਰ ਜੀ? ਜਿਨ੍ਹਾਂ ਦਾ ਡਾਊਟ ਸੀ ਯੈਸ ਔਰ ਨੋ ਦੱਸ ਦਿਓ, ਜੇ ਨਹੀਂ ਕਲੀਅਰ ਹੋ ਰਹੇ ਤਾਂ ਵੀ, ਜੇ ਕਲੀਅਰ ਹੋ ਰਿਹਾ ਤਾਂ ਵੀ ਜੀ। ਮੈਮ ਹੋ ਰਿਹਾ। ਠੀਕ ਹੈ ਜੀ। ਹੁਣ ਟਰੂ ਫਾਲਸ ਪਹਿਲੇ 5 ਕੰਪਲੀਟ ਹੋ ਗਏ। ਉਸ ਤੋਂ ਬਾਅਦ ਸੀਗਾ ਆਪਣਾ 6 7 8। 6th ਆਨਸਰ ਸੀਗਾ, ਕਹਿੰਦੇ which part of some step wells provide the shade for people। ਕਹਿੰਦੇ ਜਿਹੜੇ ਸਟੈਪ ਵੈਲਸ ਨੇ ਉਹਨਾਂ ਦਾ ਕਿਹੜਾ ਹਿੱਸਾ ਲੋਕਾਂ ਨੂੰ ਸ਼ੇਡ ਕੀ ਹੁੰਦਾ ਹੈ? ਛਾਂ। ਛਾਂ ਕਹਿ ਦਿੰਦੇ ਹੁੰਦੇ ਆਪਾਂ।
ਲੋਕਾਂ ਨੂੰ ਪ੍ਰੋਵਾਈਡ ਕਰਦਾ। ਆਨਸਰ ਹੈਗਾ ਪੈਵਿਲਾਂਸ। ਇਹ ਕਿੱਥੇ ਲਿਖਿਆ ਹੋਇਆ, ਹੁਣ ਆਪਾਂ ਇਹ ਦੇਖਦੇ ਹਾਂ। ਇਹਨੂੰ ਲਿਖਿਆ ਹੋਇਆ ਨਾ ਸਮ ਸਟੈਪ ਵੈਲਸ ਵਾਲੇ ਚ। ਹੁਣ ਇੱਥੇ ਉਹ ਕੀ ਲਿਖ ਰਹੇ ਨੇ, ਕਹਿੰਦੇ ਬਿਲਡ ਦਾ ਸਟੋਨ ਐਂਡ ਸਪੋਰਟਡ ਬਾय ਪਿਲਾਰਸ। ਤੇ ਉੱਥੇ ਕੀ ਕਹਿੰਦੇ ਦੇ ਆਲਸੋ ਇਨਕਲੂਡ, ਕੀ ਇਸ ਚੀਜ਼ ਨੂੰ ਇਨਕਲੂਡ ਕਰਦੇ ਨੇ ਜਿਹੜੇ ਕੀ ਕਰਦੇ ਨੇ ਸ਼ੈਲਟਰਡ ਕਰਦੇ ਨੇ ਵਿਜ਼ਟਰ। ਹੁਣ ਸ਼ੈਲਟਰ ਕੀ ਹੁੰਦਾ, ਇੱਕ ਛੱਤ ਜੀ ਦੇ ਦੇਣੀ। ਹੁਣ ਛੱਤ ਆਪਾਂ ਨੂੰ ਕੀ ਦਿੰਦੀ ਹੈ, ਛਾਂ ਦਿੰਦੀ ਹੈ। ਤਾਂ ਛਾਂ ਕਿਹੜੀ ਚੀਜ਼ ਦੇ ਰਹੀ ਹੈ, ਪੈਵਿਲਾਂਸ। ਕਲੀਅਰ ਜੀ, ਛੇਵਾਂ ਆਨਸਰ। ਹੁਣ 7th ਦੇਖ ਲੈਂਦੇ ਆ। 7th ਕੀ ਗੱਲ ਕਹਿ ਰਿਹਾ, ਕਹਿੰਦੇ which type of serious climate event which took place in southern Rajasthan is mentioned in the article। ਕਹਿੰਦੇ ਪੈਸੇਜ ਦੇ ਵਿੱਚ ਕਿਹੜਾ ਇੱਕ ਇਵੈਂਟ ਹੈ, ਕਲਾਈਮੇਟ ਇਵੈਂਟ। ਕਲਾਈਮੇਟ ਇਵੈਂਟ ਕੀ ਹੋਇਆ ਵੀ ਜਿਹੜਾ ਕਲਾਈਮੇਟ ਦੇ ਨਾਲ ਹੋਊਗਾ। ਹੁਣ ਕਲਾਈਮੇਟ ਦੇ ਨਾਲ ਕੀ ਹੁੰਦਾ, ਰੇਨ, ਭੁਚਾਲ ਆਉਣਾ, ਹੜ੍ਹ ਆ ਜਾਣਾ, ਇਹ ਸਾਰੇ ਕਲਾਈਮੇਟ ਦੇ ਨਾਲ ਰਿਲੇਟਡ ਨੇ। ਤਾਂ ਕਹਿੰਦੇ ਕਿਹੜਾ ਦੱਸਿਆ ਗਿਆ ਜਿਹੜਾ ਕਿੱਥੇ ਹੋਇਆ ਸੀ, ਰਾਜਸਥਾਨ ਦੇ ਵਿੱਚ ਦਿੱਤਾ ਹੋਇਆ ਪੈਸੇ ਦੇ ਵਿੱਚ। ਹੁਣ ਆਪਾਂ ਨਾਮ ਕਿਹਦਾ ਦੇਣਾ ਸੀ, ਕਲਾਈਮੇਟ ਇਵੈਂਟ ਦਾ। ਤੇ ਜਿਹੜਾ ਆਪਾਂ ਨੂੰ ਮੈਂਸ਼ਨ ਕਿੱਥੇ ਕੀਤਾ ਹੋਇਆ, ਇੱਥੇ ਦੇਖੋ। ਹੁਣ ਉਹਨਾਂ ਨੇ देयर conditions has been helped by recent dry steps southern ਰਾਜਸਥਾਨ। ਉਹ ਸਫਰ ਕਿਹੜੀ ਚੀਜ਼ ਤੋਂ ਕਰ ਰਿਹਾ ਸੀ ਦੱਸਿਓ, ਡਰਾਟ ਤੋਂ। ਤਾਂ ਡਰਾਟ ਕੀ ਹੋ ਗਿਆ, ਕਲਾਈਮੇਟ ਇਵੈਂਟ ਹੋ ਗਿਆ। ਕਿੱਥੋਂ ਦਾ ਹੋ ਗਿਆ, ਰਾਜਸਥਾਨ ਦਾ ਹੋ ਗਿਆ। ਤੇ ਉਹੀ ਆਪਾਂ ਨੂੰ ਕੁਐਸਚਨ ਦੇ ਵਿੱਚ ਜੀ ਪੁੱਛਿਆ ਗਿਆ ਸੀ। ਕਲੀਅਰ ਬੱਚੇ? ਓਕੇ ਦੈਨ ਅਗਲਾ ਕੁਐਸਚਨ ਦੇਖਦੇ ਹਾਂ। ਹੁਣ ਅਗਲਾ ਕੀ ਕਹਿ ਰਿਹਾ, ਕਹਿੰਦੇ who are frequent visitors to the stepwell nowadays। ਕਹਿੰਦੇ ਕਿਹੜੇ ਵਿਜ਼ਿਟਰਸ ਨੇ ਅੱਜ ਦੇ ਟਾਈਮ ਦੇ ਵਿੱਚ। ਹੁਣ ਅੱਜ ਦੇ ਟਾਈਮ ਦੇ ਵਿੱਚ ਦੇਖੋ, ਅੱਜ ਦੀ ਗੱਲ ਜਾਂ ਤਾਂ ਆਪਾਂ ਮੇਨਲੀ ਕਹਿ ਦਿੰਦੇ ਹਾਂ ਨਾ, ਨੂੰ ਲਾਸਟ ਵਾਲੇ ਪੈਸੇ ਦੇ ਵਿੱਚ ਦੀ ਮਿਲਦੀ ਹੁੰਦੀ ਆ ਫਿਊਚਰ ਜਾਂ ਪ੍ਰੈਜ਼ੈਂਟ। ਜੇ ਪਾਸਟ ਦਾ ਪੈਸੇਜ ਆ ਤਾਂ ਉਹਦੇ ਵਿੱਚ ਜਿਹੜਾ ਪ੍ਰੈਜ਼ੈਂਟ ਦੀ ਗੱਲ ਆ ਉਹ ਨੀਚੇ ਜਾ ਕੇ ਕਰਦੇ ਨੇ। ਜੇ ਪ੍ਰੈਜ਼ੈਂਟ ਲਈ ਪੈਸੇ ਦਿੱਤਾ ਹੋਇਆ ਤਾਂ ਲਾਸਟ ਤੇ ਜਾ ਕੇ ਉਹਦੇ ਫਿਊਚਰ ਦੀ ਗੱਲ ਕਰਨਗੇ। ਹੁਣ ਇੱਥੋਂ ਮੈਨੂੰ ਦੱਸੋ, ਇਸ ਪੈਰੇ ਵਿੱਚ ਉਹਨਾਂ ਨੇ ਕੀ ਲਿਖਿਆ ਸੀ, tourist flocks to wells are far from corners north east India wondered at these architecture। ਕਹਿੰਦੇ ਕੌਣ ਆਉਂਦੇ ਨੇ, ਟੂਰਿਸਟ ਦੇ ਗਰੁੱਪਸ ਆਉਂਦੇ ਨੇ, ਟੂਰਿਸਟ ਪੀਪਲ ਆਉਂਦੇ ਨੇ। ਹੁਣ ਆ ਕੌਣ ਰਹੇ ਨੇ, ਪੀਪਲ ਤਾਂ ਉਹਨਾਂ ਨੇ ਪਹਿਲੀ ਪੁੱਛ ਲਿਆ ਸੀ, ਤਾਂ ਆਨਸਰ ਕੀ ਬਣਨਾ ਸੀ ਆਪਣਾ, ਟੂਰਿਸਟ ਬਣ ਜਾਣਾ ਸੀ। ਹੁਣ 6 7 8 ਤਿੰਨੇ ਕਲੀਅਰ। ਮੈਮ ਫ੍ਰੀਕੁਐਂਟ ਦਾ ਮਤਲਬ ਕੀ ਹੁੰਦਾ ਹੈ? ਫ੍ਰੀਕੁਐਂਟ ਨੂੰ ਆਪਾਂ ਇੱਥੇ ਮਤਲਬ ਫਾਸਟ ਨਹੀਂ, ਫਾਸਟ ਨਹੀਂ, ਅਕਸਰ, ਜਿਹੜੇ ਅਕਸਰ ਹੀ ਆਉਂਦੇ ਰਹਿੰਦੇ ਨੇ। ਆਪਾਂ ਨੀ ਕਹਿੰਦੇ ਵੀ ਜ਼ਿਆਦਾ ਕਿਹੜੇ ਲੋਕ ਆ ਰਹੇ ਨੇ। ਮੈਮ ਮਤਲਬ ਓਕੇਜ਼ਨਲੀ ਵਰਡ ਯੂਜ਼ ਹੋ ਸਕਦਾ ਸੀਗਾ ਕਿ ਨਹੀਂ? ਨਹੀਂ, ਓਕੇਜਨਲੀ ਨਹੀਂ, ਜਿਹੜੇ ਆਉਂਦੇ ਰਹਿੰਦੇ ਨੇ, ਮਤਲਬ ਅਕਸਰ ਜੇ ਆਉਂਦੇ ਰਹਿੰਦੇ ਨੇ। ਠੀਕ ਹੈ ਜੀ, ਕਲੀਅਰ ਬੱਚੇ? 1 to 5 and 6 to 8। ਯੈਸ ਮੈਮ। ਓਕੇ, ਉਸ ਤੋਂ ਬਾਅਦ ਹੈਗਾ 10th and 12। 10th ਕੁਐਸਚਨ ਸੀਗਾ ਸਟੈਪਸ ਔਨ ਦਾ ਡੈਸ਼। ਕਿਹੜੀ ਚੀਜ਼ ਦੇ ਉੱਤੇ ਸਟੈਪਸ ਪ੍ਰੋਡਿਊਸ ਕਰਨਗੇ ਜਿਓਮੈਟ੍ਰਿਕ ਪੈਟਰਨ। ਹੁਣ ਦੇਖੋ, ਇੱਕ ਆਪਾਂ ਨੂੰ ਇੱਥੇ ਇਹਨਾਂ ਨੇ ਕੀਵਰਡਸ ਆਪਾਂ ਨੂੰ ਆ ਦਿੱਤੇ ਹੋਏ ਨੇ, ਇਹਦੇ ਨਾਲ ਰਿਲੇਟਡ ਲੱਭਣਾ ਵੀ ਸਟੈਪਸ ਔਨ ਡੈਸ਼ ਕਿਹੜੀ ਚੀਜ਼ ਦੇ ਉੱਪਰ ਸਟੈਪਸ, ਕਿਹਦੇ ਉੱਪਰ ਪੁੱਛ, ਆਨਸਰ ਕੀ ਸੀਗਾ, 4 ਸਾਈਡਸ ਜਾਂ ਨੋਨੋ ਨੂਮੈਰਿਕਸ ਚ ਲਿਖ ਸਕਦੇ ਸੀ। ਹੁਣ ਆਪਾਂ ਦੇਖਦੇ ਹਾਂ ਇਹਦੀ ਗੱਲ ਕਿੱਥੇ ਹੋਈ ਹੈ ਜੀ। ਹੁਣ ਇੱਥੇ ਦੇਖੋ, ਹੁਣ ਆਪਾਂ ਗੱਲ ਕਿਹਦੀ ਕਰ ਰਹੇ ਸੀ, ਇਸ ਚੀਜ਼ ਦੀ। ਤੇ ਉੱਥੇ ਉਹ ਕਹਿੰਦੇ ਐਕਚੁਅਲੀ a tank rather than well but display hallmarks on the step well including dash steps dash of steps। ਉਹ ਪੁੱਛ ਰਹੇ ਸੀ ਕਿਹਦੇ ਉੱਤੇ ਪੈਰ ਰੱਖ ਰਹੇ ਸੀ। ਹੁਣ ਇੱਥੇ ਕੀ ਦੱਸਤਾ ਉਹਨਾਂ ਨੇ, ਕਿਹਦੇ ਉੱਤੇ ਪੈਰ ਰੱਖ ਰਹੇ ਸੀ, ਕਿਹਦੇ ਉੱਤੇ ਸਟੈਪਸ ਸੀਗੇ, 4 ਸਾਈਡਸ। ਤਾਂ ਆਨਸਰ ਕੀ ਬਣਨਾ ਸੀ ਤੁਹਾਡਾ, ਠੀਕ ਹੈ ਜੀ। ਐਂਡ 12th ਆਨਸਰ ਦੇਖਦੇ ਹਾਂ। 12 ਦੇ ਵਿੱਚ ਉਹ ਕੀ ਕਹਿ ਰਹੇ ਸੀਗੇ, ਕਹਿੰਦੇ old deep and very dramatic has dash। ਕੀ ਸੀਗਾ, has dash ਮਤਲਬ ਕੀ ਸੀ, ਆਨਸਰ ਸੀਗਾ ਵਰਾਂਡਾਸ। ਤੇ ਇਹਦੀ ਗੱਲ ਕਿੱਥੇ ਹੋਈ ਹੈ ਜੀ, ਦੇਖ ਲਓ।
ਅਗਲਾ ਪੈਰਾਗ੍ਰਾਫ ਹੁਣ ਇੱਥੇ ਉਹਨਾਂ ਨੇ ਕੀ ਦੇਖਿਆ ਹੋਇਆ ਦੇਖੋ ਕੀ ਹੈਗਾ ਉਹ ਕਹਿੰਦੇ ਔਨ ਦਾ ਫੋਰਥ ਸਾਈਡ ਕਵਰਡ ਕੌਣ ਕਵਰ ਕਰ ਰਿਹਾ ਉਹਨੂੰ ਵਰਾਂਡਾ ਸਪੋਰਟ ਕਰ ਰਹੇ ਸੀ ਉਸ ਚੀਜ਼ ਦੀ ਪਿਲਰਸ ਦੀ ਤੇ ਕੁਐਸਚਨ ਕੀ ਪੁੱਛ ਰਿਹਾ ਸੀ ਵੀ ਕਹਿੰਦੇ ਡੈਸ਼ ਵਿੱਚ ਪ੍ਰੋਵਾਈਡ ਵਿਊ ਟੂ ਸਟੈਪਸ ਹੁਣ ਕੌਣ ਪ੍ਰੋਵਾਈਡ ਕਰਾ ਰਿਹਾ ਵਰਾਂਡਾ ਸੀ ਪ੍ਰੋਵਾਈਡ ਕਰਾ ਰਹੇ ਨੇ ਜੀ ਤੇ ਆਪਾਂ ਨੂੰ ਲੋਕੇਸ਼ਨ ਉਹਦੀ ਦਿੱਤੀ ਪਈ ਹੈ ਠੀਕ ਹੈ ਜੀ anyone to any doubt ਪਹਿਲੇ ਪੈਸੇਜ ਦੇ ਵਿੱਚ ਮੂਵ ਕਰੀਏ ਸੈਕਿੰਡ ਦੇ ਉੱਪਰ ਜੀ ਯੈਸ ਮੈਮ ਸੈਕਿੰਡ ਪੈਸੇਜ ਸੀਗਾ ਯੂਰਪ ਦੇ ਰੇਲਵੇ ਸਟੇਸ਼ਨ ਟਰਾਂਸਪੋਰਟੇਸ਼ਨ ਸਿਸਟਮ ਨੂੰ ਲੈ ਕੇ ਜਿਹਦੇ ਆਨਸਰ ਚੈੱਕ ਕਰੋ ਪਹਿਲਾਂ ਸੀਗੇ ਉਹਦੇ ਵਿੱਚ ਲਿਸਟ ਆਫ ਹੈਡਿੰਗ ਦੈਨ ਸੇਮ ਐਜ਼ ਇਟ ਇਜ਼ ਟਰੂ ਫਾਲਸ ਮਿਲ ਰਹੇ ਸੀ ਪਹਿਲਾ ਆਨਸਰ ਹੈਗਾ ਜੀ 8 second is 3 third answer ਹੈਗਾ ਜੀ 11 fourth answer is 1 fifth is 5 6 is 10 7 answer ਹੈਗਾ 2 and last ਹੈਗਾ 4 then 22 is true 23 is false ਅਗਲੇ ਦੋਨੇ ਹੈਗੇ ਨੇ not given 4 and 5 both are not given 6 is false ठीक है जी चेक करो आंसर्स 17 18 ਕੀ ਸੀ 17 ਹੈਗਾ 1 18 5 ਹੁਣ ਪਹਿਲਾਂ 14 ਤੋਂ ਲੈ ਕੇ 21 ਤੱਕ ਆਪਣੇ ਡਾਊਟ ਦੱਸ ਦਿਓ मैम लिस्ट ऑफ हेडिंग सारी ही करा दो ਮੈਮ Okay, 16 17 ਕਰਾ ਦੋ ਦੋ ਓਕੇ ਤਾਂ ਸਾਰੀ ਹੀ ਕਰਾਂਗੇ ਆਪਾਂ 22 to 26 ਦੱਸ ਦਿਓ ਮੈਮ ਇਧਰ ਸਿਰਫ ਲਾਸਟ ਨਾ 25 ਮੈਮ 5 6 23 ਮੈਮ 23 ਓਕੇ ਦੈਨ ਪਹਿਲਾਂ ਤਾਂ ਲਿਸਟ ਆਫ ਹੈਡਿੰਗ ਦਾ ਤਰੀਕਾ ਕੀ ਹੁੰਦਾ ਕੋਈ ਦੱਸੂਗਾ ਤਰੀਕਾ ਕੀ ਫੋਲੋ ਕਰਦੇ ਹੁੰਨੇ ਆਪਾਂ ਲਿਸਟ ਆਫ ਹੈਡਿੰਗ ਦੇ ਵਿੱਚ ਮੈਮ ਜਦੋਂ ਪੈਰਾਗ੍ਰਾਫ ਪੜ੍ਹ ਸਾਰੀਆਂ ਲੈਣਾ ਪੜ੍ਹ ਕੇ ਪਹਿਲਾਂ ਫਿਰ ਪੈਰਾਗ੍ਰਾਫ ਪ੍ਰੈਸ ਪੜ੍ਹੀ ਕਰ ਲੈਣਾ ਕਿ ਨਹੀਂ ਗੱਲ ਜੀ ਹੋਈ ਹੈ ਇਹੀ ਤਾਂ ਗਲਤੀ ਹੈ ਸਾਰਿਆਂ ਤੋਂ ਪਹਿਲਾਂ ਪੈਰਾਗ੍ਰਾਫ ਕਿਵੇਂ ਪੜੋਗੇ ਸਭ ਤੋਂ ਪਹਿਲਾਂ ਇੰਸਟਰਕਸ਼ਨ ਰੀਡ ਕਰਨੀ ਹੈ ਦੇਖੋ ਇੰਸਟਰਕਸ਼ਨ ਕੋਈ ਦਿੱਤੀ ਹੈ ਕਿ ਯੂ ਮੇ ਯੂਜ਼ ਐਨੀ ਵਨਸ ਹੁਣ ਆਪਾਂ ਆਪਦਾ ਹਿਸਾਬ ਲਾਵਾਂਗੇ ਕੀ ਹੋਇਆ ਜਿਹੜੀ ਆਪਾਂ ਨੂੰ ਇਹਨਾਂ ਦੇ ਵਿੱਚੋਂ ਇੱਕ ਸੋਲਵ ਦਿੱਤੀ ਹੋਈ ਹੈ ਕਿਹੜੀ ਸੋਲਵ ਕੀਤੀ ਹੋਈ ਆ 7th 7th ਨੂੰ ਆਪਾਂ ਕੀ ਕਰ ਲਵਾਂਗੇ ਕ੍ਰੋਸ ਆਪਾਂ ਕੀ ਕਰ ਦੇਵਾਂਗੇ ਇਹਨੂੰ ਕ੍ਰਾਸ ਕਰਤਾ ਮਤਲਬ ਆਪਦੇ ਜਿਹਨੂੰ ਇਹ ਕੱਟਤਾ ਕਿਉਂਕਿ 7 ਆਪਣੀ ਯੂਜ਼ ਨਹੀਂ ਹੋਊਗੀ ਠੀਕ ਹੈ ਹੁਣ 1 ਤੋਂ ਲੈ ਕੇ 11 ਤੱਕ ਜਿਹੜੀਆਂ ਰਹਿ ਗਈਆਂ ਆਪਣੇ ਕੋਲ 10 ਬਚ ਗਈਆਂ ਤੇ ਆਪਣੇ ਕੋਲ ਸੀ 1 2 3 4 5 6 7 8 ਕੁਐਸਚਨ ਨੇ ਮਤਲਬ ਦੋ ਹੈਡਿੰਗਸ ਐਕਸਟਰਾ ਦਿੱਤੀਆਂ ਹੋਈਆਂ ਨੇ ਸਮਝ ਗਏ ਮੈਮ ਇਹਦੇ ਵਿੱਚ ਮੇਰੇ ਕੋ ਹੋ ਜਾਂਦਾ ਮੈਂ ਜਦੋਂ ਕੀਵਰਡ ਚੱਕ ਕੇ ਅਗਰ ਇਹਨੂੰ ਪੜ੍ਹਦੀ ਆ ਉਹਦੀ ਇੱਕ ਦੀ ਗੱਲ ਇੱਕ ਪੈਰਾਗ੍ਰਾਫ ਚ ਕੀਤੀ ਫਿਰ ਦੂਜਾ ਰੀਡ ਕਰਦੀ ਉਹ ਚ ਵੀ ਕੀਤੀ ਹੁੰਦੀ ਆ ਬਹੁਤ ਨਹੀਂ ਜੀ ਕਨਫਿਊਜ਼ਨ ਹੁਣ ਮੇਰੀ ਗੱਲ ਸੁਣੋ origin ਹੈ ਕੋਈ ਵੀ ਚੀਜ਼ ਦਾ ਪਹਿਲਾਂ ਉਹ ਦੱਸ ਦੇਣਗੇ ਵੀ ਇਹ ਚੀਜ਼ ਇੰਡੀਆ ਦੇ ਵਿੱਚ ਬਣੀ ਸੀ ਠੀਕ ਹੈ ਉਹ origin ਉਹਨਾਂ ਨੇ ਪਹਿਲੇ ਵੀ ਵਿੱਚ ਦੱਸਤਾ ਫਿਰ ਉਹ ਅੱਗੇ ਦੱਸਣਗੇ ਵੀ ਇੰਡੀਆ 'ਚ ਬਣੀ ਸੀ ਤੇ ਇਹਦਾ ਟ੍ਰੇਡ ਇੱਥੇ ਹੋਇਆ origin ਵਾਲਾ ਆਨਸਰ ਪਹਿਲੇ 'ਚ ਬਣੂ origin ਦੀ ਗੱਲ 2 'ਚ ਕਰੀ ਹੋਈ ਆ ਉਹ ਕਨਫਿਊਜ਼ ਕਰਨ ਲਈ ਕਰੀ ਹੋਈ ਆ ਪਰ 2 ਦਾ ਆਨਸਰ ਕੀ ਬਣੂ ਜੇ ਉਹਨਾਂ ਨੇ ਟ੍ਰੇਡ ਵਾਲਾ ਪੁੱਛ ਦਿੱਤਾ ਹੋਇਆ ਕੋਈ ਹਮੇਸ਼ਾ ਕੀਵਰਡਸ ਦੇ ਨਾਲ ਨਹੀਂ ਚੱਲੂਗਾ ਕਿਉਂਕਿ ਕੀਵਰਡਸ ਤਾਂ ਸਾਰੇ ਪੈਸੇਜ ਦੇ ਵਿੱਚ ਹੀ ਮਿਲਣਗੇ list of heading is about the main idea of the passage not about the extra information or the keywords ਹੁਣ ਇਹਦੇ ਵਿੱਚ ਆਪਾਂ ਕੀ ਕਰਦੇ ਹਾਂ ਜਾਂ ਆਪਾਂ ਪਹਿਲੀਆਂ 3 ਲਾਈਨਾਂ ਦੇਖ ਲੈਣੇ ਜਾਂ ਲਾਸਟ ਵਾਲੀਆਂ 3 ਚੋਂ ਮਿਲ ਜਾਂਦਾ ਹੁੰਦਾ ਆਨਸਰ ਬਟ ਹਮੇਸ਼ਾ ਇਹ ਚੀਜ਼ ਵੀ ਨਾ ਹੁੰਦੀ 99.9% ਇਹ ਚੀਜ਼ ਚ ਹੁੰਦੀ ਆ ਪਰ 1% ਤਾਂ ਕੁਝ ਵੀ ਹੋ ਸਕਦਾ ਹੁੰਦਾ ਨਾ ਜੀ
ਹੁਣ ਸਾਰੀਆਂ ਰੀਡ ਕਰ ਲੀਆਂ। ਰੀਡ ਕਰਨ ਤੋਂ ਬਾਅਦ ਹੁਣ ਆਪਾਂ ਪਹਿਲਾ ਪੈਸੇਜ ਰੀਡ ਕਰਾਂਗੇ। ਪਹਿਲੇ ਪੈਸੇਜ ਦੇ ਵਿੱਚ ਮਤਲਬ ਕੀ ਕਿ ਗੱਲ, ਪਹਿਲਾਂ ਆਪਸ਼ਨਸ ਰੀਡ ਕਰਨੀਆਂ ਆ, ਹਾਂਜੀ ਮਤਲਬ ਆਪਸ਼ਨਸ ਪਹਿਲਾਂ ਰੀਡ ਕਰਨੀਆਂ ਆ। ਪਹਿਲਾਂ ਆਪਸ਼ਨਸ ਹੈਡਿੰਗਸ ਰੀਡ ਕਰੋਗੇ ਨਾ ਜੀ, ਫੇਰ ਹੀ ਮਾਈਂਡ ਦੇ ਵਿੱਚ ਰਹਿਣਗੀਆਂ। ਹੁਣ ਹੈਡਿੰਗਸ ਰੀਡ ਕਰੋ ਸਾਰੇ ਜਾਣੇ ਪਹਿਲਾਂ ਤਾਂ। ਹੋ ਗਈਆਂ ਰੀਡ। ਯਸ ਮੈਮ। ਹੁਣ ਆਪਾਂ ਏ ਪੈਰਾਗ੍ਰਾਫ ਤੇ ਜਾਂਦੇ ਹਾਂ। ਹੁਣ ਏ ਪੈਰਾਗ੍ਰਾਫ ਦੀਆਂ ਪਹਿਲੀਆਂ 3 ਲਾਈਨਾਂ ਪੜੋ। ਹੁਣ ਇੱਥੇ ਉਹਨਾਂ ਨੇ ਕੀ ਲਿਖਿਆ ਹੈ? ਕਹਿੰਦੇ ਇਟ ਇਜ਼ ਡਿਫਿਕਲਟ ਹੈ ਕਨਸੀਵ ਕਰਨਾ ਇਕਨੋਮੀ ਗਰੋਥ ਨੂੰ ਵਿਦਆਊਟ ਇੱਕ ਇਫੈਕਟਿਵ ਟਰਾਂਸਪੋਰਟ ਹੋਣ ਤੋਂ ਬਿਨਾ। ਕਹਿੰਦੇ ਆਲਦੋ ਜਿਹੜੀ ਮਾਡਰਨ ਇਨਫੋਰਮੇਸ਼ਨ ਟੈਕਨੋਲੋਜੀ ਰਿਡਿਊਸ ਕਰੀ ਜਾਂਦੀਆਂ ਨੇ ਵੀ ਫਿਜ਼ੀਕਲੀ ਟਰਾਂਸਪੋਰਟ ਕਰਨ ਲਈ, ਕਹਿੰਦੇ ਜਿਹੜੀ ਰਿਕੁਆਇਰਮੈਂਟ ਹੈ ਟਰਾਂਸਪੋਰਟ ਦੀ ਉਹ ਕੰਟੀਨਿਊਲੀ ਕੀ ਹੋ ਰਹੀ ਹੈ, ਇਨਕਰੀਜ਼ ਹੋ ਰਹੀ ਹੈ। ਵੀ ਤੇਜ਼ੀ ਨਾਲ ਜਿਹੜੀ ਉਹਨਾਂ ਦੀ ਕੀ ਹੈ ਰਿਕੁਆਇਰਮੈਂਟ ਹੈ, ਉਹਦੀ ਮੰਗ ਹੈ, ਉਹ ਕਿਹਦੀ ਇਨਕਰੀਜ਼ ਹੋਈ ਜਾਂਦੀ ਹੈ, ਟਰਾਂਸਪੋਰਟੇਸ਼ਨ ਦੀ ਡਿਮਾਂਡ ਇਨਕਰੀਜ਼ ਹੋ ਰਹੀ ਹੈ। ਇਹੀ ਕਿਹਾ। ਹੁਣ ਮੈਚ ਨੰਬਰ ਕਰਿਓ ਇਹਨਾਂ ਦੇ ਵਿੱਚੋਂ ਕਿਹੜਾ ਮਿਲੂਗਾ। ਫਰੈਸ਼ ਨੀਡ ਗੋਲ ਦੀ ਆਫ ਤਾਂ ਕੋਈ ਗੱਲ ਹੀ ਨਹੀਂ ਕਰੀ, ਚੇਂਜ ਦੀ ਗੱਲ ਨਹੀਂ ਸੀਗੀ, ਚੇਂਜ ਅਫੈਕਟ ਕਰ ਰਹੇ ਸੀ, ਨਹੀਂ ਅਫੈਕਟ ਦੀ ਵੀ ਕੋਈ ਗੱਲ ਨਹੀਂ ਹੋਈ। ਉੱਥੇ ਕਹਿ ਰਹੇ ਮੈਮ ਨੇ 8 ਸਟੈਪਸ ਲੈਣਾ, ਨਹੀਂ ਜੀ। ਆਂਸਰ ਕੀ ਮਿਲ ਰਿਹਾ? ਦ ਰੈਪਿਡ ਗਰੋਥ ਆਫ ਪ੍ਰਾਈਵੇਟ ਟਰਾਂਸਪੋਰਟੇਸ਼ਨ। ਉੱਥੇ ਕੀ ਕਹਿ ਰਹੇ ਨੇ ਵੀ ਕੀ ਕਰ ਰਹੇ ਨੇ, ਇੱਥੇ ਹੁਣ ਇਹ ਲਿਖਿਆ ਪਿਆ ਤੇ ਉੱਥੇ ਉਹਨਾਂ ਨੇ ਆਪਾਂ ਨੂੰ ਕੀ ਲਿਖਤਾ ਸੀ ਵੀ ਡਿਮਾਂਡ ਇਨਕਰੀਜ਼ ਹੋ ਰਹੀ ਹੈ। ਤਾਂ ਆਂਸਰ ਡਾਇਰੈਕਟਲੀ ਤੇ ਇਨਡਾਇਰੈਕਟਲੀ ਕੀ ਗਰੋਥ ਬਣਿਆ ਜੀ? ਮੈਮ 8 14 ਆਂਸਰ 8। ਹੁਣ ਸੇਮ ਮੈਮ ਹੁਣ ਉਹਨਾਂ ਨੇ ਆਪਾਂ 8 ਇਨਕਰੀਜ਼ ਦਾ ਗਰੋ ਲਾਤਾ ਇੱਥੇ ਸਿਨੋਨਿਮ ਹੁਣ ਚ। ਜਿਹੜਾ ਆ ਚੀਜ਼ ਹੈ, ਹੁਣ ਇਹਨੂੰ ਵੀ ਆਪਾਂ ਕੀ ਕਰ ਲਾਂਗੇ, ਕੱਟ ਦਾਂਗੇ ਵੀ ਇਹ ਮੇਰਾ ਕੀ ਆ ਗਿਆ, ਆਲਰੇਡੀ ਮੇਰਾ ਆਂਸਰ ਆ ਗਿਆ। ਦੋ ਤਾਂ ਆਪਣੇ ਕੱਟੇ ਗਏ। ਯੈਸ ਮੈਮ। ਇਹੀ ਟੈਕਨੀਕ ਨਾਲ ਚੱਲੋਗੇ ਫਿਰ ਬੈਟਰ ਰਹੂਗਾ, ਨਹੀਂ ਹੋਰ ਨਹੀਂ। ਹੁਣ ਬੀ ਪੜ੍ਹਦੇ ਹਾਂ। ਕਹਿੰਦੇ ਐਸ ਫਾਰ ਐਸ ਜਿਹੜੀਆਂ ਗੁੱਡਸ ਨੇ ਟਰਾਂਸਪੋਰਟ ਕੀਤੀਆਂ ਜਾਂਦੀਆਂ ਨੇ, ਉਸ ਚੀਜ਼ ਦਾ ਜਿਹੜਾ ਕੰਸਰਨ ਹੈ ਕਿ ਗਰੋਥ ਹੋ ਰਹੀ ਹੈ ਡਿਊ ਟੂ ਲਾਰਜ ਐਕਸਟੈਂਟ ਚੇਂਜ ਹੋ ਰਹੇ ਨੇ ਯੂਰੋਪੀਅਨ ਇਕਨੋਮੀ ਤੇ ਉਹਦੀ ਸਿਸਟਮ ਆਫ ਪ੍ਰੋਡਕਸ਼ਨ, ਤੇ ਉਹਦੀ ਪ੍ਰੋਡਕਸ਼ਨ ਦੇ ਵਿੱਚ ਵੀ ਚੇਂਜ ਆ ਰਹੇ ਨੇ। ਪਹਿਲੀ ਲਾਈਨ ਪੜ੍ਹੀ, ਇਹਦੇ ਨਾਲ ਕੋਈ ਮੈਚ ਨਹੀਂ ਹੋ ਰਿਹਾ, ਤੁਹਾਨੂੰ ਲੱਗ ਨਹੀਂ ਰਿਹਾ? ਚੇਂਜ ਕਿਹਦੇ ਵਿੱਚ ਆ ਰਹੇ ਸੀਗੇ? ਚੇਂਜ ਦੀ ਮੈਮ ਗੱਲ ਕੌਣ ਕਰ ਰਿਹਾ ਸੀ? ਚੇਂਜ ਅਫੈਕਟਿੰਗ ਵਿਦ ਟੈਂਸ ਕੁਡ ਬੀ ਥਰਡ ਵਾਲੀ ਆਪਸ਼ਨ ਮੈਮ। ਫਿਰ ਆਂਸਰ ਕੀ ਬਣ ਗਿਆ? ਥਰਡ ਥਰਡ। ਥਰਡ ਚੇਂਜ ਦੀ ਗੱਲ ਕੌਣ ਕਰ ਰਿਹਾ ਸੀ? ਥਰਡ ਕਰ ਰਿਹਾ ਸੀ। ਹੁਣ ਸੇਮ ਆਪਾਂ ਪੜਾਂਗੇ ਅਗਲਾ ਪੈਰਾਗ੍ਰਾਫ। ਸੀ ਦੇਖੋ, ਸੀ ਕੀ ਕਹਿ ਰਿਹਾ? ਕਹਿੰਦੇ ਕਿ ਜਿਹੜੀ ਸਟਰੋਂਗ ਇਕਨੋਮਿਕ ਗਰੋਥ ਹੈ ਉਹ ਐਕਸਪੈਕਟਡ ਕਰਦੀ ਹੈ ਇਨ ਕੰਟਰੀਜ਼ ਵਿਚ ਆਰ ਕੈਂਡੀਡੇਟ ਫॉर ਐਂਟਰੀ to the EU will also increase transportation flows in particular road haulage traffic। ਹੁਣ ਇੱਥੋਂ ਵੀ ਆਪਣਾ ਕੋਈ ਨਾ ਕੋਈ ਮੈਚ ਹੋ ਰਿਹਾ। ਕਿਹੜਾ ਮੈਚ ਹੋ ਰਿਹਾ ਦੇਖਿਓ? EU ਐਡਮਿਸ਼ਨ ਦੀ ਗੱਲ ਹੋ ਨਹੀਂ ਰਹੀ ਸੀ ਉੱਥੇ? ਮੈਮ EU ਵਾਲੀ ਐਡਮਿਸ਼ਨ ਦੀ ਗੱਲ ਉੱਥੇ ਉਹਨਾਂ ਨੇ ਕਿਵੇਂ ਕਰੀ ਹੋਈ ਹੈ ਦੇਖਿਓ? ਐਂਟਰੀ ਲੈ ਰਹੇ ਨੇ EU ਦੇ ਵਿੱਚ। ਤੇ ਆਪਣਾ ਫਿਰ ਥਰਡ ਦਾ ਆਂਸਰ ਕੀ ਬਣੂਗਾ? ਐਡਮਿਸ਼ਨ ਆਫ EU ਯੈਸ ਮੈਮ। ਫਿਰ ਥਰਡ ਦਾ ਆਂਸਰ ਕੀ ਬਣ ਗਿਆ? ਜਿਹੜੇ ਬੱਚੇ ਦੀ ਨੇ ਕਿਹਾ ਸੀ ਵੀ ਸਾਰੀਆਂ ਕਰਾ ਦਿਓ, ਉਹ ਕੌਣ ਸੀਗਾ? ਕਿੰਨਾ ਨੇ ਕਿਹਾ ਸੀ ਵੀ ਸਾਰੀਆਂ ਲਿਸਟ ਆਫ ਹੈਡਿੰਗ ਕਰਾ ਦਿਓ? ਮੈਂ ਗਿਆ ਸੀਗਾ। ਕਿਹਨਾਂ ਨੇ ਪੁੱਛਿਆ ਸੀ ਬੱਚੇ, ਇੱਕ ਵਾਰੀ ਦੱਸਿਓ। ਮੈਮ ਮੈਂ ਗਿਆ ਸੀ, ਗੁਰਪ੍ਰੀਤ ਕੌਰ। ਗੁਰਪ੍ਰੀਤ ਕੌਰ, ਹੁਣ ਸਮਝ ਆ ਰਿਹਾ ਤੁਹਾਨੂੰ? ਮੈਂ ਇਹੀ ਪੁੱਛਣਾ ਸੀ। ਹੈਲੋ ਗੁਰਪ੍ਰੀਤ। ਹਾਂਜੀ ਮੈਮ ਆ ਰਿਹਾ। ਐਕਚੁਅਲੀ ਨਾ ਮੈਂ ਪੈਸੇ ਕੀਤਾ ਨਹੀਂ ਸੀ ਗੱਲ, ਤਾਂ ਹੀ ਕਿਹਾ ਹਾਂ ਸੀ ਮੈਂ ਮੈਮ ਉਹੀ ਸਾਰਾ ਪੁੱਛ ਰਹੀ ਹਾਂ ਵੀ ਤੁਹਾਨੂੰ ਸਮਝ ਆ ਰਿਹਾ? ਮੈਨੂੰ ਸਾਰੇ ਕਰਾਉਣਾ ਪ੍ਰੋਬਲਮ ਨਹੀਂ, ਤੁਹਾਨੂੰ ਸਮਝ ਆ ਰਿਹਾ ਤਾਂ ਹੀ ਪੁੱਛ ਰਹੀ ਹਾਂ। ਹਾਂਜੀ ਮੈਮ। ਓਕੇ। ਹੁਣ
ਤੁਸੀਂ ਮੈਨੂੰ DE ਆਪਣੇ ਆਪ ਕਰਕੇ ਦਿਖਾਓਗੇ DEF ਯੈਸ ਮੈਮ। ਆਨਸਰ ਇੱਕ ਵਾਰੀ ਸਾਈਡ ਤੇ ਰੱਖ ਦਿਓ ਓਕੇ। ਇਹਨਾਂ ਦਾ ਸਕਰੀਨਸ਼ਾਟ ਲੈ ਲਓ ਜਿਹੜੇ ਕਰੇ ਹੋਏ ਇਹਨਾਂ ਨੂੰ ਕ੍ਰਾਸ ਮਾਰ ਲਓ ਇਸ ਚੀਜ਼ ਦਾ ਸਕਰੀਨਸ਼ਾਟ ਲਿਓ D ਤੇ E ਦੋਨੇ ਆਪਣੇ ਆਪ ਕਰੋ ਹੁਣ ਸਾਰੇ ਬੱਚੇ ਤੇ ਮੈਨੂੰ ਵਿਦਨ 2 ਜਾਂ 3 ਮਿੰਟ ਦੇ ਤੁਹਾਡੇ ਕੋਲ 1.5 ਮਿੰਟ ਦੇ ਰਹੀ ਹਾਂ ਇੱਕ ਕੁਐਸਚਨ ਲਈ ਹੁਣੀ ਮੈਨੂੰ ਆਨਸਰ ਭੇਜੋ Print offer up beyond to tactic. ਮਿਊਟ ਰੱਖੋ ਜੀ ਵੈਰੀ ਗੁੱਡ ਮਨਦੀਪ ਸਹੀ ਹੈ ਬੱਚੇ ਪ੍ਰਵੀਨ ਵੈਰੀ ਗੁੱਡ ਦੋਨੇ ਸਹੀ ਨੇ ਗਗਨਦੀਪ ਕੌਰ ਬੱਚੇ ਪਹਿਲਾ ਸਹੀ ਹੈ ਬਟ ਦੂਜਾ ਨਹੀਂ ਤੁਹਾਡਾ ਸਹੀ ਜਸਪ੍ਰੀਤ ਕੌਰ ਕੀ 10th D ਮੈਨੂੰ ਸਮਝ ਨਹੀਂ ਆਇਆ ਬੱਚੇ 10th ਦਾ ਅਜੇ ਆਪਾਂ ਕੁਐਸਚਨ ਹੀ ਨਹੀਂ ਕਰ ਰਹੇ ਐਂਡ ਜਿਹੜੇ ਬੱਚੇ ਦਾ XIA ਵਾਲਾ ਨੰਬਰ ਹੈ ਉਹਨਾਂ ਦੇ ਵੀ ਬੱਚੇ ਦੋਨੇ ਸਹੀ ਨੇ ਹੁਣ ਕਲੀਅਰ ਹੋ ਗਏ 17 ਤੇ 18 DE ਕਲੀਅਰ ਹੋ ਗਿਆ ਦੋਨੇ ਯੈਸ ਮੈਮ। ਹੁਣ ਅੱਗੇ ਮੂਵ ਕਰਦੇ ਹਾਂ ਜੀ DE ਤੋਂ ਬਾਅਦ ਕਿਹੜਾ ਸੀਗਾ 1 ਵੀ ਆਪਣਾ ਆਨਸਰ ਆ ਗਿਆ ਸੀ ਤੇ F ਆਪਾਂ ਨੂੰ ਆਲਰੇਡੀ ਸੋਲਵ ਸੀ ਹੁਣ ਕਰਦੇ ਆ G H ਤੇ I ਹੁਣ G ਪੈਰਾਗ੍ਰਾਫ ਪੜ੍ਹਦੇ ਆ G ਪੈਰਾਗ੍ਰਾਫ ਕੀ ਕਹਿ ਰਿਹਾ ਜਿਹੜੀ ਕਹਿੰਦੇ ਫਸਟ ਅਪਰੋਚ ਆ could consist ਕਰੂਗੀ ਫੋਕਸ ਕਰਨਾ ਕਾਦੇ ਉੱਤੇ ਜੀ roads transport solely through pricing ਇਹਦੇ ਨਾਲ ਕੋਈ ਮੈਚ ਨਹੀਂ ਹੋ ਰਿਹਾ ਦੇਖਿਓ ਕਿਹੜਾ ਮੈਚ ਹੋ ਰਿਹਾ ਮੈਮ ਸੈਕਿੰਡ ਨਹੀਂ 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 ਚਾਰਜਿੰਗ ਨਹੀਂ ਚਾਰਜ ਤਾਂ ਹੁੰਦਾ ਪੈਸੇ ਲੈਣਾ 10th ਪਲਾਨ 10th 10th which ਆਨਸਰ ਕੀ ਹੈ ਹਾਂਜੀ ਮੈਮ ਪਲਾਨਸ ਟੂ ਅਲੋਨ ਡਿਵੈਲਪ ਆਹ ਮੈਮ ਨੀਚੇ ਵਾਲਾ ਥਰੂ ਚਾਰजिंग पॉलिसी अलोन
ਹਾਂਜੀ ਕਿਉਂਕਿ ਉੱਥੇ ਉਹਨਾਂ ਨੇ ਲਿਖਿਆ ਹੋਇਆ ਪ੍ਰਾਈਸਿੰਗ। ਪ੍ਰਾਈਸਿੰਗ ਕੀ ਹੁੰਦਾ? ਪੈਸੇ ਲੈਣਾ। ਤੇ ਚਾਰਜਿੰਗ ਮਤਲਬ ਕੀ ਹੁੰਦਾ? ਪੈਸੇ ਲੈਣਾ। ਰਿਸਟ੍ਰਿਕਟ ਕਰ ਦੇਣਾ ਰੋਡ ਦਾ ਯੂਜ਼, ਵੀ ਪਾਲਿਸੀ ਦੇ ਲਾਉਣ, ਵੀ ਉਹੀ ਗੱਡੀਆਂ ਚਲਾਉਣ ਜਿਨ੍ਹਾਂ ਕੋਲੇ ਕੀ ਹੈ ਉੱਥੇ। ਉਹ ਕੀ ਕਹਿੰਦੇ ਨੇ ਵੀ ਅਪਰੋਚ ਕੀ ਹੈ, ਕੰਸਿਸਟ ਕਰ ਦੋ, ਫੋਕਸ ਕਰੋ ਵੀ ਰੋਡ ਸਿਸਟਮ ਕਿਹਦੇ ਨਾਲ ਚੱਲੇ? ਪ੍ਰਾਈਸਿੰਗ ਦੇ ਨਾਲ। ਵੀ ਜਿਹੜੇ ਬੰਦੇ ਪੈਸਾ ਭਰਨਗੇ, ਪਾਲਿਸੀ ਲੈਣਗੇ, ਉਹੀ ਬੰਦਾ ਰੋਡ ਯੂਜ਼ ਕਰ ਸਕੂਗਾ। ਤਾਂ ਫਿਰ ਆਪਣਾ ਆਨਸਰ ਕੀ ਬਣ ਗਿਆ ਜੀ ਦਾ? 10th। ਐਂਡ ਲਾਸਟ ਵਾਲਾ ਦੇਖ ਲਓ ਹੁਣ, ਸੌਰੀ ਐਚ ਦਾ ਆਨਸਰ ਦੇਖੋ ਕੀ ਬਣਦਾ ਫਿਰ। ਐਚ ਪੜੋ। ਕਹਿੰਦੇ ਦਾ ਸੈਕਿੰਡ ਕੀ ਹੈ? ਸੈਕਿੰਡ ਪੈਰਾ ਅਪਰੋਚ ਕੀ ਹੈ? ਉਹ ਕਨਸੈਂਟਰੇਟ ਕਰੋ ਰੋਡ ਟਰਾਂਸਪੋਰਟੇਸ਼ਨ। ਪ੍ਰਾਈਸ ਤਾਂ ਲਓ, ਬਟ ਕੀ ਕਰੋ? ਜਿਹੜੀ ਕੰਪਲੇਂਟ ਕਰੋ ਕਿ ਮੈਜ਼ਰ ਕਰੋ ਜਿਹੜੀ ਐਫੀਸ਼ੀਐਂਸੀ ਹੈ ਉਹਨੂੰ ਵੀ ਇਨਕਰੀਜ਼ ਕਰੋ, ਕਿਹੜੇ ਦੂਸਰੇ ਮੋਡਸ ਦੀ, ਤੇ ਕੁਆਲਿਟੀ ਆਫ ਸਰਵਿਸ ਨੂੰ ਵੀ ਆਪਣੀ ਨੂੰ ਵਧਾ ਦਿਓ। ਤਾਂ ਫਿਰ ਕਿੱਥੇ ਕਹਿ ਰਹੇ ਨੇ ਮੈਮ ਹੁਣ? ਸੈਕਿੰਡ ਸੈਕਿੰਡ ਕੀ ਕਹਿ ਰਿਹਾ ਸੀ? ਇੰਪਰੂਵ ਦਾ ਅਦਰ ਟਰਾਂਸਪੋਰਟੇਸ਼ਨ। ਤੇ ਸੈਕਿੰਡ ਆਪਣਾ ਸੇਮ ਹੀ ਮੈਚ ਹੋ ਗਿਆ ਜੀ। ਯੈਸ ਮੈਮ। ਹੁਣ ਸਮਝ ਆਇਆ ਤਰੀਕਾ? ਦੂਸਰਿਆਂ ਕਣੀ ਤਾਂ ਆਪਾਂ ਨੂੰ ਦੇਖਣ ਦੀ ਲੋੜ ਹੀ ਨਹੀਂ ਪੈ ਰਹੀ। ਤੇ ਲਾਸਟ ਆਈ ਕਹਿੰਦੇ ਜਿਹੜੀ ਥਰਡ ਅਪਰੋਚ ਆ ਉਹ ਕੀ ਕਹਿ ਰਹੀ ਆ? ਅੰਗਰੇਜ਼ੀ ਸਕੂਲ ਥਰਡ ਚ ਪੜਾਉਂਦੇ ਬੱਚੇ ਪਲੀਜ਼ ਮਿਊਟ ਕਰ ਲਓ। ਥਰਡ ਅਪਰੋਚ ਕੀ ਹੈ? ਵਿਚ ਇਜ਼ ਨਾਟ ਨਿਊ। ਕਹਿੰਦੇ ਨਵੀਂ ਨਹੀਂ ਹੈਗੀ। ਵੀ ਕੰਪਰਾਈਜ਼ ਕਰੋ ਸੀਰੀਜ਼ ਆਫ ਮੈਜ਼ਰ, ਰੇਂਜ ਕਰੋ ਪ੍ਰਾਈਸਿਸ ਲੈ ਲਓ, ਅਲਟਰਨੇਟਿਵ ਮੋਡਸ ਲੈ ਲਓ, ਤੇ ਟਾਰਗੇਟ ਕਰ ਲਓ ਇਨਵੈਸਟਮੈਂਟ। ਤੇ ਜਿਹੜੀ ਕੀ ਕਰੂਗੀ ਇਹ ਟਾਰਗੇਟਡ ਅਪਰੋਚ ਕੀ ਕਰੂਗੀ? ਮਾਰਕੀਟ ਸ਼ੇਅਰ ਨੂੰ ਕੀ ਕਰ ਦੂਗੀ? ਲੋਕਾਂ ਨੂੰ ਮਾਰਕੀਟ ਸ਼ੇਅਰ ਅਲਾਉ ਕਰ ਦੂਗੀ ਅਦਰ ਮੋਡਸ, ਤੇ ਉਹਨਾਂ ਦਾ ਲੈਵਲ ਵੀ ਇਨਕਰੀਜ਼ ਹੋਊਗਾ। 10 ਇਹ ਕੀ ਬਣਾ ਦੂਗਾ? ਇੱਕ ਬੈਲੈਂਸ ਬਣਾ ਦੂਗਾ। 10 ਮੇਕ ਅ ਸ਼ਿਫਟ ਆਫ ਬੈਲੈਂਸ। ਤਾਂ ਹੁਣ ਇਹਦੇ ਨਾਲ ਕਿਹੜਾ ਮੈਚ ਹੋ ਰਿਹਾ ਜੀ? ਕਿਹੜਾ ਮੈਚ ਹੋ ਗਿਆ? taking all steps necessary to change transportation patterns। देखो कि एक्स्ट्रा रेटिंग को से रेल गल सुनो, रेल ट्रांसपोर्टेशन ਨੂੰ ਘਟਾਉਣ ਦੀ ਗੱਲ ਹੋਈ ਸੀ। 6 ਦੀ ਗੱਲ ਹੋਈ ਹੈ। ਦੱਸੋ ਜੀ 6ਵੀਂ ਦੀ ਗੱਲ ਹੋਈ ਆ? नो मैम। ਤੇ ਉਸ ਤੋਂ ਬਾਅਦ 9th ਦੇਖ ਲਓ, ਪਲਾਨਸ ਮੇਜਰ ਰੋਡ ਨੈਟਵਰਕਸ, ਵੱਡੇ ਰੋਡ ਨੈਟਵਰਕਸ ਦੀ ਗੱਲ ਹੋਈ ਆ। 10th ਆਪਣਾ ਆਨਸਰ ਆ ਗਿਆ ਸੀ ਤੇ ਰੈਸਟ ਬਚਿਆ ਕਿਹੜਾ ਸੀ ਆਪਣੇ ਕੋਲ? 4th। ਠੀਕ ਹੈ ਬੱਚੇ ਜੀ। ਯੈਸ ਮੈਮ। ਲਿਸਟ ਆਫ ਹੈਡਿੰਗ ਸਾਰੇ ਕਲੀਅਰ ਹੋ ਗਏ? मैम मैनू एक बार लास्ट वाला दोबारा समझा दो। ਦੇਖੋ ਬੱਚੇ ਲਾਸਟ ਵਾਲੇ 'ਚ ਆਪਣੇ ਸਾਰੇ ਹੋ ਗਏ ਸੀ। ਆਪਣੇ ਕੋਲ ਬਚੇ ਕਿਹੜੇ ਸੀ? 1 2 ਆ ਤਾਂ ਹੋ ਗਿਆ ਸੀ 9 ਬਚਿਆ ਸੀ, 6ਵਾਂ ਬਚਿਆ ਸੀ ਤੇ ਚੌਥਾ ਬਚਿਆ ਸੀ। 10th ਵੀ ਆਪਣਾ ਆਨਸਰ ਆ ਹੀ ਗਿਆ ਸੀ। ਠੀਕ ਹੈ। ਹੁਣ 9th ਕਿਉਂ ਨਹੀਂ ਆਇਆ? ਕਿਉਂਕਿ ਮੇਜਰ ਰੋਡਸ ਦੇ ਨੈਟਵਰਕ ਨੂੰ ਡਿਵੈਲਪ ਕਰਨ ਦੀ ਤਾਂ ਗੱਲ ਹੀ ਨਹੀਂ ਹੋਈ ਉਹਨਾਂ ਕੋਲੇ, ਨਾ ਹੀ ਰੇਲ ਟਰਾਂਸਪੋਰਟੇਸ਼ਨ ਦੀ ਗੱਲ ਹੋਈ। ਪਰ ਜਿਹੜੇ ਟਰਾਂਸਪੋਰਟ ਦੇ ਪੈਟਰਨ ਸੀਗੇ ਵੀ ਉਹਨਾਂ ਲਈ ਵਧੀਆ ਸਟੈਪਸ ਲਏ ਜਾਣ, ਉਹਦੀ ਤਾਂ ਗੱਲ ਹੋਈ ਹੀ ਹੋਈ ਸੀ ਨਾ ਜੀ। हाँ जी मैम, अल्टरनेटिव मोड्स ऑफ ट्रांसपोर्ट। ਹੁਣ ਸਮਝ ਆ ਗਿਆ? हाँ जी मैम। ਯੈਸ ਮੈਮ। ਲਿਸਟ ਆਫ ਹੈਡਿੰਗ 'ਚ ਕਿਸੇ ਬੱਚੇ ਨੂੰ ਕੋਈ ਡਾਊਟ ਰਿਹਾ ਹੋਵੇ? ਨੋ ਮੈਮ। ਓਕੇ। ਹੁਣ ਉਸ ਤੋਂ ਬਾਅਦ ਡਾਊਟ ਸੀ 23 25 ਐਂਡ 26। 23 ਕੁਐਸਚਨ ਕੀ ਕਹਿ ਰਿਹਾ ਸੀ? ਕਹਿੰਦੇ ਟੂ ਰਿਡਿਊਸ ਕਰ, ਬੱਚੇ ਮਿਊਟ ਕਰ ਲਓ ਪਲੀਜ਼ ਜਿਹੜੇ। ਕਹਿੰਦੇ to reduce production cost some industries have been moved closer to their relevant customers। ਕਹਿੰਦੇ ਵੀ ਜਿਹੜੀ ਪ੍ਰੋਡਕਸ਼ਨ ਕਾਸਟ ਆ ਉਹਨੂੰ ਘਟਾਉਣ ਦੇ ਲਈ ਕੁਝ ਕੁ ਜਿਹੜੀਆਂ ਇੰਡਸਟਰੀਜ਼ ਨੇ ਉਹ ਮੂਵ ਹੋ ਗਈਆਂ ਨੇ ਆਪਣੇ ਕਸਟਮਰਸ ਦੇ ਨੇੜੇ। ਆਨਸਰ ਹੈਗਾ ਫਾਲਸ। ਕਸਟਮਰਸ ਦੇ ਨੇੜੇ ਨਹੀਂ ਗਈਆਂ ਸੀ ਜੀ। ਕਿਉਂ ਨਹੀਂ ਗਈਆਂ ਸੀ? ਦੇਖ ਲਓ ਆਪਣਾ ਆਨਸਰ ਇਹ ਕਿੱਥੇ ਦਿੱਤਾ ਹੋਇਆ। ਹੁਣ ਇੱਥੇ ਉਹਨਾਂ ਨੇ ਕੀ ਲਿਖਿਆ? ਉਹ ਕੀ ਕਹਿੰਦੇ ਨੇ?
10th ਆਨਸਰ ਜੀ ਆਪਾਂ ਨੂੰ ਆ ਦੇਖੋ ਦਿੱਤਾ ਹੋਇਆ, ਕਹਿੰਦੇ ਜਿਹੜਾ ਇਹ ਫਿਨੋਮੀਨਾ ਗਾ ਉਹ ਕੀ ਕਰਦਾ, ਐਮਫੇਸਾਈਜ਼ ਕਰਦਾ, ਰੀਲੋਕੇਟ ਕਰ ਲਓ ਆਪਣੀਆਂ ਇੰਡਸਟਰੀਜ਼ ਕਿੱਥੇ ਜਿੱਥੇ ਲੇਬਰ ਆ ਗਈ, ਜਿੱਥੇ ਲੇਬਰ ਮਿਲਦੀ ਹੈ ਨੇੜੇ ਉੱਥੇ ਵਗ ਜਾਓ, ਤਾਂ ਕਰਕੇ ਤੁਹਾਡੀ ਪ੍ਰੋਡਕਸ਼ਨ ਘਟ ਜਾਊ। ਪਰ ਇਹ ਤਾਂ ਨਹੀਂ ਵੀ ਆਪਣੇ ਜਿੱਥੇ ਕਸਟਮਰ ਨੇ ਉਹਨਾਂ ਦੇ ਨੇੜੇ ਵਗ ਜਾਓ। ਲੇਬਰ ਕੀ ਹੁੰਦਾ, ਜਿਹੜੇ ਕੰਮ ਕਰਦੇ ਨੇ, ਕਸਟਮਰਸ ਹੁੰਦੇ ਨੇ ਜਿਹੜੇ ਖਰੀਦਦੇ ਨੇ। ਗੱਲ ਉਲਟ ਹੋ ਗਈ, ਉਹ ਤਾਂ ਕਹਿੰਦੇ ਕਸਟਮਰਸ ਦੇ ਨੇੜੇ ਵਗ ਜਾਓ, ਇਹ ਕਹਿੰਦੇ ਲੇਬਰ ਦੇ ਨੇੜੇ ਵਗ ਜਾਓ। ਠੀਕ ਹੈ ਬੱਚੇ 23। Yes, ma'am. ਹੁਣ ਰੀਡ ਕਰਦੇ ਆਪਾਂ ਕੁਐਸਚਨ। ਉਸ ਤੋਂ ਬਾਅਦ 25 ਡਾਊਟ ਸੀਗਾ। 25 ਡਾਊਟ ਕੀ ਸੀਗਾ, ਕਹਿੰਦੇ ਜਿਹੜਾ ਉਹ ਪਰਸਨ ਸੀਗਾ, ਜਿਹੜੀ ਯੂਰਪ ਕੌਂਸਲ ਆ, ਉਹ ਸੈਟਅਪ ਸੀ 30 ਸਾਲ ਪਹਿਲਾਂ। ਕਿੱਥੇ ਲਿਖਿਆ ਹੋਇਆ ਜੀ ਵੀ ਇਹ 30 ਸਾਲ ਪਹਿਲਾਂ ਸੈਟਅਪ ਕੀਤੀ ਗਈ ਸੀ? ਕਿਤੇ ਵੀ ਇਹਦੀ ਲੋਕੇਸ਼ਨ ਨਹੀਂ ਜਿੱਥੋਂ ਆਪਾਂ ਕੰਟਰਾਡਿਕਸ਼ਨ ਵੀ ਕਰ ਸਕੀਏ। 25 ਨਾਟ ਗਿਵਨ ਸੀ ਐਂਡ 26 ਦੇਖ ਲਓ ਜੀ, ਕਹਿੰਦੇ ਬਾਏ ਦਾ ਐਂਡ ਆਫ ਦਿਸ ਡਿਕੇਡ, ਇਹ ਦਹਾਕੇ ਦੇ ਐਂਡ ਦੇ ਉੱਤੇ ਜਿਹੜੀ CO ਇਮਿਸ਼ਨ ਆ ਫਰੋਮ ਟਰਾਂਸਪੋਰਟੇਸ਼ਨ, ਇਹ ਚੀਜ਼ ਪ੍ਰੈਡਿਕਟ ਕਰਦੀ ਹੈ ਰੀਚ ਕਰੂਗੀ 739 ਬਿਲੀਅਨ ਟਨਸ। ਆਨਸਰ ਹੈਗਾ ਫਾਲਸ। ਫਾਲਸ ਕਿਵੇਂ ਆ ਜੀ, ਗੱਲ ਦੇਖ ਲਓ ਇਹਦੀ ਉਲਟ ਕਿਵੇਂ ਹੋਈ ਆ। ਲਾਸਟ ਵਾਲਾ ਪੈਰਾਗ੍ਰਾਫ, ਲਾਸਟ ਤੋਂ ਉੱਪਰ ਵਾਲਾ। ਮੈਮ ਪੈਰਾਗ੍ਰਾਫ F ਚ ਨਹੀਂ ਹੈਗੀ ਇਹ ਗੱਲ? ਈਚ ਬੱਚੇ, ਈਚ ਹੈ ਦੀ ਗੱਲ, ਜਿੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਹਾਂਜੀ ਮੈਮ ਈਚ ਇੱਥੇ ਹੈ ਇਹਦੀ ਗੱਲ। ਕਿਉਂਕਿ ਕੁਐਸਚਨ ਕਹਿੰਦਾ ਸੀ ਵੀ ਇਹ ਡਿਕੇਡ ਦੇ ਐਂਡ ਦੇ ਉੱਤੇ CO ਇਮਿਸ਼ਨ ਆ ਉਹ ਕੀ ਕਰੂਗਾ, ਟਰਾਂਸਪੋਰਟ ਕਰੂਗਾ। ਪ੍ਰੈਡਿਕਟ ਕੀਤਾ ਗਿਆ ਵੀ 339 ਬਿਲੀਅਨ ਤੇ ਪਹੁੰਚ ਜਾਊਗਾ, ਪਰ ਉਹ ਤਾਂ ਕਹਿੰਦੇ ਨੇ ਵੀ ਇਹ ਕੰਪੇਅਰ ਕਰਿਆ ਗਿਆ ਵੀ ਉਹ ਰਿਕਾਰਡਡ ਆ, ਮਤਲਬ ਉਹ ਪਹਿਲਾਂ ਹੀ ਇਸ ਚੀਜ਼ ਨੂੰ ਰਿਕਾਰਡ ਕਰੇ। ਪ੍ਰੈਡਿਕਸ਼ਨ ਦੀ ਫਿਊਚਰ ਦੀ ਤਾਂ ਗੱਲ ਹੀ ਨਹੀਂ ਹੋਈ। ਹੁਣ ਪਾਸਟ ਤੇ ਫਿਊਚਰ ਆਪ ਦੇ ਵਿੱਚ ਕੀ ਹੋ ਗਏ, ਕੰਪੇਅਰ ਹੋ ਗਏ। ਉਹ ਤਾਂ ਕਹਿੰਦੇ ਫਿਊਚਰ ਚ ਹੋਏ, ਕਹਿੰਦੇ ਵੀ ਇਹ ਤਾਂ ਪਾਸਟ ਚ ਹੋ ਗਈ 1990 ਦੇ ਵਿੱਚ। ਠੀਕ ਹੈ ਜੀ, ਤਾਂ ਕਰਕੇ ਆਨਸਰ ਫਾਲਸ ਬਣਿਆ, ਕਿਉਂਕਿ ਪਾਸਟ ਤੇ ਪ੍ਰੈਜ਼ੈਂਟ ਦਾ ਆਪਸ ਦੇ ਵਿੱਚ, ਪਾਸਟ ਤੇ ਫਿਊਚਰ ਦੀ ਆਪਸ ਦੇ ਵਿੱਚ ਕੰਟਰਾਡਿਕਸ਼ਨ ਸ਼ੋ ਕੀਤੀ ਗਈ ਹੈ ਜੀ। ਕਿੰਨਾ ਦਾ ਡਾਊਟ ਸੀ? 26 ਕਲੀਅਰ ਹੋਇਆ? ਹਾਂਜੀ ਬੱਚੇ ਹੋ ਗਿਆ ਕਲੀਅਰ ਕਿ ਨਹੀਂ ਹੋਇਆ? ਯੈਸ ਮੈਮ ਮੇਰਾ ਡਾਊਟ ਸੀ ਹੋ ਗਿਆ। ਓਕੇ, ਹੁਣ ਅਗਲੇ ਪੈਸੇ ਤੇ ਜਾਣੇ, ਉਹਦੇ ਆਨਸਰ ਚੈੱਕ ਕਰਦੇ ਆ। ਪੈਰਾਗ੍ਰਾਫ ਹੈਗਾ the psychology of innovation, why are so few companies truly innovated। ਇਹਦੇ ਆਨਸਰ ਦੇਖੋ, ਪਹਿਲਾਂ ਕੁਐਸਚਨ ਟਾਈਪ ਦੇਖ ਲਓ ਜੀ। ਕੁਐਸਚਨ ਟਾਈਪ ਸੀਗੀ MCQ। 27 ਆਨਸਰ is C। 28A, 29D, 30B, मैम 30 ਦਾ ਕੀ ਦੱਸਿਆ? B। ਓਕੇ ਮੈਮ। ਉਸ ਤੋਂ ਬਾਅਦ 31 ਦੇਖ ਲਓ ਜੀ। G, E, A, F, B। Okay, then no, yes, not given, not given। ਨਹੀਂ ਜੀ, ਉਹ ਗਲਤ ਮੰਨੇ ਜਾਣਗੇ। ਓਕੇ ਮੈਮ। ਕੋਈ ਗੱਲ ਨਹੀਂ, ਹੁਣ ਸਹੀ ਕਰ ਲਓ, ਅੱਗੇ ਤੋਂ ਨਾ ਕਰਿਓ। 36 no, ਯੈਸ ਮੈਮ। ਅਗਲਾ yes, ਫਿਰ ਦੋਨੇ not given। 38 39 40 no। ਦੇਖ ਲਓ ਇੱਕ ਵਾਰੀ, ਦੇਣਾ ਆਪਣੇ ਡਾਊਟਸ ਦੇ ਦਿਓ। ਮੈਮ 35 ਕੀ ਬੋਲਿਆ? 29 ਮੈਮ 30 ਦੱਸਿਓ। ਡਾਊਟ ਆ 30 ਮੈਮ। ਮੇਰੇ 29।
30 ਹੈ ਤਾਂ ਆਨਸਰ ਹੈਗਾ B 30 ਆਨਸਰ B 35 ਹੈਗਾ B ਆਪਣੇ ਆਪਣੇ ਡਾਊਟਸ ਦੱਸ ਦਿਓ ਬੱਚੇ मैम 30 है मेरा डाउट 28 27 27 28 30 31 to 35 मैम 34 34 32 मैम 4 33 ਓਕੇ ਜੀ ਦੈਨ ਗੱਲ ਕਰਦੇ ਆ ਪਹਿਲਾਂ 27 ਕੁਐਸਚਨ ਦੀ 27 ਕੁਐਸਚਨ ਕਰਨਾ ਸੀ ਵੀ ਜਿਹੜਾ $1 ਮਿਲੀਅਨ ਕੋਟ ਆ ਅੰਡਰਲਾਈਨ ਕਰਦਾ ਰਾਈਟਰ ਦਾ ਕਿਹੜੀ ਚੀਜ਼ ਦੇ ਬਾਰੇ ਪੁਆਇੰਟ ਹੁਣ ਆਪਸ਼ਨਾਂ ਬਿਨਾ ਰੀਡ ਕਰੇ ਤੁਸੀਂ ਲੋਕੇਸ਼ਨ ਤੇ ਜਾਓਗੇ ਲੋਕੇਸ਼ਨ ਕਿੱਥੇ ਹੈ ਇਸ ਚੀਜ਼ ਦੀ ਜੀ ਕਿੱਥੇ ਹੈ ਇਸ ਚੀਜ਼ ਦੀ ਲੋਕੇਸ਼ਨ थर्ड पैराग्राफ मैम ਹੁਣ ਇੱਥੇ ਉਹਨਾਂ ਨੇ ਦੇਖੋ ਕੀ ਲਿਖਿਆ ਹੋਇਆ ਉਹ ਪਰਸਨ ਨੇ ਸਟੇਟਮੈਂਟ ਦਿੱਤੀ ਹੈ ਉਹ ਕੀ ਕਹਿ ਰਿਹਾ ਅੰਡਰਸਟੂਡ ਕਰ ਰਿਹਾ ਫਿਲ ਅਪ ਦਾ ਅੰਬੀਸ਼ਨ ਤੇ ਬਿਲੀਵ ਇਨ ਇਟ ਤੇ ਉਹ ਇਹਨੂੰ ਇਨਸਪਾਇਰਡ ਕਰ ਰਿਹਾ ਬਾਈ ਦਾ ਗੋਲ ਓਨਲੀ ਅਚੀਵਡ ਹਿਟ ਇਨ ਲੇਬਲ ਇੱਥੋਂ ਇਹਦੀ ਲੋਕੇਸ਼ਨ ਸੀ ਪਹਿਲਾਂ ਤਾਂ ਉਹਨਾਂ ਨੇ ਉੱਪਰ ਗੱਲ ਕਰੀ ਸੀ ਉਸ ਪਰਸਨ ਨੇ ਵੀ $1 ਮਿਲੀਅਨ could have been pointed missing a picture ਇੱਥੇ ਉਹ ਆ ਕੇ ਉਹਨੂੰ ਕੀ ਕਹਿ ਰਿਹਾ ਹੈਗਾ ਵੀ ਉਹ ਇਹ ਚੀਜ਼ ਦੇ ਰਿਹਾ ਉਹਨੂੰ ਕਹਿੰਦਾ ਵੀ ਆਪਣੇ ambition ਤੇ ਅੰਡਰਸਟੂਡ ਕਰ ਤੇ ਉਹਨੂੰ ਇਹਦੇ ਵਿੱਚ ਬਲੀਵ ਕਰ ਤੇ ਉਹਨੂੰ was not ਕਹਿੰਦੇ ਉਹ ਬੰਦਾ ਆਪਦੇ ਗੋਲ ਤੋਂ ਇੰਸਪਾਇਰਡ ਹੀ ਨਹੀਂ ਸੀਗਾ ਤੇ ਓਨਲੀ ਐਵਰ ਅਚੀਵਡ ਵਨ ਹਿੱਟ ਵਿਦ ਦਾ ਸਨ ਲੇਬਲ ਤੇ ਫਿਰ ਉਹਨੇ ਬਾਅਦ ਚ ਉਹਨੂੰ ਅਚੀਵ ਵੀ ਕਰ ਰਿਹਾ ਸੀ ਹੁਣ ਦੇਖੋ ਕਿਹਦੀ ਗੱਲ ਹੋਈ ਆ ਰੈਕੋਗਨਾਈਜ਼ਿੰਗ ਟੈਲੈਂਟ ਦੀ ਗੱਲ ਹੋਈ ਸੀ नो ਵਰਕਿੰਗ मैम ਐਜ਼ ਅ ਟੀਮ ਦੀ ਗੱਲ ਹੋਈ ਸੀ नो मैम नो मैम ਹੈਵਿੰਗ ਅ ਸ਼ੇਅਰਡ ਆਬਜੈਕਟਿਵ ਨੂੰ ਸ਼ੇਅਰ ਕਰਨ ਦੀ ਗੱਲ ਹੋਈ ਸੀ ਉਹ ਤਾਂ ਕਹਿੰਦੇ ਸੀ ਉਹਨੂੰ ਆਪਦੇ ਐਂਬੀਸ਼ਨ ਨੂੰ ਸਮਝਣ ਦੀ ਲੋੜ ਆ ਪਰ ਲਾਸਟ ਆਪਾਂ ਨੂੰ ਮਿਲ यस ਰਿਹਾ ਨਾ ਬੀਇੰਗ ਐਨ ਇਫੈਕਟਿਵ यस ਲੀਡਰ ਉਹਨੂੰ ਇਫੈਕਟਿਵ यस ਲੀਡਰ ਬਣਨਾ ਚਾਹੀਦਾ ਸੀ ਕਿਉਂ ਵੀ ਉਹਨੂੰ ਉਹਦਾ यस ਐਂਬੀਸ਼ਨ ਗੋਲ ਨੂੰ ਅੰਡਰਸਟੈਂਡ ਕਰਨਾ ਚਾਹੀਦਾ ਸੀ ਤਾਂ ਆਨਸਰ ਕੀ ਹੈ ਜੀ ਆਪਣਾ डी मैम ਸੌਰੀ ਆਨਸਰ ਇਜ਼ ਸੀ ਆ ਕਿਉਂਕਿ ਉਹਨਾਂ ਨੂੰ ਕੀ ਕਹਿ ਰਿਹਾ ਹੈਵਿੰਗ ਅ ਸ਼ੇਅਰਡ ਆਬਜੈਕਟਿਵ ਆਪਣਾ ਆਬਜੈਕਟਿਵ ਨੂੰ ਸ਼ੇਅਰ ਕਰਨਾ ਚਾਹੀਦਾ ਸੀ ਜੀ ਉੱਥੇ ਉਹਨਾਂ ਨੇ ਲਿਖਿਆ ਤਾਂ ਹੋਇਆ ਸੌਰੀ ਮੇਰੇ ਤੋਂ ਗਲਤ ਬੋਲਿਆ ਗਿਆ ਉਹ ਕਹਿ ਰਹੇ ਸੀ ਵੀ ਉਹ ਦੋ ਪਰਸਨ ਸੀਗੇ ਜਿਹੜੇ ਉਹ ਸਾਰੇ ਸੀਗੇ ਉਹ ਕੀ ਕਰ ਰਹੇ ਸੀ ਅੰਡਰਸਟੂਡ ਕਰੇ ਉਹਦੇ ਐਂਬੀਸ਼ਨ ਨੂੰ ਤੇ ਇਹਦੇ ਵਿੱਚ ਯਕੀਨ ਕਰਿਆ ਤੇ ਜਿਹੜੇ ਇੱਕ ਪਰਸਨ ਸੀ ਉਹਨਾਂ ਦੇ ਵਿੱਚੋਂ ਕਹਿੰਦੇ ਉਹ ਚੀਜ਼ ਨੂੰ ਲੈ ਕੇ ਇਨਸਪਾਇਰਡ ਨਹੀਂ ਸੀਗਾ ਗੋਲ ਨੂੰ ਲੈ ਕੇ ਬਟ ਓਨਲੀ ਐਵਰ ਅਚੀਵਡ ਵਨ ਹਿੱਟ ਬਾਏ ਦਾ ਸਨ ਲੈਵਲ ਇਹਦੇ ਵਿੱਚ ਕੀ ਗੱਲ ਸੀ ਉਹਨਾਂ ਨੇ ਇੱਕ ਫੋਟੋ ਖਿੱਚਣੀ ਸੀਗੀ ਬਟ ਉਹ ਸਾਰੇ ਫਿਰ ਮੁੱਕਰ ਗਏ ਸੀ ਬਟ ਫਿਰ ਵੀ ਉਹਨਾਂ ਨੇ ਆਪਣਾ ਗੋਲ ਨੂੰ ਅਚੀਵ ਕਰ ਲਿਆ ਸੀ ਤਾਂ ਕਰਕੇ ਆਨਸਰ ਥਰਡ ਸੀ ਥੋੜੀ ਜਿਹੀ ਕਨਫਿਊਜ਼ਿੰਗ ਸੀ ਤੁਹਾਡੇ ਲੈਵਲ ਦੀ ਹੈ ਨਹੀਂ ਸੀ ਇਹ ਰੀਡਿੰਗ ਥਰਡ ਪੈਸੇਜ ਠੀਕ ਹੈ ਬੱਚੇ टफ ज्यादा ਮੈਮ सी ਇੰਜਾ ਐਗਜ਼ਾਮ ਚ ਆਉਣਾ ਹੁੰਦਾ ਹੈ ਨਹੀਂ ਬੱਚੇ ਇੰਨਾ ਔਖਾ ਨਹੀਂ ਆਊਗਾ ਹੁਣ ਸੈਕਿੰਡ ਕੁਐਸਚਨ ਦੇਖ ਲਿਆ 28 ਦੇਖ ਲਓ ਜੀ 28 ਕੁਐਸਚਨ ਕੀ ਕਹਿੰਦਾ ਸੀ ਵੀ ਜਿਹੜਾ ਪਰਸਨ ਸੀਗਾ ਉਹ ਸੁਜੈਸਟ ਕਰ ਰਿਹਾ ਸੀਗਾ ਫ੍ਰੈਕਸ ਨੂੰ ਵੌਨ ਦਾ ਰੇਸ ਟੂ ਡਿਸਕਵਰ ਦਾ ਡੀਐਨਏ ਕੋਡ ਬਿਕੋਜ਼ ਦੇ ਡੈਸ਼ ਆਨਸਰ ਇਹਦਾ ਹੈਗਾ ਜੀ ਇਹ ਕਹਿੰਦੇ ਵਰ ਕੌਨਸ਼ੀਅਸ ਅਬਾਊਟ ਔਰ ਲਿਮਿਟੇਸ਼ਨਸ ਕਹਿੰਦੇ ਉਹ ਕੌਨਸ਼ੀਅਸ ਸੀਗਾ ਚਿੰਤਿਤ ਸੀਗਾ ਆਪਣੀਆਂ ਕਿਹਨੂੰ ਲੈ ਕੇ ਜੀ ਜਿਹੜੇ ਉਹਦੇ ਕੀ ਸੀਗੀਆਂ ਲਿਮਿਟੇਸ਼ਨਸ ਸੀਗੀਆਂ ਤਾਂ ਇਹਦੀ ਗੱਲ ਹੋਈ ਹੈ ਇੱਥੇ ਜੀ ਟੀਮ ਵਰਕ ਤੋਂ ਉੱਪਰ ਵਾਲੇ ਪੈਰਾਗ੍ਰਾਫ ਚ ਜਿੱਥੇ ਲਿਖਿਆ ਹੋਇਆ ਹੀ ਸੈਡ ਕ੍ਰਿਕਟਸ ਐਂਡ ਬਿਕੋਜ਼ ਦੇ ਆਰ ਅਵੇਅਰ ਉਹ ਅਵੇਅਰ ਸੀਗਾ ਦੇ ਵਰ ਨਾਟ ਮੋਸਟ ਇੰਟੈਲੀਜੈਂਟ ਆਫ ਸਾਇੰਟਿਸਟ ਪਰਸਿਊਇੰਗ ਦ ਆਂਸਰ ਉਹਦੀ ਲਿਮਿਟੇਸ਼ਨ ਕੀ ਸੀ ਵੀ ਉਹ ਪੂਰਾ ਪ੍ਰੋਪਰ ਵਧੀਆ ਇੰਟੈਲੀਜੈਂਟ ਬੰਦਾ ਨਹੀਂ ਸੀ ਤਾਂ ਉਹ ਆਪਦੀ ਚੀਜ਼ ਦੇ ਅਵੇਅਰ ਸੀਗਾ ਤਾਂ ਉਹ ਕੀ ਕਰ ਰਿਹਾ ਸੀ ਅੰਡਰਸਟੂਡ ਕਰ ਰਿਹਾ ਸੀ ਆਪਣੀਆਂ ਲਿਮਿਟੇਸ਼ਨਸ ਨੂੰ ਆਪਣੀਆਂ ਕਮੀਆਂ ਨੂੰ ਠੀਕ ਹੈ ਜੀ 28
यस ਹੁਣ मैम 30 ਸਮਝਦੇ ਆ। ਮੈਮ 29 ਮੇਰਾ ਡਾਊਟ ਸੀਗਾ। 29 ਕਹਿੰਦੇ ਜਿਹੜਾ ਰਾਈਟਰ ਨੇ ਮੈਂਸ਼ਨ ਕਰਿਆ ਸੀ ਵੀ ਜਿਹੜੀ ਕੰਪੀਟੀਸ਼ਨ ਔਨ ਬ੍ਰੇਕਫਾਸਟ ਸੀਰੀਅਲ ਪੈਕੇਟਸ ਐਜ਼ ਅ ਐਗਜ਼ਾਮਪਲ ਹਾਊ, ਕਹਿੰਦੇ ਜਿਹੜੇ ਬ੍ਰੇਕਫਾਸਟ ਹੋਣਗੇ ਇਕੱਠੇ ਹੋਣਗੇ ਉਹਨਾਂ ਦਾ ਕਹਿੰਦੇ ਰਾਈਟਰ ਨੇ ਕੀ ਦੱਸਿਆ ਸੀ, ਕਾਦੀ ਐਗਜ਼ਾਮਪਲ ਆ। ਆਨਸਰ ਕੀ ਸੀਗਾ ਇਹਦਾ? ਆਨਸਰ ਇਜ਼ ਡੀ, ਕਾਦੀ ਐਗਜ਼ਾਮਪਲ ਆ? ਸਟਰੈਂਥ ਕਰੂਗਾ ਕਮਿਟ ਐਨ ਆਈਡੀਆ, ਇੱਕ ਆਈਡੀਆ ਨੂੰ ਲੈਣ ਲਈ ਉਹਨਾਂ ਨੂੰ ਜ਼ਿਆਦਾ ਉਸ ਚੀਜ਼ ਨੂੰ ਲੈ ਕੇ ਸਟਰੋਂਗ ਬਣਾ ਦੂਗਾ। ਇਹਦੀ ਗੱਲ ਕਿੱਥੇ ਹੋਈ ਹੈ ਜੀ? 3rd ਦੀ ਪੈਰਾਗ੍ਰਾਫ ਲਾਸਟ ਲਾਈਨ 10th words ਵਾਲੇ ਦੇਖੋ। I like Oregon flags because the very act of writing make us likely to believe in it, more likely to believe it in, ਮਤਲਬ ਉਹਨਾਂ ਦਾ ਆਈਡੀਆ ਨੂੰ strengthen ਕਰੂਗਾ ਵੀ ਉਹਦੇ ਵਿੱਚ ਜ਼ਿਆਦਾ ਯਕੀਨ ਕਰਨ। ਠੀਕ ਹੈ ਜੀ। यस मैम ਐਂਡ 30 ਦੇਖ ਲਓ ਜੀ। 30 ਸੀਗਾ ਇਨ ਦਾ ਲਾਸਟ ਪੈਰਾਗ੍ਰਾਫ ਰਾਈਟਰ ਸੁਜੈਸਟ ਕਰ ਰਿਹਾ ਸੀ ਇੰਪੋਰਟੈਂਟ ਫॉर EMPLOYEES ਟੂ ਡੈਸ਼, ਕਿਹੜੀ ਚੀਜ਼ ਇੰਪੋਰਟੈਂਟ ਆ ਉਹਨਾਂ ਲਈ? ਆਨਸਰ ਹੈਗਾ ਬੀ। ਬੀ ਕੀ ਹੈ ਜੀ? ਫੀਲ ਦੈਟ देयर ਕੰਟਰੀਬਿਊਸ਼ਨਸ ਆਰ ਵੈਲਿਊਏਬਲ, ਵੀ ਉਹਨਾਂ ਨੂੰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਆ ਵੀ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਆ ਉਹ ਵੀ ਬਹੁਤ ਜ਼ਰੂਰੀ ਆ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ? ensure all concerned that every recommendation is important to make the right decision, ਕਹਿੰਦੇ ਉਹ ਇਹ ਚੀਜ਼ ਨੂੰ ਇੰਸ਼ੋਰ ਕਰ ਲੈਣ ਵੀ ਜਿਹੜਾ ਜਿਹੜਾ ਬੰਦਾ ਆਪਦੀ ਰეკਮੈਂਡੇਸ਼ਨ ਦੇਊਗਾ ਉਹ ਸਹੀ ਡਿਸੀਜਨ ਨੂੰ ਬਣਾਉਣ ਦੇ ਵਿੱਚ ਜ਼ਰੂਰੀ ਆ। ਹੁਣ ਅਸੀਂ ਸਾਰੀ ਟੀਮ ਇਕੱਠੇ ਬੈਠੇ ਅਸੀਂ ਕੋਈ ਵੀ ਡਿਸੀਜਨ ਲੈਣਾ ਤਾਂ ਅਸੀਂ ਸਾਰੇ ਜੇ ਠੀਕ ਹੈ ਜੀ। 30 ਸਮਝ ਆ ਗਿਆ। यस मैम ਹੁਣ ਹੈਗੇ ਨੇ 33 ਸੌਰੀ 32 33 ਐਂਡ 34। 32 ਕੁਐਸਚਨ ਕਹਿ ਰਿਹਾ ਸੀ ਐਟ ਦਾ ਟਾਈਮ ਆਫ ਚੇਂਜ ਪੀਪਲ ਟੈਂਡ ਟੂ, ਐਟ ਦਾ ਟਾਈਮ ਆਫ ਚੇਂਜ ਜਿਹੜੇ ਪੀਪਲ ਟੈਂਡ ਟੂ ਕਿਹੜੀ ਚੀਜ਼ ਨੂੰ ਸੀਗੇ ਜੀ? ਆਨਸਰ ਹੈਗਾ ਈ ਅਵੋਇਡ ਰਿਸਕ, ਲੋਕ ਉਸ ਟਾਈਮ ਰਿਸਕ ਨੂੰ ਅਵੋਇਡ ਕਰਦੇ ਸੀਗੇ। ਇਹਦੀ ਗੱਲ ਮਿਲੂਗੀ ਤੁਹਾਨੂੰ ਪੈਰਾਗ੍ਰਾਫ ਹੈਗਾ ਜਿਹੜਾ ਦਾ ਵੈਲਿਊ ਫਿਟਸ ਵਾਲਾ। ਇੱਥੇ ਹੁਣ ਉਹਨਾਂ ਨੇ ਕੀ ਲਿਖਿਆ ਹੋਇਆ? when things change, ਜਦੋਂ ਕਹਿੰਦੇ ਚੀਜ਼ਾਂ ਬਦਲਦੀਆਂ ਨੇ we are hard drive to play it safe, ਤੇ ਉਦੋਂ ਅਸੀਂ ਟਰਾਈ ਕਰਦੇ ਵੀ ਅਸੀਂ ਸੇਫ ਹੀ ਖੇਡੀਏ। ਮਤਲਬ ਜੇ ਮੈਂ ਕਹਿ ਰਹੀ ਹਾਂ ਮੈਂ ਸਹੀ, ਹੁਣ ਮੇਰੀ ਗੱਲ ਸੁਣੋ, ਮੈਨੂੰ ਕਿਸੇ ਨੇ ਮੇਰੀ ਕੰਪਲੇਂਟ ਕਰਤੀ, ਠੀਕ ਹੈ ਵੀ ਇਹ ਮੈਡਮ ਵਧੀਆ ਨਹੀਂ ਪੜਾਉਂਦੀ, ਮੈਂ ਉਦੋਂ ਕੀ ਟਰਾਈ ਕਰੂੰਗੀ? ਮੈਂ ਸੇਫ ਖੇਡਾਂ, ਮੈਂ ਵੱਧ ਵਧੀਆ ਪੜਾਵਾਂ, ਮਤਲਬ ਵੀ ਮੈਂ ਰਿਸਕ ਨਾ ਲਵਾਂ। ਠੀਕ ਹੈ, ਉਹ ਟਾਈਮ ਮੈਂ ਟਰਾਈ ਕਰੂੰਗੀ ਰਿਸਕ ਨੂੰ ਅਵੋਇਡ ਕਰਨ ਦਾ। ਤਾਂ ਸੇਮ ਗੱਲ ਆਪਾਂ ਨੂੰ ਕੀ ਕਹਿ ਰਿਹਾ? ਕੁਐਸਚਨ ਕਹਿ ਰਿਹਾ। ਠੀਕ ਹੈ ਜੀ। यस मैम ਹੁਣ ਦੇਖਦੇ ਹਾਂ ਜੀ ਆਪਾਂ ਕੁਐਸਚਨ ਅਗਲਾ 33, ਜਿਹੜਾ ਕੀ ਗੱਲ ਕਹਿ ਰਿਹਾ ਸੀ? ਕਹਿੰਦੇ ਵੀ ਇਫ ਪੀਪਲ ਆਰ ਅਵੇਅਰ ਆਫ what they might lose they will often, ਕਹਿੰਦੇ ਜਦੋਂ ਲੋਕਾਂ ਨੂੰ ਪਤਾ ਨਾ ਵੀ ਮੈਂ ਕਿਹੜੀ ਚੀਜ਼ ਨੂੰ ਆਪਣੀ ਨੂੰ ਲੋਸ ਕਰਨ ਵਾਲਾ, ਉਹ ਖਤਮ ਮੇਰੇ ਤੋਂ ਦੂਰ ਜਾਣ ਵਾਲੀ ਹੈ, ਤਾਂ they will often ਉਹ ਕੀ ਕਰਨ ਲੱਗ ਜਾਂਦੇ ਨੇ? ਆਨਸਰ ਹੈਗਾ ਏ, ਕਹਿੰਦੇ ਟੇਕ ਚਾਂਸਿਸ, ਤੇ ਕਹਿੰਦੇ ਉਸ ਚੀਜ਼ ਨੂੰ ਲੈ ਕੇ ਚਾਂਸਿਸ ਲੈਣ ਲੱਗ ਜਾਂਦੇ ਨੇ। ਇਹਦੀ ਗੱਲ ਵੀ ਆਪਾਂ ਸੇਮ ਪੈਰਾਗ੍ਰਾਫ ਫਿਰ ਉਸ ਤੋਂ ਬਾਅਦ ਉੱਥੇ ਉਹਨਾਂ ਨੇ ਕੀ ਲਿਖਿਆ? ਸਟੱਡੀਜ਼ ਕਹਿੰਦੇ ਸ਼ੋ ਕਰਦੀਆਂ ਨੇ ਵੀ ਇਨਵੇਰੀਏਬਲੀ ਟੇਕ ਮੋਰ ਗ੍ਰੈਂਬਲਸ ਮਤਲਬ ਬਹੁਤ ਜ਼ਿਆਦਾ ਚਾਂਸ ਲੈਨੇ ਆ ਜਦੋਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਇਹ ਚੀਜ਼ ਮੇਰੇ ਤੋਂ ਦੂਰ ਜਾਊਗੀ ਹੀ ਜਾਊਗੀ। ਠੀਕ ਹੈ ਜੀ। 33 ਸਮਝ ਆਇਆ? हाँ जी मैम ਓਕੇ ਹੁਣ 34 ਸਮਝਦੇ ਆ। 34 ਕਹਿੰਦੇ ਨੇ ਵੀ ਪੀਪਲ ਵਰਕਿੰਗ ਅੰਡਰ ਅ ਡੋਮੀਨੈਂਟ ਬੌਸ ਆਰ ਲਾਇਬਲ ਟੂ, ਮਤਲਬ ਜਦੋਂ ਲੋਕ ਇੱਕ ਡੋਮੀਨੈਂਟ ਬੌਸ ਦੇ ਅੰਦਰ ਕੰਮ ਕਰਦੇ ਨੇ ਤਾਂ ਉਦੋਂ ਕੀ ਕਰਦੇ ਨੇਗੇ? ਆਨਸਰ ਦੇਖ ਲਓ ਜੀ। ਆਨਸਰ ਹੈਗਾ ਐਫ। मैम डोमिनेंट बॉस ਕਿਹੜੇ ਹੁੰਦੇ ਨੇ? ਹੈਲੋ ਮੈਮ ਮਤਲਬ ਜਿਹੜਾ ਵਧੀਆ ਨਹੀਂ ਹੁੰਦਾ ਵੀ ਇੱਕ ਦੂ ਆਪਣੇ ਕੋਲੀਗਸ ਨੂੰ ਕਦੇ ਅਪਰੀਸ਼ੀਏਟ ਨਾ ਕਰੇ,
ਉਹਦਾ ਆਨਸਰ ਹੈਗਾ ਜੀ F। ਕਹਿੰਦੇ ਇਗਨੋਰ देयर ਡਿਊਟੀਜ਼, ਕਹਿੰਦੇ ਉਹ ਆਪਦੀਆਂ ਡਿਊਟੀਜ਼ ਇਗਨੋਰ ਹੀ ਕਰਨ ਲੱਗੇ। ਹੁਣ ਜਿਵੇਂ ਮੇਰਾ ਓਨਰ ਆ, ਉਹ ਮੇਰੇ ਤੇ ਬਾਹਲੀ ਸਟ੍ਰਿਕਟ ਜੀ ਕਰੂਗਾ ਵੀ ਇਹ ਵੀ ਕਰ, ਇਹ ਵੀ ਕਰ, ਇਹ ਵੀ ਤੂੰ ਕਰਨਾ। ਕਹਿੰਦੇ ਫਿਰ ਉਦੋਂ ਜਿਹੜੇ ਉੱਥੇ ਬੰਦੇ ਕੰਮ ਕਰਦੇ ਨੇ ਨਾ, ਆਪਣਾ ਕੰਮ ਇਗਨੋਰ ਹੀ ਕਰਨ ਲੱਗ, ਅਵੋਇਡ ਕਰਨ ਲੱਗ ਜਾਂਦੇ ਨੇ ਆਪਣੀਆਂ ਡਿਊਟੀਜ਼। ਤਾਂ ਇਹਦੀ ਗੱਲ ਕਿੱਥੇ ਹੋਈ ਹੈ? ਪੈਰਾਗ੍ਰਾਫ ਜੀ ਐਟ ਦਾ ਐਂਡ ਆਫ ਵਾਲਾ। ਉੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਦੇਖੋ ਜੀ, the only rule was there is no rule। ਕਹਿੰਦੇ ਇੱਥੇ ਕੀ ਰੂਲ ਹੈ? ਵੀ ਕੋਈ ਰੂਲ ਨਹੀਂਗਾ। This environment encourage a free interchange of ideas which lead to more creative। ਕਹਿੰਦੇ ਉੱਥੇ ਕੀ ਰੂਲ ਚੱਲਦਾ? ਵੀ ਇੱਥੇ ਕੋਈ ਰੂਲ ਹੀ ਨਹੀਂ। ਜਦੋਂ ਬਾਲੇ ਰੂਲ ਜੇ ਬਣ ਜਾਣ ਨਾ, ਉੱਥੇ ਇੱਕ ਰੂਲ ਹੋ ਜਾਂਦਾ ਵੀ ਰੂਲ ਕੋਈ ਹੈ ਹੀ ਨਹੀਂ। ਹੁਣ ਤੁਹਾਡੇ ਤੇ ਜ਼ਿਆਦਾ ਹੀ ਸਟ੍ਰਿਕਟਲੀ ਅਸੀਂ ਬਿਹੇਵ ਕਰਨ ਲੱਗ ਜੇ, ਤੁਸੀਂ ਕਹੋਗੇ ਵੀ ਬੋਲੀ ਜਾਓ, ਸਾਨੂੰ ਕੋਈ ਫਰਕ ਨਹੀਂ। ਠੀਕ ਹੈ ਜੀ, ਕਲੀਅਰ ਬੱਚੇ? 34 Yes, ma'am. ਸਮਝ ਤਾਂ ਆ ਰਹੇ ਨੇ ਬੱਚੇ? Yes, ma'am. ਹੁਣ ਇਹ ਆਪਣੀ ਕੰਪਲੀਟ ਹੋ ਗਈ। ਕਿਸੇ ਨੂੰ ਕੋਈ ਡਾਊਟ ਰਿਹਾ ਹੋਵੇ ਜੀ? ਮੈਮ ਫੋਟੀ ਦੱਸ ਦੋ, ਮੈਂ ਉਹਦਾ ਨੋਟ ਗਿਵਨ ਲਾਤਾ ਸੀ। ਕਿਹੜਾ ਬੱਚੇ? ਮੈਮ ਸਭ ਤੋਂ 40 ਲਾਸਟ ਵਾਲਾ 40। ਯਸ ਮੈਮ। 40 ਦੇਖ ਲਓ ਜੀ। 40 ਕੀ ਕਹਿੰਦਾ? ਇੱਕ ਮੈਨੇਜਰ ਦਾ ਅਪਰੂਵਲ ਆਫ ਐਨ ਆਈਡੀਆ ਇਜ਼ ਮੋਰ ਪ੍ਰੀਸ਼ੀਅਸ ਦੈਨ ਦੈਟ ਆਫ ਦਾ ਕੁਲੀਗ। ਕਹਿੰਦੇ ਇੱਕ ਜਿਹੜਾ ਮੈਨੇਜਰ ਦਾ ਆਈਡੀਆ ਉਹ ਜ਼ਿਆਦਾ ਜ਼ਰੂਰੀ ਹੈ ਇੱਕ ਕੁਲੀਗ ਦੇ ਆਈਡੀਆ ਦੇ ਨਾਲੋਂ। ਆਨਸਰ ਹੈਗਾ ਨੋ। ਕਿਉਂ ਨੋ ਹੈਗਾ ਜੀ? ਮੈਂ ਨੋਟ ਕਿਉਂਕਿ ਗਿਵਨ ਉੱਥੇ ਨਹੀਂ ਲਾਤਾ ਦਾ। ਨੋਟ ਗਿਵਨ ਨਹੀਂ ਹੈਗਾ ਜੀ, ਇੱਥੇ ਉਹਨਾਂ ਨੇ ਦੇਖੋ ਮੈਂਸ਼ਨ ਕਰਿਆ ਹੋਇਆ ਪੈਰਾਗ੍ਰਾਫ ਟੀਮ ਵਰਕ ਵਾਲਾ। ਜਿੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਲਾਸਟ ਲਾਈਨ, ਰਿਸਰਚ ਸ਼ੋਜ਼ ਵਾਲੀ ਦੇਖੋ। ਰਿਸਰਚ ਕਹਿੰਦੇ ਸ਼ੋ ਕਰਦੀ ਹੈ ਪੀਅਰ ਪਾਵਰ ਯੂਜ਼ਡ ਹੌਰੀਜ਼ੋਂਟਲੀ ਨਾਟ ਵਰਟੀਕਲੀ। ਦਿਸ ਇਜ਼ ਮਚ ਮੋਰ ਪਾਵਰਫੁਲ ਦੈਨ ਦਾ ਬੌਸ ਸਪੀਚ। ਜੇ ਕਹਿੰਦੇ ਉਹ ਇਕੱਠੇ ਬੋਲਣਗੇ ਤਾਂ ਕਹਿੰਦੇ ਉਹਦੇ ਜਿਹੜਾ ਉਹਨਾਂ ਦਾ ਡਿਸੀਜਨ ਉਹ ਬੌਸ ਤੋਂ ਵੀ ਜ਼ਿਆਦਾ ਵਧੀਆ। ਬੌਸ ਮਤਲਬ ਮੈਨੇਜਰ, ਜਿਹੜਾ ਮੈਨੇਜ ਕਰ ਰਿਹਾ। ਠੀਕ ਹੈ ਜੀ? ਯਸ ਮੈਮ। ਹੁਣ ਕਲੀਅਰ ਹੋ ਗਿਆ? ਹਾਂਜੀ ਮੈਮ। ਹੁਣ ਇਹ ਦੱਸ ਦਿਓ ਜੀ, ਟੈਸਟ 4 ਦੇ ਵਿੱਚ ਕਿਸੇ ਬੱਚੇ ਨੂੰ ਕੋਈ ਡਾਊਟ ਰਹਿ ਗਿਆ ਹੋਵੇ? ਨੋ ਮੈਮ। ਠੀਕ ਹੈ, ਫਿਰ ਐਂਡ ਕਰ ਦਈਏ ਮੀਟਿੰਗ ਜੀ। ਮੈਮ ਇੱਕ 36 ਦੱਸਿਓ। ਨਹੀਂ ਕੱਲ ਨੂੰ ਤਾਂ ਮੌਕ ਟੈਸਟ। ਦੇਖ ਲਓ। ਕਹਿੰਦਾ ਜਿਹੜੀ ਫਿਜ਼ੀਕਲ ਸਰਾਊਂਡਿੰਗ ਹੁੰਦੀ ਹੈ ਇਨ ਵਿਚ ਪਰਸਨ ਵਰਕ ਪਲੇ ਅ ਕ੍ਰੂਸ਼ੀਅਲ ਰੋਲ ਇਨ ਡਿਟਰਮਿਨਾਈਂਗ देयर ਕ੍ਰੀਏਟੀਵਿਟੀ। ਹੁਣ ਕਹਿੰਦੇ ਬੰਦਾ ਕਿਹੋ ਜਿਹੇ এনवायरमेंट ਦੇ ਵਿੱਚ ਕੰਮ ਕਰ ਰਿਹਾ ਉਹ ਉਹਦੀ ਕ੍ਰੀਏਟੀਵਿਟੀ ਨੂੰ ਡਿਟਰਮਿਨਾਈਨ ਕਰਦਾ, ਮਤਲਬ ਉਸ ਚੀਜ਼ ਨੂੰ ਜੱਜ ਕਰਦਾ। ਆਨਸਰ ਹੈਗਾ ਨੋ ਜੀ। 10th ਦੀ ਗੱਲ ਦੇਖ, ਕਿਸੇ ਵਾਰੀ ਕੋਈ ਵੀ ਨਹੀਂ ਹੁੰਦਾ। 36 ਦੀ ਗੱਲ ਦੇਖ ਲਓ। ਆਪਣੀ ਚੀਜ਼ਾਂ ਦੇ ਨਾਲ ਇੱਥੇ ਦੇਖੋ ਉਹਨਾਂ ਨੇ ਲਿਖਿਆ there are nevertheless people working in the luxurious or designer stimulate innovator who find that their environment does not make them feel as at all creative। ਕਹਿੰਦੇ ਜਿਹੜੇ ਬੰਦੇ ਕ੍ਰੀਏਟਿਵ ਹੈ ਨਹੀਂ ਭਾਵੇਂ ਉਹਨਾਂ ਨੂੰ ਕਿੰਨਾ ਹੀ ਵਧੀਆ এনवायरमेंट ਦੇ ਦਿਓ, ਇਹਦਾ ਮਤਲਬ ਇਹ ਨਹੀਂ ਵੀ ਉਹਨਾਂ 'ਚ ਕ੍ਰੀਏਟੀਵਿਟੀ ਆ ਜਾਊਗੀ। ਠੀਕ ਹੈ, ਗੱਲ ਉਲਟ ਹੋਈ ਹੈ। ਉਹ ਕਹਿੰਦੇ ਉਹਨਾਂ ਦਾ এনवायरमेंट ਉਹਨਾਂ ਦੀ ਕ੍ਰੀਏਟੀਵਿਟੀ ਜੱਜ ਕਰਦਾ। ਯਸ ਓਕੇ ਜੀ, ਕਲੀਅਰ। ਰੀਡਿੰਗ ਕਰਨੀ ਹੈ ਟੈਸਟ 5। ਕੱਲ ਨੂੰ ਮੌਕ ਟੈਸਟ ਹੈ ਜੀ। ਕੱਲ ਨੂੰ ਤੁਹਾਨੂੰ ਕੱਲ ਨੂੰ ਹੀ ਦੱਸਾਂਗੇ ਕਿਹੜਾ ਟੈਸਟ ਮਿਲੂਗਾ। ਓਕੇ ਮੈਮ। ਠੀਕ ਹੈ ਬੱਚੇ, ਸਾਰਿਆਂ ਨੂੰ ਸਮਝ ਆਇਆ? ਜੇ ਡਾਊਟ ਰਹਿ ਗਿਆ ਤਾਂ ਹੁਣ ਦੱਸ ਦਿਓ ਬਾਅਦ ਚੋਂ, ਕਿਉਂਕਿ ਤੁਹਾਡਾ ਹੀ ਲਾਸ ਆ ਫਿਰ। ਮੈਮ ਡਾਊਟ ਨਹੀਂਗਾ ਮੈਮ, ਮੈਂ ਉਦਾਂ ਗੱਲ ਕਰਨੀ ਜਿੱਦਾਂ ਮੈਮ ਰੀਡਿੰਗ ਪਹਿਲਾਂ ਕਰਵਾਉਣੀ ਸੀ ਉਦਾਂ ਹੀ ਰੀਡਿੰਗ ਕਰਵਾ ਦਿਆ ਕਰੋ ਮੈਮ। ਜਿੱਦਾਂ ਇੱਕ ਸਕਰੀਨ ਤੇ ਇੱਕ ਸੈਕਸ਼ਨ ਕੰਪਲੀਟ ਟਰੂ ਫਾਲਸ ਕਿੱਦਾਂ ਕਰਨੇ, ਲਿਸਟ ਆਫ ਹੈਡਿੰਗ। ਮੈਮ ਮੇਰੀ ਪਹਿਲਾਂ ਕਾਫੀ ਇੰਪਰੂਵਮੈਂਟ ਹੋਣ ਲੱਗ ਗਿਆ ਸੀਗਾ। ਕੀ ਕਹਿ ਰਹੇ ਹੋ ਬੱਚੇ? ਮੈਨੂੰ ਸਮਝ ਨਹੀਂ ਆਈ, ਦੁਬਾਰਾ ਬੋਲਿਓ, ਆਵਾਜ਼ ਨਹੀਂ ਆ ਰਹੀ ਸੀ। ਜਿੱਦਾਂ ਪਹਿਲਾਂ ਕਰਵਾਉਣੀ ਸੀ ਉਦਾਂ ਹੀ ਮੈਮ ਰੀਡਿੰਗ ਕਰਵਾ ਦਿਆ ਕਰੋ ਮੰਡੇ ਤੋਂ।
ਮੈਮ ਇੱਕ ਇੱਕ ਸੈਕਸ਼ਨ ਨੂੰ ਐਕਸਪਲੇਨ ਕਰਕੇ। ਠੀਕ ਹੈ ਬੱਚੇ ਜੀ, ਕੋਈ ਗੱਲ ਨਹੀਂ, ਡੈਫੀਨੇਟਲੀ ਹੋਊਗਾ ਹੀ, ਹੁਣ ਤਾਂ ਵਧੀਆ ਹੀ ਹੋਊਗੀ ਰੀਡਿੰਗ, ਕੋਈ ਗੱਲ ਨਹੀਂ। ਮੈਮ ਲੀਵ ਕਰ ਦਿਓ। ਹਾਂਜੀ ਲੀਵ ਕਰ ਸਕਦੇ ਹੋ ਮੀਟਿੰਗ, ਜਿਨ੍ਹਾਂ ਨੂੰ ਸਮਝ ਆ ਗਿਆ, ਜੇ ਕਿਸੇ ਦਾ ਕੋਈ ਡਾਊਟ ਆ ਤਾਂ ਪੁੱਛ ਕੇ ਉਹ ਵੀ ਲੀਵ ਕਰ ਸਕਦੇ ਹੋ। ਓਕੇ।